ਵਾਹਿਗੁਰੂ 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 ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈਰ ਸੈਸ਼ਨ ਦੇ ਸ਼ੁਰੂ ਵਿੱਚ ਕਰ ਦੇਣੀ ਸੀ। ਚਲੋ ਰਹਿਣ ਦਿਓ, ਅਰਦਾਸ ਟੈਲੀਵਾਈਜ਼ ਨਹੀਂ ਕਰਾਉਣੀ। ਵਾਹਿਗੁਰੂ ਜੀ ਕੀ ਫਤਿਹ। ਵਰਲਡ ਸਿੱਖ ਪਾਰਲੀਮੈਂਟ ਦੇ 5 ਸੈਸ਼ਨ ਜੋ ਕਿ ਅੱਜ ਫਰੈਂਕਫਰਟ ਜਰਮਨੀ ਵਿਖੇ ਹੋਣ ਜਾ ਰਿਹਾ ਹੈ, ਅੱਜ ਇਹਦਾ ਲਾਈਵ ਟੈਲੀਕਾਸਟ ਤੇ ਡੀ ਲਾਈਵ ਟੈਲੀਕਾਸਟ ਕਾਫੀ ਚੈਨਲਾਂ 'ਤੇ ਚੱਲਣਾ ਹੈ। ਉਹ ਸਾਰੇ ਚੈਨਲਾਂ ਦਾ ਧੰਨਵਾਦ ਹੈ ਜਿਹੜੇ ਕਿ ਇਸ ਫੀਡ ਨੂੰ ਸੰਗਤਾਂ ਤੱਕ ਪਹੁੰਚਾ ਰਹੇ ਨੇ। ਆਪਣੇ ਸੈਸ਼ਨ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਅੱਜ ਦੇ ਸਾਡੇ ਮੇਜ਼ਬਾਨ ਜਿਨ੍ਹਾਂ ਨੇ ਕਿ ਇਹ ਸਾਰੀ ਜਿਹੜੀ ਹੈ ਤਿਆਰੀ ਕੀਤੀ, ਇਹਨਾਂ ਦੀ ਟੀਮ ਨੇ, ਔਰ ਤਕਰੀਬਨ 8 ਦੇਸ਼ਾਂ ਤੋਂ ਅੱਜ ਸਾਡੇ ਕੋਲ ਵੱਖ-ਵੱਖ ਡੈਲੀਗੇਟਸ ਮੌਜੂਦ ਨੇ ਅਤੇ ਤਕਰੀਬਨ 30 ਕੰਟਰੀਜ਼ ਦੀ ਰੀਪ੍ਰਜ਼ੈਂਟੇਸ਼ਨ ਅੱਜ ਇੱਥੇ ਵੱਖ-ਵੱਖ ਮੈਂਬਰਾਂ ਤੋਂ ਹੋ ਰਹੀ ਹੈ। ਸੋ ਇਸ ਤੋਂ ਪਹਿਲਾਂ ਅਸੀਂ ਅੱਜ ਦੀ ਜਿਹੜਾ ਸੈਸ਼ਨ ਦੀ ਅਫੀਸ਼ੀਅਲ ਬਿਗਨਿੰਗ ਕਰੀਏ, ਮੈਂ ਭਾਈ ਗੁਰਚਰਨ ਸਿੰਘ ਜੀ ਕੋਆਰਡੀਨੇਟਰ ਵਰਲਡ ਸਿੱਖ ਪਾਰਲੀਮੈਂਟ ਜੀ ਨੂੰ ਬੇਨਤੀ ਕਰਦਾ ਕਿ ਉਹ ਆ ਕੇ ਸੰਗਤਾਂ ਦੇ ਮੁਖਾਤਬ ਹੋਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਰਲਡ ਸਿੱਖ ਪਾਰਲੀਮੈਂਟ ਦੇ 5ਵੇਂ ਜਨਰਲ ਅਜਲਾਸ ਦੇ ਉੱਤੇ ਜਰਮਨ ਦੇ ਸ਼ਹਿਰ ਫਰੈਂਕਫਰਟ ਦੇ ਵਿੱਚ ਅੱਜ ਦੂਸਰੇ ਦਿਨ ਸਿੱਖ ਕੌਮ ਦੀਆਂ ਮਹਾਨ ਸ਼ਖਸੀਅਤਾਂ, ਉਹ ਰੂਹਾਂ ਜਿਨ੍ਹਾਂ ਦੇ ਇੱਥੇ ਸਾਨੂੰ ਦਰਸ਼ਨ ਹੋਏ ਹਨ, ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹੋਏ ਅਤੇ ਕਾਲ ਪੁਰਖ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਹਨ
ਜਿਨ੍ਹਾਂ ਦੀ ਅਪਾਰ ਕਿਰਪਾ ਦੇ ਨਾਲ ਇਹਨਾਂ ਮਹਾਨ ਰੂਹਾਂ ਪੰਥਕ ਸ਼ਹੀਦਾਂ ਦੇ ਦਰਸ਼ਨ ਹੋਏ ਹਨ, ਉਹ ਅੱਜ ਇਸ ਦੂਸਰੇ ਸੈਸ਼ਨ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ, ਮੈਂ ਸਭ ਤੋਂ ਪਹਿਲਾਂ ਜੋ ਅੱਜ ਦੇ ਸਾਡੇ ਇਸ ਸੈਸ਼ਨ ਦੇ ਸਪੀਕਰ ਹਨ ਡਾਕਟਰ ਅਮਰਜੀਤ ਸਿੰਘ ਜੀ, ਉਹ ਆਪਣਾ ਸਥਾਨ ਗ੍ਰਹਿਣ ਕਰਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਇਸ ਦੇ ਨਾਲ ਅਸੀਂ ਅੱਜ ਦੇ ਜੋ ਇਸ ਸੈਸ਼ਨ ਦੀ ਆਰੰਭਤਾ ਹੋ ਰਹੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਪੀਕਰ ਸਾਹਿਬ ਡਾਕਟਰ ਅਮਰਜੀਤ ਸਿੰਘ ਜੀ ਨੂੰ ਬੇਨਤੀ ਹੈ ਕਿ ਸੈਸ਼ਨ ਦੀ ਸ਼ੁਰੂਆਤ ਤੋਂ ਪਹਿਲਾਂ ਕੁਛ ਇੱਕ ਆਪਣੇ ਸ਼ਬਦਾਂ ਦੇ ਵਿੱਚ ਵਰਲਡ ਸਿੱਖ ਪਾਰਲੀਮੈਂਟ ਦੇ ਐਥੋਸ ਨੂੰ, ਐਂਬੀਸ਼ਨਸ ਨੂੰ ਤੇ ਅੱਜ ਦੇ ਇਸ ਸੈਸ਼ਨ ਨੂੰ ਜ਼ਰੂਰ ਸੰਗਤਾਂ ਦੇ ਮੂਹਰੇ ਰੱਖਣ। ਕਿ ਕੱਲ੍ਹ ਮੈਂ ਜ਼ਰੂਰ ਦੱਸ ਦੇਵਾਂ ਕਿ ਕੱਲ੍ਹ ਸਾਡਾ ਇੰਟਰਨਲ ਸੈਸ਼ਨ ਜਿਹੜਾ ਤਕਰੀਬਨ ਉਹ 14 ਘੰਟੇ। ਊਹਾਂ ਖੈਰ ਸਦਾ ਮੇਰੇ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਲਡ ਸਿੱਖ ਪਾਰਲੀਮੈਂਟ ਦਾ 5ਵਾਂ ਸਾਲਾਨਾ ਇਜਲਾਸ, ਜਿਹਦੀ ਆਰੰਭਤਾ ਪਿਛਲੇ ਕੱਲ੍ਹ ਹੋਈ, ਪਰ ਚੋਂ ਕਹਾਣੀਆਂ ਨੇ, ਲੇਕਿਨ ਇਸ ਸ਼ਹਿਰ ਚੋਂ ਵਰਲਡ ਸਿੱਖ ਪਾਰਲੀਮੈਂਟ ਇੱਕ ਮੈਸੇਜ ਵੀ ਦੇ ਰਹੀ ਹੈ ਕਿ ਉਸ ਸਾਰੇ ਵਰਤਾਰੇ ਤੋਂ ਬਾਅਦ ਆਈਡੀਓਲੋਜੀ ਨੇ ਆਪਣਾ ਕਾਲਾ ਰੰਗ ਦਿਖਾਉਣਾ ਸ਼ੁਰੂ ਕੀਤਾ ਸੀ। ਦੁਨੀਆ ਡਿਨਾਇਲ ਮੋਡ ਦੇ ਵਿੱਚ ਸੀ, ਕਿਉਂਕਿ ਜਿਵੇਂ ਅੱਜ ਇੰਡੀਆ ਵਾਲੇ ਆਪਣੇ ਆਪ ਨੂੰ ਲਾਰਜੈਸਟ ਡੈਮੋਕ੍ਰੇਸੀ ਔਨ ਦਿਸ ਪਲੈਨਟ ਕਹਿੰਦੇ ਨੇ, ਜਰਮਨੀ ਦਾ ਪਹਿਲਾ ਨਾਂ ਸੋਸ਼ਲਿਸਟ ਰਿਪਬਲਿਕ ਆਫ ਜਰਮਨੀ ਸੀ। ਹਿਟਲਰ ਕੋਈ ਕੂ ਕਰਕੇ ਨਹੀਂ ਸੀ ਆਇਆ, ਕੋਈ ਫੌਜ ਦਾ ਜਰਨੈਲ ਨਹੀਂ ਸੀ, ਉਹ ਵੀ ਵੋਟਾਂ ਰਾਹੀਂ ਆਇਆ ਸੀ, ਮੈਜੋਰੀਟੇਰੀਅਨਿਜ਼ਮ। ਔਰ ਜਿਸ ਨਫ਼ਰਤ ਦਾ ਸਹਾਰਾ ਲੈ ਕੇ ਨਾਜ਼ੀਆਂ ਨੇ ਹਥਿਆਈ ਸੀ, ਇਵੇਂ ਹੀ ਹਿੰਦੂ ਤਵੀਆਂ ਨੇ ਜਿਹੜੇ ਉੱਥੇ 80% ਆਪਣੀ ਗਿਣਤੀ ਵਾਲੇ ਖੌਫ ਪੈਦਾ ਕੇ ਆਇਆ, ਔਰ ਕਿਵੇਂ ਜਿਹੜੇ ਪ੍ਰਿਜ਼ਨਰ ਆਫ ਪੈਦਾ ਕੇ ਆਇਆ, ਔਰ ਕਿਵੇਂ ਜਿਹੜੇ ਪ੍ਰਿਜ਼ਨਰ ਸਿੰਗਾਪੁਰ ਔਰ ਦੂਸਰੀਆਂ ਥਾਵਾਂ ਤੋਂ ਅੰਗਰੇਜ਼ਾਂ ਨੇ ਲਏ ਸੀ, ਉਹਨਾਂ ਦੇ ਥੱਲੇ ਜਨਰਲ ਮੋਹਨ ਥਾਵਾਂ ਤੋਂ ਅੰਗਰੇਜ਼ਾਂ ਨੇ ਲਏ ਸੀ, ਉਹਨਾਂ ਦੇ ਥੱਲੇ ਜਨਰਲ ਮੋਹਨ ਸਿੰਘ ਔਰ ਬਾਅਦ ਸੁਭਾਸ਼ ਚੰਦਰ ਬੋਸ INA ਦੇ ਨਾਂ ਥੱਲੇ, ਜਿਹਨੂੰ ਨੇਤਾ ਜੀ ਕਿਹਾ ਜਾਂਦਾ ਹੈ, ਇਹ ਸਾਡਾ ਹੱਕ ਹੈ। ਔਰ ਇਸ ਵਰੇ 'ਚ ਇਹ ਬੜਾ ਅਹਿਮੀਅਤ ਵਾਲਾ ਪਾਰਟ ਹੈ ਕਿ 40 ਵਰੇ ਪਹਿਲਾਂ ਇੰਡੀਅਨ ਸਟੇਟ ਨੇ ਸਿੱਖ ਨੇਸ਼ਨ ਦੇ ਖਿਲਾਫ ਰਾਈਟ ਨਿਊ ਬੁੱਕਸ, ਇਨਵੈਂਟ ਨਿਊ ਕਲਚਰ, ਕ੍ਰੀਏਟ ਨਿਊ ਹਿਸਟਰੀ। Before long, those people will forget what they were and what they are. This is the struggle of memory against forgetting. ਔਰ ਇਹ ਐਕਸਪਲੇਨ ਕਰਦਾ ਹੈ ਕਿ ਅੱਜ ਜਿਹੜੀ ਟੋਟਲ ਵਾਰ ਸਿੱਖਾਂ ਦੇ ਖਿਲਾਫ ਵਿੱਢੀ ਹੋਈ ਹੈ, ਉਸ ਦੇ ਵਿੱਚ ਕਿਵੇਂ ਸਾਡੀਆਂ 2 ਜਨਰੇਸ਼ਨਸ, 20 ਸਾਲ ਦੇ ਲਗਭਗ ਜਨਰੇਸ਼ਨ ਮੰਨੀ ਜਾਂਦੀ ਹੈ, 40 ਵਰੇ ਬਾਅਦ ਅਸੀਂ ਇਸ ਧਰਤੀ ਤੇ ਬੈਠ ਕੇ ਦੁਨੀਆ ਨੂੰ ਇਹ ਮੈਸੇਜ ਦੇ ਰਹੇ ਹਾਂ ਕਿ ਇਹ ਜੈਨੋਸਾਈਡਲ ਰਜੀਮ, ਜਿਸ ਦੀਆਂ ਹੱਦਾਂ ਹੁਣ ਸਿਰਫ ਭਾਰਤ ਦੇ ਨਕਸ਼ੇ 'ਚ ਨਹੀਂ ਨੇ, 2023-24 ਦਾ ਵਰ੍ਹਾ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ, ਬਹੁਤ ਸਾਰਿਆਂ ਲਈ ਇਹ ਨਵਾਂ ਲਫ਼ਜ਼ ਆਇਆ ਕਿ ਕਿਵੇਂ ਉਹਨਾਂ ਨੇ ਕੈਨੇਡਾ ਦੀ ਧਰਤੀ ਤੇ 18 ਜੂਨ 2023 ਨੂੰ ਭਾਈ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕੀਤਾ। ਉਸ ਤੋਂ 3 ਦਿਨ ਪਹਿਲਾਂ 15 ਜੂਨ 2023 ਨੂੰ ਬਰਮਿੰਘਮ UK ਦੀ ਧਰਤੀ ਤੇ ਭਾਈ ਅਵਤਾਰ ਸਿੰਘ ਖੱਡਾ ਨੂੰ ਸ਼ਹੀਦ ਕੀਤਾ। ਉਸ ਤੋਂ ਕੁਝ ਹਫ਼ਤੇ ਪਹਿਲਾਂ ਮਈ ਦੇ ਮਹੀਨੇ ਲਾਹੌਰ ਦੀ ਧਰਤੀ ਤੇ ਭਾਈ ਪਰਮਜੀਤ ਸਿੰਘ ਪੰਜਵਾੜ ਨੂੰ ਸ਼ਹੀਦ ਕੀਤਾ। ਔਰ 18 ਸਤੰਬਰ ਨੂੰ ਕੈਨੇਡਾ ਦੀ ਪਾਰਲੀਮੈਂਟ 'ਚ ਖਲੋ ਕੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਕਿਹਾ ਕਿ ਇਹ ਇੰਡੀਆ ਦਾ ਕੰਮ ਹੈ। ਉਹਨਾਂ ਦੇ ਐਲੀਮੈਂਟਸ ਨੇ ਇਹ ਕਾਰਾ ਕੀਤਾ। ਅਮਰੀਕਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਮਰਡਰ ਪਲਾਟ, ਜਿਸ ਨੂੰ ਨਾਂ ਦਿੱਤਾ ਗਿਆ, ਕਿਵੇਂ ਏਜੰਸੀਆਂ ਦੀ ਮੁਸਤੈਦੀ ਨੇ ਫਾਈਲ ਕੀਤਾ। ਔਰ ਅੱਜ 1 ਸਾਲ ਦੇ ਯਤਨਾਂ ਤੋਂ ਬਾਅਦ ਨਿਖਿਲ ਗੁਪਤਾ, ਜਿਹੜਾ ਇੰਡੀਅਨ ਰਾਅ ਦਾ ਏਜੰਟ ਸੀ, ਉਸ ਨੂੰ ਐਕਸਟ੍ਰਾਡਾਈਟ ਕਰਕੇ ਚੈੱਕ ਰਿਪਬਲਿਕ ਤੋਂ ਨਿਊਯਾਰਕ ਲਿਆਂਦਾ ਗਿਆ ਔਰ ਅਕਤੂਬਰ ਦੇ ਮਹੀਨੇ 'ਚ ਉਸ ਦਾ ਟਰਾਇਲ ਸ਼ੁਰੂ ਹੋਣ ਜਾ ਰਿਹਾ। ਇਹ ਵੇਰਵੇ ਸ਼ਾਇਦ ਤੁਹਾਨੂੰ ਬਹੁਤ ਸਾਰਿਆਂ ਨੂੰ ਪਤਾ ਵੀ ਹੋਣ,
ਲੇਕਿਨ ਇਹ ਡੈਲੀਗੇਟ ਸੈਸ਼ਨ ਜਿਹੜੀ ਵਰਲਡ ਸਿੱਖ ਪਾਰਲੀਮੈਂਟ 2015 ਦੇ ਚੱਬਾ ਦੀ ਧਰਤੀ ਤੇ ਇਤਿਹਾਸਕ ਧਰਤੀ ਤੇ ਹੋਏ ਸਰਬੱਤ ਖਾਲਸਾ ਦੇ ਇੱਕ ਰੈਜ਼ੋਲੂਸ਼ਨ 'ਚੋਂ ਨਿਕਲੀ। ਇਸ ਦੀ ਬਣਤਰ ਦੇ ਵਿੱਚ ਕੁਝ ਵਕਤ ਲੱਗਾ। ਕੋਵਿਡ ਦੇ 2 ਸਾਲ ਵਿੱਚੋਂ ਜੇ ਕੱਢ ਲਈਏ ਤੇ ਇਹ 5ਵਾਂ ਸੈਸ਼ਨ ਜਿਹੜਾ ਪੈਰਿਸ ਤੋਂ ਔਰ ਫਿਰ ਉਹ ਟੋਰਾਂਟੋ, ਲੰਡਨ ਔਰ ਅੱਜ ਜਦੋਂ ਅਸੀਂ ਇਸ ਧਰਤੀ ਦੇ ਉੱਤੇ ਨਿਊਯਾਰਕ ਤੋਂ ਬਾਅਦ ਇੱਥੇ ਇਹ ਸੈਸ਼ਨ ਕਰ ਰਹੇ ਹਾਂ। ਔਰ ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀਆਂ ਹੀ ਫਰੈਂਕਫਰਟ ਦੀਆਂ ਸਿੱਖ ਸੰਗਤਾਂ, ਜਰਮਨ ਦੇ ਖਾਸ ਤੌਰ ਤੇ ਜਿਹੜੇ ਸਾਰੇ ਹੀ ਐਕਟਿਵਿਸਟ ਜਿਨ੍ਹਾਂ ਨੇ ਪਿਛਲੇ 2-3 ਦਿਨਾਂ ਤੋਂ ਪੂਰੀ ਮਹਿਮਾਨ ਨਵਾਜ਼ੀ ਔਰ ਪਿਆਰ ਦਾ ਵਿਖਾੜਾ ਕੀਤਾ, ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਔਰ ਇਸ ਗੱਲ ਦਾ ਧਿਆਨ ਰਹੇ ਕਿ ਇਹ ਹਮੇਸ਼ਾ ਕੌਮਾਂ ਦੀ ਜ਼ਿੰਦਗੀ ਦੇ ਵਿੱਚ ਉਤਰਾਅ ਚੜਾਅ ਆਉਂਦੇ ਨੇ। ਬੇਸਿਕਲੀ ਜਦੋਂ ਤੱਕ ਕੌਮਾਂ ਹਾਰ ਜਾਣ ਤੇ ਹਾਰ ਮੰਨ ਲੈਣ 'ਚ ਬੜਾ ਫਰਕ ਹੁੰਦਾ ਔਰ ਸਿੱਖ ਕੌਮ ਨੂੰ ਇਹ ਕੋਈ ਸਮਝਾ ਨਹੀਂ ਸਕਦਾ, ਕਿਉਂਕਿ ਅਸੀਂ 18ਵੀਂ ਸਦੀ ਖੁਦ ਉਸ ਸਾਰੇ ਦੌਰ 'ਚੋਂ ਲੰਘੇ ਹੈ। ਇੱਕੋ ਵੇਲੇ ਮੁਗਲਾਂ ਦੇ ਨਾਲ, ਦਰਾ ਖੈਬਰ ਪਾਰ ਦੇ ਧਾੜਵੀਆਂ ਦੇ ਨਾਲ, ਦੱਖਣ ਦੇ ਮਰਾਠਿਆਂ ਦੇ ਨਾਲ ਟੱਕਰ ਲੈ ਕੇ ਉਸ ਧਰਤੀ ਦੇ ਉੱਤੇ ਉਹ ਰਾਜ ਸਿਰਜਿਆ ਸੀ ਜਿਹੜਾ ਅੱਜ ਵੀ BBC ਨੇ ਕੁਝ ਅਰਸਾ ਪਹਿਲਾਂ ਇੱਕ ਦੁਨੀਆ ਦੇ 7-8 ਹਜ਼ਾਰ ਸਾਲ ਦੀ ਹਿਊਮਨ ਹਿਸਟਰੀ ਦੇ ਵਿੱਚ ਕਿਹੜਾ ਆਈਡੀਅਲ ਰਾਜ ਸੀ ਉਸ ਦਾ ਜਿਹੜਾ ਉਹ ਉਹਨਾਂ ਨੇ ਵੇਰਵੇ ਮੰਗੇ ਔਰ ਇੱਕ ਅਮਰੀਕਨ ਹਿਸਟੋਰੀਅਨ ਦੀ ਰਾਈਟ ਅਪ ਨੂੰ ਮੰਨਿਆ ਗਿਆ ਜਿਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਪੀਰੀਅਡ ਉਸ ਨੂੰ ਇੱਕ ਆਦਰਸ਼ ਰਾਜ ਮੰਨਿਆ ਗਿਆ। ਔਰ ਜਦੋਂ ਅੱਜ ਅਸੀਂ ਇਹ ਫਾਈਨਲ ਡੇ ਹੈ ਸਾਡਾ ਇਸ਼ੂਜ਼ ਦੇ ਉੱਤੇ ਵਿਚਾਰ ਕੀਤੀ, ਅੱਜ ਦੇ ਇਸ ਸੈਸ਼ਨ 'ਚ ਜਿਹੜੇ ਰੈਜ਼ੋਲੂਸ਼ਨ ਸਿੱਖ ਕੌਮ ਨੂੰ ਪ੍ਰਭਾਵਿਤ ਕਰਦੇ ਨੇ, ਕੁੱਲ ਇਨਸਾਨੀਅਤ ਨੂੰ ਪ੍ਰਭਾਵਿਤ ਕਰਦੇ ਨੇ, ਉਹ ਵੀ ਸਾੜਨਾ ਚਾਹੁੰਦੇ ਕਿ ਵਰਲਡ ਸਿੱਖ ਪਾਰਲੀਮੈਂਟ ਦੁਨੀਆ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਦੇ ਲਈ ਇੱਕ ਅੰਬਰੇਲਾ ਆਰਗੇਨਾਈਜੇਸ਼ਨ ਹੈ। ਇਹਦਾ ਕੋਈ ਇਹ ਦਾਅਵਾ ਨਹੀਂ ਹੈ ਕਿ ਇਹੀ ਕੰਮ ਕਰ ਰਹੇ ਆ। ਅਸੀਂ ਸਮਝਦੇ ਹਾਂ ਕਿ ਅੱਜ ਜਦੋਂ ਕਿ ਸਾਡੇ ਲਈ ਇੱਕ ਹੋਪ ਵੀ ਜਨਰੇਟ ਹੋਈ ਹੈ, ਜਿੱਥੇ ਟ੍ਰੈਜਡੀਜ਼ ਨੇ, ਘੱਲੂਘਾਰਿਆਂ ਨੇ ਕਦੇ ਕੌਮ ਨੂੰ ਕਮਜ਼ੋਰ ਨਹੀਂ ਕੀਤਾ। ਘੱਲੂਘਾਰਿਆਂ 'ਚੋਂ ਵੀ ਅਸੀਂ ਨਿਕਲਦੇ ਹਾਂ ਇਹੀ ਗੁਰੂ ਦੇ ਸਮਰੱਥ ਹੋ ਕੇ ਅਰਦਾਸਾਂ ਸੋਧਦੇ ਹਾਂ ਕਿ ਗੁਰੂ ਨੇ ਕੁਠਾਲੀ ਪ੍ਰੀਖਿਆ ਪਾਈ ਸੀ, ਖੋਟ ਝੜ ਗਿਆ, ਕੁੰਦਨ ਰਹਿ ਗਿਆ। ਅੱਜ ਸਾਡੇ ਸਾਹਮਣੇ ਇੱਕ ਹੋਪ ਵੀ ਹੈ। ਦੁਨੀਆ ਭਰ 'ਚ ਅੱਜ ਇੰਡੀਆ ਐਜ਼ ਏ ਰੋਗ ਸਟੇਟ ਉਸ ਦਾ ਚਿਹਰਾ ਬੇਨਕਾਬ ਹੋਇਆ। ਸਿੱਖ ਕੌਮ ਦਾ ਖਾਲਿਸਤਾਨ ਦਾ ਇਸ਼ੂ ਜਿਹਦੇ ਲਈ ਤੁਹਾਡੇ ਬਹੁਤ ਸਾਰਿਆਂ ਨੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇਸ ਪਾਸੇ ਲਾਈ ਹੈ, 40 ਵਰ੍ਹਿਆਂ 'ਚ ਯਤਨ ਕੀਤੇ। ਕਦੇ ਇੱਕ ਰਹਿਮਤ ਅਲੀ ਨੇ ਕੈਂਬਰਿਜ ਯੂਨੀਵਰਸਿਟੀ 'ਚ ਖਲੋ ਕੇ 30ਵਿਆਂ ਦੇ ਵਿੱਚ ਪਾਕਿਸਤਾਨ ਜ਼ਿੰਦਾਬਾਦ ਕਿਹਾ ਸੀ ਤੇ ਉਦੋਂ ਬਹੁਤ ਸਾਰੇ ਲੋਕ ਕਹਿੰਦੇ ਸੀ ਕਿ ਇਟ ਇਜ਼ ਏ ਕਿਡ ਸਟਫ, ਪਰ ਅਸੀਂ ਦੇਖਦੇ ਹਾਂ ਕਿ ਕਿਵੇਂ ਉਹ ਹਕੀਕਤ ਬਣਿਆ। ਇਵੇਂ ਹੀ ਜਿਹੜੇ ਖਾਲਿਸਤਾਨ ਨੂੰ ਯੂਟੋਪੀਆ, ਡ੍ਰੀਮਲੈਂਡ, ਦਿਨੇ ਸੁਪਨੇ ਦੇਖਣ ਵਾਲੇ ਲੋਕਾਂ ਦਾ ਡ੍ਰੀਮ ਇਹ ਕਹਿੰਦੇ ਸੀ, ਅੱਜ ਉਹ ਇੰਨੇ ਖੌਫਜ਼ਦਾ ਨੇ, ਉਹਨਾਂ ਨੇ ਵੀ ਇਹ ਦੇਖ ਲਿਆ ਕਿ ਡਾਇਸਪੋਰਾ ਸਿੱਖਾਂ ਦੀ ਤਾਕਤ ਨੇ ਕਿਵੇਂ ਗਲੋਬਲੀ ਖਾਲਿਸਤਾਨ ਦੀ ਮੂਵਮੈਂਟ ਜਿਹੜੀ ਆ ਉਹ ਖੜੀ ਕਰ ਦਿੱਤੀ ਹੈ ਕਿ ਉਹ ਅੱਜ ਟਰਾਂਸਨੈਸ਼ਨਲ ਰਿਪਰੈਸ਼ਨ 'ਤੇ ਆਏ ਨੇ। ਇਹ ਦੁਸ਼ਮਣ ਦਾ ਅਖੀਰਲਾ ਹਥਿਆਰ ਹੈ। ਅਸੀਂ ਵੈਲ ਵਿਦਨ ਦਾ ਐਂਬਿਟ ਆਫ UN ਚਾਰਟਰ, ਵੈਲ ਵਿਦਨ ਦਾ ਐਂਬਿਟ ਆਫ ਇੰਟਰਨੈਸ਼ਨਲ ਲਾਅ ਆਪਣੀ ਸਟਰਗਲ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੀ ਉਸ ਨੂੰ ਮੰਤਕੀ ਅੰਜਾਮ ਤੱਕ ਪਹੁੰਚਾਵਾਂਗੇ। ਅੱਜ ਦੇ ਇਸ ਸੈਸ਼ਨ ਦੀ ਸ਼ੁਰੂਆਤ ਤੋਂ ਪਹਿਲਾਂ ਅਸੀਂ ਆਪਣੇ 1.5 ਲੱਖ ਤੋਂ ਜ਼ਿਆਦਾ ਗੁਰੂ ਕੇ ਸਪੁੱਤਰ ਸਪੁੱਤਰੀਆਂ ਨੂੰ ਵੀ ਆਪਣੀਆਂ ਯਾਦਾਂ ਵਿੱਚ ਲਿਆਈਏ ਜਿਨ੍ਹਾਂ ਨੇ ਆਪਣਾ ਖੂਨ ਡੋਲਿਆ ਤਾਂ ਕਿ ਕੌਮ ਦਾ ਆਉਣ ਵਾਲਾ ਕੱਲ੍ਹ ਸ਼ਾਨ ਮਤਾ ਹੋਏ, ਮਾਣ ਮਤਾ ਹੋਏ। ਔਰ ਇਹ ਗੱਲ ਜਦੋਂ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਕਹੀ ਸੀ, ਖਾਲਸਾ ਜੀ ਸ਼ਹੀਦਾਂ ਦੇ ਖੂਨ ਦਾ ਹੱਕ ਲੈਣੇ, ਤੇ ਸ਼ਹੀਦਾਂ ਦੇ ਖੂਨ ਦਾ ਹੱਕ ਖਾਲਿਸਤਾਨ ਦੀ ਪ੍ਰਾਪਤੀ ਨਾਲ ਜੁੜਿਆ ਹੋਇਆ ਹੈ। ਇਹ ਸਾਡਾ ਰਿਜ਼ੋਲਵ ਹੈ। ਅਸੀਂ ਗਰੋ ਹੋਏ ਹਾਂ ਇਹਨਾਂ 5 ਵਰ੍ਹਿਆਂ 'ਚ। ਤੁਹਾਡੇ ਸਭ ਦੀ ਮਿਹਨਤ ਰੰਗ ਲਿਆ ਰਹੀ ਹੈ। ਅੱਜ ਦੁਨੀਆ ਜਾਣਨਾ ਚਾਹੁੰਦੀ ਹੈ ਸਾਡਾ ਕੇਸ ਕੀ ਹੈ। ਇਸ ਵੇਲੇ ਇਹ 5 ਵਾਈਜ਼ ਕੰਟਰੀਜ਼ ਜਿਹਦੇ 'ਚ ਖਾਸ ਤੌਰ 'ਤੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, UK, ਨਿਊਜ਼ੀਲੈਂਡ, ਇਹਨਾਂ ਦਾ ਵੱਡਾ ਰੋਲ ਹੈ। ਪਰ ਜਰਮਨ ਅਸੀਂ ਸਮਝਦੇ ਹਾਂ ਵੀ ਜਿੱਥੇ ਇੱਕ ਪਾਸੇ ਇੱਥੋਂ ਦੀ ਜਿਹੜੀ ਰੇਸਿਸਟ ਆਈਡੀਓਲੋਜੀ ਸੀ ਉਸ ਦਾ ਅੰਤ ਹੋਇਆ ਤੇ ਇਹੀ ਮੈਸੇਜ ਇਸ ਧਰਤੀ ਤੋਂ ਅੱਜ ਇਹ 5ਵਾਂ ਸੈਸ਼ਨ ਵਰਲਡ ਸਿੱਖ ਪਾਰਲੀਮੈਂਟ ਦਾ ਦੇ ਰਿਹਾ ਹੈ ਕਿ ਭਾਰਤ ਦੇ ਨਕਸ਼ੇ 'ਚ ਕੈਦ
ਸਾਰੀਆਂ ਅਕਲੀਤਾਂ ਔਰ ਜ਼ੁਲਮ ਸਹਿਣ ਵਾਲਿਆਂ ਨੂੰ ਅਲਟੀਮੇਟਲੀ ਖਾਲਸਾ ਪੰਥ। ਔਰ ਮੇਰੇ ਸਾਹਮਣੇ ਸਰਦਾਰ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਪਿਕਚਰ ਔਰ ਉਹਨਾਂ ਦਾ ਕੋਟ ਹੈ ਜਿਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਖਾਲਸਾ ਮਨੁੱਖੀ ਹੱਕਾਂ ਦੀ ਰਾਖੀ ਲਈ ਸਤਿਗੁਰਾਂ ਨੇ ਸਾਜਿਆ, ਪਰ ਜੇ ਅਸੀਂ ਆਪਣੇ ਹੀ ਮਨੁੱਖੀ ਹੱਕਾਂ ਦੀ ਰਾਖੀ ਨਹੀਂ ਕਰ ਸਕਾਂਗੇ ਤੇ ਦੁਨੀਆ ਦੇ ਵਿੱਚ ਖਾਲਸੇ ਨੂੰ ਪਰਿਭਾਸ਼ਿਤ ਕਿਵੇਂ ਕਰਾਂਗੇ, ਕਿਵੇਂ ਡਿਫਾਈਨ ਕਰਾਂਗੇ ਕਿ ਅਸੀਂ ਖਾਲਸਾ। ਸੋ ਜਿਹੜੇ ਲੋਕ ਖਾਲਿਸਤਾਨ ਦੇ ਮੁੱਦੇ ਤੋਂ ਖੱਬੇ ਸੱਜੇ ਲਿਜਾ ਕੇ ਕੋਈ ਗੱਲ ਕਰਨਾ ਚਾਹੁੰਦੇ ਨੇ ਉਹ ਸਾਡੇ ਹਿਤੈਸ਼ੀ ਨਹੀਂ ਨੇ। ਇਹ ਮੈਸੇਜ ਇਸ ਵਰਲਡ ਸਿੱਖ ਪਾਰਲੀਮੈਂਟ ਦੇ 5ਵੇਂ ਸੈਸ਼ਨ 'ਚੋਂ ਜਾ ਰਿਹਾ ਹੈ ਕਿ ਅਸੀਂ ਕੰਪਲੀਟਲੀ ਹਰ ਆਸਪੈਕਟ ਤੋਂ ਕੌਮੀ ਘਰ ਖਾਲਿਸਤਾਨ, ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਬਹੁਤ ਜਲਦੀ ਇੱਕ ਰਿਐਲਿਟੀ ਹੋਏਗਾ। ਦੁਨੀਆ ਦੇ 193 ਮੁਲਕਾਂ ਦੇ ਝੰਡਿਆਂ ਦੇ ਨਾਲ ਖਾਲਿਸਤਾਨ ਦਾ ਝੰਡਾ ਵੀ ਝੂਲੇਗਾ। ਔਰ ਇਹੀ ਔਰ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਮੈਂ ਇਹ ਬੇਨਤੀ ਕਰਦਾ ਹਾਂ ਕਿ ਅੱਜ ਦੇ ਸੈਸ਼ਨ ਦੀ ਕਾਰਵਾਈ ਨੂੰ ਸ਼ੁਰੂ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਡਾਕਟਰ ਅਮਰਜੀਤ ਸਿੰਘ ਜੀ, ਜਿਨ੍ਹਾਂ ਨੇ ਬੜੇ ਹੀ ਕੰਸਾਈਜ਼ਲੀ ਔਰ ਪ੍ਰੀਸਾਈਜ਼ਲੀ ਸਾਨੂੰ ਦੱਸਿਆ ਕਿ ਵਰਲਡ ਸਿੱਖ ਪਾਰਲੀਮੈਂਟ ਦੀ ਐਂਬੀਸ਼ਨ ਕੀ ਹੈ, ਵਰਲਡ ਸਿੱਖ ਪਾਰਲੀਮੈਂਟ ਦੇ ਐਥੋਸ ਕੀ ਨੇ, ਔਰ ਅੱਜ ਦਾ ਖਾਸ ਕਰਕੇ ਜਿਹੜਾ 5ਵਾਂ ਸੈਸ਼ਨ ਹੈ ਉਹਦੀ ਜਿਹੜੀ ਹੈ ਤਕਰੀਬਨ ਮੁਕੰਮਲ ਰੂਪਰੇਖਾ ਕੀ ਹੋਏਗੀ। ਇਸ ਤੋਂ ਪਹਿਲਾਂ ਆਪਾਂ ਅੱਗੇ ਵਧੀਏ, ਜਸਟ ਵੈਰੀ ਕੁਇਕਲੀ ਮੈਂ ਇੱਕ ਸਨੈਪਸ਼ਾਟ ਜਿਹੜਾ ਹੈ ਉਹ ਸੰਗਤਾਂ ਦੇ ਮੂਹਰੇ ਰੱਖਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਸੈਸ਼ਨ ਹੈ ਉਹ 40 ਵਰ੍ਹਿਆਂ ਨੂੰ ਸਮਰਪਿਤ ਹੈ। 1984 ਵਿੱਚ ਦਰਬਾਰ ਸਾਹਿਬ 'ਤੇ ਹੋਏ ਉਸ ਹਮਲੇ ਨੂੰ ਲੈ ਕੇ, ਜਿਸ ਵਿੱਚ ਸਾਡੇ ਹਜ਼ਾਰਾਂ ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਔਰ ਉਸ ਤੋਂ ਬਾਅਦ 1984 ਨਵੰਬਰ ਵਿੱਚ ਹੋਈ ਸਿੱਖ ਨਸਲਕੁਸ਼ੀ, ਜਿਸ ਵਿੱਚ ਹਜ਼ਾਰਾਂ ਹੀ ਬੇਗੁਨਾਹਾਂ ਨੇ ਹਿੰਦੁਸਤਾਨ ਦੀ ਸਰਕਾਰ ਦਾ ਉਹ ਸ਼ਿਕਾਰ ਬਣੇ ਔਰ ਆਪਣੀਆਂ ਜਿਹੜੀਆਂ ਜਾਨਾਂ ਨੇ ਉਹ ਆਪਣੀ ਸਿੱਖ ਆਈਡੈਂਟੀਟੀ ਕਰਕੇ ਦਿੱਤੀਆਂ। ਔਰ ਉਸ ਤੋਂ ਬਾਅਦ ਜਿਹੜਾ ਇੱਕ ਸੰਘਰਸ਼ ਖਾਲਿਸਤਾਨ ਦਾ, ਜਿਹੜਾ ਕਿ 1984 ਦਰਬਾਰ ਸਾਹਿਬ 'ਤੇ ਹੋਏ ਹਮਲੇ ਤੋਂ ਕਹਿ ਲਓ ਵਿੱਢਿਆ ਗਿਆ ਸੀ, ਉਹਦੇ ਵਿੱਚ ਸੰਘਰਸ਼ ਵਿੱਚ ਜਿਹੜੇ ਖਾੜਕੂ ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਜਿਹੜੇ ਪਰਿਵਾਰਾਂ ਨੇ ਜਿਹੜਾ ਸ਼ਹੀਦੀਆਂ ਪਾਈਆਂ ਔਰ ਆਪਣਾ ਆਪ ਕੌਮ 'ਤੇ ਨਿਸ਼ਾਵਰ ਕੀਤਾ, ਅੱਜ ਇਹ ਸੈਸ਼ਨ ਅਸੀਂ ਉਹਨਾਂ ਸਾਰੀਆਂ ਤਮਾਮ ਰੂਹਾਂ ਨੂੰ ਨਤਮਸਤਕ ਹੁੰਦੇ ਹੋਏ, ਉਹਨਾਂ ਨੂੰ ਪ੍ਰਣਾਏ ਹੋਏ ਹੁੰਦੇ ਹੋਏ ਸਮਰਪਿਤ ਕਰਦੇ ਹਾਂ। ਸੋ ਆਓ ਇੱਕ ਓਵਰਵਿਊ ਤੋਂ ਵਰਲਡ ਸਿੱਖ ਪਾਰਲੀਮੈਂਟ ਸਰਬੱਤ ਖਾਲਸਾ 2015 ਦੇ ਵਿੱਚ ਫਾਰਮ ਹੁੰਦੀ ਹੈ। ਉਸ ਦੇ ਵਿੱਚ ਜਿਹੜੇ ਮਤੇ ਨੇ ਜਿਹੜੇ ਨੇ ਉਹ ਜੋ ਪਾਏ ਜਾਂਦੇ ਨੇ, ਉਹਦੇ ਵਿੱਚ ਇੱਕ 5ਵਾਂ ਨੰਬਰ ਮਤਾ ਜਿਹੜਾ ਇਹ ਪਾਇਆ ਜਾਂਦਾ ਹੈ ਕਿ ਸਿੱਖ ਕੌਮ ਜਿਹੜੀ ਹੈ ਲਾਮਬੰਦ ਹੋ ਕੇ ਇੱਕ ਅਜਿਹੀ ਸੰਸਥਾ ਬਣਾਵੇ ਜਿਹੜੀ ਸਿੱਖ ਐਥੋਸ ਦੀ ਰਹਿਨੁਮਾਈ ਕਰੇ ਔਰ ਸਿੱਖਾਂ ਦੀ ਨਬਜ਼ ਦੀ ਤਰਜਮਾਨੀ ਕਰੇ। ਕਿਉਂਕਿ ਉਸ ਵੇਲੇ ਅਸੀਂ ਸਾਰੇ ਜਾਣਦੇ ਹਾਂ ਕਿ 2015 ਵਿੱਚ ਜਿਸ ਤਰੀਕੇ ਦੀਆਂ ਡਿਸੀਜਨ ਮੇਕਿੰਗ, ਈਵਨ ਅਕਾਲ ਤਖਤ ਸਾਹਿਬ ਤੋਂ ਵੀ ਇੱਕ ਝੂਠੇ ਸਾਧ ਨੂੰ ਬਿਨਾਂ ਮੰਗੇ ਜਿਹੜੀ ਮਾਫੀ ਦਿੱਤੀ ਗਈ ਔਰ ਫਿਰ ਸ਼੍ਰੋਮਣੀ ਕਮੇਟੀ ਵੱਲੋਂ ਉਸ ਮਾਫੀ ਨੂੰ ਪਬਲਿਸਾਈਜ਼ ਕੀਤਾ ਗਿਆ, ਉਸ ਕਾਰਨ ਸਿੱਖ ਕੌਮ ਦੇ ਰੌਹ ਤੋਂ ਇੱਕ ਚੱਬੇ ਦੇ ਵਿੱਚ ਇੱਕ ਭਾਰੀ ਇਕੱਠ ਹੁੰਦਾ ਹੈ। ਕਈ ਲੋਕ 10 ਲੱਖ ਤੱਕ ਦਾ ਇਕੱਠ ਇਸ ਨੂੰ ਕਹਿੰਦੇ ਨੇ ਭਾਰੀ ਲੋਕਾਂ ਦੇ ਬਾਵਜੂਦ, ਔਰ ਉਹਦੇ ਵਿੱਚ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਜਾਂਦਾ ਹੈ ਔਰ ਨਾਲ ਹੀ ਨਾਲ ਕੌਮ ਨੂੰ ਵੱਖ-ਵੱਖ ਸੁਨੇਹੇ ਦਿੱਤੇ ਜਾਂਦੇ ਨੇ, ਜਿਨ੍ਹਾਂ ਵਿੱਚੋਂ 5ਵੇਂ ਨੰਬਰ ਦਾ ਸੁਨੇਹਾ ਜਿਹੜਾ ਸੀ ਕਿ ਵਰਲਡ ਸਿੱਖ ਪਾਰਲੀਮੈਂਟ ਨੂੰ ਰਚਿਆ ਜਾਏ। ਇਸ ਮਤੇ ਨੂੰ ਪ੍ਰਣਾਉਂਦਿਆਂ ਡਾਇਸਪੋਰਾ ਨੇ ਇੱਕ ਕੋਆਰਡੀਨੇਸ਼ਨ ਕਮੇਟੀ ਦਾ ਐਲਾਨ ਕੀਤਾ 2017 ਵਿੱਚ, ਔਰ ਫਿਰ 2018 ਦੇ ਮਿਡ ਦੇ ਵਿੱਚ ਨਿਊਯਾਰਕ ਵਿੱਚ ਇੱਕ ਵਰਲਡ ਸਿੱਖ ਕਨਵੈਨਸ਼ਨ ਰੱਖੀ ਗਈ। ਵਰਲਡ ਸਿੱਖ ਕਨਵੈਨਸ਼ਨ ਰੱਖਣ ਦਾ ਇਹ ਮਨੋਰਥ ਸੀ ਕਿ ਇਸ ਤੋਂ ਪਹਿਲਾਂ ਪਾਰਲੀਮੈਂਟ ਨੂੰ ਬਣਾਇਆ ਜਾਏ, ਸਭ ਤੋਂ ਪਹਿਲਾਂ ਕੌਮ ਨੂੰ ਪੁੱਛਿਆ ਜਾਏ ਕਿ ਕੌਮ ਦੇ ਕਿਹੜੇ ਅਜਿਹੇ ਜਿਹੜੇ ਨੇ ਅਨਫਿਨਿਸ਼ਡ ਬਿਜ਼ਨਸ ਨੇ ਜਿਨ੍ਹਾਂ ਨੂੰ ਐਡਰੈਸ ਕਰਨ ਦੀ ਲੋੜ ਹੈ, ਜਿਨ੍ਹਾਂ 'ਤੇ ਧਿਆਨ ਦੇਣ ਦੀ ਲੋੜ ਹੈ। ਸੋ ਸਾਡੇ ਕੋਲ ਉਸ ਤੋਂ ਇੱਕ ਜਿਹੜਾ 300 ਤੋਂ ਵੱਧ ਬੁੱਧੀਜੀਵੀਆਂ ਨੇ ਉਸ ਕਾਨਫਰੰਸ ਨੂੰ ਅਟੈਂਡ ਕੀਤਾ, ਆਰਗੇਨਾਈਜੇਸ਼ਨਸ ਨੇ ਅਟੈਂਡ ਕੀਤਾ, ਐਕਸਪਰਟਸ ਨੇ ਅਟੈਂਡ ਕੀਤਾ, ਤੇ ਉਹਨਾਂ ਨੇ ਇੱਕ ਖਰੜਾ ਵਰਲਡ ਸਿੱਖ ਪਾਰਲੀਮੈਂਟ ਦਾ ਪੇਸ਼ ਕੀਤਾ, ਜਿਹਨੂੰ ਫਾਈਨਲੀ 2018 ਦੇ ਕੁਝ 5 ਮਹੀਨਿਆਂ ਬਾਅਦ ਪੈਰਿਸ ਦੀ ਧਰਤੀ ਵਿਖੇ ਪਹਿਲਾ ਸੈਸ਼ਨ ਕਰਦੇ ਹੋਏ ਅਡਾਪਟ ਕੀਤਾ ਗਿਆ। ਇਸ ਸਟਰਕਚਰ ਦੇ ਵਿੱਚ 6 ਰੀਜਨਸ ਬਣਾਏ ਗਏ: ਅਮਰੀਕਾ, ਕੈਨੇਡਾ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਔਰ ਨਾਲ ਹੀ ਨਾਲ ਯੂਰਪ ਔਰ UK। ਇਹ 5 ਰੀਜਨ ਡਾਇਸਪੋਰਾ ਵਿੱਚ ਬਣਾਏ ਗਏ ਔਰ ਸਾਊਥ ਏਸ਼ੀਆ ਦਾ ਇੱਕ ਰੀਜਨ ਬਣਾਇਆ ਗਿਆ। 2 ਪਾਰਟਸ ਵਿੱਚ ਕਰੀਬਨ ਪੋਪੂਲੇਸ਼ਨ ਦੇ ਅਕੋਰਡਿੰਗ ਔਰ ਜੀਓਪੋਲਿਟਿਕਸ ਦੇ ਅਕੋਰਡਿੰਗ ਇਸ ਸਟਰਕਚਰ ਨੂੰ ਬਣਾ ਕੇ 10 ਕਾਉਂਸਲਾਂ 10 ਹਿੱਸਿਆਂ ਵਿੱਚ ਵੰਡਿਆ ਗਿਆ, ਜਿਹਦੇ ਵਿੱਚ ਸਿਵਲ ਐਂਡ ਹਿਊਮਨ ਰਾਈਟ, ਸਿੱਖ ਸੈਲਫ ਡਿਟਰਮੀਨੇਸ਼ਨ,
ਰਿਲੀਜੀਅਸ ਕਾਉਂਸਲ, UN ਐਂਡ ਇੰਗੇਜਮੈਂਟ ਕਾਉਂਸਲ, ਵੈਲਫੇਅਰ ਕਾਉਂਸਲ, ਰਿਲੀਜੀਅਸ, ਹੋਮ ਐਂਡ ਇੰਟਰਨਲ ਅਫੇਅਰਸ, ਗ੍ਰੀਵੈਂਸ ਐਂਡ ਮੀਡੀਆ। ਇਹ 10 ਹਿੱਸਿਆਂ 'ਚ ਵੰਡਿਆ ਗਿਆ ਤਾਂ ਕਿ ਵੱਖਰੀਆਂ ਵੱਖਰੀਆਂ ਐਂਬੀਸ਼ਨਸ ਨਾਲ ਜਿਹੜੇ ਕੌਮ ਦੀ ਸੇਵਾ ਕਰਨਾ ਚਾਹੁੰਦੇ ਨੇ ਉਹ ਇਹਨਾਂ ਕਾਉਂਸਲਾਂ ਦੇ ਵਿੱਚ ਕੰਮ ਕਰ ਸਕਣ। ਪੈਰਿਸ ਦੇ ਇਸ ਕਾਮਯਾਬ ਸੈਸ਼ਨ ਤੋਂ ਬਾਅਦ UK ਦੇ ਵਿੱਚ 2019 ਦੇ ਵਿੱਚ ਡਰਬੀ ਵਿਖੇ ਇੱਕ ਸੈਸ਼ਨ ਹੁੰਦਾ ਹੈ ਜਿਸ ਵਿੱਚ ਇਸੇ ਹੀ ਵਚਨਬੱਧਤਾ ਨੂੰ ਅੱਗੇ ਵਧਾਇਆ ਜਾਂਦਾ ਹੈ। ਕੋਵਿਡ ਦੇ ਕਾਰਨ 2 ਸਾਲ ਲੂਜ਼ ਕਰਨ ਤੋਂ ਬਾਅਦ 2022 ਵਿੱਚ ਕੈਨੇਡਾ ਅਤੇ 2023 ਵਿੱਚ ਨਿਊਯਾਰਕ ਅਤੇ ਅੱਜ ਅਸੀਂ ਖੜ੍ਹੇ ਹਾਂ 2024 ਵਿੱਚ ਜਰਮਨੀ ਫਰੈਂਕਫਰਟ ਦੀ ਧਰਤੀ ਵਿਖੇ। ਅਖੀਰਲਾ ਜਿਹੜਾ ਸੈਸ਼ਨ ਸਾਡਾ ਨਿਊਯਾਰਕ ਦੇ ਵਿੱਚ ਹੁੰਦਾ ਹੈ, ਇਸ ਤੋਂ ਪਹਿਲੇ ਮੈਂ ਉਹਦੇ ਰੀਕੈਪ ਬਾਰੇ ਦੱਸਾਂ। ਜਿਸ ਸ਼ਖਸ ਕਾਰਨ ਪਾਰਲੀਮੈਂਟ ਅੱਜ ਐਗਜ਼ਿਸਟ ਕਰਦੀ ਹੈ, ਜਿਨ੍ਹਾਂ ਦੀ ਹੱਲਾਸ਼ੇਰੀ ਕਾਰਨ ਇਹ ਪਾਰਲੀਮੈਂਟ ਐਗਜ਼ਿਸਟ ਕਰਦੀ ਹੈ, ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਨਜ਼ਰਬੰਦ ਪਹਿਲਾਂ ਤਿਹਾੜ ਜੇਲ੍ਹ ਅਤੇ ਹੁਣ ਮੰਡੋਲੀ ਜੇਲ੍ਹ, ਉਹਨਾਂ ਦਾ ਸੁਨੇਹਾ ਜਿਹੜਾ ਹੈ ਸਾਡੇ ਵਿੱਚ ਪਹੁੰਚ ਚੁੱਕਾ ਹੈ। ਸੋ ਮੈਂ ਬੇਨਤੀ ਕਰਦਾ ਭਾਈ ਜਤਿੰਦਰ ਸਿੰਘ ਜੀ ਨੂੰ ਕਿ ਉਹ ਇਸ ਸੁਨੇਹੇ ਨੂੰ ਸੰਗਤਾਂ ਦੇ ਮੂਹਰੇ ਰੱਖਣ। ਆਓ ਗੱਜ ਵੱਜ ਕੇ ਜਥੇਦਾਰ ਸਾਹਿਬ ਦੇ ਸੰਦੇਸ਼ ਦਾ ਸਵਾਗਤ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੈਂਕਫਰਟ ਜਰਮਨੀ ਵਿੱਚ ਇਕੱਤਰ ਹੋਏ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੇ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰਿਸ਼ਟੀ ਦੇ ਮਾਲਕ ਜਗਤ ਗੁਰੂ ਬਾਬਾ ਨਾਨਕ ਜੀ ਨੇ ਸਮੁੱਚੇ ਸੰਸਾਰ ਨੂੰ ਅਨੇਕਤਾ ਵਿੱਚੋਂ ਏਕਤਾ ਦਾ ਇਲਾਹੀ ਉਪਦੇਸ਼ ਏਕ ਪਿਤਾ ਏਕਸ ਕੇ ਹਮ ਬਾਰਿਕ ਦਿੱਤਾ ਸੀ। ਗੁਰੂ ਦਾ ਸਿੱਖ ਭਾਵੇਂ ਸਿੰਘਾਸਨ 'ਤੇ ਬਿਰਾਜਮਾਨ ਹੋਵੇ, ਭਾਵੇਂ ਜੰਗ ਦੇ ਮੈਦਾਨ ਵਿੱਚ ਹੋਵੇ, ਉਹ ਸਰਬੱਤ ਦੇ ਭਲੇ ਦੀ ਗੱਲ ਹਮੇਸ਼ਾ ਲੋਚਦਾ ਹੈ। ਗੁਰੂ ਸਾਹਿਬਾਨਾਂ ਵੱਲੋਂ ਦਿੱਤੀਆਂ ਬੇਮਿਸਾਲ ਸ਼ਹਾਦਤਾਂ ਅਤੇ ਅਕਾਲ ਪੁਰਖ ਕੀ ਫੌਜ ਦੀ ਸਿਰਜਣਾ ਜਿੱਥੇ ਮਨੁੱਖਤਾ ਦੇ ਭਲੇ ਲਈ ਅਤੇ ਆਪਣੀ ਹੋਂਦ ਦੀ ਕਾਮੀ ਲਈ ਸੀ, ਉੱਥੇ ਵਿਪਰਵਾਦੀ ਤਾਕਤਾਂ ਵੱਲੋਂ ਪੰਥ ਖਾਲਸਾ ਦੀ ਵਿਲੱਖਣ ਹੋਂਦਸਤੀ 'ਤੇ ਲਗਾਤਾਰ ਹੋ ਰਹੇ ਯੋਜਨਾਬੱਧ ਹਮਲਿਆਂ ਨੂੰ ਰੋਕਣ ਲਈ ਵੀ ਸੀ। ਗੁਰੂ ਕਾਲ ਤੋਂ ਬਾਅਦ ਖਾਲਸਾ ਰਾਜ ਦੀ ਸਥਾਪਨਾ ਲਈ ਵਿੱਢੇ ਸੰਘਰਸ਼ ਦਾ ਮੂਲ ਕਾਰਨ ਖਾਲਸਾ ਜੀ ਦੇ ਬੋਲਬਾਲੇ ਦੀ ਜੁਗਤ ਨਾਲ ਵਿਸ਼ਵ ਭਾਈਚਾਰੇ ਨੂੰ ਸਰਬੱਤ ਦੇ ਭਲੇ ਦੀ ਅਗੰਮੀ ਕਾਰਜ ਪ੍ਰਣਾਲੀ ਦਾ ਹਿੱਸਾ ਬਣਾਉਣਾ ਸੀ। ਖਾਲਸਾ ਰਾਜ ਦਾ ਭਾਵ ਖਾਲਿਸਤਾਨ, ਜਿਸ ਦੀ ਕਾਇਮੀ ਵਿਸ਼ਵ ਲਈ ਇੱਕ ਆਦਰਸ਼ ਰਾਜ ਵਜੋਂ ਸਥਾਪਿਤ ਹੋਵੇਗੀ। ਕੌਮੀ ਨਿਸ਼ਾਨੇ ਦੀ ਪ੍ਰਾਪਤੀ ਲਈ ਕੰਮ ਕਰਦੀ ਸਰਬੱਤ ਖਾਲਸਾ 2015 ਤੋਂ ਉਪਜੀ ਵਰਲਡ ਸਿੱਖ ਪਾਰਲੀਮੈਂਟ ਨੇ ਆਪਣੇ 9 ਸਾਲ ਦੇ ਸਫ਼ਰ ਦੌਰਾਨ ਪੈਰਿਸ, ਡਰਬੀ, ਨਿਊਯਾਰਕ ਅਤੇ ਟੋਰਾਂਟੋ ਵਿਖੇ ਜਨਰਲ ਇਜਲਾਸ ਸਫਲਤਾ ਨਾਲ ਕੀਤੇ ਹਨ ਅਤੇ ਹੁਣ 5ਵਾਂ ਇਜਲਾਸ ਫਰੈਂਕਫਰਟ ਵਿਖੇ 3 ਦਿਨਾਂ ਦਾ ਹੋ ਰਿਹਾ ਹੈ, ਜਿਸ ਦੇ ਲਈ ਗੁਰੂ ਪੰਥ ਦਾ ਸੇਵਕ ਹੋਣ ਦੇ ਨਾਤੇ ਇਸ ਦੀ ਸਫਲਤਾ ਲਈ ਸ਼ੁਭ ਇੱਛਾਵਾਂ ਅਤੇ ਸਾਰੇ ਪ੍ਰਬੰਧਕ ਵੀਰਾਂ ਅਤੇ ਭੈਣਾਂ ਨੂੰ ਪਾਰਲੀਮੈਂਟ ਨੂੰ ਵਧੇਰੇ ਪ੍ਰਭਾਵਸ਼ਾਲੀ ਅਤੇ ਸ਼ਕਤੀਸ਼ਾਲੀ ਬਣਾਉਣ ਲਈ ਵਧਾਈ ਦਿੰਦਾ ਹਾਂ। ਸਿੱਖ ਕੌਮ ਦੇ ਧਾਰਮਿਕ, ਸਿਆਸੀ, ਆਰਥਿਕ ਅਤੇ ਸੱਭਿਆਚਾਰਕ ਮੁੱਦਿਆਂ, ਭਾਰਤ ਵਿੱਚ ਸਿੱਖਾਂ ਨਾਲ ਹੋ ਰਹੀ ਬੇਇਨਸਾਫੀ ਅਤੇ ਅਤਿਆਚਾਰ ਅਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਨੂੰ ਵਰਲਡ ਸਿੱਖ ਪਾਰਲੀਮੈਂਟ ਨੇ ਹਮੇਸ਼ਾ ਆਪਣੀ ਗਤੀਵਿਧੀਆਂ ਦਾ ਹਿੱਸਾ ਬਣਾ ਕੇ ਰੱਖਿਆ ਹੈ ਅਤੇ ਮੀਡੀਆ ਰਾਹੀਂ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਅਤੇ ਵਿਦੇਸ਼ੀ ਹੁਕਮਰਾਨਾਂ ਦਾ ਧਿਆਨ ਇਹਨਾਂ ਮੁੱਦਿਆਂ ਵੱਲ ਖਿੱਚਿਆ ਹੈ। ਜਨੇਵਾ ਵਿਖੇ ਪਾਰਲੀਮੈਂਟ ਦੀ ਟੀਮ ਵੱਲੋਂ ਭਾਰਤੀ ਹੁਕਮਰਾਨਾਂ ਵੱਲੋਂ ਜਾਣ-ਬੁੱਝ ਕੇ ਮਨੁੱਖੀ ਅਧਿਕਾਰਾਂ ਦੀ ਕੀਤੀ ਜਾ ਰਹੀ ਉਲੰਘਣਾ ਦੀ ਪੇਸ਼ਕਾਰੀ ਇਤਿਹਾਸਕ ਸੀ। ਇਹ ਸਖਤ ਮਿਹਨਤ ਅਤੇ ਪੰਥਕ ਜਨੂੰਨ ਦਾ ਸਿੱਟਾ ਹੈ ਕਿ ਪਾਰਲੀਮੈਂਟ ਵੱਲੋਂ ਚੁੱਕੇ ਮੁੱਦਿਆਂ ਨੂੰ ਅਮਰੀਕਾ, ਕੈਨੇਡਾ, ਇੰਗਲੈਂਡ ਆਦਿ ਦੇਸ਼ਾਂ ਵਿੱਚੋਂ ਸਫਲਤਾ ਮਿਲ ਰਹੀ ਹੈ। ਸਿੱਖ ਕੌਮ ਲਈ ਇਹ ਚਿੰਤਾ ਦਾ ਵਿਸ਼ਾ ਹੈ ਅਤੇ ਚੁਣੌਤੀ ਵੀ ਹੈ ਕਿ ਭਾਰਤ ਦੀਆਂ ਖੁਫੀਆ ਏਜੰਸੀਆਂ ਨੇ ਆਪਣੀ ਆਜ਼ਾਦੀ ਅਤੇ ਹੱਕਾਂ ਦੀ ਗੱਲ ਕਰਨ ਵਾਲੇ ਸੰਘਰਸ਼ੀ ਸਿੱਖਾਂ ਦੇ ਅੰਤਰਰਾਸ਼ਟਰੀ ਟਾਰਗੇਟ ਕਤਲ ਸ਼ੁਰੂ ਕਰ ਦਿੱਤੇ ਹਨ। ਇਸ ਦੇ ਵਿਰੁੱਧ ਪ੍ਰਚਾਰ ਲਗਾਤਾਰ ਕੀਤੇ ਜਾਣ ਦੀ ਲੋੜ ਹੈ ਤਾਂ ਜੋ ਇਹ ਘਟਨਾਵਾਂ ਭਵਿੱਖ ਵਿੱਚ ਰੋਕੀਆਂ ਜਾ ਸਕਣ। ਵਰਲਡ ਸਿੱਖ ਪਾਰਲੀਮੈਂਟ ਨੂੰ ਬਦਲ ਰਹੇ ਅੰਤਰਰਾਸ਼ਟਰੀ ਸਮੀਕਰਨ, ਦੱਖਣੀ ਪੂਰਬੀ ਏਸ਼ੀਆ ਵਿੱਚ ਹੋ ਰਹੀ ਹਿਲਜੁਲ ਆਦਿ ਘਟਨਾਵਾਂ ਦਾ ਅਧਿਐਨ ਕਰਨ ਲਈ ਪੜ੍ਹੇ ਲਿਖੇ ਸਿੱਖ ਨੌਜਵਾਨਾਂ ਦੀ ਕਾਉਂਸਲ ਬਣਾਉਣੀ ਚਾਹੀਦੀ ਹੈ ਜੋ ਸਮੇਂ-ਸਮੇਂ 'ਤੇ ਸਿੱਖ ਕੌਮ ਨੂੰ ਸੈਮੀਨਾਰਾਂ ਅਤੇ ਮੀਟਿੰਗਾਂ ਰਾਹੀਂ ਜਾਣਕਾਰੀ ਦੇਵੇ। ਇਹ ਜਾਣ ਕੇ ਖੁਸ਼ੀ ਹੋਈ ਹੈ ਕਿ ਜਨਰਲ ਇਜਲਾਸ ਦੌਰਾਨ ਸਿੱਖ ਨੌਜਵਾਨਾਂ ਦਾ ਵਿਸ਼ੇਸ਼ ਸੈਸ਼ਨ ਹੋ ਰਿਹਾ ਹੈ। ਅੱਜ ਜੇ ਅਸੀਂ 18 ਸਾਲ ਦੇ ਸਿੱਖ ਨੌਜਵਾਨਾਂ ਨੂੰ ਪੰਥਕ ਸੇਵਾ ਕਰਨ ਲਈ ਜੋੜ ਲਿਆ ਤਾਂ ਸਮਝੋ ਅਸੀਂ ਆਉਣ ਵਾਲੇ 50 ਸਾਲ ਲਈ ਸਿੱਖੀ ਦੀ ਫੁਲਵਾੜੀ ਤਿਆਰ ਕਰ ਲਈ। ਅੱਜ ਲੋੜ ਹੈ ਕਿ ਨੌਜਵਾਨਾਂ ਦਾ ਆਦਰਸ਼ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਬਣਨ, ਨਾ ਕਿ ਹੋਰ। ਇੱਕ ਵਾਰ ਫਿਰ ਪਾਰਲੀਮੈਂਟ ਦੇ ਸਮੂਹ ਮੈਂਬਰਾਂ, ਅਹੁਦੇਦਾਰਾਂ ਅਤੇ ਸਹਿਯੋਗੀਆਂ ਨੂੰ ਜਨਰਲ ਇਜਲਾਸ ਦੀ ਹਾਰਦਿਕ ਵਧਾਈ। ਪੰਥ ਦੀ ਚੜ੍ਹਦੀ ਕਲਾ
ਪੰਥਕ ਏਕਤਾ ਅਤੇ ਕੌਮੀ ਘਰ ਦੀ ਪ੍ਰਾਪਤੀ ਲਈ ਗੱਜ ਕੇ ਸਾਰੇ ਬੁਲਾਓ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪੰਥ ਦਾ ਦਾਸ ਜਗਤਾਰ ਸਿੰਘ ਹਵਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਹੁਤ ਧੰਨਵਾਦ। ਜਦੋਂ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਗੱਲ ਆਉਂਦੀ ਹੈ, ਮੈਨੂੰ ਅਕਸਰ ਇੱਕ ਗੱਲ ਯਾਦ ਆਉਂਦੀ ਹੈ ਔਰ ਮੈਂ ਅਕਸਰ ਸਟੇਜਾਂ 'ਤੇ ਸ਼ੇਅਰ ਕਰਦਾ ਕਿ ਹਿੰਦੁਸਤਾਨ ਦੀ ਸਰਕਾਰ ਇੱਕ ਸਮੇਂ ਉਹਨਾਂ ਦੀ ਰੀੜ੍ਹ ਦੀ ਹੱਡੀ 'ਚ ਪ੍ਰੋਬਲਮ ਸੀ ਅਤੇ ਉਹਨਾਂ ਦਾ ਇਲਾਜ ਨਹੀਂ ਸੀ ਕਰਾ ਰਹੀ, ਅਤੇ ਅਸੀਂ ਯੂਨਾਈਟਿਡ ਨੇਸ਼ਨ ਦੀ ਜਿਹੜੀ ਰੈਪਟਰ ਹੈ ਟੌਰਚਰ ਦਾ, ਅਸੀਂ ਉਹਨਾਂ ਕੋਲ ਗਏ ਅਤੇ ਅਸੀਂ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਕਿਹਾ ਵੀ ਤੁਸੀਂ ਇੱਕ ਵੇਰਵਾ ਦਿਓ ਸਾਨੂੰ ਆਪਣੇ ਕੀਤੇ ਹੋਏ ਟੌਰਚਰ ਦਾ, ਜਿਹੜਾ ਤੁਹਾਡੇ 'ਤੇ ਟੌਰਚਰ ਹੋਇਆ। ਅਤੇ ਉਹਨਾਂ ਨੇ ਤਕਰੀਬਨ 7 ਪੇਜਾਂ ਦੀ ਇੱਕ ਲੈਟਰ ਲਿਖੀ। ਯਕੀਨ ਮੰਨਿਓ ਉਹ ਲੈਟਰ ਤੁਸੀਂ ਇੱਕ ਪੰਨਾ ਬਗੈਰ 15-20 ਮਿੰਟ ਦਾ ਪੌਜ਼ ਲਿੱਤੇ ਬਗੈਰ ਪੜ੍ਹ ਨਹੀਂ ਸਕਦੇ। ਜਿੰਨਾ ਤਸ਼ੱਦਦ, ਜਿੰਨਾ ਟੌਰਚਰ ਉਸ ਸ਼ਖਸ ਨੇ ਝੱਲਿਆ ਔਰ ਜਿਹੜਾ ਉਹਨਾਂ ਨੇ ਕੰਮ ਕੀਤਾ ਕਿ ਜੋ ਸਾਡੇ ਨਾਲ ਸਿੱਖਾਂ ਦੇ ਨਾਲ ਹੋ ਰਿਹਾ ਸੀ। ਅੱਜ ਜਸਵੰਤ ਸਿੰਘ ਖਾਲੜਾ ਹੋਣਾ ਦੀ ਇੱਥੇ ਤਸਵੀਰ ਲੱਗੀ ਹੈ। ਜਸਵੰਤ ਸਿੰਘ ਖਾਲੜਾ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਉਸ ਸਮੇਂ ਸਿਰਫ ਇੱਕ ਸਵਾਲ ਪੁੱਛਿਆ ਸੀ KPS ਗਿੱਲ ਨੂੰ ਕਿ ਅਸੀਂ ਤੁਹਾਡੇ 'ਤੇ ਕੇਸ ਵੀ ਨਹੀਂ ਕਰਾਂਗੇ, ਸਾਨੂੰ ਸਿਰਫ ਇੱਕ ਗੱਲ ਦੱਸ ਦਿਓ, ਸਾਡੀਆਂ ਮਾਵਾਂ ਪੁੱਛਦੀਆਂ ਨੇ ਵੀ ਉਹਨਾਂ ਦੇ ਬੱਚੇ ਜਿਉਂਦੇ ਨੇ ਕਿ ਨਹੀਂ ਨੇ, ਸਾਨੂੰ ਸਿਰਫ ਇੰਨਾ ਦੱਸ ਦਿਓ ਵੀ ਕਿੱਥੇ ਤੁਸੀਂ ਉਹਨਾਂ ਨੂੰ ਕ੍ਰਿਮੇਟ ਕੀਤਾ, ਕੀ ਕੀਤਾ, ਸਾਨੂੰ ਦੱਸ ਦਿਓ। ਕਿਉਂਕਿ ਅੱਜ ਵੀ ਘਰ ਦੇ ਵਿੱਚ ਦਸਤਕ ਹੁੰਦੀ ਹੈ ਅਤੇ ਉਸ ਮਾਂ ਨੂੰ ਲੱਗਦਾ ਵੀ ਸ਼ਾਇਦ ਉਸਦਾ ਪੁੱਤ ਵਾਪਸ ਆ ਗਿਆ। ਅਤੇ ਉਸ ਦੇ ਅਫਜ਼ਾਨੇ ਵਿੱਚ KPS ਗਿੱਲ ਅਤੇ ਬੇਅੰਤ ਸਿੰਘ ਨੇ ਇੱਕ ਕਾਨਫਰੰਸ ਕਰਕੇ ਕਿਹਾ ਕਿ ਇਹ ਝੂਠ ਬੋਲਦੀਆਂ ਨੇ ਮਾਵਾਂ, ਇਹਨਾਂ ਦੇ ਬੱਚੇ ਬਾਹਰ ਦਿਹਾੜੀਆਂ ਲਾਉਂਦੇ ਨੇ ਅਤੇ ਇਹਨਾਂ ਨੂੰ ਪੈਸੇ ਭੇਜਦੇ ਨੇ, ਇਹ ਕਿਤੇ ਨਹੀਂ ਮਰੇ। ਇਹਨੂੰ ਕਹਿੰਦੇ ਜਿਹੜਾ ਕਹਿੰਦੇ ਨੇ ਨਾ ਜਲੇ 'ਤੇ ਲੂਣ ਛਿੜਕਣਾ। ਅਤੇ ਉਸ ਦਿਨ ਦਿਲਾਵਰ ਸਿੰਘ ਨੇ ਪੁਲਿਸ ਦੀ ਨੌਕਰੀ ਕਰਦੇ ਹੋਏ ਤੈਅ ਕਰ ਲਿਆ ਸੀ ਵੀ ਇਸ ਸ਼ਖਸ ਨੂੰ ਹੁਣ ਜਿਉਂਦਾ ਨਹੀਂ ਰਹਿਣ ਦੇਣਾ। ਸੋ ਅੱਜ ਉਹਨਾਂ ਸ਼ਹੀਦਾਂ ਦੇ ਕਰਕੇ ਜਿਨ੍ਹਾਂ ਨੂੰ ਅਸੀਂ ਸਮਰਪਿਤ ਕਰ ਰਹੇ ਹਾਂ, ਕਹਿਣ ਕਹਾਉਣ ਨੂੰ ਨਹੀਂ, ਉਹਨਾਂ ਦੀ ਐਗਜ਼ਿਸਟੈਂਸ, ਉਹਨਾਂ ਦੇ ਬਲਿਦਾਨ ਦੇਣ ਕਰਕੇ ਅੱਜ ਅਸੀਂ ਐਗਜ਼ਿਸਟ ਕਰਦੇ ਹਾਂ। ਇਸ ਚੀਜ਼ ਨੂੰ ਨਾ ਭੁੱਲੀਏ। ਇਸੇ ਐਥੋਸ ਨੂੰ ਵਰਲਡ ਸਿੱਖ ਪਾਰਲੀਮੈਂਟ ਜਿਹੜੀ ਹੈ ਸਮਰਪਿਤ ਹੈ। ਮੈਂ ਪਿਛਲੇ ਸਾਲ ਦੇ ਵਿੱਚ ਹੋਏ ਨਿਊਯਾਰਕ ਦਾ ਸੈਸ਼ਨ, ਜੋ ਕਿ ਇੱਕ ਵੈਲ ਅਟੈਂਡਡ ਸੈਸ਼ਨ ਸੀ, ਜਿਸ ਨੂੰ ਕਿ ਨਾ ਹੀ ਕੇਵਲ ਮੈਂਬਰਾਂ ਨੇ ਵੱਖ-ਵੱਖ ਕੰਟਰੀਆਂ ਤੋਂ ਅਟੈਂਡ ਕੀਤਾ, ਬਲਕਿ ਉਹਦੇ ਵਿੱਚ ਨਿਊਯਾਰਕ ਦੇ ਸਟੇਟ ਰਿਪਰੈਜ਼ੈਂਟੇਟਿਵਸ, ਨਿਊ ਜਰਸੀ ਦੇ ਰਿਪਰੈਜ਼ੈਂਟੇਟਿਵਸ, ਜੱਜਿਸ ਉਹਨਾਂ ਨੇ ਵੀ ਅਟੈਂਡ ਕੀਤਾ। ਨਾਲ ਹੀ ਨਾਲ ਯੂਕਰੇਨ ਦੇ ਜਿਹੜੇ ਰਿਪਰੈਜ਼ੈਂਟੇਟਿਵ ਸਨ NGOs ਦੇ, ਉਹਨਾਂ ਨੇ ਵੀ, ਔਰ ਸਕਾਈਪ ਦੇ ਥਰੂ ਉਹਨਾਂ ਦਾ ਜਿਹੜਾ 3rd in command ਆਫ ਆਰਮੀ ਸੀਗਾ ਯੂਕਰੇਨ ਦਾ, ਉਹਨਾਂ ਨੇ ਵੀ ਜੁੜ ਕੇ ਸਿੱਖਾਂ ਦੇ ਜਿਹੜਾ ਧੰਨਵਾਦ ਕੀਤਾ। ਇਸ ਸੈਸ਼ਨ ਦੇ ਬੂਸਟ ਤੋਂ ਬਾਅਦ ਪਿਛਲੇ 1 ਸਾਲ ਵਿੱਚ ਕਾਫੀ ਸਾਰੇ ਕੰਮ ਹੋਏ, ਜਿਸ ਵਿੱਚ US ਅਤੇ ਕੈਨੇਡਾ ਦੇ ਵਿੱਚ ਜਿਹੜੇ ਕੰਮ ਹੋਏ ਉਸ ਵਿੱਚ ਵਿਸਥਾਰ ਸਹਿਤ ਸਾਨੂੰ ਭਾਈ ਹਿੰਮਤ ਸਿੰਘ ਜੀ ਦੱਸਣਗੇ। ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ UK ਅਤੇ ਯੂਰਪ ਦੇ ਕੰਮਾਂ ਨੂੰ ਜਿਹੜਾ ਸੰਖੇਪ ਦੇ ਵਿੱਚ ਦੱਸਿਆ ਜਾਏ। ਸਭ ਤੋਂ ਪਹਿਲਾ ਕੰਮ ਜਿਹੜਾ ਯੂਰਪ ਦੀ ਇਕਾਈ ਵੱਲੋਂ ਕੀਤਾ ਗਿਆ ਵਰਲਡ ਸਿੱਖ ਪਾਰਲੀਮੈਂਟ ਦੀ, ਉਹ ਇਹ ਸੀਗਾ ਕਿ ਜਿਹੜਾ ਇੰਡੀਆ ਦਾ ਜਿਹੜਾ ਹਿਊਮਨ ਰਾਈਟਸ ਕਮੇਟੀ ਦਾ ਰਿਵਿਊ ਸੀ, ਯੂਨਾਈਟਿਡ ਨੇਸ਼ਨ ਹਿਊਮਨ ਰਾਈਟਸ ਕਮੇਟੀ ਦਾ ਰਿਵਿਊ, ਉਸ ਵਿੱਚ ਇੱਕ 28 ਪੇਜਾਂ ਦੀ ਰਿਪੋਰਟ ਜਿਹੜੀ ਹੈ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਸਬਮਿਟ ਕੀਤੀ ਗਈ। ਔਰ ਅਫੀਸ਼ੀਅਲ ਅਤੇ ਅਨਅਫੀਸ਼ੀਅਲ ਬਰੀਫਿੰਗ ਤੋਂ ਬਾਅਦ ਉਹਨਾਂ ਨੇ ਸਾਡੀ ਰਿਪੋਰਟ ਨੂੰ ਕੰਸੀਡਰ ਕਰਦੇ ਹੋਏ ਆਪਣੀ ਵੈਬਸਾਈਟ 'ਤੇ ਪਬਲਿਸ਼ ਕੀਤਾ। ਔਰ ਇੰਡੀਆ ਦੇ ਪੀਰੀਓਡਿਕ ਰਿਵਿਊ ਵਿੱਚ ਬਹੁਤ ਤਿੱਖੇ ਸਵਾਲ ਪੁੱਛੇ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਡਰਕੋਨੀਅਨ ਲਾਜ਼ ਦੇ ਮਿਸਯੂਜ਼, ਜਿਹਦੇ ਵਿੱਚ UAPA ਆ ਜਾਂਦਾ, ਔਰ ਨਾਲ ਹੀ ਨਾਲ ਟਰਾਂਸਨੈਸ਼ਨਲ ਰਿਪਰੈਸ਼ਨ, ਜਿਹਦੀ ਬਹੁਤ ਡੀਟੇਲ ਦੇ ਵਿੱਚ ਡਾਕਟਰ ਅਮਰਜੀਤ ਸਿੰਘ ਜੀ ਨੇ ਗੱਲ ਕੀਤੀ ਹੈ, ਔਰ ਨਾਲ ਹੀ ਨਾਲ ਆਰਬਿਟਰੀ ਡਿਟੈਂਸ਼ਨਸ ਨੂੰ ਵੀ ਜਿਹੜਾ ਉਹਨਾਂ ਨੇ ਹਾਈਲਾਈਟ ਕੀਤਾ। ਔਰ ਯੂਨਾਈਟਿਡ ਨੇਸ਼ਨ ਹਿਊਮਨ ਰਾਈਟ ਕਮੇਟੀ ਨੇ ਜਿਹੜੇ ਉਹ ਪਬਲਿਸ਼ ਕੀਤੀ ਹੋਈ ਸਾਡੀ ਰਿਪੋਰਟ ਦੇ ਆਧਾਰ 'ਤੇ ਉਹਦੇ 'ਤੇ ਆਪਣੀ ਰਿਪੋਰਟ ਬਣਾ ਕੇ ਉਹਨਾਂ ਨੂੰ ਦਿੱਤੀ। ਸੋ ਹੁਣ ਅਸੀਂ ਜਿਹੜਾ ਉਸ ਦੇ ਜਵਾਬ ਦੇ ਵਿੱਚ, ਉਸ ਦੇ ਫੋਲੋਅਪ ਵਿੱਚ ਵੀ ਯੂਨਾਈਟਿਡ ਨੇਸ਼ਨ ਹਿਊਮਨ ਰਾਈਟ ਕਮੇਟੀ ਨੂੰ ਜਿਹੜਾ ਆਪਣਾ ਫੋਲੋਅਪ ਦੇਵਾਂਗੇ ਉਹਨਾਂ ਦੀ ਰਿਪੋਰਟ 'ਤੇ। ਨਾਲ ਹੀ ਨਾਲ ਦੂਸਰੇ ਪਾਸੇ ਸਿੱਖ ਵੋਟ, ਜੋ ਕਿ UK ਦੇ ਵਿੱਚ ਜਦੋਂ ਇਲੈਕਸ਼ਨਸ ਹੋਈਆਂ ਤੇ ਕਰੀਬਨ ਅਸੀਂ ਇੱਕ ਕੈਂਪੇਨ ਰਨ ਕੀਤੀ UK ਦੇ ਵਿੱਚ ਕਿ ਸਿੱਖ ਵੋਟ, ਕਿ ਸਿੱਖਾਂ ਦੇ ਮਸਲੇ ਕੀ ਨੇ। ਅਕਸਰ ਸਾਡੀ ਵੋਟ ਨੂੰ ਬਾਹਰ ਦੀਆਂ ਕੰਟਰੀਜ਼ 'ਚ ਗ੍ਰਾਂਟਿਡ ਲੈ ਲਿਆ ਜਾਂਦਾ ਹੈ ਅਤੇ ਸਾਨੂੰ ਸਿਰਫ ਇੱਕ ਵਿਸਾਖੀ ਦੀ ਵਧਾਈ ਤੱਕ ਸੀਮਿਤ ਕਰ ਦਿੱਤਾ ਜਾਂਦਾ। ਇਹ ਨਹੀਂ, ਅਸੀਂ ਇੱਕ ਵਾਈਬਰੈਂਟ ਕਮਿਊਨਿਟੀ ਹਾਂ। ਅਸੀਂ ਜਿਸ ਕੰਟਰੀ 'ਚ ਵੀ ਰਹਿੰਦੇ ਹਾਂ ਉੱਥੇ ਦੀ ਇਕੋਨਮੀ ਦੇ ਵਿੱਚ ਕੰਟਰੀਬਿਊਟ ਕਰਦੇ ਹਾਂ, ਔਰ ਸਾਡੀਆਂ ਪ੍ਰੋਬਲਮਸ ਨੂੰ ਹਰ ਕੈਂਡੀਡੇਟ ਨੂੰ ਸੀਰੀਅਸਲੀ ਲੈਣਾ ਜ਼ਰੂਰੀ ਹੈ। ਜਿਸ ਕਾਰਨ ਸਿੱਖ ਵੋਟ ਸਿਰਫ ਇੱਕ ਮਹਿਜ਼ 2 ਪੰਨਿਆਂ ਦੇ ਵਿੱਚ ਉਹ ਕੈਨੇਡਾ ਅਤੇ ਆਸਟ੍ਰੇਲੀਆ ਦੇ ਵਿੱਚ ਵੀ ਰਨ ਕਰਾਂਗੇ।
ਇਸ ਤੋਂ ਇਲਾਵਾ ਹਾਲੈਂਡ ਦੀ ਫੋਰਨ ਮਿਨਿਸਟਰੀ ਦੇ ਨਾਲ ਸਾਡੇ ਡੈਲੀਗੇਟ ਨੇ ਮੁਲਾਕਾਤ ਕੀਤੀ ਔਰ ਸਾਡੀ ਇੱਕ ਰਿਪੋਰਟ ਦੇ ਬੇਸਿਸ ਜਦੋਂ ਉਹਨਾਂ ਦਾ ਡੈਲੀਗੇਟ ਇੰਡੀਆ ਗਿਆ ਪੁੱਛੇ। ਇਸ ਤੋਂ ਇਲਾਵਾ ਵਰਲਡ ਸਿੱਖ ਪਾਰਲੀਮੈਂਟ ਦੀ UK ਇਕਾਈ ਦੇ ਮੈਂਬਰ ਜਗਜੀਤ ਸਿੰਘ ਜੀ ਜੋ ਕਿ ਸਾਡੇ ਐਜੂਕੇਸ਼ਨ ਕਾਉਂਸਲ ਨੂੰ ਵੀ ਹੈਡ ਕਰਦੇ ਨੇ, ਉਹਨਾਂ ਨੇ ਇੱਕ ਪੈਰੈਂਟਿੰਗ ਕੋਰਸ ਜਿਹੜਾ ਵੈ ਉਹ ਤਕਰੀਬਨ 12 ਸਾਈਟਸ ਤੇ 3 ਡਿਫਰੈਂਟ ਕੰਟੀਨੈਂਟਸ ਦੇ ਵਿੱਚ ਕੀਤਾ, ਜਿਹਨੂੰ ਕਿ ਤਕਰੀਬਨ 7000 ਸੰਗਤ ਪੂਰੀ ਫੈਮਿਲੀ ਸਮੇਤ ਜਿਹੜਾ ਉਹਨਾਂ ਨੇ ਉਹ ਸੁਣਿਆ ਔਰ ਆਪਣੀਆਂ ਟੈਸਟੀਮਨੀਜ਼ ਦਿੱਤੀਆਂ ਔਰ ਉਹਨਾਂ ਨੇ ਇਸ ਨੂੰ ਆਪਣੀ ਡੇਲੀ ਜਿਹੜਾ ਲਾਈਫ ਦਾ ਪਾਰਟ ਬਣਾਉਂਦੇ ਹੋਏ ਇਹਦੇ ਵਿੱਚ ਜਿਹੜਾ ਉਹਨਾਂ ਨੇ ਜਿਹੜਾ ਧਾਰਮਿਕ ਤੌਰ 'ਤੇ ਔਰ ਐਜੂਕੇਸ਼ਨ ਤੌਰ 'ਤੇ ਉਸ ਨੂੰ ਅਪਣਾਇਆ। ਉਸ ਤੋਂ ਬਾਅਦ ਸਾਡੇ UK ਦੀ ਇਕਾਈ ਦੇ ਮੈਂਬਰ ਸੇਵਿੰਗ ਪੰਜਾਬ ਤੋਂ ਵਰਲਡ ਸਿੱਖ ਪਾਰਲੀਮੈਂਟ ਦੀ ਐਜੂਕੇਸ਼ਨ ਕਾਉਂਸਲ ਦੇ ਵਿੱਚ ਔਰ ਹੋਮ ਐਂਡ ਇੰਟਰਨਲ ਅਫੇਅਰ ਕਾਉਂਸਲ ਦੇ ਵਿੱਚ ਲੀਡ ਕਰਦੇ ਹੋਏ ਮਾਏ ਪਿੰਡ ਪ੍ਰੋਜੈਕਟ ਜੋ ਕਿ ਲਾਸਟ ਸਾਲ ਨਿਊਯਾਰਕ ਦੇ ਸੈਸ਼ਨ ਦੇ ਵਿੱਚ ਪ੍ਰੋਮਿਸ ਕੀਤਾ ਗਿਆ ਸੀ ਕਿ ਕਿੱਦਾਂ ਡਾਇਸਪੋਰਾ ਨੂੰ ਆਪਣੇ ਪਿੰਡਾਂ ਦੇ ਨਾਲ ਵਾਪਸ ਜੋੜਨਾ ਹੈ, ਆਪਣੇ ਘਰ ਦੇ ਨਾਲ ਵਾਪਸ ਜੋੜਨਾ ਹੈ। ਮਾਏ ਪਿੰਡ ਪ੍ਰੋਜੈਕਟ ਬਾਰੇ ਵੀ ਅੱਜ ਸਾਨੂੰ ਗੁਰਪ੍ਰੀਤ ਸਿੰਘ ਵਧੇਰੀ ਜਾਣਕਾਰੀ 'ਚ ਦੱਸਣਗੇ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਕਿ ਸਭ ਤੋਂ ਪਹਿਲਾ ਬਿੱਲ ਜੋ ਕਿ ਕਾਉਂਸਲ ਲੈਵਲ 'ਤੇ ਸਿੱਖ ਜੈਨੋਸਾਈਡ 1984 ਨੂੰ ਰੈਕੋਗਨਾਈਜ਼ ਕਰਦੇ ਹੋਏ ਔਰ ਦਰਬਾਰ ਸਾਹਿਬ 'ਤੇ ਹੋਏ ਭਾਰਤੀ ਫੌਜ ਦੇ ਹਮਲੇ ਨੂੰ ਰੈਕੋਗਨਾਈਜ਼ ਕਰਦੇ ਹੋਏ ਪਹਿਲਾ UK ਦੀ ਕਾਉਂਸਲ ਦੇ ਵਿੱਚ ਬਿੱਲ ਜਿਹੜਾ ਉਹ ਡਰਬੀ ਦੇ ਵਿੱਚ ਪਾਇਆ ਗਿਆ ਔਰ ਇਸ ਵੇਲੇ 3 ਹੋਰ ਬਿੱਲ ਜਿਹੜੇ ਨੇ ਉਹ ਉਮੀਦ ਹੈ ਕਿ ਉਹ ਪਾਈਪਲਾਈਨ 'ਚ ਨੇ ਔਰ ਨਵੰਬਰ ਤੱਕ ਜਿਹੜਾ ਉਹਨਾਂ ਦਾ ਡਿਸੀਜਨ ਵੀ ਜਿਹੜਾ ਸਾਨੂੰ ਮਿਲੇਗਾ। ਹੁਣ ਮੈਂ ਬਹੁਤੀ ਦੇਰ ਨਾ ਕਰਦਾ ਹੋਇਆ ਸਾਡੇ ਵਰਲਡ ਸਿੱਖ ਪਾਰਲੀਮੈਂਟ ਦੇ ਕੋਆਰਡੀਨੇਟਰ ਭਾਈ ਹਿੰਮਤ ਸਿੰਘ ਜੀ ਨੂੰ ਕਹਾਂਗਾ ਕਿ ਉਹ US ਤੇ ਕੈਨੇਡਾ ਦੀ ਜਿਹੜੀ ਹੈ ਅਪਡੇਟ ਉਹ ਸੰਗਤਾਂ ਦੇ ਨਾਲ ਸਾਂਝੀ ਕਰਨ ਅਤੇ ਦੱਸਣ ਵੀ ਉੱਥੇ ਜਿਹੜਾ ਕਿਸ ਤਰ੍ਹਾਂ ਦੇ ਲੌਬਿੰਗ ਐਫਰਟਸ ਜੋ ਕਿ ਬੜੇ ਸਾਲਾਂ ਤੋਂ ਚੱਲ ਰਹੇ ਨੇ। ਜੇ ਅਸੀਂ ਕੰਸਾਈਜ਼ਲੀ ਗੱਲ ਕਰੀਏ ਤਾਂ ਤਕਰੀਬਨ 7 ਡਿਫਰੈਂਟ ਸਟੇਟਸ ਵਿੱਚ 30 ਤੋਂ ਵੱਧ ਬਿੱਲ ਜਿਹੜੇ ਨੇ ਉਹ ਵਰਲਡ ਸਿੱਖ ਪਾਰਲੀਮੈਂਟ ਦੇ ਕਾਰਕੁਨਾਂ ਨੇ ਪਿਛਲੇ 5 ਸਾਲਾਂ ਵਿੱਚ ਪਵਾਏ ਨੇ, ਵੇਰੀਇੰਗ ਫਰੋਮ ਸਿੱਖ ਜੈਨੋਸਾਈਡ ਦੀ, ਸਿੱਖ ਮੈਮੋਰੀਅਲ ਮੰਥ ਜੋ ਕਿ ਜੂਨ ਦਾ ਮੰਥ ਹੈ ਸਾਡਾ, ਔਰ ਸਿੱਖ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਜੋ ਕਿ 29 ਅਪ੍ਰੈਲ ਨੂੰ ਖਾਲਿਸਤਾਨ ਡੇ, ਵੇਰੀਇੰਗ ਫਰੋਮ ਸਿੱਖਾਂ ਦੀ ਆਈਡੈਂਟੀਟੀ ਤੋਂ ਲੈ ਕੇ ਸਿੱਖ ਜੈਨੋਸਾਈਡ ਦੇ ਬਿੱਲ ਜਿਹੜੇ ਨੇ ਉਹ ਵੱਖ-ਵੱਖ ਸਟੇਟਾਂ ਦੇ ਵਿੱਚ ਵਰਲਡ ਸਿੱਖ ਪਾਰਲੀਮੈਂਟ ਦੇ ਕਾਰਕੁਨਾਂ ਨੇ ਲੌਬਿੰਗ ਕਰਕੇ ਇਫੈਕਟਿਵਲੀ ਲੌਬੀ ਕਰਕੇ ਜਿਹੜੇ ਨੇ ਪਵਾਏ ਨੇ। ਸੋ ਆਓ ਹੁਣ ਅਸੀਂ ਜਾਣਦੇ ਹਾਂ ਭਾਈ ਹਿੰਮਤ ਸਿੰਘ ਜੀ ਤੋਂ ਵਰਲਡ ਸਿੱਖ ਪਾਰਲੀਮੈਂਟ ਦੀ UK ਤੇ ਕੈਨੇਡਾ ਦੀ ਇਕਾਈ ਦੇ ਕੀਤੇ ਕੁਛ ਕੰਮਾਂ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਸਾਰੇ ਸੰਗਤਾਂ ਜਿੰਨੀਆਂ ਅੱਜ ਫਰੈਂਕਫਰਟ ਜਰਮਨੀ ਦੇ ਵਿੱਚ ਵਰਲਡ ਸਿੱਖ ਪਾਰਲੀਮੈਂਟ ਦੇ ਪੰਜਵੇਂ ਇਜਲਾਸ ਦੇ ਵਿੱਚ ਜੁੜੀਆਂ ਮਿਲ ਬੈਠੀਆਂ ਸਾਰੀਆਂ ਸੰਗਤਾਂ ਨੂੰ ਮੈਂ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਬੁਲਾਓ ਗੱਜ ਵੱਜ ਕੇ, ਕੋਈ ਵੀ ਰਸਨਾ ਵਾਂਝੀ ਨਾ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਕਮ ਹੋਇਆ ਆ ਜਿਹੜੀ ਰੀਜਨਲ ਅਪਡੇਟ ਦੇ ਵਿੱਚ ਪਹਿਲਾਂ ਤਾਂ ਮੈਂ ਇੱਕ ਇਹ ਬੇਨਤੀ ਕਰਾਂਗਾ ਜਿੰਨੇ ਵੀ ਸਾਡੇ ਅਮਰੀਕਾ ਤੋਂ ਵਰਲਡ ਸਿੱਖ ਪਾਰਲੀਮੈਂਟ ਦੇ ਮੈਂਬਰ ਵਲੰਟੀਅਰ ਉਹਨਾਂ ਸਾਰਿਆਂ ਵੱਲੋਂ ਉਹਨਾਂ ਨੇ ਮੈਨੂੰ ਬੇਨਤੀ ਵੀ ਕੀਤੀ ਵੀ ਸਾਡੀ ਵੀ ਫਤਿਹ ਦੀ ਸਾਂਝ ਪਾਇਓ। ਸੋ ਉਹਨਾਂ ਵੱਲੋਂ ਵੀ ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਉਹ ਸਾਰੇ ਮੈਂਬਰ ਕੁਛ ਮਜਬੂਰੀਆਂ ਕਰਕੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋਣ ਕਰਕੇ ਨਹੀਂ ਆ ਸਕੇ, ਪਰ ਦਿਲੋਂ ਉਹ ਸਾਡੇ ਨਾਲ ਆ, ਉਹ ਵਾਚ ਵੀ ਕਰ ਰਹੇ ਹੋਣਗੇ। ਇਸ ਕਰਕੇ ਮੈਂ ਉਹਨਾਂ ਦੀ ਵੀ ਸਿੰਘਾਂ ਦੀ ਸਾਰਿਆਂ ਦੀ ਹਾਜ਼ਰੀ ਲਵਾਉਣੀ ਚਾਹੁੰਦਾ ਸੀ ਆਪ ਜੀ ਦੇ ਨਾਲ। ਸੋ ਜਿਹੜੀ ਰੀਜਨਲ ਅਪਡੇਟ ਆ ਵਰਲਡ ਸਿੱਖ ਪਾਰਲੀਮੈਂਟ, ਕੁਛ ਮੈਂ ਪਿਛਲੇ ਸਮਿਆਂ ਦੀਆਂ ਵੀ ਜ਼ਰੂਰ ਪਿਛਲੇ ਸਾਲਾਂ ਦੀ ਬਰੀਫ ਥੋੜ੍ਹੀ ਜਿਹੀ ਜਾਣਕਾਰੀ ਦੇਵਾਂਗਾ। ਸੋ ਲਾਸਟ ਈਅਰ ਦੀ ਵੀ ਜਿਹੜੀ ਉਹ ਵੀ ਸਾਂਝੀ ਕਰਾਂਗਾ, ਕਿਉਂਕਿ ਅੱਜ ਇਸ ਇਜਲਾਸ ਦੇ ਵਿੱਚ ਬਹੁਤ ਸਾਰੀਆਂ ਨਵੇਂ ਲੋਕਲ ਸੰਗਤਾਂ ਹਨ, ਆਪ ਜੀ ਨੂੰ ਪਤਾ ਲੱਗ ਸਕੇ ਸਾਰੀ ਗੱਲਬਾਤ। ਸੋ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਜਦੋਂ ਹੋਂਦ ਵਿੱਚ ਆਉਂਦੀ ਆ, ਅਸੀਂ ਸਭ ਤੋਂ ਪਹਿਲਾਂ ਜਿਹੜੀ ਆਪਣੇ ਅਮਰੀਕਾ ਦੇ ਵਿੱਚ 1984 ਸਿੱਖ ਜੈਨੋਸਾਈਡ ਉਹਦੇ ਉੱਤੇ ਜਿਹੜੀਆਂ ਸਟੇਟ ਅਸੈਂਬਲੀਆਂ ਸਾਡੀਆਂ ਉਹਨਾਂ ਦੇ ਵਿੱਚ ਬਿੱਲ ਪਵਾਏ। ਸੋ ਕੁਛ ਜਥੇਬੰਦੀਆਂ ਜਿਹੜੀਆਂ ਵਰਲਡ ਸਿੱਖ ਪਾਰਲੀਮੈਂਟ ਨੂੰ ਅਮਰੇਲਾ ਮੰਨਦੀਆਂ, ਪੰਥ ਦੀ ਵੱਡੀ ਸੰਸਥਾ ਮੰਨਦੀਆਂ, ਜਿਹੜੀਆਂ ਉਹ ਨਾਲ ਰਹਿ ਕੇ ਸਾਡੇ ਕੰਮ ਕਰਦੀਆਂ ਹਨ, ਜਿਨ੍ਹਾਂ ਦੇ ਵਿੱਚ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ, ਸਾਡੇ ਹਿਊਮਨ ਰਾਈਟ ਕੌਂਸਲ ਦੇ ਮੈਂਬਰ ਆ ਭਾਈ ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਕੋਵਿਡ ਹੋ ਗਿਆ, ਉਹਨਾਂ ਦੀ ਟਿਕਟ ਹੋਈ ਸੀਗੀ, ਉਹ ਨਹੀਂ ਆ ਸਕੇ।
ਸੋ ਉਹ ਡਰਾਫਟ ਕਰਦੇ ਆ। ਸੋ ਉਹਨਾਂ ਨੇ ਨਿਊ ਜਰਸੀ ਸਟੇਟ ਦੇ ਵਿੱਚ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਜਿਹੜਾ ਆ ਉਹ ਸਿੱਖ ਜੈਨੋਸਾਈਡ ਦਾ ਉੱਥੇ ਬਿੱਲ ਜਿਹੜਾ ਸਭ ਤੋਂ ਪਹਿਲਾਂ ਉਹ ਕੰਮ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜਾ ਭਾਈ ਸਵਰਨਜੀਤ ਸਿੰਘ ਜੀ ਕਨੈਕਟੀਕਟ ਦੇ ਵਿੱਚ ਸਾਡੇ UN NGO ਅੰਗੇਜਮੈਂਟ ਕੌਂਸਲ ਦੇ ਕੋਆਰਡੀਨੇਟਰ ਹਨ, ਉਹਨਾਂ ਨੇ ਵੀ ਕਨੈਕਟੀਕਟ ਦੇ ਵਿੱਚ ਬਹੁਤ ਜਿਹੜੇ ਕੰਮ ਕੀਤੇ। ਉੱਥੇ ਵੀ ਇਹ ਜਿਹੜਾ ਬਿੱਲ ਪਿਆ ਕਨੈਕਟੀਕਟ ਸਟੇਟ ਦੇ ਵਿੱਚ। ਸੋ ਉਸ ਤੋਂ ਉਪਰੰਤ ਨਿਊ ਜਰਸੀ ਸਟੇਟ ਦੇ ਵਿੱਚ, ਇਹ ਪੈਂਸਿਲਵੇਨੀਆ ਦੇ ਵਿੱਚ ਵੀ ਜਿਹੜਾ ਸਿੱਖ ਜੈਨੋਸਾਈਡ ਦਾ ਇਹ ਵੀ ਉੱਥੇ ਵੀ ਬਿੱਲ ਜਿਹੜਾ ਪਾਸ ਕਰਾਇਆ ਗਿਆ। ਇਹ ਜਿਹੜੇ ਮੈਂ ਬਿੱਲਾਂ ਦੀਆਂ ਤੁਹਾਨੂੰ ਗੱਲਾਂ ਕਰਦਾ, ਤੁਸੀਂ ਉਹਨਾਂ ਦੀ ਸਟੇਟ ਅਸੈਂਬਲੀ ਦੀਆਂ ਜਿਹੜੀਆਂ ਵੈਬਸਾਈਟ ਆ ਉੱਥੇ ਜਾ ਕੇ ਦੇਖ ਸਕਦੇ ਹੋ। ਉਸ ਤੋਂ ਉਪਰੰਤ ਗੁਰੂ ਨਾਨਕ ਸਾਹਿਬ ਜੀ ਦਾ ਜਦੋਂ 550 ਸਾਲਾ ਪ੍ਰਕਾਸ਼ ਪੁਰਬ ਆਇਆ, ਉਸ ਵੇਲੇ ਨਿਊ ਜਰਸੀ ਸਟੇਟ ਦੇ ਵਿੱਚ ਵਰਲਡ ਇਕੁਆਲਿਟੀ ਸਰਬ ਸਾਂਝੀਵਾਲਤਾ ਦਾ ਜਿਹੜਾ ਮੈਸੇਜ ਬਾਬੇ ਨਾਨਕ ਦੇ ਨਾਂ 'ਤੇ, ਉੱਥੇ ਇਹ ਸਾਡੇ ਕਦਮ ਇਸ ਕਰਕੇ ਆ ਵੀ ਜਿੱਥੇ ਸਾਡੀ ਕੌਮ ਦੇ ਵਿੱਚ ਅਵੇਅਰਨੈਸ, ਉੱਥੇ ਸਟੇਟ ਅਸੈਂਬਲੀਆਂ ਦੇ ਵਿੱਚ ਜਦੋਂ ਇਹ ਡਾਕੂਮੈਂਟਡ ਚੀਜ਼ਾਂ ਜਾਂਦੀਆਂ ਹਨ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉੱਥੇ ਚੁਣ ਕੇ ਸਟੇਟ ਦੇ ਨੁਮਾਇੰਦੇ ਆਉਂਦੇ ਹਨ, ਸਾਰਿਆਂ ਆਪਣੇ ਧਰਮ ਦਾ, ਸਿੱਖੀ ਦਾ ਮੈਸੇਜ ਆਵੇ। ਸੋ ਉਸ ਸੋਚ ਦੇ ਨਾਲ ਅਸੀਂ 2020 ਦੇ ਵਿੱਚ ਭਾਈ ਆ ਤਾਂ ਨਿਊਯਾਰਕ ਦੇ ਵਿੱਚ ਯੂਨਾਈਟਿਡ ਸਿੱਖ ਵਾਲੇ ਭਾਈ ਹਰਦਿਆਲ ਸਿੰਘ ਹੋਣੀ ਸਾਡੇ ਜਨਰਲ ਸੈਕਟਰੀ ਵੀ ਆ। ਸੋ ਇਹਨਾਂ ਨੇ ਜਿਹੜੀ ਨਿਊਯਾਰਕ ਸਟੇਟ ਦੇ ਮੇਅਰ ਆ ਉਸ ਵੇਲੇ ਦੇ, ਉਹਨਾਂ ਵੱਲੋਂ ਈਮੇਲ ਸੀਗੀਆਂ ਅਤੇ ਫੂਡ ਦੀ ਡਿਮਾਂਡ ਕੀਤੀ ਗਈ। ਸਾਡੀਆਂ ਨਿਊਯਾਰਕ ਦੇ ਵਿੱਚ ਜਿੰਨੇ ਵੀ ਲੰਗਰ ਜਿਹੜੇ ਗੁਰਦੁਆਰਿਆਂ ਸਾਹਿਬਾਨਾਂ ਦੇ ਵਿੱਚ ਲੰਗਰ ਬੰਦ ਕਰ ਦਿੱਤੇ ਗਏ ਅਤੇ ਉਹ ਡਰਦੇ ਵੀ ਸੀਗੇ ਕਿ ਕੋਵਿਡ ਇਸ ਤਾਦਾਦ ਵਿੱਚ ਫੈਲਿਆ ਹੋਇਆ ਕਿ, ਸੋ ਅਸੀਂ ਆਪਣਾ ਲੰਗਰ ਉੱਥੇ ਬੰਦ ਨਹੀਂ ਕੀਤਾ। ਲਗਾਤਾਰ ਨਹੀਂ ਵੀ ਸਿੱਖਾਂ ਦੀ ਵਰਲਡ ਸਿੱਖ ਪਾਰਲੀਮੈਂਟ ਦੀ ਗੱਲ ਜਿਹੜੀ ਆ ਦੁਨੀਆ ਭਰ 'ਚ ਗਈ ਆ, ਯੂਨਾਈਟਿਡ ਸਿੱਖਸ ਵਾਲੇ ਗਈ ਆ, ਯੂਨਾਈਟਿਡ ਸਿੱਖਸ ਵਾਲੇ ਭਾਈ ਹਰਦਿਆਲ ਸਿੰਘ ਇਹਨਾਂ ਦੇ ਵੀ ਵਲੰਟੀਅਰ ਸਾਡੇ ਭਾਈ ਹਰਦਿਆਲ ਸਿੰਘ ਇਹਨਾਂ ਦੇ ਵੀ ਵਲੰਟੀਅਰ ਸਾਡੇ ਪਾਰਲੀਮੈਂਟ ਦੇ ਵੈਲਫੇਅਰ ਕੌਂਸਲ ਵੱਲੋਂ ਇਹ ਪ੍ਰਬੰਧ ਕੀਤਾ ਗਿਆ। ਸੋ ਇਸੇ ਗੱਲ ਦੇ ਵਜੋਂ ਜਿਹੜੇ ਨਿਊਯਾਰਕ ਸਟੇਟ ਅਸੈਂਬਲੀ ਦੇ ਸਾਡੇ ਇਲੈਕਟਡ ਅਫੀਸ਼ੀਅਲ ਆ, ਉਹਨਾਂ ਨੇ ਸਾਨੂੰ ਅਪਰੋਚ ਕੀਤਾ ਵੀ ਤੁਸੀਂ ਦੱਸੋ, ਤੁਸੀਂ ਇੰਨਾ ਲੰਗਰ ਦੀਆਂ ਸੇਵਾਵਾਂ ਕੀਤੀਆਂ, ਤੁਹਾਨੂੰ ਅਸੀਂ ਤੁਹਾਡੇ ਲਈ ਕੀ ਕਰ ਸਕਦੇ ਹਾਂ। ਤਾਂ ਉਹਨਾਂ ਦਿਨਾਂ ਦੇ ਵਿੱਚ 400 ਸਾਲਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਜਿਹੜਾ ਦਿਨ ਆ ਰਿਹਾ ਸੀ। ਹਾਂਜੀ, ਸੋ ਉਸ ਸਮੇਂ ਉਹਨਾਂ ਨੇ, ਅਸੀਂ ਕਿਹਾ ਵੀ ਤੁਸੀਂ ਕੁਛ ਰੈਕੋਗਨਾਈਜ਼ ਕਰੋ ਜਾਂ ਕੋਈ ਬਿੱਲ ਪਾਓ। ਸੋ ਉਹ ਸਾਰੇ ਸਟੇਟ ਅਸੈਂਬਲੀ ਵਾਲੇ ਉਹ ਕਹਿੰਦੇ ਵੀ ਅਸੀਂ ਸਾਡੀਆਂ ਅਸੈਂਬਲੀਆਂ ਦੇ ਵਿੱਚ ਵੀ ਉੱਥੇ ਹੁਣ ਜਿਹੜੀ ਅਸੀਂ ਇਕੱਠ ਨਹੀਂ ਹੋ ਸਕਦੇ ਵੱਡੇ, ਤੁਸੀਂ ਉੱਥੇ ਨਹੀਂ ਆ ਸਕਦੇ, ਅਸੀਂ ਚੱਲ ਕੇ ਤੁਹਾਡੇ ਗੁਰਦੁਆਰੇ ਆਉਂਦੇ ਹਾਂ। ਉੱਥੇ ਅਸੀਂ ਇਵੈਂਟ ਰੱਖਿਆ ਅਤੇ ਉੱਥੇ ਆ ਕੇ ਉਹਨਾਂ ਨੇ ਰੈਕੋਗਨਾਈਜ਼ ਸਾਈਟੇਸ਼ਨਾਂ ਜਿਹੜੀਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 400 ਸਾਲਾ ਮਨੁੱਖੀ ਅਧਿਕਾਰਾਂ ਦੇ ਅਲੰਬਰਦਾਰ, ਉਹ ਜਿਹੜਾ ਨਾਂ ਦੇ 86 ਦਾ ਖਾਲਿਸਤਾਨ ਐਲਾਨਨਾਮਾ ਨਿਊ ਜਰਸੀ ਸਟੇਟ ਦੇ ਵਿੱਚ ਬਹੁਤ ਸਾਰੇ ਸਿੰਘਾਂ ਨੇ, ਤੁਸੀਂ ਸ਼ਾਇਦ ਨਿਊਜ਼ਾਂ ਦੇਖੀਆਂ ਹੋਣਗੀਆਂ। ਤਾਂ ਉਹ ਸਵਰਨਜੀਤ ਸਿੰਘ ਹੋਣੀ, ਉਹ ਵੀ ਅਸੀਂ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਕਨੈਕਟੀਕਟ ਸਟੇਟ ਦੇ ਵਿੱਚ 29 ਅਪ੍ਰੈਲ 1986 ਦਾ ਖਾਲਿਸਤਾਨ ਐਲਾਨਨਾਮਾ ਦੇ ਉੱਤੇ ਉਹਨਾਂ ਨੇ ਰੈਕੋਗਨੇਸ਼ਨ ਦਿੱਤੀ ਅਤੇ ਫਿਰ ਕੀਤੀਆਂ, ਨੱਠ ਭੱਜ ਪੈ ਗਈ ਉਹਨਾਂ ਨੂੰ। ਅਸੀਂ ਹੋਰ ਵੀ ਸਟੇਟਾਂ ਦੇ ਵਿੱਚ ਕਈ ਜਗ੍ਹਾ ਦੇ ਪ੍ਰੋਕਲੇਮੇਸ਼ਨਾਂ ਜਿਹੜੀਆਂ ਹੱਲ ਦੇ ਉੱਤੇ ਲਈਆਂ। ਸੋ ਉਹ ਵੀ ਗੱਲ ਜਿਹੜੀ ਅਸੀਂ ਉੱਥੇ ਜਾਣ ਦਾ ਮਕਸਦ ਹੈਗਾ ਵੀ ਜਿਹੜੇ ਇਲੈਕਟਡ ਅਫੀਸ਼ੀਅਲ ਆ ਸਟੇਟ ਡਿਪਾਰਟਮੈਂਟ ਦੇ ਲਾ ਮੇਕਰ, ਅਫੀਸ਼ੀਅਲ ਆ ਸਟੇਟ ਡਿਪਾਰਟਮੈਂਟ ਦੇ ਲਾ ਮੇਕਰ, ਡਿਸੀਜਨ ਮੇਕਰ, ਉਹਨਾਂ ਦੇ ਨਾਲ ਬਾਰ ਜਿਹੜੀਆਂ ਗੱਲਾਂ ਉਹਨਾਂ ਨੂੰ ਜਾ ਕੇ ਰਿਪੀਟਲੀ ਦੱਸੀਆਂ। ਅੱਛਾ, ਮੁੱਦਿਆਂ ਦੇ ਸ਼ਹੀਦੀ ਦਿਹਾੜਿਆਂ ਦੇ ਉੱਤੇ ਕਦੇ ਅਸੀਂ ਟਾਈਮ ਸਕੇਅਰ ਨਹੀਂ ਆ, ਸਾਡੇ ਮਾਨਯੋਗ ਸਪੀਕਰ ਸਾਹਿਬ ਨਾਲ ਜਾਂਦੇ ਹਾਂ। ਟ੍ਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਸਾਡੀਆਂ FBI ਨਾਲ ਜਿਹੜੀਆਂ ਟਾਪ ਏਜੰਸੀਆਂ ਅਮਰੀਕਨ, ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਹੈੱਡ ਉਹਨਾਂ ਦੇ ਨਾਲ ਹੁੰਦੀਆਂ ਵੀ ਇਹ ਕੀ ਕੁਛ ਹੋ ਰਿਹਾ, ਸਾਰਾ ਕੇਸ ਬਿਲਡ ਕਰਨ ਦਾ ਸਾਡਾ। ਅਤੇ ਕਸੋਵੋ ਕੰਟਰੀ ਦਾ ਪ੍ਰਾਈਮ ਮਿਨਿਸਟਰ ਅਲਵਿਨ ਕੁਰਤੀ, ਉਹਨਾਂ ਨਾਲ ਅਸੀਂ ਸਾਡੀ ਜਿਹੜੀ ਭਾਵੇਂ ਕੰਟਰੀਆਂ ਛੋਟੀਆਂ
ਪਰ ਸਾਡਾ ਸਿੱਖਾਂ ਦੀ ਅਪਰੋਚ, ਸਾਡੀ ਵਰਲਡ ਸਿੱਖ ਪਾਰਲੀਮੈਂਟ ਦੀ ਇਹ ਹੋਣੀ ਚਾਹੀਦੀ ਵੀ ਅਸੀਂ ਦੂਜੀਆਂ ਕੰਟਰੀਆਂ ਦੇ ਨਾਲ ਰਾਬਤਾ ਕਰੀਏ ਤੇ ਉਹ ਜਦੋਂ ਕਿਤੇ ਸਮਾਂ ਬਣਨ ਤੁਹਾਡੇ ਖਾਲਿਸਤਾਨ ਦੇ ਮੁੱਦੇ ਤੇ ਤੁਹਾਡੇ ਉਹਨਾਂ ਨਾਲ ਪ੍ਰਬੰਧ ਜਿਹੜੇ ਆ ਸਾਡੇ ਹੁੰਦੇ ਆ। ਵਰਲਡ ਸਿੱਖ ਪਾਰਲੀਮੈਂਟ ਦੇ ਵਿੱਚ ਜਿਵੇਂ ਸਾਡੇ ਜਨਰਲ ਸੈਕਟਰੀ ਭਾਈ ਮਨਪ੍ਰੀਤ ਸਿੰਘ ਉਹਨਾਂ ਨੇ ਤੁਹਾਨੂੰ 10 ਕੌਂਸਲਾਂ ਬਾਰੇ ਦੱਸਿਆ, ਸਾਰਿਆਂ ਵਾਸਤੇ ਅਪਰਚੁਨਿਟੀ ਇਹ ਪਲੇਟਫਾਰਮ ਆ, ਸਾਰਿਆਂ ਵਾਸਤੇ ਸਰਬ ਸਾਂਝਾ। ਕਿਸੇ ਵੀ ਕੌਂਸਲ ਦੇ ਵਿੱਚ ਭਾਵੇਂ ਉਹ ਲੰਗਰ ਵਰਤਾਉਣਾ ਚਾਹੁੰਦਾ ਹੋਵੇ ਵੈਲਫੇਅਰ ਕੌਂਸਲ ਦੇ ਥਰੂ, ਭਾਵੇਂ ਕੋਈ ਧਾਰਮਿਕ ਪੱਖ 'ਤੇ ਸੋਚਦਾ ਵੀ ਮੈਂ ਐਜੂਕੇਸ਼ਨ ਵੰਡਣੀ ਆ ਆਪਣੀ ਕਮਿਊਨਿਟੀ ਦੇ ਜਿਹੜੀ ਯੂਥ ਨਵੇਂ ਬੱਚੇ ਆ, ਤਾਂ ਉਹ ਭਾਈ ਜਗਜੀਤ ਸਿੰਘ ਹੋਣੀ, ਜਾਂ ਕੋਈ ਪੰਜਾਬ ਬਾਰੇ ਸੋਚਦਾ ਆ ਉਹ ਸਾਡਾ ਸੇਵਿੰਗ ਪੰਜਾਬ ਭਾਈ ਗੁਰਪ੍ਰੀਤ ਸਿੰਘ ਹੋਣੀ, ਹਰ ਪੱਖ 'ਤੇ ਤੁਸੀਂ ਤੁਹਾਡੇ ਸਾਰਿਆਂ ਵਾਸਤੇ ਵੀ ਨਹੀਂ ਅਸੀਂ ਲੰਗਰ ਵੀ ਵਰਤਾਉਂਦੇ ਹਾਂ, ਅਸੀਂ ਸਿਮਰਨ ਵਾਲੇ ਪ੍ਰੋਗਰਾਮ ਵੀ ਕਰਵਾਉਂਦੇ ਹਾਂ, ਅਸੀਂ ਐਗਜੀਬਿਸ਼ਨਾਂ ਵੀ ਲਾਉਂਦੇ ਹਾਂ, ਅਸੀਂ ਬੱਚਿਆਂ ਦੇ ਕੰਪੀਟੀਸ਼ਨ ਵੀ ਕਰਾਉਂਦੇ ਹਾਂ। ਅਸੀਂ ਸਾਰੇ ਪ੍ਰੋਗਰਾਮ ਪਾਰਲੀਮੈਂਟ ਵੱਲੋਂ ਇਕੱਲਾ ਖਾਲਿਸਤਾਨ ਨਹੀਂ ਆ, ਹਰ ਇੱਕ ਪੱਖ ਤੋਂ ਜਿਵੇਂ ਇੱਕ ਕੰਟਰੀ ਦੇ ਅਲੱਗ-ਅਲੱਗ ਡਿਪਾਰਟਮੈਂਟ ਹੁੰਦੇ ਆ ਕੰਮ ਕਰਦੇ, ਉਸੇ ਤਰੀਕੇ ਦੇ ਨਾਲ ਸਾਨੂੰ ਕੰਮ ਕਰਨਾ ਚਾਹੀਦਾ। ਮੈਂ ਜ਼ਿਆਦਾ ਸਮਾਂ ਨਾ ਲੈ ਵੀ ਗਿਆ ਆਲਰੇਡੀ 2-4 ਮਿੰਟ ਉੱਪਰ, ਸੋ ਮੈਂ ਇੱਥੇ ਮਾਫੀ ਚਾਹੁੰਦਾ ਆ। ਸਮਾਂ ਬੜਾ ਕੀਮਤੀ ਆ, ਬਹੁਤ ਸਾਰੇ ਕੰਮ ਕੀਤੇ ਦੱਸੇ ਜਾ ਸਕਦੇ ਹੋਰ ਜਿਹੜੇ ਬਹੁਤ। ਮੈਂ ਸਾਰੇ ਮੈਂਬਰਾਂ ਦਾ ਅਮਰੀਕਾ ਦੇ ਜਿਹੜੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਵੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਸਫਲ ਹੁੰਦੇ ਆ। ਇਸੇ ਤਰ੍ਹਾਂ ਆਪਾਂ ਲੱਗੇ ਰਹਿਣਾ ਆ। ਸੋ ਧੰਨਵਾਦ, ਭੁੱਲਾ ਚੁੱਕਾ ਲਈ ਖਿਮਾ ਜੀ। ਬੁਲਾਓ ਜੀ ਫੇਰ ਸਾਰੇ ਰਲ ਮਿਲ ਕੇ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਦਾ ਜਿਹੜਾ ਸੈਸ਼ਨ ਹੈ ਉਹ ਫੋਕਸ ਕਰੇਗਾ ਜਿਹੜੀਆਂ ਆਪਣੀਆਂ ਕਾਉਂਸਲਸ ਨੇ ਸਾਡੇ ਕੋਲ, ਜਿਹੜੀਆਂ 10 ਕਾਉਂਸਲ ਜਿਹੜੀਆਂ ਬਣੀਆਂ ਹੋਈਆਂ ਨੇ, ਜਿਹੜੇ ਸਿੱਖਾਂ ਦੇ ਚੈਲੰਜਸ ਵਰਲਡ ਵਾਈਡ ਸਿੱਖ ਜੋ ਫੇਸ ਕਰ ਰਹੇ ਨੇ, ਉਹ ਇਹ ਕਾਉਂਸਲ ਜਿਹੜੀਆਂ ਨੇ ਚੈਲੰਜ ਨੂੰ ਐਡਰੈਸ ਕਰਦੀਆਂ ਨੇ। ਮੇਰੀ ਬੇਨਤੀ ਹੈ ਵੀ ਜਿਹੜੀ ਪਹਿਲੀ ਕਾਉਂਸਲ ਹੈ ਸਰਦਾਰ ਜਸਵਿੰਦਰ ਸਿੰਘ ਜੀ ਜੋ ਰਿਲੀਜੀਅਸ ਕਾਉਂਸਲ ਹੈ ਉਹਦੇ ਬਾਰੇ ਆ ਕੇ ਦੱਸਣ, ਔਰ ਸਾਰਿਆਂ ਨੂੰ ਇਹੀ ਹਦਾਇਤ ਹੈ ਕਿ ਉਹ ਆਪਣੇ ਕਾਉਂਸਲ ਦਾ ਮਿਸ਼ਨ ਜਿਹੜਾ ਹੈਗਾ ਤੇ ਜਿਹੜੇ ਫਿਊਚਰਿਸਟਿਕ ਸਟੈਪਸ ਜਿਹੜੇ ਉਹ ਲੈ ਰਹੇ ਨੇ ਤੇ ਯੂਥ ਵਾਸਤੇ ਕੀ ਮੈਸੇਜ ਹੈ ਉਸ ਕਾਉਂਸਲ ਦਾ, ਉਹ ਜ਼ਰੂਰ ਇੱਥੇ ਦੱਸਣ। ਸਾਰਿਆਂ ਨੂੰ ਬੇਨਤੀ ਹੈ ਜੀ ਪਲੀਜ਼ 5 ਮਿੰਟ ਤੋਂ ਵੱਧ ਨਾ ਲਿਓ। ਮੈਨੂੰ ਦੱਸਿਆ ਗਿਆ ਹੈ ਕਿ ਵੀ 1 ਵਜੇ ਤੋਂ ਬਾਅਦ ਸ਼ਾਇਦ ਸਾਨੂੰ ਹਾਲ ਹੈ ਖਾਲੀ ਕਰਨਾ ਪਏਗਾ, ਜਿੱਥੇ ਤੱਕ ਮੇਰੀ ਅੰਡਰਸਟੈਂਡਿੰਗ ਹੈ। ਨਹੀਂ ਅੱਛਾ, ਸੋ 1 ਵਜੇ ਤੱਕ ਸੈਸ਼ਨ ਜਿਹੜਾ ਖਤਮ ਕਰਨਾ ਹੈ, ਬਟ ਸੈਸ਼ਨ ਜਿਹੜਾ ਯੂਥ ਵਾਸਤੇ ਉਹ ਬਾਅਦ ਸ਼ੁਰੂ ਹੋਏਗਾ 1 ਵਜੇ। ਸੋ ਮੈਂ ਰਿਕੁਐਸਟ ਕਰਾਂਗਾ ਜਸਵਿੰਦਰ ਸਿੰਘ ਜੀ ਨੂੰ ਆਉਣ ਪਲੀਜ਼ ਸਟੇਜ 'ਤੇ ਇਹ ਦੱਸਣ ਸਰ। 2 ਵਜੇ ਤੱਕ ਜੀ ਠੀਕ ਹੈ ਜੀ। ਸੋ ਅਪਡੇਟ ਹੈਗੀ 2 ਵਜੇ ਤੱਕ ਸੈਸ਼ਨ ਜਿਹੜਾ ਖਤਮ ਹੋਣਾ ਜੀ। ਜਸਵਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਆਪਣੀ ਧਾਰਮਿਕ ਕੌਂਸਲ ਹੈਗੀ ਆ ਉਹ ਮੇਰੇ ਖਿਆਲ 'ਚ ਸਾਰਿਆਂ ਤੋਂ ਇੰਪੋਰਟੈਂਟ ਹੈਗੀ, ਕਿਉਂਕਿ ਧਰਮ ਬਿਨਾਂ ਤਾਂ ਅਸੀਂ ਕੁਛ ਹੈ ਵੀ ਨਹੀਂ ਗੇ। ਅਤੇ ਜਿਵੇਂ ਕਿ ਆਪਾਂ ਨੂੰ ਪਤਾ ਕਿ ਜਿਹੜਾ ਸਮਾਂ ਚੱਲਦਾ ਪਿਆ ਆ ਉਹ ਕਾਫੀ ਗੰਭੀਰ ਸਮਾਂ ਚੱਲਦਾ ਪਿਆ ਆ। ਭਾਵੇਂ ਪਹਿਲਾਂ ਵੀ 1978 ਤੋਂ ਵੀ ਪਹਿਲਾਂ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਕੀਤੀ, 1984 ਵਿੱਚ ਸਾਡਾ ਨਸਲਕੁਸ਼ੀ ਕੀਤੀ, ਉਸ ਤੋਂ ਬਾਅਦ ਜਿਹੜੇ ਸਾਡੀ ਮੈਂਟਲੀ ਨਸਲਕੁਸ਼ੀ ਕੀਤੀ ਜਾ ਰਹੀ ਆ ਉਹਦੇ ਵੱਲ ਵੀ ਸਾਨੂੰ ਧਿਆਨ ਦੇਣਾ ਪੈਣਾ ਆ ਕਿ ਜਿਹੜੀ ਸਾਡੀ ਆਇਡੈਂਟੀਟੀ ਹੈਗੀ ਆ, ਸਿੱਖ ਕੇਸਾਂ 'ਤੇ ਦਸਤਾਰਾਂ 'ਤੇ ਅਟੈਕ ਕੀਤਾ ਜਾ ਰਿਹਾ ਆ, ਗੁਰੂ ਸਾਹਿਬ ਦੀ ਬੇਦਬੀਆਂ ਹੋ ਰਹੀਆਂ ਆ, ਅਤੇ ਨੌਜਵਾਨਾਂ ਨੂੰ ਕਨਫਿਊਜ਼ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਟਰਾਈ ਕੀਤਾ ਜਾ ਰਿਹਾ ਕਿ ਉਹ ਸਨਾਤਨ ਧਰਮ ਨਾਲ ਜੁੜ ਜਾਣ। ਅਤੇ ਉਹਨਾਂ ਨੂੰ ਰੋਕਣ ਲਈ ਜਿਹੜਾ ਕਿ ਧਾਰਮਿਕ ਕੌਂਸਲ ਹੈਗੀ ਆ ਉਹ ਕੋਸ਼ਿਸ਼ ਕਰੀ ਕਿ ਇੱਕ ਜ਼ਿਆਦਾ ਤੋਂ ਜ਼ਿਆਦਾ ਖਾਲਸਾ ਕੈਂਪ ਲੱਗਣ, ਅਤੇ ਅਲੱਗ-ਅਲੱਗ ਸਾਡੇ ਜਿਹੜੇ ਪ੍ਰਚਾਰ ਹੈਗੇ ਅੱਜ ਤੱਕ ਹੁਣ ਤੱਕ 100 ਤੋਂ ਜ਼ਿਆਦਾ ਗੁਰੂ ਘਰਾਂ ਵਿੱਚ ਅਲੱਗ-ਅਲੱਗ ਕੰਟਰੀਆਂ ਦੇ ਵਿੱਚ, ਅਮਰੀਕਾ 'ਚ, ਕੈਨੇਡਾ ਵਿੱਚ, ਆਸਟ੍ਰੇਲੀਆ 'ਚ, ਯੂਰਪ ਵਿੱਚ ਜਾ ਕੇ ਪ੍ਰਚਾਰ ਕਰਦੇ ਹਨ। ਅਤੇ ਨਾਲ ਦੀ ਨਾਲ ਗੁਰੂ ਘਰਾਂ 'ਚ 1984 ਬਾਰੇ ਵੀ ਪ੍ਰਦਰਸ਼ਨੀਆਂ ਲਗਾਈਆਂ ਜਾ ਰਹੀਆਂ ਹਨ। ਅਤੇ ਇਹਦੇ ਨਾਲ ਕਿ ਜਿਹੜੇ ਸਾਡੇ ਨੌਜਵਾਨ ਹੈਗੇ ਆ ਉਹ ਅਤੇ ਸੰਗਤਾਂ ਹੈਗੀਆਂ ਕਿ ਉਹ ਸਿੱਖੀ ਨਾਲ ਜੁੜਨ ਅਤੇ ਉਹਨਾਂ ਨੂੰ ਪ੍ਰੇਰਨਾ ਮਿਲੇ ਕਿ ਜਿਹੜਾ ਸਿੱਖ ਧਰਮ ਹੈਗਾ ਆ ਕਿ ਉਹ ਫਿਊਚਰ ਦਾ ਵੀ ਧਰਮ ਹੈਗਾ ਆ, ਕਿ ਜਿਹੜੇ ਬਾਕੀ ਧਰਮ ਦੇ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਕ੍ਰਿਸਚਨੀ ਹੈਗੀ ਆ ਧਰਮ ਹੈ, ਕ੍ਰਿਸਚਨ ਧਰਮ ਹੈਗਾ ਆ ਉਹ ਤਕਰੀਬਨ ਖਤਮ ਹੁੰਦਾ ਜਾ ਰਿਹਾ ਆ। ਅਤੇ ਹੁਣ ਉਹਨਾਂ ਦਾ ਪੂਰਾ ਜ਼ੋਰ ਹੈਗਾ ਕਿ ਜਾਂ ਮੈਂ ਇਸਲਾਮ ਨੂੰ ਵੀ ਖਤਮ ਕੀਤਾ ਜਾਵੇ, ਉਹਦੇ ਲੜਾਈ ਚੱਲਦੀ ਪਈ ਆ। ਅਤੇ ਜਿਹੜੇ ਉਹਦੇ 'ਚ ਆਪਣੇ ਸਿੱਖ ਧਰਮ ਨੂੰ ਵੀ ਕਾਫੀ ਨੁਕਸਾਨ ਹੁੰਦਾ ਆ। ਅਤੇ ਕਿਉਂਕਿ ਆਪਾਂ ਨੂੰ ਜਿਹੜੇ ਦਸਤਾਰਾਂ ਫਰਾਂਸ ਵਿੱਚ ਹੈਗਾ ਆ ਕਿ ਆਪਾਂ ਦਸਤਾਰ ਨਹੀਂ ਕਰ ਸਕਦੇ ਹੈਗੇ, ਅਤੇ ਹੌਲੀ ਹੌਲੀ ਜੇਕਰ ਯੂਰਪ ਦੇ ਹਾਲਾਤ ਦੇਖਾਂਗੇ ਅਤੇ ਉਹਦੇ 'ਚ ਵੀ ਆਪਾਂ ਨੂੰ ਰਿਸਕ ਹੈਗਾ ਕਿ ਦੂਸਰੀ ਕੰਟਰੀਆਂ 'ਚ ਵੀ ਆ ਹੋ ਸਕਦਾ ਆ। ਅਤੇ ਇਸ ਕਰਕੇ ਆਪਾਂ ਨੂੰ ਜਿਹੜੇ ਨੌਜਵਾਨਾਂ ਨੂੰ ਅਤੇ ਆਪਣੇ ਸੰਗਤਾਂ ਨੂੰ ਸੁਚੇਤ ਕਰਨਾ ਚਾਹੀਦਾ ਆ। ਅਤੇ ਉਹਦੇ ਲਈ ਜਿਹੜਾ ਹੈਗਾ ਆ ਕਿ ਅਸੀਂ ਸੋਸ਼ਲ ਮੀਡੀਆ 'ਤੇ ਛੋਟੇ ਛੋਟੇ ਕਲਿੱਪਸ ਬਣਾ ਕੇ ਤਿਆਰ ਕਰਾਂਗੇ
ਕਿ ਜਿਹੜੇ ਨੌਜਵਾਨ ਹੈਗੇ ਕਿ ਜ਼ਿਆਦਾ ਤੋਂ ਜ਼ਿਆਦਾ ਉਹਨੂੰ ਪੜ੍ਹਨ। ਆ ਸਾਡੇ ਜਿਹੜੇ ਫਿਊਚਰ ਦੇ ਹੈਗੇ ਪ੍ਰੋਜੈਕਟਸ ਹੈਗੇ ਆ ਉਹਦੇ ਬਾਰੇ ਆਪ ਜੀ ਨੂੰ ਜਾਣਕਾਰੀ ਦੇ ਰਹੇ ਹਾਂ। ਅਤੇ ਨਾਲ ਦੀ ਨਾਲ ਅਸੀਂ ਪੋਡਕਾਸਟ ਸ਼ੁਰੂ ਕਰ ਰਹੇ ਹੈਗੇ ਆ ਕਿ ਉਹਦੇ 'ਚ ਵੀ ਅੱਜ ਕੱਲ੍ਹ ਜਿਹੜਾ ਸਮਾਂ ਹੈਗਾ ਲੋਕ ਸੁਣਦੇ ਆ, ਪੋਡਕਾਸਟ ਸੁਣਦੇ ਆ ਜਾਂ ਸੋਸ਼ਲ ਮੀਡੀਆ 'ਤੇ ਕਲਿੱਪਸ ਦੇਖਦੇ ਹਨ, ਅਤੇ ਉਹ ਵੀ ਤਿਆਰ ਕੀਤੀਆਂ ਜਾ ਰਹੀਆਂ ਹਨ। ਅਤੇ ਪੰਜਾਬ ਦੇ ਜੋ ਗੁਰੂ ਘਰ ਦੀ ਰਾਖੀ ਲਈ ਜੋ ਪ੍ਰੋਜੈਕਟ ਸ਼ੁਰੂ ਕੀਤੇ ਜਾ ਰਹੇ ਹਨ ਉਹ ਵੀ ਵਰਲਡ ਸਿੱਖ ਪਾਰਲੀਮੈਂਟ ਦੇ ਨਾਲ ਬਾਕੀ ਕੌਂਸਲਾਂ ਦੇ ਨਾਲ ਰਲ ਕੇ ਅਸੀਂ ਕਰਦੇ ਹੈਗੇ ਹਾਂ, ਅਤੇ ਦੇ ਨਾਲ ਦੀ ਨਾਲ ਕੋਸ਼ਿਸ਼ ਕਰ ਰਹੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਅੰਮ੍ਰਿਤ ਸੰਚਾਰ ਕੀਤੇ ਜਾਣ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੈਕਸਟ ਜਿਹੜੀ ਕਾਉਂਸਲ ਹੈ, ਜਿਹੜੀ ਐਜੂਕੇਸ਼ਨ ਕਾਉਂਸਲ ਹੈ, ਸਰਦਾਰ ਜਗਜੀਤ ਸਿੰਘ ਜੀ ਪਲੀਜ਼ ਤੁਸੀਂ ਆਓ। ਅਤੇ ਉਸ ਤੋਂ ਬਾਅਦ ਜਿਹੜੀ ਹੋਮ ਐਂਡ ਇੰਟਰਨਲ ਅਫੇਅਰਸ ਦੀ ਕਾਉਂਸਲ ਹੈ, ਗੁਰਪ੍ਰੀਤ ਸਿੰਘ ਜੀ ਤੁਸੀਂ ਵੀ ਆ ਕੇ ਇੱਥੇ ਸਾਹਮਣੇ ਆ ਕੇ ਬੈਠ ਜਾਓ, ਤਾਂ ਕਿ ਜਿਹੜੇ ਤੁਸੀਂ ਜਿਹੜਾ ਮੈਸੇਜ ਹੈ ਤੁਹਾਡਾ ਕਾਉਂਸਲ ਦਾ, ਤੁਸੀਂ ਉਹ 3 ਫੋਲਡ ਸੈਗਮੈਂਟਸ ਦੇਣਾ। ਇੱਕ ਤਾਂ ਜਿਹੜਾ ਤੁਹਾਡਾ ਮਿਸ਼ਨ ਹੈ ਉਸ ਕਾਉਂਸਲ ਦਾ, ਸੈਕੰਡ ਜਿਹੜੀ ਤੁਹਾਨੂੰ ਜਿਹੜੀਆਂ ਚੈਲੰਜਸ ਜਿਹੜੇ ਆ ਰਹੇ ਨੇ, ਅਤੇ ਥਰਡ ਜਿਹੜਾ ਹੈਗਾ ਉਹ ਫਿਊਚਰ ਵਾਸਤੇ ਤੁਸੀਂ ਕੀ ਪਲੈਨਿੰਗ ਕਰ ਰਹੇ ਹੋ ਉਹਨਾਂ ਚੈਲੰਜਸ ਨੂੰ ਐਡਰੈਸ ਕਰਨ ਲਈ। ਥੈਂਕ ਯੂ ਜੀ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਐਜੂਕੇਸ਼ਨ ਕਾਉਂਸਲ ਵੱਲੋਂ the projects that we've been doing over the last year, so ਜੇ ਆਪਾਂ ਜਿੰਨਾ ਆਪਣਾ ਪਿਛਲੇ ਸਾਲ ਤੋਂ ਜਲਾਸ ਤੋਂ ਬਾਅਦ ਆਪਾਂ ਜੇ ਕੈਰੀ ਔਨ ਕਰੀਏ, ਜਿਹੜੀ ਸਾਡੀ ਸਿਗਨੇਚਰ ਪ੍ਰੋਜੈਕਟ ਆ ਉਹ ਸਿੱਖ ਪੈਰੈਂਟਿੰਗ ਕੋਰਸ ਆ। ਇਹਦਾ ਮੇਨ ਰੀਜ਼ਨ ਇਹ ਕਾਹਤੇ ਸਿਗਨੇਚਰ ਪ੍ਰੋਜੈਕਟ ਆ, ਬਿਕਾਜ਼ ਅਸੀਂ ਇੱਕ ਦਿਨ ਦੇ ਵਿੱਚ ਇੱਕ ਸਿਟੀ ਦੀ ਸਾਈਕੋਲੋਜੀ ਬਦਲ ਸਕਦੇ ਹਾਂ। ਸੋ ਇੱਕ ਦਿਨ ਦੇ ਵਿੱਚ ਆ ਕੇ ਅਸੀਂ ਇੱਕ ਸਿਟੀ ਦੇ ਵਿੱਚ ਜਿਹੜੀ ਉਹਨਾਂ ਦੀ ਸੋਚ ਆ ਸਿੱਖੀ ਵਿਰੋਧ, ਸਿੱਖੀ ਪੱਖੋਂ, ਆਪਣੀ ਪੈਰੈਂਟਿੰਗ ਪੱਖੋਂ, ਆਪਣੀ ਜੋ ਸਾਡੇ ਨਾਲ ਹੋਇਆ ਕੀ ਆ ਥਰੂ ਦ ਇਮੀਗ੍ਰੈਂਟ ਐਕਸਪੀਰੀਅੰਸ, ਸਾਡਾ ਮੈਂਟਲ ਹੈਲਥ, ਸਾਡਾ ਰਿਲੇਸ਼ਨਸ਼ਿਪ ਵਿਦ ਟੈਕਨੋਲੋਜੀ, ਸਾਡੇ ਬੱਚਿਆਂ ਦੇ ਨਾਲ ਜੋ ਸੋਚ ਆ, ਗਾਂ ਬੱਚਿਆਂ ਦਾ ਭਵਿੱਖ ਕੀ ਹੋਣਾ ਚਾਹੀਦਾ ਆ ਅਤੇ ਸਾਡਾ ਫਿਊਚਰ ਕੀ ਹੋਣਾ ਚਾਹੀਦਾ ਆ, ਇਹ ਇੱਕ ਦਿਨ ਦੇ ਵਿੱਚ ਅਸੀਂ ਕੰਸਾਈਜ਼ ਕੋਰਸ ਦੇ ਵਿੱਚ ਇਹ ਕਰ ਦਿੰਦੇ ਹਾਂ। ਅਤੇ ਉਹਦੇ ਵਿੱਚ ਇੱਕ ਬਹੁਤ ਐਫੀਸ਼ੀਐਂਟ, ਬਹੁਤ ਵਧੀਆ ਤਰੀਕੇ ਦੇ ਨਾਲ ਅਸੀਂ ਇਸ ਸੰਗਤਾਂ ਨੂੰ ਵਧੀਆ ਪਾਸੇ ਉਹਨਾਂ ਨੂੰ ਵਿਜ਼ਨ ਦੇ ਰਹੇ ਹਾਂ। ਸੋ ਪਿਛਲੇ ਸਾਲ ਦੇ ਵਿੱਚ ਜਦੋਂ ਦਾ ਆਪਾਂ ਸ਼ੁਰੂ ਕੀਤਾ ਆ ਸਿੱਖ ਪੈਰੈਂਟਿੰਗ ਕੋਰਸ, ਤਕਰੀਬਨ ਹੁਣ ਆਲਮੋਸਟ 17,000 ਸੰਗਤਾਂ ਨੇ ਕੀਤਾ ਆ। ਸੋ ਪਹਿਲਾਂ 3 ਸਾਲਾਂ ਦੇ ਵਿੱਚ 10,000 ਸੰਗਤਾਂ ਨੇ ਕੀਤਾ ਸੀ, ਪਰ ਇਸ ਸਾਲ ਦੇ ਵਿੱਚ 7,000 ਸੰਗਤਾਂ ਨੇ ਕਰ ਲਿਆ। ਸੋ ਇਹਦਾ ਜਿਹੜਾ ਮੋਮੈਂਟਮ ਹੁਣ ਵੱਧ ਰਿਹਾ, ਜਿੱਦਾਂ ਜਿੱਦਾਂ ਸਾਰੇ ਸਿਟੀਆਂ ਨੂੰ ਪਤਾ ਲੱਗੀ ਜਾਂਦਾ ਆ ਕਿ ਇਹਦਾ ਫੋਰਮੈਟ ਕੀ ਆ ਤਾਂ ਇਹਦੇ ਫਾਇਦੇ ਕੀ ਆ। ਸੋ ਇਸ ਸਾਲ ਆਪਾਂ ਜਦੋਂ ਦਾ ਬੇਨਤੀ ਕੀਤੀ ਸੀ ਦਾਸ ਨੂੰ, ਜਦੋਂ ਆਪਾਂ ਵਰਲਡ ਸਿੱਖ ਪਾਰਲੀਮੈਂਟ ਸ਼ੁਰੂ ਕੀਤੀ ਸੀ, ਕਿ ਉਦੋਂ ਆਪਾਂ ਦੇਖਿਆ ਸੀ ਕਿ ਸਭ ਤੋਂ ਜ਼ਿਆਦਾ ਆਈਡੈਂਟੀਟੀ ਕ੍ਰਾਈਸਿਸ ਜੇ ਬੱਚਿਆਂ 'ਚ ਹੋ ਰਿਹਾ ਆ ਉਹ ਆ ਕਿ ਕੈਨੇਡਾ, UK, ਆਸਟ੍ਰੇਲੀਆ ਦੇ ਵਿੱਚ ਫੇਰ ਵੀ ਥੋੜ੍ਹਾ ਜਿਹਾ ਇੰਨਾ ਬੈਡ ਨਹੀਂ ਸਿਚੁਏਸ਼ਨ। ਜਿਹੜੀ ਸਭ ਤੋਂ ਜ਼ਿਆਦਾ ਪ੍ਰੋਬਲਮ ਹੈ ਅਮਰੀਕਾ ਦੇ ਵਿੱਚ, ਬਿਕਾਜ਼ ਉੱਥੇ ਸਪਰੈਡ ਆਊਟ ਆ, ਉੱਥੇ ਦੂਰ ਆ ਸੰਗਤਾਂ, ਉਹ ਛੇਤੀਆਂ ਇਕੱਠੀਆਂ ਨਹੀਂ ਹੋਈਆਂ ਦਾ ਕੈਰੀ ਔਨ ਕਰੀ ਜਾਣਾ। ਪਰ ਇਸ ਸਾਲ ਦੇ ਵਿੱਚ ਹੁਣ ਅਸੀਂ ਯੂਰਪ ਦੇ ਵਿੱਚ ਹੁਣ ਕਾਫੀ ਕੰਸਨਟ੍ਰੇਸ਼ਨ ਕਰਨੀ ਹੈ। ਸੋ ਇਹਦੇ ਨਾਲ ਕੀ ਕਰਦੇ ਹਾਂ, ਵੀ ਲਿੰਕ ਅਪ। ਸੋ ਆਪਾਂ ਪਿਛਲੇ ਸਾਲ ਇਨ ਅਕਤੂਬਰ ਦਾਸ ਵੀ ਡਿਡ ਓਟੋਵਾ ਦੇ ਵਿੱਚ ਕਾਫੀ ਸੰਗਤਾਂ ਨੇ ਉੱਥੇ ਆਪਾਂ ਪ੍ਰੋਗਰਾਮ ਕੀਤਾ ਸੀਗਾ। ਉਸ ਤੋਂ ਬਾਅਦ ਜਿਹੜਾ ਪਹਿਲੀ ਵਾਰੀ ਆਪਾਂ ਯੂਰਪ ਦੇ ਵਿੱਚ ਕੀਤਾ ਸੀ, ਜੇ ਫਰੈਂਕਫਰਟ ਦੇ ਵਿੱਚ ਭਾਈ ਗੁਰਸ਼ਰਨ ਸਿੰਘ ਨੇ ਇੱਥੇ ਆਪਣਾ ਇਹਨਾਂ ਨੇ ਹੋਸਟ ਕੀਤਾ ਸੀ, ਅਤੇ ਇਹਦੇ ਕਰਕੇ ਹੁਣ ਆਪਾਂ ਜ਼ਿਆਦਾ ਯੂਰਪ ਦੇ ਵਿੱਚ ਇੱਥੇ ਥਾਵਾਂ 'ਚ ਕਰਨਾ। ਫਿਰ ਉਸ ਤੋਂ ਬਾਅਦ ਸਲੋ ਇਨ ਵੈਸਟ ਲੰਡਨ ਉੱਥੇ ਪ੍ਰੋਗਰਾਮ ਕੀਤਾ ਸੀਗਾ, ਅਤੇ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਸਿੱਖ ਪੈਰੈਂਟਿੰਗ ਕੋਰਸ ਵੀ ਕੀਤਾ ਸੀਗਾ। ਪਰ ਜਿਹੜੇ ਮੇਨ ਆਈਵੀ ਲੀਗ ਯੂਨੀਵਰਸਿਟੀਜ਼ ਇਨ ਅਮਰੀਕਾ, ਹਾਰਵਰਡ, MIT, ਜਿੰਨਾ ਉਹਨਾਂ ਦੇ ਟੌਪ ਦੀਆਂ ਯੂਨੀਵਰਸਿਟੀਜ਼ ਜਾਂ ਬਰਾਊਨ ਐਕਸੈਟਰਾ, ਉਹਨਾਂ ਦੇ ਸਾਰੇ ਸਟੂਡੈਂਟ ਇਕੱਠੇ ਹੋ ਕੇ ਇੱਕ ਉੱਥੇ ਸੈਮੀਨਾਰ ਕੀਤਾ ਸੀਗਾ ਉਹਨਾਂ ਲਈ, ਤਾਂ ਵੀ ਕਰ ਪਾ ਦਈਏ। ਤਾਂ ਫਿਰ ਸਾਡੇ ਲਈ ਜਿਹੜੇ ਪ੍ਰਚਾਰਕ ਵੀ ਆ, ਸਾਡੇ ਲਈ ਵੀ ਟਾਈਮ ਐਫੀਸ਼ੀਐਂਟ ਆ, ਬਿਕਾਜ਼ ਅਸੀਂ ਇੰਨੀਆਂ ਕੰਟਰੀਆਂ ਨੂੰ ਕਵਰ, ਲੋਕਲ ਭਾਸ਼ਾਵਾਂ ਦੇ ਵਿੱਚ ਤੁਸੀਂ ਉਹ ਚੀਜ਼ ਵਰਤ ਸਕਦੇ ਹੋ। ਅਤੇ ਬਾਅਦ 'ਚ ਇਸ ਸਾਲ ਅਸੀਂ ਐਨੀਮੇਸ਼ਨ ਜਿਹੜੀ ਕੰਪਨੀਜ਼ ਆ ਉਹਨਾਂ ਨਾਲ ਹੁਣ ਕਾਫੀ ਕੋਲੈਬੋਰੇਸ਼ਨਸ ਕਰਨੀਆਂ, ਉਹ ਅਸੀਂ ਬਾਅਦ 'ਚ ਤੁਹਾਨੂੰ ਥੋੜ੍ਹੇ ਜਿਹੇ ਮਹੀਨਿਆਂ ਦੇ ਵਿੱਚ ਚੀਜ਼ਾਂ ਰਿਲੀਜ਼ ਹੋਣੀਆਂ।
ਅਸੀਂ ਬੇਨਤੀ ਕਰਦੇ ਹਾਂ ਜਿੰਨੇ ਵੀ ਸਾਡੇ ਪੰਜਾਬੀ ਸਕੂਲ, ਜਿੰਨੇ ਵੀ ਸਾਡੇ ਪੰਜਾਬੀ ਸਿਖਾਲਣ ਵਾਲੇ ਸੰਸਥਾਵਾਂ ਇੱਥੇ ਹੈਗੀਆਂ, ਜਿਹੜਾ ਡਾਕਟਰ ਵਰਿੰਦਰਪਾਲ ਸਿੰਘ ਦਾ ਆਤਮ ਪ੍ਰਗਾਸ ਕੋਰਸ ਆ, ਵੀ ਥਿੰਕ ਇਟਸ ਦ ਬੈਸਟ ਕੋਰਸ ਇਨ ਟਰਮਸ ਆਫ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਲਈ। ਬਿਕਾਜ਼ ਬਹੁਤ ਸਾਰੇ ਥਾਵਾਂ 'ਚ ਤੁਸੀਂ ਪੰਜਾਬੀ ਸਿਖਾ ਰਹੇ ਆ, ਪਰ ਪੰਜਾਬੀ ਦੇ ਨਾਲ ਜਿਹੜੇ ਬੱਚੇ ਪੰਜਾਬੀ ਸਿੱਖ ਲਏ ਹੈ, ਜ਼ਰੂਰੀ ਤਾਂ ਨਹੀਂ ਕਿ ਉਹ ਗੁਰੂ ਗ੍ਰੰਥ ਸਾਹਿਬ ਤੋਂ ਪਾਠ ਕਰ ਸਕਦੇ ਆ। ਸੋ ਉਹਨਾਂ ਨੇ ਇੱਕ ਸਿਸਟਮ ਬਣਾਇਆ, ਅਤੇ ਮੈਂ ਪੈਰੈਂਟਿੰਗ ਕੋਰਸ ਦੇ ਵਿੱਚ ਇਹ ਗੱਲ ਤਾਂ ਸਮਝਾਉਣਾ ਆ ਕਿ ਸਾਡਾ ਇੱਕ ਕਾਇਦਾ ਹੁੰਦਾ ਸੀ ਜਿਹਦਾ ਨਾਂ ਸੀ ਕਾਇਦਾ-ਏ-ਨੂਰ। ਇਹ ਜੱਸਾ ਸਿੰਘ ਅਲਵਾਲੀਆ ਦਾ ਕਾਇਦਾ ਸੀਗਾ, ਜੋ ਗੁਰੂ ਗੋਬਿੰਦ ਸਿੰਘ ਦੇ ਘਰ ਦੇ ਵਿੱਚ ਉਹਦੀ ਪਰਵਰਿਸ਼ ਹੋਈ ਸੀ। ਜਿਹੜਾ ਬੱਚਾ 5 ਸਾਲਾਂ ਦੇ ਵਿੱਚ ਉਹ ਕਾਇਦਾ ਪੜ੍ਹ ਲੈਂਦਾ ਸੀ, ਉਹ 6 ਜਾਂ 7 ਸਾਲਾਂ ਤੋਂ ਬਾਅਦ ਉਹ ਆਟੋਮੈਟਿਕਲੀ ਲੜੀਵਾਰ ਪਾਠੀ ਬਣ ਜਾਂਦਾ ਸੀ। ਇਹ ਸਾਡਾ ਸਿਸਟਮ ਹੁੰਦਾ ਸੀ ਸਾਡੇ ਕੌਮ ਦੇ ਵਿੱਚ। ਹਰੀ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਇਹ ਸਭ ਤੋਂ ਸਪਰੈਡ ਆਊਟ ਪੁਸਤਕ ਸੀਗੀ ਸਾਡੀ ਕੌਮ ਦੇ ਵਿੱਚ, ਕਾਇਦਾ-ਏ-ਨੂਰ। ਅੱਜ ਇਹਦੀ ਕਾਪੀ ਨਹੀਂ ਮਿਲਦੀ, ਬਿਕਾਜ਼ ਗੋਰਿਆਂ ਨੇ ਵੱਡੇ ਪੱਧਰ 'ਤੇ ਆਪਣੇ ਘਰਾਂ 'ਚੋਂ ਇਹ ਖਤਮ ਕਰਤੀ ਸੀ। ਇਹ ਮੈਂ ਵਿਸਤਾਰ ਦੇ ਵਿੱਚ, ਬਹੁਤ ਡੂੰਘਾਈ ਦੇ ਵਿੱਚ ਆਪਾਂ ਪੈਰੈਂਟਿੰਗ ਕੋਰਸ ਦੇ ਵਿੱਚ ਸਮਝਾਉਣੇ ਕਿ ਇਹਦੇ ਨਾਲ ਹੋਇਆ ਕੀ ਆ। ਸੋ ਪ੍ਰੋਫੈਸਰ ਵਰਿੰਦਰਪਾਲ ਸਿੰਘ ਉਹੀ ਚੀਜ਼ ਹੁਣ ਵਾਪਸ ਲਿਆਉਣਾ ਚਾਹੁੰਦਾ ਆ ਕਿ ਜਿਹੜਾ ਸਾਡਾ ਪੰਜਾਬੀ ਸਿਖਾਲਣ ਦਾ ਢੰਗ ਆ, ਉਹ ਸਿੱਧਾ ਲਿੰਕਡ ਹੋਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤਾਂ ਫਿਰ ਜਿਹੜਾ ਬੱਚਾ ਪੰਜਾਬੀ ਸਿੱਖਦਾ ਆ ਉਹ ਆਟੋਮੈਟਿਕਲੀ ਗੁਰੂ ਗ੍ਰੰਥ ਸਾਹਿਬ ਦਾ ਪਾਠੀ ਬਣੇ। ਠੀਕ ਹੈ ਜੀ। ਬਿਕਾਜ਼ ਜੇ ਤੁਸੀਂ ਕਈ ਥਾਵਾਂ 'ਚ ਦੇਖੋ, ਇੰਗਲੈਂਡ ਦੇ ਵਿੱਚ A ਲੈਵਲ ਹੁੰਦੀ ਪੰਜਾਬੀ ਦੇ ਵਿੱਚ, ਉਹਦੇ ਵਿੱਚ ਦਲਜੀਤ ਦੋਸਾਂਝ ਦੀ ਜੱਟ ਐਂਡ ਜੂਲੀਅਟ ਫਿਲਮ ਦੇ ਉੱਤੇ ਹੁੰਦੀ ਆ, ਜਿਹਦੇ ਵਿੱਚ ਕੋਈ ਸਿੱਖਿਆ ਨਹੀਂ ਹੈਗੀ, ਹੈ ਨਾ। ਸੋ ਉਹ ਚੀਜ਼ ਸਿਖਾਉਣੀ ਚਾਹੀਦੀ ਹੈ, ਜਿਹਦੇ ਬੱਚਿਆਂ ਨੂੰ ਵਧੀਆ ਸਿੱਖਿਆ ਮਿਲਣੀ ਚਾਹੀਦੀ ਆ। ਸੋ ਆਪਣਾ ਹੁਣ ਟਾਈਮ ਹੋ ਗਿਆ। ਇੱਕ ਲਾਸਟ ਬੇਨਤੀ ਆ ਕਿ ਭਾਵੇਂ ਉਹ ਵਰਲਡ ਸਿੱਖ ਪਾਰਲੀਮੈਂਟ ਨਾਲ ਉਹਨਾਂ ਦਾ ਪਿਆਰ ਆ, ਡਾਇਰੈਕਟਲੀ ਲਿੰਕ ਨਹੀਂ ਹੈਗਾ, ਪਰ ਇੱਕ UK ਦੇ ਵਿੱਚ ਇੱਕ ਬਹੁਤ ਵਧੀਆ ਡਿਵੈਲਪਮੈਂਟ ਹੋਈ ਆ ਜੋ 6 in law ਆ। ਅਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਬਾਕੀ ਵੀ ਜਿਹੜੇ ਦੇਸ਼ ਆ, ਜਿਹੜੇ ਤੁਹਾਡੇ ਆਉਣ ਵਾਲੇ ਬੱਚੇ, ਜਿਹੜੇ ਬੱਚੇ ਆ, ਜਿਹੜੇ ਪੜ੍ਹੇ ਲਿਖੇ ਆ, ਜਿਹੜੇ ਵਕੀਲ ਆ, ਬਿਕਾਜ਼ ਲਾਇਰਸ ਡਿਜ਼ਾਈਨ ਕਮਿਊਨਿਟੀਜ਼। ਜਿਹੜੇ ਵਕੀਲ ਆ ਉਹ ਲੈਜਿਸਲੇਸ਼ਨ ਤਿਆਰ ਕਰਦੇ, ਲੈਜਿਸਲੇਸ਼ਨ ਦੇ ਵਿੱਚ ਕਮਿਊਨਿਟੀ ਡਿਜ਼ਾਈਨ ਹੁੰਦੀ, ਸੁਸਾਇਟੀ ਡਿਜ਼ਾਈਨ ਹੁੰਦੀ ਆ। ਸੋ ਜਿੱਦਾਂ ਇੰਗਲੈਂਡ ਵਿੱਚ 6 in law ਬਣੀ ਆ, ਕੈਨੇਡਾ ਦੇ ਵਿੱਚ ਵੀ ਹੋਣੀ ਚਾਹੀਦੀ ਆ, ਯੂਰਪ 'ਚ ਵੀ ਨਹੀਂ ਹੋਣੀ ਚਾਹੀਦੀ ਆ, ਅਮਰੀਕਾ ਵਿੱਚ ਹੋਣੀ ਚਾਹੀਦੀ ਆ। ਜੇ ਤੁਸੀਂ ਇਹਦਾਂ ਚੀਜ਼ ਤਿਆਰ ਕਰਨਾ ਚਾਹੁੰਦੇ ਆ ਤਾਂ ਅਸੀਂ ਜਿਹੜੇ ਇੰਗਲੈਂਡ ਦੇ ਵਿੱਚ ਗੁਰਸਿੱਖ ਸੇਵਾ ਕਰਦੇ ਉਹਨਾਂ ਨਾਲ ਲਿੰਕ ਬਣਾ ਸਕਦੇ ਹਾਂ। ਭੁੱਲ ਚੁੱਕ ਮਾਫ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੌਰੀ, ਹਰ ਕਾਉਂਸਲ ਜਿਹੜੀ ਹੈ ਬਹੁਤ ਹੀ ਵਧੀਆ ਔਰ ਕਾਫੀ ਡੀਪ ਨਿਖਾਰ ਰੂਪ 'ਚ ਕੰਮ ਕਰ ਰਹੀ ਹੈ, ਸੇਵਾ ਕਰ ਰਹੀ ਹੈ, ਅਤੇ ਅਪਡੇਟਸ ਬਹੁਤ ਹੁੰਦੀਆਂ ਨੇ। ਮੈਂ ਹੁਣ ਰਿਕੁਐਸਟ ਕਰਾਂਗਾ ਜਿਹੜੀ ਆਪਣੀ ਹੋਮ ਐਂਡ ਇੰਟਰਨਲ ਕਾਉਂਸਲ ਹੈ, ਉਹਦੇ 'ਚ ਸਰਦਾਰ ਗੁਰਪ੍ਰੀਤ ਸਿੰਘ ਜੀ, ਤੁਸੀਂ ਆ ਗਏ ਹੋ ਜੀ ਸਟੇਜ 'ਤੇ? ਹਾਂਜੀ। ਸੋ ਆ ਕੇ ਪਲੀਜ਼, ਤੁਹਾਡੇ ਕੋਲ 8 ਮਿੰਟ ਹੈਗੇ ਨੇ, ਤੁਸੀਂ ਪਲੀਜ਼ ਆਪਣੀ ਅਪਡੇਟ ਦਿਓ। ਅਤੇ ਉਸ ਤੋਂ ਬਾਅਦ ਮੈਂ ਰਿਕੁਐਸਟ ਕਰਾਂਗਾ ਮਨਪ੍ਰੀਤ ਸਿੰਘ ਨੂੰ, ਉਹ ਜਿਹੜੀ ਆਪਣੀ ਹਿਊਮਨ ਐਂਡ ਸਿਵਲ ਰਾਈਟਸ ਅਤੇ UN ਦੀ ਕਾਉਂਸਲ ਹੈ ਉਹਦੇ ਬਾਰੇ ਅਪਡੇਟਸ ਦੇਣ ਜੀ। ਅਤੇ ਫੋਲੋ ਉਸ ਤੋਂ ਬਾਅਦ ਆਪਣੇ ਪ੍ਰਭ ਸਿੰਘ ਜੀ ਜੋ ਹੈਗੇ ਨੇ, ਉਹ ਜਿਹੜੀ ਆਪਣੀ ਇੰਟਰਨੈਸ਼ਨਲ ਸਿਵਲ ਐਂਡ ਹਿਊਮਨ ਰਾਈਟਸ ਜਿਹੜਾ ਹੈਗਾ ਉਹਦੇ ਬਾਰੇ ਗੱਲਬਾਤ ਕਰਨਗੇ। ਅਤੇ ਉਸ ਤੋਂ ਬਾਅਦ ਜਿਹੜੇ ਆਪਣੇ ਭਗਵੀਰ ਸਿੰਘ ਫਰੋਮ ਦ ਵੈਲਫੇਅਰ ਕਾਉਂਸਲ, ਉਹ ਆਏ ਹੋਏ ਨੇ ਕਿ ਨਹੀਂ? ਠੀਕ ਹੈ ਜੀ। ਸੋ ਉਹ ਅਪਡੇਟ ਦੇਣਗੇ। ਗੁਰਪ੍ਰੀਤ ਸਿੰਘ ਜੀ ਪਲੀਜ਼। ਵਾਹਿਗੁਰੂ ਜੀ। ਸਤਿਗੁਰੂ ਗਰੀਬ ਨਿਵਾਜ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਦੀ ਬਖਸ਼ੀ ਹੋਈ ਫਤਿਹ ਦਾ ਜਵਾਬ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਗੁਰਪ੍ਰੀਤ ਸਿੰਘ, ਹੋਮ ਐਂਡ ਇੰਟਰਨਲ ਅਫੇਅਰਸ ਦੇ ਕਾਉਂਸਲ ਵੱਲੋਂ ਤੁਹਾਡੇ ਮੂਹਰੇ ਜੋ ਸਾਡਾ ਪ੍ਰੋਜੈਕਟ ਚੱਲ ਰਿਹਾ ਆ ਵਰਲਡ ਸਿੱਖ ਪਾਰਲੀਮੈਂਟ ਦੇ ਬਿਹਾਫ ਦੇ, ਜਿਹਦਾ ਨਾਂ ਹੈਗਾ ਮਾਈ ਪਿੰਡ ਪ੍ਰੋਜੈਕਟ, ਉਹਦੇ ਬਾਰੇ ਕੁਝ ਦੱਸਣ ਆ ਰਿਹਾ ਆ। ਜਿਹੜਾ ਮਾਈ ਪਿੰਡ ਪ੍ਰੋਜੈਕਟ ਆ, ਇਹਨੂੰ ਸਮਝਣਾ ਅਤੇ ਇਹਦੀ ਜ਼ਰੂਰਤ ਸਮਝਣਾ ਸਾਡੇ ਵਿੱਚ ਇੱਕ ਬਹੁਤ ਜ਼ਰੂਰੀ ਗੱਲ ਆ। ਉਹਦੇ ਵਾਸਤੇ ਸਾਨੂੰ ਸਮਝਣਾ ਪਊਗਾ ਕਿ ਪੰਜਾਬ ਸਾਡੇ ਲਈ ਕਿਉਂ ਜ਼ਰੂਰੀ ਆ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਸਿੱਖ ਧਰਮ ਦੀ ਜੰਮਣ ਭੋਏ, ਜਿੱਥੇ ਅੱਜ 75% ਸਿੱਖਾਂ ਦੀ ਕੌਮ ਰਹਿ ਰਹੀ ਆ। ਉਹ ਧਰਤੀ ਜਿਹੜੀ ਥਾਂ ਥਾਂ 'ਤੇ ਸਿੱਖ ਇਤਿਹਾਸ ਅਤੇ ਆਪਣੇ ਸ਼ਹੀਦਾਂ ਨਾਲ ਰੰਗੀ ਹੋਈ ਆ, ਜਿੱਥੋਂ ਅਸੀਂ ਵਿਛੜ ਕੇ ਬਾਹਰ ਆਏ ਹੋਏ ਹਾਂ। ਉਹ ਧਰਤੀ ਜਿਹਨੂੰ ਅਸੀਂ ਆਪਣਾ ਘਰ ਆਖਦੇ ਹਾਂ, ਉਹ ਧਰਤੀ ਅੱਜ ਬਹੁਤ ਸਮੱਸਿਆਵਾਂ ਅਤੇ ਮੁੱਦਿਆਂ ਵਿੱਚ ਜੂਝ ਰਹੀ ਆ। ਅਤੇ
ਇਸ ਬਾਰੇ ਅਸੀਂ ਸਾਰੇ ਚਿੰਤਕ ਹਾਂ। ਸਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆਵਾਂ ਹਨ। ਜਿਹੜੀ ਸੇਵਿੰਗ ਪੰਜਾਬ ਸੰਸਥਾ ਆ, ਇੱਕ ਖੋਜ ਆਧਾਰਕ ਰਿਸਰਚ ਬੇਸਡ ਸੰਸਥਾ ਆ, ਜਿਹੜਾ ਡੇਟਾ ਨੂੰ ਮੁੱਖ ਰੱਖ ਕੇ ਤੇ ਰਿਸਰਚ ਨੂੰ ਬਹੁਤ ਪ੍ਰਾਇਮਰੀ ਤੇ ਸੈਕੰਡਰੀ ਕਿ ਗਰਾਊਂਡ ਲੈਵਲ ਤੇ ਵੀ ਤੇ ਹੋਰਾਂ ਦੀ ਖੋਜ ਨੂੰ ਦੇਖ ਕੇ ਇਹਦੇ ਉੱਤੇ ਸੋਲੂਸ਼ਨ ਲੱਭਣ ਦੀ ਕੋਸ਼ਿਸ਼ ਕਰ ਰਹੀ ਆ। ਤੇ ਸਭ ਤੋਂ ਜਿਹੜਾ ਇਹਦਾ ਨਿਚੋੜ ਇਹ ਕੱਢਿਆ ਕਿ ਮਾਈ ਪਿੰਡ ਪ੍ਰੋਜੈਕਟ ਇੱਕ ਪਿੰਡ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਆਪਣੇ ਪਿੰਡ ਲੈਵਲ ਤੇ ਅਸੀਂ ਸ਼ੁਰੂ ਕਰ ਸਕਦੇ ਹਾਂ। ਮਾਈ ਪਿੰਡ ਪ੍ਰੋਜੈਕਟ ਦੀ ਜਿਹੜੀ ਗੱਲ ਆ, ਸੇਵਿੰਗ ਪੰਜਾਬ ਨੇ ਪਹਿਲਾਂ ਇੱਕ ਮਾਈ ਪਿੰਡ ਸਰਵੇ ਸ਼ੁਰੂ ਕੀਤਾ ਸੀਗਾ। ਉਹ ਮਾਈ ਪਿੰਡ ਸਰਵੇ ਜਿਹੜਾ ਸੀਗਾ 2018 ਦੇ ਵਿੱਚ, 2019 ਦੇ ਵਿੱਚ, ਉਸ ਤੋਂ ਬਾਅਦ ਉਹ ਚਲਾਇਆ ਗਿਆ। ਉਹਦਾ ਕਾਰਨ ਸੀਗਾ ਕਿ ਤੁਸੀਂ ਆਪਣੇ ਪਿੰਡਾਂ 'ਚ ਬੈਠ ਕੇ ਆਪਣੇ ਪਿੰਡਾਂ ਦੀ ਸਥਿਤੀ ਸਾਨੂੰ ਦੱਸੋ। ਤੇ 15,000 ਲੋਕਾਂ ਨੇ ਉਹ ਡੇਟਾ ਭਰਿਆ ਸੀਗਾ। ਉਹਦੇ ਵਿੱਚ ਸਾਨੂੰ ਕੁਝ ਮੁਸ਼ਕਲਾਂ ਆਈਆਂ। ਕਾਰਨ, ਜੇ ਮੈਂ ਇੱਕ ਪਿੰਡ ਦੇ ਵਿੱਚ ਬੈਠਾ ਹਾਂ ਤੇ ਮੈਨੂੰ ਆਪਣੇ ਪਿੰਡ ਦੇ ਵਿੱਚ ਸਥਿਤੀ, ਮੈਨੂੰ ਮੇਰਾ ਨਜ਼ਰੀਆ ਰਾਹੀਂ ਮੈਂ ਆਪਣੇ ਪਿੰਡ ਦੀ ਸਥਿਤੀ ਦੇਖਣੀ ਆ। ਜੇ ਤੁਹਾਨੂੰ ਸਵਾਲ ਆ ਰਿਹਾ ਤੁਹਾਡੇ ਪਿੰਡ ਦੇ ਵਿੱਚ ਕਰਜ਼ਾ ਆ, ਤਾਂ ਤੁਸੀਂ ਤਾਂ ਆਪਣਾ ਨਜ਼ਰੀਆ ਦੱਸਣਾ ਕਿ ਤੁਹਾਡੇ ਪਿੰਡ ਦੇ ਵਿੱਚ ਜੇ ਤੁਹਾਡੇ ਉੱਤੇ ਕਰਜ਼ਾ ਤੁਸੀਂ ਦੱਸੋਗੇ ਕਰਜ਼ਾ ਹੈ। ਜੇ ਤੁਹਾਡੇ ਕੋਲ ਕੋਈ ਕਰਜ਼ਾ ਨਹੀਂ ਤੁਸੀਂ ਦੱਸੋਗੇ ਕਿ ਨਹੀਂ ਕਰਜ਼ਾ। ਜੇ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਨਸ਼ਾ ਆ ਤੁਸੀਂ ਦੱਸੋਗੇ ਕਿ ਨਸ਼ਾ ਆ। ਜੇ ਨਹੀਂ ਨਸ਼ਾ, ਨਹੀਂ ਨਸ਼ਾ। ਸਾਡਾ ਕਾਰਨ ਸੀਗਾ ਕਿ ਇਹ ਜਿਹੜਾ ਮਾਈ ਪਿੰਡ ਪ੍ਰੋਜੈਕਟ ਦੀ ਜਿਹੜੀ ਅਸਲ ਨਿਚੋੜ ਸੀਗੀ, ਅਸੀਂ ਚਾਹੁੰਦੇ ਸੀ ਕਿ ਜੇ ਬਾਹਰ ਬੈਠੇ ਸਿੱਖ ਆਪਣੇ ਪਿੰਡ ਬਾਰੇ ਕੁਝ ਕਰਨਾ ਚਾਹੁੰਦੇ ਆ, ਉਹਨਾਂ ਨੂੰ ਪਹਿਲਾਂ ਇੱਕ ਨਕਸ਼ਾ ਚਾਹੀਦਾ ਕਿ ਕਿਸ ਤਰ੍ਹਾਂ ਆਪਣੇ ਪਿੰਡ ਨੂੰ ਅਸੀਂ ਵਧੀਆ ਬਣਾ ਸਕਦੇ ਹਾਂ, ਕਿਸ ਤਰ੍ਹਾਂ ਆਪਣੇ ਪਿੰਡ ਦੀ ਜਿਹੜੀਆਂ ਸਮੱਸਿਆਵਾਂ, ਆਪਣੀ ਪਿੰਡ ਦੀ ਸਥਿਤੀ ਅਸੀਂ ਕਰ ਸਕਦੇ ਹਾਂ ਵਧੀਆ। ਹੁਣ ਇਹਦੇ ਮੈਂ ਕੋਈ ਉਦਾਹਰਨ ਦਿੰਦਾ। ਤੁਸੀਂ ਬਿਮਾਰ ਆ, ਤੁਸੀਂ ਡਾਕਟਰ ਕੋਲ ਜਾਂਦੇ ਆ, ਤਾਂ ਡਾਕਟਰ ਉਸੇ ਵੇਲੇ ਤਾਂ ਨਹੀਂ ਦਵਾਈ ਲਿਖ ਕੇ ਦੇ ਦਿੰਦਾ। ਉਹ ਪਹਿਲਾਂ ਦੇਖਦਾ ਆ, ਦੱਬਦਾ ਆ, ਇੱਥੇ ਦੁੱਖ ਲੱਗਦਾ ਆ, ਉਹ ਦੇਖਦਾ ਆ, ਤੁਹਾਡੇ ਟੈਂਪਰੇਚਰ ਦੇਖਦਾ ਆ, ਤਾਪ ਦੇਖਦਾ ਆ, ਤੁਹਾਡੇ ਖੂਨ ਦੀ ਵੀ ਟੈਸਟਿੰਗ ਕਰਕੇ ਦੇਖਦਾ ਹੈ। ਸਾਰਾ ਕੁਝ ਦੇਖ ਕੇ ਫਿਰ ਤੁਹਾਨੂੰ ਦੱਸਦਾ ਆ ਕਿ ਤੁਹਾਨੂੰ ਇਹ ਬਿਮਾਰੀ ਲੱਗੀ ਹੋਈ ਆ। ਇੱਕ ਹੋਰ ਮਿਸਾਲ, ਗੱਡੀ ਆਵਾਜ਼ਾਂ ਬਣਾਉਂਦੀ ਆ ਤੇ ਤੁਸੀਂ ਗੱਡੀ ਜਾ ਕੇ ਮਕੈਨਿਕ ਕੋਲ ਲੈ ਜਾਓ, ਤੇ ਗੱਡੀ ਜਦੋਂ ਮਕੈਨਿਕ ਕੋਲ ਜਾਂਦੇ ਉਹ ਉਸੇ ਵੇਲੇ ਤਾਂ ਨਹੀਂ ਚੱਕ ਕੇ ਠੀਕ ਕਰਨ ਲੱਗ ਪੈਂਦਾ। ਉਹ ਪਹਿਲਾਂ ਦੇਖਦਾ ਆ, ਉਹਨੂੰ ਕਹਿੰਦੇ ਆ ਡਾਇਗਨੋਸਿਸ। ਤੇ ਡਾਇਗਨੋਸਿਸ ਵਾਸਤੇ ਆਬਜ਼ਰਵੇਸ਼ਨ ਜ਼ਰੂਰੀ ਆ, ਡੇਟਾ ਜ਼ਰੂਰੀ ਆ ਕਿ ਦੇਖਣਾ ਆਵਾਜ਼ ਇੱਥੋਂ ਆ ਰਹੀ ਆ, ਅੱਛਾ ਇਹਦਾ ਇਹ ਲੈਵਲ ਡਿੱਗ ਰਿਹਾ ਆ, ਉਸ ਤੋਂ ਬਾਅਦ ਤੁਸੀਂ ਠੀਕ ਕਰ ਸਕਦੇ ਆ। ਤੇ ਇਹੀ ਜਿਹੜੀ ਡਾਕਟਰ ਦੀ ਡਾਇਗਨੋਸਿਸ ਜਾਂ ਮਕੈਨਿਕ ਦੀ ਡਾਇਗਨੋਸਿਸ, ਇਹ ਰੋਲ ਸੇਵਿੰਗ ਪੰਜਾਬ ਇੱਕ ਪਿੰਡ ਵਾਸਤੇ ਨਿਭਾ ਰਿਹਾ ਆ। ਹੁਣ ਅਸੀਂ ਜਦੋਂ ਪਿੰਡ 'ਚ ਜਾਂਦੇ ਆ, ਅਸੀਂ ਕੁਝ ਦੇਖ ਰਹੇ ਹਾਂ ਕਿ ਪਿੰਡ ਦੇ ਵਿੱਚ ਸੋਸ਼ਲ ਪ੍ਰੋਬਲਮਸ ਕੀ ਆ, ਪਿੰਡ ਦੇ ਵਿੱਚ ਕਰਜ਼ਾ ਕੀ ਆ, ਪਿੰਡ ਦੇ ਵਿੱਚ ਹੈਲਥ ਕੀ ਆ। ਇਹ ਇੱਕ 3 ਦਿਨਾਂ ਦਾ ਪਲਾਨ ਹੁੰਦਾ ਕਿ ਉਹ 3 ਦਿਨਾਂ ਦੇ ਵਿੱਚ ਉਹਨਾਂ ਨੇ ਪਹਿਲਾਂ ਜਾ ਕੇ ਪਿੰਡ ਦੀ ਪੰਚਾਇਤ ਨਾਲ ਗੱਲ ਕਰਨੀ ਆ। ਪੰਚਾਇਤ ਨੂੰ ਪੁੱਛਣਾ ਕਿ ਤੁਹਾਨੂੰ ਕੀ ਲੱਗਦਾ ਕਿ ਪਿੰਡ ਦੇ ਵਿੱਚ ਕਿਹੜੀਆਂ ਸਮੱਸਿਆਵਾਂ। ਹੁਣ ਤੁਸੀਂ ਸੋਚੋਗੇ ਇੱਥੇ ਕਿ ਪੰਚਾਇਤ ਤੁਹਾਡੇ ਨਾਲ ਕਿਉਂ ਗੱਲ ਕਰੂਗੀ। ਪਹਿਲਾਂ ਜਿਹੜੇ ਬਾਹਰ ਬੈਠੇ ਸਿੱਖਿਆ, ਉਹਨਾਂ ਨੇ ਉਹ ਸਾਡੇ ਵਿਚੋਲੇ ਬਣ ਕੇ ਸਾਡੇ ਪਿੰਡ ਦੇ ਨਾਲ ਇੱਕ ਲਿੰਕ ਬਣਾਉਣਾ ਹੈ ਕਿ ਤੁਸੀਂ ਇਹਨਾਂ ਨੂੰ ਡੇਟਾ ਜ਼ਰੂਰ ਦਿਓ ਆਪਣੇ ਪਿੰਡ ਦਾ। ਕਿਉਂਕਿ ਜਦੋਂ ਡੇਟਾ ਬਾਹਰ ਜਾਊਗਾ, ਬਾਹਰੋਂ ਇਨਵੈਸਟਮੈਂਟ ਆਊਗੀ, ਬਾਹਰੋਂ ਆਪਣੇ ਪਿੰਡ ਦੀ ਸੁਧਾਰਨ ਵਾਸਤੇ ਕੁਛ ਨਾ ਕੁਛ ਉਹ ਆਪਣਾ ਹਿੱਸਾ ਪਾਓਗੇ ਇਹਦੇ ਵਿੱਚ। ਅਸੀਂ ਇੱਕ ਰਿਸਰਚ ਟੀਮ ਤਿਆਰ ਕੀਤੀ ਪੰਜਾਬ ਦੇ ਵਿੱਚ। ਇਹ ਜਿਹੜੀ ਰਿਸਰਚ ਟੀਮ ਆ, ਇਹ ਵੱਖ-ਵੱਖ ਵਿਸ਼ਿਆਂ ਦੇ ਵਿੱਚ, ਸੈਕਸ਼ਨਾਂ ਦੇ ਵਿੱਚ ਇਹ ਮਾਹਰ ਆ। ਇਨਵਾਇਰਮੈਂਟਲ ਦੇ ਵਿੱਚ, ਸੋਸ਼ਲ ਦੇ ਵਿੱਚ, ਹੈਲਥ ਦੇ ਵਿੱਚ। ਤੇ ਇਹਨਾਂ ਦਾ ਕੰਮ ਹੈ ਕਿ ਜਦੋਂ ਪਿੰਡ 'ਚ ਜਾਂਦੇ ਆ, ਪੰਚਾਇਤ ਤੋਂ ਬਾਅਦ ਇਹਨਾਂ ਨੇ ਇਨਵਾਇਰਮੈਂਟਲ ਦੀ ਟੈਸਟਿੰਗ ਕਰਨੀ ਹੈ। ਇਨਵਾਇਰਮੈਂਟਲ ਦੀ ਟੈਸਟਿੰਗ ਉਹ ਇਸ ਤਰ੍ਹਾਂ ਕਰਦੇ ਆ, ਪਾਣੀ ਦੇ ਸੈਂਪਲ ਲੈਂਦੇ ਆ, ਪਾਣੀ ਦੀ ਦੇਖਦੇ ਕਿੰਨਾ ਦੂਸ਼ਿਤ ਆ, ਪਾਣੀ ਦਾ ਲੈਵਲ ਦੇਖਦੇ ਕਿ ਪਾਣੀ ਕਿੰਨਾ ਡੂੰਘਾ ਜਾ ਚੁੱਕਾ ਆ। ਉਹ ਮਿੱਟੀ ਦੇ ਤੱਤ ਦੇਖਦੇ ਆ, ਉਹ ਮਿੱਟੀ ਦੇ 6 ਸੈਂਪਲ ਲੈ ਕੇ ਵੱਖ-ਵੱਖ ਜਗ੍ਹਾਵਾਂ ਤੋਂ ਉਹ ਮਿੱਟੀ ਦੇਖਦੇ ਆ। ਉਹਨਾਂ ਨੇ ਹੋਰ ਇਨਵਾਇਰਮੈਂਟਲ ਟੈਸਟ ਵੀ ਕਰਨੇ ਆ। ਇਸ ਤੋਂ ਬਾਅਦ ਆਪਣੇ ਐਜੂਕੇਸ਼ਨ, ਸਕੂਲ ਵੱਲ ਜਾਂਦੇ ਆ। ਸਕੂਲ ਦੀ ਇੱਕ ਪੂਰੀ ਤਰ੍ਹਾਂ ਇੱਕ ਇਨ ਡੈਪਥ ਐਨਾਲਿਸਿਸ ਕਿ ਡੂੰਘੀ ਤੌਰ ਦੇ ਉੱਤੇ ਕਿ ਪਿੰਡ ਦੇ ਵਿੱਚ ਦੀ ਸਕੂਲ ਦੇ ਵਿੱਚ ਤੁਹਾਡੀ ਕਿੰਨੀ ਪੜ੍ਹਾਈ ਆ, ਕਿੰਨੇ ਪਾਸ ਹੁੰਦੇ ਆ, ਅਟੈਂਡੈਂਸ ਤੁਹਾਡੀ ਕਿੰਨੀ ਆ, ਕਰਿਕੂਲਮ ਤੁਹਾਡਾ ਕਿੱਦਾਂ ਦਾ ਆ, ਉਹਦੀ ਇੱਕ ਨਿਚੋੜ ਕੱਢ ਕੇ ਉਹਦੀ ਖੋਜ ਕਰਦੇ ਆ।
ਉਹਦੇ ਵਿੱਚੋਂ ਇੱਕ ਹੈਲਥ ਕੈਂਪ ਵੀ ਕਰਦੇ ਆ, ਜਿਹਦੇ ਕਰਕੇ ਉਹ ਸਿਹਤ ਦੇਖਦੇ ਆ ਪਿੰਡਾਂ ਦੀ। ਉਹਦੇ ਵਿੱਚ ਕੁਝ ਰੀਡਿੰਗਾਂ ਦੇਖਦੇ ਆ, ਬਾਇਓਮੈਸ ਇੰਡੈਕਸ, ਤੁਹਾਡਾ ਭਾਰ ਤੋਲ ਕੇ ਤੇ ਤੁਹਾਡੀ ਏਜ ਤੋਲ ਕੇ, ਤੇ ਉਹਦੇ ਵਿੱਚ ਦੇਖਦੇ ਆ ਕਿ ਤੁਹਾਡੀ ਸਿਹਤ ਕੀ ਆ। ਗਲੂਕੋਮੀਟਰ ਰੀਡਿੰਗ, ਸ਼ੂਗਰ ਦੇਖਦੇ ਆ, ਹੀਮੋਗਲੋਬਿਨ ਰੀਡਿੰਗ, ਤੁਹਾਡੀ ਆਕਸੀਜਨ ਦੇ ਵਿੱਚ ਹੀਮੋਗਲੋਬਿਨ ਕਿੰਨੀ ਆ ਉਹ ਦੇਖਦੇ ਆ, ਬਲੱਡ ਪ੍ਰੈਸ਼ਰ ਦੇਖਦੇ ਆ, ਹਾਈਪਰਟੈਂਸ਼ਨ, ਉਹਦਾ ਇਹ ਸਾਰਾ ਡੇਟਾ ਕਲੈਕਟ ਕਰਦੇ। ਹੁਣ ਤੁਸੀਂ ਸੋਚੋਗੇ ਪਿੰਡਾਂ ਦੇ ਲੋਕ ਜਦੋਂ ਫ੍ਰੀ ਹੈਲਥ ਕੈਂਪ ਕਰਨ ਆਉਂਦੇ ਆ, ਆਪਣੀ ਹੈਲਥ ਚੈੱਕ ਕਰਾਉਣ ਆਉਂਦੇ ਆ, ਉਹਨਾਂ ਵਾਸਤੇ ਤਾਂ ਮੁਫਤ ਵਿੱਚ ਹੈਲਥ ਚੈੱਕ ਹੈ, ਪਰ ਸਾਡੇ ਵਾਸਤੇ ਕੀ ਆ? ਸਾਡੇ ਵਾਸਤੇ ਹੈਗਾ ਡੇਟਾ। ਜਦੋਂ ਸਾਡੇ ਸਾਹਮਣੇ ਰਿਪੋਰਟ ਜਦੋਂ ਸਾਡੇ ਸਾਹਮਣੇ ਆ ਜੂਗੀ, ਉਹਦੇ ਵਿੱਚ ਅਸੀਂ ਦੇਖਾਂਗੇ ਕਿ ਤੁਹਾਡੇ ਪਿੰਡ ਦੇ ਵਿੱਚ ਬਿਮਾਰੀਆਂ ਕਿਹੜੀਆਂ ਲੱਗੀਆਂ ਆ। ਇਹ ਬਿਮਾਰੀਆਂ ਤੁਹਾਡੀ ਪਾਣੀ ਦੇ ਨਾਲ ਤਾਂ ਨਹੀਂ ਮੇਲ ਖਾਂਦੀਆਂ, ਇਹ ਬਿਮਾਰੀਆਂ ਕਿ ਜੋ ਪਿੰਡ ਦੇ ਵਿੱਚ ਪਰੇਸ਼ਾਨੀਆਂ ਜਾਂ ਮਾਨਸਿਕ ਬਿਮਾਰੀਆਂ ਇਹਦੇ ਨਾਲ ਤਾਂ ਨਹੀਂ ਮੇਲ ਖਾਂਦੀਆਂ। ਇਹ ਡੇਟਾ ਸਮਝਣਾ ਬਹੁਤ ਜ਼ਰੂਰੀ ਆ। ਇਸ ਤੋਂ ਇਲਾਵਾ ਉਹ ਇਨਵਾਇਰਮੈਂਟਲ ਤੋਂ ਇਲਾਵਾ, ਹੈਲਥ ਤੋਂ ਇਲਾਵਾ, ਐਜੂਕੇਸ਼ਨ ਤੋਂ ਇਲਾਵਾ ਉਹ ਸੋਸ਼ਲਸ ਦੇਖਦੇ ਆ ਕਿ ਪਿੰਡ ਦੇ ਵਿੱਚ ਨਸ਼ਾ ਕਿੰਨਾ। ਕਿਸਾਨਾਂ ਨਾਲ ਗੱਲ ਕਰਦੇ ਆ ਕਿ ਕਿਸਾਨਾਂ ਦੇ ਵਿੱਚ ਕਿਹੜੀਆਂ ਸਮੱਸਿਆਵਾਂ, ਕਿਹੜੀਆਂ ਫਸਲਾਂ ਬੀਜ ਹੁੰਦੀਆਂ ਆ, ਕੋਈ ਜੈਵਿਕ ਕਿਸਾਨੀ ਕਰਦਾ ਆ, ਨਹੀਂ ਕਰਦਾ। ਇਸ ਦੇ ਵਿੱਚ ਹਰੇਕ ਸੈਕਸ਼ਨਾਂ ਦੇ ਵਿੱਚ ਉਹਨਾਂ ਨੇ ਇੱਕ ਸਕੋਰਿੰਗ ਲਾਈ ਹੋਈ ਆ। ਸਾਡੀ ਟੀਮ ਨੇ ਜਿਹੜੀ ਸੌਫਟਵੇਅਰ ਡਿਵੈਲਪ ਕੀਤੀ ਆ ਕਿ ਜਦੋਂ ਅਸੀਂ ਦੇਖਦੇ ਹਾਂ ਕਿ ਪਿੰਡ ਦੇ ਵਿੱਚ ਇੰਨੇ ਲੋਕਾਂ ਨੂੰ ਸ਼ੂਗਰ ਆ, ਇੰਨੇ ਲੋਕਾਂ ਨੂੰ ਹਾਈਪਰਟੈਂਸ਼ਨ ਆ, ਇੰਨੇ ਲੋਕਾਂ ਨੂੰ ਆਹ ਬਿਮਾਰੀ ਆ, ਉਹ ਆਟੋਮੈਟਿਕਲੀ ਸਾਨੂੰ ਸਕੋਰ ਦੇ ਦਿੰਦਾ ਆ। ਤੇ ਜਿਹੜੀ ਪਿੰਡ ਦੀ ਪੂਰੀ ਤਰ੍ਹਾਂ ਇੱਕ ਸਾਨੂੰ ਸਕੋਰ ਮਿਲ ਜਾਂਦੀ ਹੈ ਕਿ 1000 ਦੇ ਵਿੱਚੋਂ ਪਿੰਡ 500 ਤੇ ਆ, ਇਹ 1000 ਦੇ ਵਿੱਚੋਂ 800 ਦੇ ਉੱਤੇ। ਉਹ ਵੱਖ-ਵੱਖ ਸੈਕਸ਼ਨਾਂ ਦੇ ਵਿੱਚ ਸਾਨੂੰ ਸਕੋਰ ਦੇ ਦਿੰਦਾ ਕਿ ਇਹਦਾ ਕਰਜ਼ਾ ਇੰਨਾ ਹੈ ਤਾਂ ਇਹਦੀ ਸਕੋਰ ਇੰਨੀ ਆ, ਇਹਦੇ ਹੈਲਥ ਇੱਦਾਂ ਆ, ਇਹਦੀ ਸਕੋਰ ਇੰਨੀ ਆ। ਸਾਡੇ ਵਾਸਤੇ ਕੀ ਆ? ਇੱਕ ਸਾਡੇ ਵਾਸਤੇ ਇੱਕ ਰੋਡ ਮੈਪ ਬਣ ਜਾਂਦਾ ਆ, ਇੱਕ ਸਾਡੇ ਵਾਸਤੇ ਨਕਸ਼ਾ ਬਣ ਜਾਂਦਾ ਆ। ਕਿਉਂ ਕਿ ਜੇ ਹੁਣ ਤੁਸੀਂ ਕੁਝ ਆਪਣੇ ਪਿੰਡ ਦੇ ਵਿੱਚ ਕਰਨਾ ਚਾਹੋ, ਤੁਹਾਨੂੰ ਉਹ ਰਿਪੋਰਟ ਰਾਹੀਂ ਇੱਕ ਪਲਾਨ ਬਣ ਗਿਆ ਹੈ। ਮੈਂ ਤੁਹਾਨੂੰ ਆਪਣੀ ਮਿਸਾਲ ਦਿੰਦਾ, ਪਿੰਡ ਭੀਣ, ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ, ਉੱਥੇ ਅਸੀਂ ਆਪਣੇ ਪਿੰਡ 'ਚ ਕਰਾਇਆ। ਉਹ ਪਹਿਲਾਂ ਸ਼ੁਰੂਆਤ ਉੱਥੇ ਕੀਤੀ, ਕਹਿੰਦੇ ਕਿ ਕੁਛ ਸ਼ੁਰੂ ਕਰਨਾ ਪਹਿਲਾਂ ਘਰੋਂ ਸ਼ੁਰੂ ਕਰੋ। ਉੱਥੋਂ ਸ਼ੁਰੂ ਕੀਤਾ। ਉਹਦੇ ਵਿੱਚੋਂ ਸਾਡੇ ਪਿੰਡ ਦੇ ਵਿੱਚ ਕਿਹੜੀਆਂ ਸਮੱਸਿਆਵਾਂ ਕਿ ਪਿੰਡ ਦੇ ਵਿੱਚ ਸਕੂਲ ਦੀ ਪੀਟੀ ਦੀ ਟੀਚਰ ਨਹੀਂ ਹੈਗੀ 3 ਸਾਲ ਤੋਂ, ਪਿੰਡ ਦੇ ਸਕੂਲ ਦੇ ਵਿੱਚ ਟਾਇਲਟ ਨਹੀਂ ਹੈਗੀ, ਪਿੰਡ ਦੇ 80% ਘਰੋਂ ਉਹ ਮਾਈਗ੍ਰੇਸ਼ਨ, ਉਹ ਪ੍ਰਵਾਸ ਕਰ ਚੁੱਕੇ ਆ। ਇੱਦਾਂ ਦੀਆਂ ਸਮੱਸਿਆਵਾਂ ਸਾਨੂੰ ਫਿਰ ਪਤਾ ਲੱਗੀਆਂ ਕਿ ਹੁਣ ਇਹਦੇ ਹੱਲ ਕੀ ਆ, ਉਹਦੇ ਸੋਲੂਸ਼ਨ ਵੀ ਅਸੀਂ ਦੇਖਣ ਲੱਗ ਪਏ ਆ। ਉਹ ਮੈਂ ਤੁਹਾਨੂੰ ਕੁਝ ਸੋਲੂਸ਼ਨਾਂ ਦੀ ਗੱਲ ਕਰਦਾ। ਸੋਲੂਸ਼ਨ ਦੇ ਵਿੱਚ ਅਸੀਂ ਪੈਕ ਬਣਾਏ ਹੋਏ ਆ। ਤੁਸੀਂ ਆਪਣੇ ਪਿੰਡ ਦੇ ਵਿੱਚ ਜਾ ਕੇ ਦੇਖਿਆ ਤੁਹਾਡੇ ਪਿੰਡ ਦਾ ਪਾਣੀ ਡਿੱਗ ਰਿਹਾ ਆ, ਉਹਦੇ ਵਾਸਤੇ ਤੁਸੀਂ ਕੀ ਕਰ ਸਕਦੇ ਆ? ਰੇਨ ਵਾਟਰ ਕੰਜ਼ਰਵੇਸ਼ਨ, ਉਹਦੇ ਵਾਸਤੇ ਪਲਾਨ ਬਣਿਆ ਹੋਇਆ ਹੈ ਕਿ ਪਾਣੀ ਕਿੱਦਾਂ ਮੀਂਹ ਦਾ ਬਣਨਾ ਤੇ ਉਹਨੂੰ ਕਿਸ ਤਰ੍ਹਾਂ ਵਰਤਣਾ, ਪਾਣੀ ਦੀ ਦੁਰਵਰਤੋਂ ਕਿਸ ਤਰ੍ਹਾਂ ਨਹੀਂ ਕਰਨੀ। ਉਹ ਪਾਣੀ ਦਾ ਜਿਹੜਾ ਤੁਹਾਡਾ ਬੰਨ੍ਹ ਆ, ਉਹਨੂੰ ਗਰਾਊਂਡ ਦੇ ਵਿੱਚ ਲਿਆ ਕੇ, ਧਰਤੀ ਦੇ ਵਿੱਚ ਲੈ ਕੇ ਉਹ ਪਾਣੀ ਦਾ ਲੈਵਲ ਕਿੱਦਾਂ ਚੱਕਣਾ, ਇਹਦੇ ਉੱਤੇ ਸਾਰੀ ਸਾਡੀ ਰਿਸਰਚਰ ਨੇ ਖੋਜ ਕਰਕੇ ਪਲਾਨ ਬਣਾਇਆ ਹੋਇਆ। ਇਕੱਲੇ ਪਾਣੀ ਦੀ ਗੱਲ ਨਹੀਂ, ਜੈਵਿਕ ਕਿਸਾਨੀ ਵੱਲ ਕਿੱਦਾਂ ਜਾਣਾ, ਨਸ਼ੇ ਨੂੰ ਪ੍ਰੀਵੈਂਟ ਕਿੱਦਾਂ ਕਰਨਾ, ਉਹਦਾ ਪਰਹੇਜ਼ ਕਿੱਦਾਂ ਕਰਨਾ, ਬੱਚਿਆਂ ਨੂੰ ਕਲਾਸ ਲਾ ਕੇ, ਜੇ ਨਸ਼ੇ ਲੱਗ ਰਹੇ ਆ ਉਹਦੇ ਵਾਸਤੇ ਕੈਂਪ ਕਿੱਦਾਂ ਲਾ ਸਕਦੇ ਆ, ਜਿਹਨੂੰ ਰੀਹੈਬਿਲਿਟੇਸ਼ਨ ਕਹਿੰਦੇ ਆ। ਇਸ ਤੋਂ ਇਲਾਵਾ ਕਰਜ਼ਾ ਲਾਉਣ ਦੇ ਵਿੱਚ ਕੀ ਬਿਜ਼ਨਸ ਪਲਾਨ ਦਿੱਤੇ ਜਾ ਸਕਦੇ ਆ ਪਿੰਡ ਦੇ ਵਿੱਚ। ਇਹ ਸਾਰੇ ਸੈਕਸ਼ਨਾਂ ਦੇ ਵਿੱਚ ਸਾਡੇ ਜਿਹੜੀ ਖੋਜੀਆਂ ਨੇ ਇਸ ਖੋਜ ਕਰਕੇ ਰਿਪੋਰਟਾਂ ਤੇ ਪੇਪਰ ਤਿਆਰ ਕੀਤੇ ਹੋਏ ਆ, ਤੇ ਉਹਦੇ ਕਰਕੇ ਅਸੀਂ ਹੁਣ ਪਿੰਡਾਂ ਵੱਲ ਜਾਈਏ। ਸਾਧ ਸੰਗਤ ਜੀ, ਅਸਲ ਦੇ ਵਿੱਚ ਤੁਸੀਂ ਸਾਰੇ ਜਾਣੇ ਹੋ ਕਿ ਪੰਜਾਬ ਸਾਡੇ ਲਈ ਕਿਉਂ ਜ਼ਰੂਰੀ, ਮੈਂ ਕਹਿ ਵੀ ਚੁੱਕਾ ਹਾਂ, ਪਰ ਇਹਨੂੰ ਹੁਣ ਅੱਗੇ ਲਿਜਾਣ ਵਾਸਤੇ ਜੇ ਅਸੀਂ ਉਹ ਜਿੱਦਾਂ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਕਹਿੰਦੇ ਹੁੰਦੇ ਸੀ ਕਿ ਪੰਜਾਬ ਇੱਕ ਦੀਪਕ ਦੀ ਨਿਆਏ ਹੈ, ਤੇ ਮੈਂ ਚੈਲੰਜ ਕਰਦਾ ਜਿਹੜੇ ਮੇਰੇ ਆਲੇ ਦੁਆਲੇ ਹਨੇਰੀ ਆ, ਮੈਂ ਉਹਨੂੰ ਚੈਲੰਜ ਕਰਦਾ। ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਬਾਹਰ ਆ ਗਏ ਹਾਂ ਅਸੀਂ, ਮਹਾਰਾਜ ਨੇ ਸਾਨੂੰ ਬਹੁਤ ਕੁਝ ਦਿੱਤਾ, ਸੁੱਖ ਦਿੱਤਾ, ਘਰ ਪਰਿਵਾਰ ਵਧੀਆ ਦਿੱਤੇ, ਪਰ ਸਾਡੀ ਅਸੀਂ ਆਪਣਾ ਜ਼ਿੰਮੇਵਾਰੀਆਂ ਨਾ ਭੁੱਲਿਓ। ਜਦੋਂ ਸਾਡੇ ਮਾਪਿਓ ਤੁਰੇ ਸੀਗੇ ਪਿੰਡ ਤੋਂ, ਉਹ ਇਹ ਆਸ ਨਹੀਂ ਤੁਰੇ ਸੀਗੇ ਕਿ ਅਸੀਂ ਬਾਹਰ ਜਾ ਕੇ ਬਾਹਰ ਰਹਿਣਾ, ਕਮਾ ਕੇ ਅਸੀਂ ਮੁੜ ਕੇ ਪਿੰਡ 'ਚ ਜਾਣਾ, ਪਰ ਇੱਥੇ ਆ ਕੇ ਇੱਥੇ ਫਸ ਗਏ। ਸਾਰਿਆਂ ਦੇ ਦਿਲਾਂ ਵਿੱਚ ਇਹ ਗੱਲ ਸੀਗੀ ਅਸੀਂ ਆਪਣੇ ਘਰ ਨੂੰ ਛੱਡਣਾ ਨਹੀਂ। ਹੁਣ ਅਸੀਂ ਬਾਹਰ ਆ ਤਾਂ ਚੁੱਕੇ ਹਾਂ ਤੇ ਮਹਾਰਾਜ ਨੇ ਸਾਨੂੰ ਬਹੁਤ ਕੁਝ ਦੇ ਵੀ ਦਿੱਤਾ, ਪਰ ਅਸੀਂ ਆਪਣੇ ਘਰ ਵੱਲ ਧਿਆਨ ਦੇਈਏ, ਬਹੁਤ ਜ਼ਰੂਰੀ ਹੈ। ਜੇ ਆਹ ਅਗਲੀ ਪੀੜ੍ਹੀ ਨਾਲ ਧਿਆਨ ਦੇਊਗੀ ਪੰਜਾਬ ਵੱਲ, ਪੰਜਾਬ ਖਾਲੀ ਹੋ ਚੁੱਕਾ ਆ, ਘਰ ਘਰ ਤਾਲੇ ਲੱਗ ਚੁੱਕੇ ਆ। ਇੱਕ ਬਜ਼ੁਰਗ ਮਿਲਿਆ,
ਬਜ਼ੁਰਗ ਮੈਨੂੰ ਕਹਿੰਦਾ ਕਿ ਪਿੰਡ 'ਚ ਰੌਣਕ ਹੁੰਦੀ ਸੀਗੀ, ਮੇਲਾ ਲੱਗਾ ਹੁੰਦਾ ਸੀਗਾ, ਘਰ ਘਰ ਚੁੱਲ੍ਹਾ ਦੇ ਵਿੱਚ ਦੇਖੀਦਾ ਸੀਗਾ ਮਾਸੀ ਦੇ ਅੱਜ ਬਣਿਆ, ਇੱਥੇ ਕੀ ਬਣਿਆ। ਤੇ ਕਹਿੰਦਾ ਅੱਜ ਉਹ ਜਿਹੜੇ ਦਰਖਤ ਜਿਹਦੇ ਸੀ ਚੜ੍ਹ ਕੇ ਅੰਬ ਤੋੜ ਕੇ ਖਾ ਲਈਦੇ ਸੀਗੇ ਕਿ ਪਹਿਲਾਂ ਨਾ ਕੋਈ ਖਾ ਜਾਵੇ, ਅਸੀਂ ਕੱਚੇ ਖਾ ਜਾਂਦੇ ਸੀ, ਕਹਿੰਦਾ ਅੱਜ ਉਹੀ ਅੰਬ ਦੇ ਦਰਖਤ ਅੰਬ ਪੱਕ ਕੇ ਥੱਲੇ ਡਿੱਗੇ ਹੋਇਆ, ਕੋਈ ਪਿੰਡ 'ਚ ਖਾਣ ਵਾਲਾ ਹੀ ਨਹੀਂ ਹੈਗਾ। ਹੁਣ ਸਾਡੀ ਜ਼ਿੰਮੇਵਾਰੀ ਆ, ਮਹਾਰਾਜ ਕਹਿੰਦੇ ਆ ਚਲੋ ਇਹ ਗੁਰਬਾਣੀ ਦਾ ਫਰਮਾਨ ਹੋ ਰਿਹਾ, ਪਰ ਮੈਂ ਇਹਨੂੰ ਇਹਦੇ ਵਿੱਚ ਵੀ ਸਮਝਦਾ, ਘਰ ਸੁੱਖ ਵਸਿਆ। ਅਸੀਂ ਬਾਹਰ ਤਾਂ ਜਾ ਕੇ ਲੰਗਰ ਲਾ ਦਿੰਦੇ ਆ, ਆਪਣੇ ਪਿੰਡਾਂ ਵੱਲ ਆਪਣੇ ਪੰਜਾਬ ਵੱਲ ਧਿਆਨ ਜ਼ਰੂਰ ਦਈਏ। ਆਪਣੀ ਜ਼ਿੰਮੇਵਾਰੀ ਸਮਝੋ ਕਿ ਮੇਰਾ ਪਿੰਡ ਆ, ਮੈਂ ਇਹਨੂੰ ਨਹੀਂ ਪਿੱਛੇ ਛੱਡਣ ਲੱਗਾ। ਅਸੀਂ ਬਾਹਰ ਤਾਂ ਬੈਠੇ ਆ, ਆ ਪੱਤੇ ਆ, ਪਰ ਸਾਡੀ ਜੜ ਦਰਖਤ ਦੀ ਕਿੱਥੇ ਆ? ਪੰਜਾਬ। ਤੇ ਜੜ ਸੁੱਕ ਗਈ ਤਾਂ ਪੱਤੇ ਵੀ ਝੜ ਜਾਣੇ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਆਪਣੇ ਪਿੰਡ ਨੂੰ ਪਹਿਲਾਂ ਤੁਸੀਂ ਜ਼ਰੂਰ ਆਪਣੀ ਰੈਫਰਲ ਪਾਓ, mypindproject.com ਦੇ ਜਾ ਕੇ ਆਪਣੀ ਪਿੰਡ ਦੀ ਰੈਫਰਲ ਪਾਓ। ਪਹਿਲਾਂ ਇੱਥੋਂ ਸ਼ੁਰੂਆਤ ਕਰੋ, ਭਾਵੇਂ ਤੁਸੀਂ ਕਰਨਾ ਨਹੀਂ ਕਰਨਾ, ਸਾਨੂੰ ਆਪਣੇ ਪਿੰਡ ਦਾ ਡੇਟਾ ਤਾਂ ਦੇ ਦਿਓ। ਉਸ ਤੋਂ ਬਾਅਦ ਜੇ ਤੁਸੀਂ ਸਾਡੇ ਨਾਲ ਕੋਈ ਸੇਵਾ ਕਰਨਾ ਚਾਹੁੰਦੇ ਆ, ਵਰਲਡ ਸਿੱਖ ਪਾਰਲੀਮੈਂਟ ਦੇ ਰਾਹੀਂ ਸੇਵਿੰਗ ਪੰਜਾਬ ਦੀ ਕੋਈ ਸੰਸਥਾ ਸਾਨੂੰ ਇਨਬਾਕਸ ਕਰ ਸਕਦੀ ਹੈ, ਜਿੱਥੇ ਮਰਜ਼ੀ ਤੁਸੀਂ ਕਰ ਸਕਦੇ, ਸਾਡੇ ਨਾਲ ਜੁੜੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਣਾ ਚੁੱਕਾ ਦੀ ਕਿਵੇਂ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਾਉਂਸਲ ਦੇ ਹੈਡਸ ਜਿਹੜੇ ਬੋਲ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਮੈਂ। ਮਾਈ ਪਿੰਡ ਪ੍ਰੋਜੈਕਟ ਬਹੁਤ ਹੀ ਡੀਟੇਲ ਔਰ ਬੜਾ ਹੀ ਡੇਟਾ ਬੇਸਡ ਪ੍ਰੋਜੈਕਟ ਹੈ, ਔਰ ਤੁਸੀਂ ਸਾਰੇ ਉਹਦੇ ਜਿਹੜਾ ਵੈਲਿਊ ਪ੍ਰੋਪੋਜੀਸ਼ਨ ਜਿਹੜੀ ਉਹਨਾਂ ਨੇ ਤੁਹਾਡੇ ਸਾਹਮਣੇ ਰੱਖੀ ਹੈ, ਤੁਸੀਂ ਦੇਖ ਸਕਦੇ ਹੋ ਕਿ ਬਈ ਉਹਦੇ ਜਿਹੜੇ ਫਿਊਚਰਿਸਟਿਕ ਰਿਜ਼ਲਟਸ ਨੇ ਬਹੁਤ ਹੀ ਪੋਜ਼ਿਟਿਵ ਔਰ ਵਧੀਆ ਹੋਣਗੇ। ਹੁਣ ਮੇਰੀ ਬੇਨਤੀ ਹੈ, ਸਾਡੇ ਕੋਲ ਪ੍ਰਭ ਸਿੰਘ ਜੀ ਜੋ ਕਿ ਟੋਰਾਂਟੋ ਤੋਂ ਆਏ ਹੋਏ ਨੇ, ਉਹ ਸਾਡੇ ਕੋਲ ਸਾਡੇ 'ਚ ਬੈਠੇ ਨੇ, ਅਤੇ ਉਹ ਜਿਹੜੀ ਹਿਊਮਨ ਰਾਈਟਸ ਜਿਹੜੀ ਕਾਉਂਸਲ ਹੈ ਉਹਦੇ ਬਾਰੇ ਵਿਸਥਾਰ ਵਿੱਚ ਆਪਣੇ ਜਿਹੜੇ ਚੈਲੰਜਸ ਨੇ, ਪਹਿਲੀ ਗੱਲ ਤਾਂ ਜਿਹੜਾ ਉਹਦਾ ਮਿਸ਼ਨ ਹੈ, ਉਸ ਤੋਂ ਬਾਅਦ ਜਿਹੜੇ ਉਹਦੇ ਚੈਲੰਜਸ ਉਹ ਫੇਸ ਕਰ ਰਹੇ ਨੇ, ਅਤੇ ਨਾਲੇ ਜਿਹੜਾ ਫਿਊਚਰਿਸਟਿਕ ਪ੍ਰੋਜੈਕਟਸ ਉਹ ਜਿਹੜੇ ਲੈਣਾ ਚਾਹੁੰਦੇ ਨੇ ਅਤੇ ਯੂਥ ਵਾਸਤੇ ਕੀ ਮੈਸੇਜ ਹੈ ਉਸ ਕਾਉਂਸਲ ਦਾ, ਉਹ ਪਲੀਜ਼ ਆ ਕੇ ਅਤੇ ਸਾਰਿਆਂ ਨੂੰ ਵਿਸਥਾਰ ਰੂਪ 'ਚ ਦੱਸਣ। ਉਹਨਾਂ ਕੋਲ 8 ਮਿੰਟ ਹੈਗੇ ਨੇ, ਔਰ ਇਹ ਵੈਸੇ ਤਾਂ ਆਪ ਇੱਕ ਅਟਰਨੀ ਹੈਗੇ ਨੇ ਉੱਥੇ, ਪਲੱਸ ਜਿਹੜੇ ਵੀ ਹੋਰ ਲੀਗਲ ਮੈਟਰਸ ਜਿਹੜੇ ਇਸ਼ੂਜ਼ ਵਰਲਡ ਸਿੱਖ ਪਾਰਲੀਮੈਂਟ ਨੂੰ ਅਰਾਈਜ਼ ਹੁੰਦੇ ਨੇ, ਉਹ ਐਜ਼ ਐਨ ਐਡਵਾਈਜ਼ਰ ਉਹਨੂੰ ਉਹਨਾਂ ਚੈਲੰਜਸ ਨੂੰ ਐਕਸੈਪਟ ਕਰਦੇ ਨੇ ਅਤੇ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮ ਔਰ ਸੋਲਿਊਸ਼ਨਸ ਲੱਭਦੇ ਨੇ। ਪ੍ਰਭ ਸਿੰਘ ਜੀ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਸਪੀਕਰ ਸਾਹਿਬ, colleague members and distinguished guests, ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਹੜਾ ਵਰਲਡ ਸਿੱਖ ਪਾਰਲੀਮੈਂਟ ਦਾ ਇਹ ਮੰਚ ਹੈ, it's empowering and it's creating future leaders. So this is our ambition. ਮੈਂ ਆਪਣੀ ਜੋ ਇੰਟਰਨੈਸ਼ਨਲ ਸਿਵਲ ਐਂਡ ਹਿਊਮਨ ਰਾਈਟਸ ਐਡਵੋਕੇਸੀ ਜਿਹੜੀ ਸਾਡੀ ਕਾਉਂਸਲ ਆ, ਇਟਸ ਅ ਮਲਟੀ ਫੇਸ ਕਾਉਂਸਲ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਇਹ ਜੂਰਿਸਡਿਕਸ਼ਨ ਕੰਪੀਟੈਂਸ ਕਾਉਂਸਲ ਆ। ਉਹਦਾ ਕੀ ਮਤਲਬ ਆ ਕਿ ਇਹ ਸਿਰਫ ਆਪਣੇ ਏਰੀਆ ਦੇ ਵਿੱਚ ਜਾਂ ਵਿਦਨ ਪ੍ਰਮਿਸਿਸ ਨਹੀਂ ਆ। ਇਹ ਕਾਉਂਸਲ ਜਿਹੜੀ ਆ ਇੰਟਰਵੀਨ ਕਰਦੀ ਆ ਹੋਰ ਕਾਉਂਸਲਸ ਦੇ ਵਿੱਚ, ਉਹਨਾਂ ਨੂੰ ਇੰਪਾਵਰ ਕਰਨ ਵਾਸਤੇ, ਇਨਹੈਂਸ ਕਰਨ ਵਾਸਤੇ। ਕੋਈ ਇਸ਼ੂਜ਼ ਆਉਂਦੇ ਆ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਸਿਰ ਜੋੜ ਕੇ ਥਰੂ ਪਰਹੈਪਸ ਕਮਿਊਨਿਟੀ ਇੰਗੇਜਮੈਂਟ ਜਾਂ ਅਸੀਂ ਹੋਰ ਵੋਲੰਟੀਅਰ ਕਿੱਦਾਂ ਆਪਾਂ ਇੰਗੇਜ ਕਰ ਸਕਦੇ ਹਾਂ, ਉਹਨਾਂ ਦੇ ਵਿੱਚ ਵੀ ਅਸੀਂ ਸਾਂਝੇ ਤੌਰ 'ਤੇ ਕੰਮ ਕਰਦੇ ਹਾਂ। ਮੈਂ ਸ਼ੁਰੂ ਕਰਨਾ ਚਾਹੁੰਦਾ ਹਾਂ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਦਾ, ਜਿਹਦਾ ਸਪੀਕਰ ਸਾਹਿਬ ਨੇ ਗੱਲ ਕੀਤੀ ਆ। ਆਈ ਥਿੰਕ ਜਿਹੜਾ ਸਿਵਲ ਐਂਡ ਹਿਊਮਨ ਰਾਈਟਸ ਐਡਵੋਕੇਸੀ ਦਾ ਸੋਰਸ ਹੈ ਨਾ, it literally comes from that quote. It strictly says Khalsa was established to defend and uphold human rights, ensure justice, and maintain peace. But remember, if you cannot safeguard your own rights, you cannot truly embody
or represent the identity of the Khalsa. This needs to be remembered. Engrave it in your heart. The advocacy stands for impact and influence. ਉਹਦਾ ਮਤਲਬ ਇਹ ਹੈ ਕਿ ਜਦੋਂ ਕੋਈ ਵੀ ਪੀੜਤ ਹੁੰਦਾ, ਚਾਹੇ ਉਹ ਲੀਗਲ ਪੱਖੋਂ ਆ, ਪੋਲੀਟੀਕਲ ਪੱਖੋਂ ਆ, ਚਾਹੇ ਸਰਕਾਰ ਦਾ ਸਤਾਇਆ ਹੋਇਆ, ਜਦੋਂ ਤੁਸੀਂ ਇਹਨੂੰ ਇੰਪਾਵਰ ਕਰਦੇ ਹੋ, ਉਹ ਸਮਾਜ ਵਾਸਤੇ ਇੱਕ ਇਨਫਲੂਐਂਸ਼ੀਅਲ ਜਿਹੜੀ ਆ ਉਹ ਪਾਵਰ ਬਣ ਜਾਂਦਾ, ਬਿਕਮਸ ਅ ਲੀਡਰ ਹਿਮ ਔਰ ਹਰਸੈਲਫ। ਉਹ ਫਿਰ ਜਿਹੜਾ ਉਹਨੇ ਉਹ ਐਡਵੋਕੇਸੀ ਉਹਦੇ 'ਚ ਆਈ ਹੁੰਦੀ ਆ, ਉਹ ਗੁਣ ਲੈ ਕੇ ਉਹ ਤੁਹਾਡੇ ਨਾਲ ਜੁੜ ਕੇ ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ। ਸੋ ਇਹ ਐਸਪੈਕਟ ਜਿਹੜਾ ਆ ਸਿਵਲ ਹਿਊਮਨ ਰਾਈਟਸ ਦਾ ਆ, ਅਤੇ ਮੈਂ ਇਹਦੇ ਐਥੋਸ 'ਤੇ ਚਾਨਣਾ ਪਾਉਣਾ ਚਾਹੁੰਦਾ ਆ। ਅਤੇ ਜਿਹੜੀ ਸਾਡੀ ਕਮਿਟਮੈਂਟ ਆ ਉਹ civil and human rights protection globally, and our advocacy addresses a wide range of issues that impact not only the Sikh communities but also marginalized communities worldwide. ਇਸ ਨੂੰ ਖਿਆਲ ਰੱਖਣ ਦੀ ਲੋੜ ਆ, ਕਿਉਂਕਿ in order to build relationships ਸਾਨੂੰ ਸਮਾਜਿਕ ਪੱਧਰ 'ਤੇ ਸਾਂਝੀਵਾਲਤਾ ਦੇ ਪੱਧਰ 'ਤੇ ਕੰਮ ਕਰਨ ਦੀ ਲੋੜ ਆ। So we are focusing on oppression itself, ਉਹ ਰੂਟ ਕਾਜ਼ ਫੜਨ ਦੀ ਲੋੜ ਆ, ਤਾਂ ਕਿ ਅਸੀਂ ਹੋਰ ਕਮਿਊਨਿਟੀਜ਼ ਨੂੰ ਅਲਾਈਜ਼ ਬਣਾ ਕੇ, ਉਹਨਾਂ ਨਾਲ ਵੀ ਧੱਕਾ ਹੋ ਰਿਹਾ ਆ, ਜੇ ਅਸੀਂ ਉਹਨਾਂ ਦੀ ਵੀ ਗੱਲ ਕਰਦੇ ਹਾਂ ਸਾਡੀ ਤਾਕਤ ਵੱਧਦੀ ਆ। ਇਹ ਗੁਰੂ ਦਾ ਸਿਧਾਂਤ ਆ। ਐਂਡ ਜਿਹੜੇ ਐਥੋਸ ਨੇ, ਇਸ ਐਡਵੋਕੇਟਿੰਗ for the rights of all, promoting religious freedom, upholding justice and combating injustice, empowering the Sikh communities, youth empowerment and leadership development, advancing bills and legislations, research and community analysis. ਹੁਣ ਜਿਹੜਾ ਰਿਸਰਚ ਐਂਡ ਕਮਿਊਨਿਟੀ ਐਨਾਲਿਸਿਸ ਆ, ਕੱਲ੍ਹ ਇੱਕ ਇਸ਼ੂ ਆਇਆ ਸੀ ਯੂਥ ਵੱਲੋਂ ਕਿ ਸਿੰਘ ਅਤੇ ਕੌਰ ਦਾ, ਉਹਦੇ 'ਚ ਕੀ ਹੁੰਦਾ ਹੈ ਕਿ ਜਿਹੜੇ ਕਮਿਊਨਿਟੀ ਐਨਾਲਿਸਟ ਨੇ ਉਹ ਲੋਕਲ ਕਮਿਊਨਿਟੀ ਨਾਲ ਗੱਲ ਕਰਕੇ ਜਿਹੜੇ ਉਹਨਾਂ ਦੇ ਮਿਊਨਿਸਪਲ ਲੋਕਲ ਇਸ਼ੂਜ਼ ਆ ਰਹੇ ਨੇ, ਉਹਨਾਂ 'ਤੇ ਰਿਸਰਚ ਕਰਕੇ ਅਤੇ ਉਹਨਾਂ ਦੇ ਸੋਲਿਊਸ਼ਨ ਕੱਢ ਕੇ ਅਤੇ ਉਹਦੀ ਆਵਾਜ਼ ਬਣਾ ਕੇ ਅਸੀਂ ਪੇਸ਼ ਕਰਦੇ ਹਾਂ ਥਰੂ ਆਈਦਰ ਚਾਰਟਰਸ ਔਰ ਲੈਜਿਸਲੇਸ਼ਨ ਔਰ ਬਿਲਸ, ਈਵਨ ਫਰਦਰ ਪਾਰਲੀਮੈਂਟ ਜਿਹੜੇ ਕਿਸੇ ਵੀ ਮੁਲਕ ਦੇ ਆ ਉਹਨਾਂ 'ਤੇ ਉੱਤੇ ਇਨਫਲੂਐਂਸ ਪਾ ਕੇ ਔਰ ਈਵਨ ਥਰੂ ਡੈਲੀਗੇਸ਼ਨਸ। ਸੋ ਇਹ ਪਾਰਟ ਆਫ ਦਾ ਐਥੋਸ ਆਫ ਵਰਲਡ ਸਿੱਖ ਪਾਰਲੀਮੈਂਟ। Above all, building stronger communities through dialogue and collaboration. ਉਦਾਹਰਨ ਦੇ ਤੌਰ 'ਤੇ ਹੁਣ ਇੰਡੀਜਨਸ ਕਮਿਊਨਿਟੀ ਜਿਹੜੀ ਆ ਉਹ ਪੂਰੇ ਸਮਾਜ ਵੱਸਦੀ ਆ। ਕੈਨੇਡਾ 'ਚ ਵੀ ਇੰਡੀਜਨਸ ਹੈਗੇ, ਆਸਟ੍ਰੇਲੀਆ 'ਚ ਵੀ ਹੈਗੇ, ਆਮ ਸ਼ੋਰ ਇੱਥੇ ਵੀ ਹੋ ਸਕਦੇ ਆ, ਰਾਈਟ। ਉਹਨਾਂ ਉੱਤੇ ਬੜੇ ਵੱਡੇ ਪੱਧਰ 'ਤੇ ਤਸ਼ੱਦਦ ਹੁੰਦਾ। ਜਿਵੇਂ ਕੈਨੇਡਾ ਦੀ ਗੱਲ ਕਰਾਂ, ਉੱਥੇ ਉਹਨਾਂ ਦੀ ਜਿਹੜੀ ਆਪਣਾ ਨੈਚੁਰਲ ਰੀਸੋਰਸਿਸ, ਹੁਣ ਪੰਜਾਬ ਵਿੱਚ ਪਾਣੀਆਂ ਦੀ ਲੜਾਈ ਆ, ਰੀਸੋਰਸਿਸ ਦੀ ਲੜਾਈ ਆ, ਉੱਥੇ ਵੀ ਉਹੀ ਲੜਾਈ ਆ। ਕੈਨੇਡਾ ਦੀ ਧਰਤੀ 'ਤੇ ਉਹਨਾਂ ਨੂੰ ਜਿਹੜਾ ਕਲੀਨ ਡਰਿੰਕਿੰਗ ਉਹਨਾਂ ਸਾਫ਼ ਪਾਣੀ ਪੀਣ ਨੂੰ ਨਹੀਂ ਮਿਲਦਾ, ਬੜੀ ਵੱਡੀ ਸਟਰਗਲ ਹੈ ਉਹਨਾਂ ਵਾਸਤੇ। ਹੁਣ ਉੱਥੇ ਵਰਲਡ ਸਿੱਖ ਪਾਰਲੀਮੈਂਟ ਦੇ ਜਿਹੜੇ ਮੈਂਬਰਸ ਉਹਨਾਂ ਨੇ ਕੀਤਾ, ਉਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਵੀ ਅਸੀਂ ਤੁਹਾਨੂੰ ਇਸ ਚੀਜ਼ ਮਦਦ ਕਰਾਂਗੇ ਅਤੇ ਅਸੀਂ ਆਪਣੇ ਜਿਹੜੇ ਸਾਂਝੇ ਸਟਰਗਲਸ ਹੈ ਸਾਡੀਆਂ, ਉਹ ਉਹਨਾਂ ਨਾਲ ਜਦੋਂ ਜ਼ਿਕਰ ਕਰਦੇ ਆ ਨਾ, ਇੱਕ ਭਾਈਚਾਰਕ ਸਾਂਝ ਪੈਦਾ ਹੁੰਦੀ ਆ, ਉਹ ਬਣਾਉਣ ਦੀ ਲੋੜ ਆ। ਤੋ ਜਿਹੜੀ ਸਿਵਲ ਐਂਡ ਹਿਊਮਨ ਰਾਈਟਸ ਐਡਵੋਕੇਸੀ ਕਾਊਂਸਲ ਆ, ਉਹ ਇਹ 'ਚ ਮਹਾਰਤ ਰੱਖਦੀ ਆ ਥਰੂ ਡਾਇਲੋਗ। ਅਤੇ ਜਿਹੜੀ ਉਹਦੀ ਸਾਡੀ ਵਿਜ਼ਨ ਆ, ਮਾਫ਼ ਕਰਨਾ ਮੈਂ ਅੰਗਰੇਜ਼ੀ ਵਿੱਚ ਤਾਂ ਸਾਰੀ ਗੱਲ ਰੱਖ ਰਿਹਾ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਆਵਾਜ਼ ਹੈ ਨਾ ਉਹ ਇੰਟਰਨੈਸ਼ਨਲ ਗਲੋਬਲ ਪੱਧਰ 'ਤੇ ਜਾਵੇ, ਜਿਹੜੇ ਹੋਰ ਵੀ ਲੋਕ ਸੁਣਦੇ ਆ ਮਾਧਿਅਮ ਥਰੂ, ਉਹਨਾਂ ਨੂੰ ਵੀ ਸਮਝ ਲੱਗੇ, ਕਿਉਂਕਿ ਬਹੁਤੀਆਂ ਗੱਲਾਂ ਆਪਾਂ ਨੂੰ ਪਤਾ ਆ, ਪਰ ਸਾਡਾ ਜਿਹੜਾ ਮੇਨ ਫੋਕਸ ਆ ਦੂਸਰੇ ਨੂੰ ਦੱਸਣਾ। ਸੋ ਦ ਵਿਜ਼ਨ of the Council and World Sikh Parliament is to create a world where Sikhs are able to practice their faith freely, participate fully in political and civic life, and live without fear of persecution. We believe in advancing Sikh rights on global scale through fearless advocacy, empowerment, and shared leadership. ਇਹ ਸਮਝਣ ਦੀ ਲੋੜ ਆ, empowering others to become leaders। ਹੁਣ ਸਾਡੇ
ਨੌਜਵਾਨ ਬੈਠੇ ਨੇ ਇੱਥੇ, ਇਹ ਸਾਡਾ ਫਰਜ਼ ਆ ਕਿ ਅਸੀਂ ਜਿਹੜਾ ਟ੍ਰਾਂਜੀਸ਼ਨ ਕਿੱਦਾਂ ਕਰਨੀ ਲੀਡਰਸ਼ਿਪ ਇਹਨਾਂ ਦੇ ਵਿੱਚ ਅਸੀਂ ਮਲਟੀਪਲਾਈ ਫੈਕਟਰ ਕਰਨਾ ਆ, ਤਾਂ ਕਿ ਸਾਨੂੰ ਅਸੀਂ ਸੇਵਾਦਾਰ ਤੇ ਹੈਗੇ ਆ ਪਰ ਸਾਨੂੰ ਸਰਵੈਂਟ ਲੀਡਰਸ਼ਿਪ ਆ, ਭਾਵ ਵੀ ਪਾਲਿਸੀ ਉਸ 'ਤੇ ਕੰਮ ਕਿੱਦਾਂ ਕਰਨਾ, ਇਨਫਲੂਐਂਸ ਕਿੱਦਾਂ ਕ੍ਰੀਏਟ ਕਰਨਾ, ਅਸੀਂ ਆਪਣਾ ਦਬਦਬਾ ਜਿਹੜਾ ਆ ਸਾਂਝੀਵਾਲਤਾ ਦਾ ਉਪਦੇਸ਼ ਲੈ ਕੇ ਕਰਨਾ, ਨਾ ਕਿ ਅਪਰੈਸਰ ਬਣਨਾ। ਸੋ that's the part of the advocacy. So ਮੈਂ ਚਾਨਣਾ ਪਾਉਣਾ ਚਾਹੁੰਦਾ ਵੀ the work we are doing in our challenges, ਹੁਣ ਐਜੂਕੇਸ਼ਨ ਇੰਪਾਵਰਮੈਂਟ ਐਡਵੋਕੇਸੀ ਦੇ ਵਿੱਚ we hold seminars, ਜਿੱਦਾਂ ਰਾਈਟਸ ਐਂਡ ਰਿਸਪੌਂਸਿਬਿਲਿਟੀ ਸੈਮੀਨਾਰਸ ਹੋ ਗਏ, ਉਹਦੇ ਵਿੱਚ ਇਕੱਲੇ ਹੱਕਾਂ ਦੀ ਗੱਲ ਨਹੀਂ ਕੀਤੀ ਜਾਂਦੀ, ਉੱਥੇ ਜ਼ਿੰਮੇਵਾਰੀ ਦੀ ਵੀ ਗੱਲ ਵੀ ਕੀਤੀ ਜਾਂਦੀ ਹੈ। ਫੋਰ ਐਗਜ਼ਾਮਪਲ ਯੂਨੀਵਰਸਿਟੀ ਬੁਲਿੰਗ, ਹਾਈ ਸਕੂਲ ਬੁਲਿੰਗ ਹੋ ਗਈ, ਬੱਚਿਆਂ ਨੂੰ ਦਸਤਾਰ ਬੰਨ੍ਹਣ 'ਤੇ ਮੁਸ਼ਕਲ ਆਉਂਦੀ ਆ, ਉਹਦੇ ਹੱਲ ਕੀ ਆ, ਉਹਦੇ ਤੁਹਾਡੇ ਰਾਈਟਸ ਕੀ ਨੇ, ਪਰ ਉਹਦੀ ਜ਼ਿੰਮੇਵਾਰੀ ਵੀ ਦੱਸੀ ਜਾਂਦੀ ਆ ਵੀ ਪੇਰੈਂਟਸ ਜ਼ਿੰਮੇਵਾਰੀ ਆ ਕਿ ਸਕੂਲ ਦੇ ਨਾਲ ਕਨੈਕਟ ਹੋ ਕੇ ਤੇ ਉਹਨਾਂ ਨੇ ਇੱਕ ਟੀਮ ਬਣਾ ਕੇ ਉਹ ਗੱਲਬਾਤ ਕੀਤੀ ਜਾਵੇ। ਸੋ ਦੈਟਸ ਪਾਰਟ ਆਫ ਦਾ ਸੈਮੀਨਾਰਸ। ਉਸ ਤੋਂ ਬਾਅਦ ਰੇਸ਼ੀਅਲ ਪ੍ਰੋਫਾਈਲਿੰਗ ਹੋ ਗਈ, ਕਕਾਰਾਂ ਦੀ ਬੇਅਦਬੀ ਜਿਹੜੀ ਹੁੰਦੀ ਆ, ਚਾਹੇ ਉਹ ਏਅਰਪੋਰਟਸ 'ਤੇ ਆ, ਜਿੰਨਾ ਚਿਰ ਤੱਕ ਅਸੀਂ ਇਹ ਸੈਮੀਨਾਰ ਨਹੀਂ ਕਰਦੇ, ਅਸੀਂ ਜਿਹੜੀ ਕਮਿਊਨਿਟੀ ਮੋਬਿਲਾਈਜੇਸ਼ਨ ਨਹੀਂ ਕਰਦੇ, ਉਹ ਬੜੀ ਜ਼ਰੂਰੀ ਆ। ਸੇਮ ਚੀਜ਼ ਆ ਜਿਹੜੇ ਅਸੀਂ ਗੁਰਦੁਆਰਿਆਂ ਵਿੱਚ ਸੈਮੀਨਾਰ ਕਰਦੇ ਹਾਂ, ਉਹਦਾ ਮਕਸਦ ਇਹ ਹੁੰਦਾ ਆ ਕਿ ਯੰਗ ਨੂੰ ਅਤੇ ਆਪਣੇ ਜਿਹੜੇ ਸਿਆਣੇ ਆ ਉਹਨਾਂ ਨੂੰ ਇੱਕ ਪਲੈਟਫਾਰਮ 'ਤੇ ਲਿਆ ਕੇ ਉਹਨਾਂ ਦੀ ਟੀਮ ਕ੍ਰੀਏਟ ਕਰਨੀ, ਜਿਹਨੂੰ ਅਸੀਂ ਬੁੱਢਾ ਦਲ ਅਤੇ ਤਰਨਾ ਦਲ ਕਹਿੰਦੇ ਸੀ ਪੁਰਾਤਨ ਸਮੇਂ ਦੇ ਵਿੱਚ। ਉਹ ਬੈਲੈਂਸ ਬਹੁਤ ਜ਼ਰੂਰੀ ਆ, ਕਿਉਂਕਿ ਯੂਥ 'ਚ ਪੈਸ਼ਨ ਆ, ਅਤੇ ਜਿਹੜਾ ਬੁੱਢਾ ਦਲ ਆ ਨਾ ਨੈਸੈਸਰਲੀ ਏਜ ਵੱਲੋਂ ਐਕਸਪੀਰੀਅੰਸ, ਉਹਦਾ ਜਿਹੜਾ ਸੁਮੇਲ ਆ ਉਹ ਸਾਨੂੰ ਇਹ ਸਮਝਣ ਦੀ ਲੋੜ ਆ। ਸੋ ਵਿਦਆਊਟ ਦੈਟ ਆਈ ਥਿੰਕ ਸਾਡੇ ਕਾਫੀ ਚੈਲੰਜਸ ਆ, ਉਹ ਅਸੀਂ ਕਰ ਲਾਂਗੇ, ਸਾਡੇ ਕਾਫੀ ਚੈਲੰਜ ਦੂਰ ਹੋ ਜਾਣਗੇ। ਦ ਲੀਗਲ ਕੇਸ ਜਿਹੜੇ ਕੇਸਿਸ ਆ ਅਤੇ ਇੰਪੈਕਟ ਸਿਵਲ ਹਿਊਮਨ ਰਾਈਟਸ ਐਡਵੋਕੇਸੀ ਕਾਊਂਸਲ, ਇਟਸ ਰਿਲੀਜੀਅਸ ਫਰੀਡਮ ਐਂਡ ਕਕਾਰਸ, especially advocating Sikh rights to wear religious symbols। ਇਹ ਜਿਹੜੇ ਐਫਰਟਸ ਆ ਇਹ ਸਾਨੂੰ ਚੈਲੰਜ ਵੀ ਬਹੁਤ ਆਉਂਦੇ ਆ, ਜਿੱਦਾਂ ਕੱਲ੍ਹ ਗੱਲ ਹੋਈ ਸੀਗੀ ਕਿ ਜਿੱਦਾਂ ਪ੍ਰਾਈਵੇਟ ਐਂਟੀਟੀਜ਼ ਨੇ ਉਹ ਉਹਨਾਂ ਦਾ ਆਪਣਾ ਇਨ ਹਾਊਸ ਪਾਲਿਸੀਜ਼ ਹੁੰਦੀਆਂ, ਉੱਥੇ ਤੁਸੀਂ ਸਰਕਾਰੀ ਪਾਲਿਸੀਆਂ ਨਹੀਂ ਲਾਗੂ ਕਰ ਸਕਦੇ। ਐਂਡ ਦੈਨ ਉੱਥੇ ਫਿਰ ਦੈਨ ਆਰ ਟੀਮ ਐਕਚੁਅਲੀ ਹੈਵ ਅ ਕੈਂਡਿਡ ਡਾਇਲੋਗ ਵਿਦ ਦ ਪ੍ਰਾਈਵੇਟ ਐਂਟੀਟੀਜ਼, ਸਮਝਾਉਣ ਦੀ ਗੱਲ ਕੀਤੀ ਜਾਂਦੀ ਹੈ ਕਿ ਐਜ਼ ਐਨ ਇਕੁਅਲ ਸਿਟੀਜ਼ਨਸ ਰਾਈਟ ਟੂ ਹੈਵ ਅ ਹੈਲਥੀ ਰਿਲੇਸ਼ਨਸ਼ਿਪ, ਇਹ ਚੀਜ਼ਾਂ ਬਹੁਤ ਜ਼ਰੂਰੀ ਆ। ਇਮੀਗ੍ਰੇਸ਼ਨ ਐਂਡ ਅਸਲਮ ਮੈਟਰਸ, ਹੁਣ ਇਹਨੂੰ ਚੀਜ਼ ਸਮਝ ਦੀ ਲੋੜ ਆ ਕਿ ਇਸ ਚੀਜ਼ ਦੀ ਦੁਰਵਰਤੋਂ ਵੀ ਹੋ ਰਹੀ ਹੈ, ਪਰ ਜਿਹੜੇ ਵਾਕਈ ਉਸ ਚੀਜ਼ ਦੇ ਆਪਣਾ ਵਿਕਟਮ ਆਫ ਪੋਲੀਟੀਕਲ ਗਵਰਨਮੈਂਟਲ ਅਪਰੈਸ਼ਨ, ਉਹਦੇ ਵਿੱਚ ਸਾਡੀ ਜਿਹੜੀ ਲੀਗਲ ਟੀਮ ਆ ਉਹ ਇਮੀਗ੍ਰੇਸ਼ਨ CBS ਅਫਸਰ ਕੈਨੇਡਾ ਵਿੱਚ ਆ ਜਾਂ ਕਿਸੇ ਕੋਈ ਹੋਰ ਵੀ ਆਪਣਾ ਚਾਹੇ ਏਅਰਪੋਰਟ ਅਫੀਸ਼ੀਅਲਸ ਨੇ, ਇਮੀਗ੍ਰੇਸ਼ਨ ਅਫੀਸ਼ੀਅਲਸ, ਉਹਨਾਂ ਨਾਲ ਗੱਲਬਾਤ ਕਰਕੇ ਵੀ ਸਬਮਿਟ ਇਨਹੈਂਸ ਰਿਪੋਰਟਸ। ਫੋਰ ਐਗਜ਼ਾਮਪਲ ਸਬਮਿਸ਼ਨਸ ਦਿੱਤੀ ਜਾਂਦੀਆਂ ਆ, ਜਿੱਦਾਂ ਜਥੇਬੰਦੀਆਂ ਦੇ ਨਾਂ ਉੱਤੇ ਉਹ ਕਹਿੰਦੇ ਆ ਕਿ ਆਹ ਜਥੇਬੰਦੀ ਬੈਨ ਆ, ਉਹ ਜਥੇਬੰਦੀ ਬੈਨ ਆ। ਸਾਨੂੰ ਸਮਝਣ ਦੀ ਲੋੜ ਆ ਵੀ ਜਿਹੜਾ ਹਿਊਮੈਨਿਟੇਰੀਅਨਿਜ਼ਮ ਹੈ ਨਾ, ਜਦੋਂ ਉਹ ਕਿਸੇ ਵੀ ਐਸਪੈਕਟ 'ਚ ਆਉਂਦਾ, ਫੋਰ ਐਗਜ਼ਾਮਪਲ ਸਿੰਘ ਗੱਲ ਕਰ ਰਹੇ ਸੀ ਕਿ ਜੇ ਉਹ ਪਾਕਿਸਤਾਨ ਜਾਂਦੇ ਆ ਅਤੇ ਉਹਨਾਂ 'ਤੇ ਇਹ ਟੈਗ ਲਾ ਦਿੱਤਾ ਜਾਂਦਾ ਕਿ ਉਹ ਉੱਥੇ ਜਾ ਕੇ ਟ੍ਰੇਨਿੰਗ ਲੈਂਦੇ ਆ ਵਟ ਨਾਟ, ਪਰ ਇਟਸ ਨਾਟ ਰੀਅਲੀ ਟਰੂ, ਬਿਕਾਜ਼ ਜਦੋਂ ਅਸੀਂ ਗਵਰਨਮੈਂਟ ਨਾਲ ਗੱਲ ਕਰਦੇ ਹਾਂ, ਉਹਨੂੰ ਸਮਝਾਉਣੇ ਆ, ਉਹ ਸਮਝਦੇ ਆ ਕਿ ਉਹ ਤਾਂ ਗੁਰਦੁਆਰੇ ਦੀ ਸੰਭਾਲ ਕਰ ਜਾਂਦੇ ਆ, ਤੁਹਾਨੂੰ ਇਹ ਕਿੱਦਾਂ ਲੱਗਦਾ ਆ। ਸੋ ਵਟ ਆਮ ਟਰਾਈਂਗ ਟੂ ਸੇ ਕਿ ਵੀ ਇਰੈਡੀਕੇਟ ਅਸੰਪਸ਼ਨਸ, ਜਿਹੜਾ ਸਭ ਤੋਂ ਵੱਡਾ ਚੈਲੰਜ ਆ ਸਾਡੇ 'ਚ ਉਹ ਅਸੰਪਸ਼ਨਸ ਆ, ਉਹਨੂੰ ਜਿਹੜਾ ਆ ਉਹਦੇ 'ਤੇ ਇਨਲਾਈਟ ਲਿਆ ਕੇ ਵੀ ਨਹੀਂ ਦੈਟਸ ਨਾਟ ਆਰ ਕਮਿਊਨਿਟੀ, ਸਾਡੀ ਕਮਿਊਨਿਟੀ ਜਿਹੜੀ ਆ ਉਹ ਸੈਲਫਲੈਸ ਸਰਵਿਸ ਯਕੀਨ ਰੱਖਦੀ ਆ, ਉਹ ਜਸਟਿਸ ਯਕੀਨ ਰੱਖਦੀ ਹੈ, ਤੇ ਉਹ ਇੰਪਾਵਰਮੈਂਟ ਨੂੰ ਮੰਨਦੀ ਹੈ। ਫੈਮਿਲੀ ਡਿਸਪਿਊਟ, ਵੀ ਆਲਸੋ ਡੀਲ ਵਿਦ ਫੈਮਿਲੀ ਡਿਸਪਿਊਟ। ਹੁਣ ਇਹਦਾ ਕੀ ਹੁੰਦਾ ਹੈ ਕਿ ਜਦੋਂ ਸਾਡੇ ਘਰ ਦੇ ਮਸਲੇ ਕਚਹਿਰੀਆਂ ਜਾਂਦੇ ਆ, ਉਹਦਾ ਬੜਾ ਵੱਡਾ ਇਸ਼ੂ ਹੁੰਦਾ। ਸੋ ਵੀ ਡੂ ਦਿਸ ਥਰੂ ਫੈਮਿਲੀ ਮੀਡੀਏਸ਼ਨ। ਸਾਡੇ ਕੋਲ ਵੀ ਹੈਵ ਫੈਮਿਲੀ ਮੀਡੀਏਟਰਸ, ਫੈਮਿਲੀ ਕਾਉਂਸਲਰਸ, ਈਵਨ ਮੈਂਟਲ ਹੈਲਥ ਕਾਉਂਸਲਰ ਇਸ ਕਾਉਂਸਲ ਜਿਹੜੇ ਕੰਮ ਕਰਦੇ ਆ, ਉਹ ਪਰਿਵਾਰਕ ਇਨਹੈਂਸਮੈਂਟ ਦੀ ਵੀ ਵੱਡੇ ਪੱਧਰ 'ਤੇ ਗੱਲ ਕਰਦੇ ਆ। ਜਿਹੜੇ ਹੁਣ ਤੱਕ ਜਿਹੜੀ ਲੀਗਲ ਕਾਉਂਸਲ ਆ, ਉਹਦੀਆਂ ਉਪਲਬਧੀਆਂ ਕਿਉਂ ਨੇ, ਜਿੱਦਾਂ ਆਪਾਂ ਗੱਲ ਕਰਤੀ ਸਰਦਾਰ ਮਨਵੀਰ ਸਿੰਘ ਹੋਣ ਦਾ ਮੈਟਰ ਸੀਗਾ, ਕਾਫੀ ਲੰਬੇ ਸਮੇਂ ਤੱਕ ਉਸ ਨੂੰ ਕੋਈ ਦਿਸ਼ਾ ਨਹੀਂ ਮਿਲੀ। ਹਾਊਐਵਰ
ਸਾਡੀ ਉਹ ਐਡਵੋਕੇਸੀ ਐਂਡ ਇਨਹੈਂਸਮੈਂਟ ਦੇ ਕਾਰਨ ਕਰਕੇ ਥੈਂਕ ਯੂ ਵੀ ਵਰ ਏਬਲ ਟੂ ਗੈਟ them on their knees ਅਤੇ ਉਹ ਸਾਡਾ ਪ੍ਰੋਸੈਸ ਵਿੱਚ ਆ ਮਿਊਨਿਸਪੈਲਿਟੀਜ਼ ਦੇ ਵਿੱਚ ਫੋਰ ਐਗਜ਼ਾਮਪਲ ਜਿਹੜੇ ਡਰੈਗੇਟਰੀ ਕਾਮੈਂਟਸ ਕੀਤੇ ਜਾਂਦੇ ਆ ਫੋਰ ਐਗਜ਼ਾਮਪਲ ਖਾਲਿਸਤਾਨੀ ਟੈਰਰਿਸਟ ਕਿਹਾ ਜਾਂਦਾ ਸੋ ਵੀ ਸਾਡਾ ਨੈਰੇਟਿਵ ਦੈਟ ਜਾਂ ਤਾਂ ਉਹ ਖਾਲਿਸਤਾਨੀ ਖਾਲਸਾ ਕਦੀ ਟੈਰਰਿਸਟ ਨਹੀਂ ਹੋ ਸਕਦਾ ਅਤੇ ਟੈਰਰਿਸਟ ਕਦੀ ਖਾਲਸਾ ਨਹੀਂ ਹੋ ਸਕਦਾ we need to normalize the word ਖਾਲਿਸਤਾਨੀ ਸੋ ਜਿਹੜੀ ਇਹ ਕਾਉਂਸਲ ਹੈ ਉਸ 'ਤੇ ਵੱਡੇ ਪੱਧਰ 'ਤੇ ਬਿਲਸ ਵੀ ਲੈ ਕੇ ਆ ਰਹੀ ਹੈ ਐਂਡ ਉਹਦੇ 'ਚ ਬਿਲਸ ਅਮੈਂਡਮੈਂਟ ਵੀ ਹੋਏਗੀ ਐਂਟੀ ਰੇਸਿਜ਼ਮ ਬਿਲਸ ਉੱਤੇ ਤੋ ਜਿਹੜੇ ਨੈਕਸਟ ਸਟੈਪਸ ਨੇ ਆਮ ਅਬਾਊਟ ਟੂ ਕਨਕਲੂਡ ਜਿਹੜੇ ਨੈਕਸਟ ਸਟੈਪਸ ਨੇ ਸਾਡੇ ਉਹ ਹੈਗਾ ਕਿ empowering the next generation that's a literally next step ਸਾਡਾ ਸੋਲੂਸ਼ਨ ਇੱਥੇ ਹੀ ਆ ਅਤੇ ਸਾਡਾ ਚੈਲੰਜ ਵੀ ਇਹੀ ਨੇ ਅਤੇ ਸੋਲੂਸ਼ਨ ਵੀ ਇਹੀ ਆ ਕਿ we're launching new youth leadership programs to ensure that future Sikh advocates are equipped with the tools to influence policies and lead change, strengthen global advocacy efforts. ਅਸੀਂ ਇਹ ਕਿੱਦਾਂ ਕਰਦੇ ਹਾਂ? For example, through political influence, UN Human Rights Council, European Court of Human Rights, and also recruit volunteers who are specialized in legal research and writing. And above all, strengthening legal protections. ਇਹਦਾ ਮਤਲਬ ਹੈ ਕਿ advocating for stronger laws to address hate crimes, racial profiling and religious discrimination. So ਜੇ ਮੈਨੂੰ ਸਾਰਿਆਂ ਨੂੰ ਸਮ ਅਪ ਕਰਾਂ, ਸਾਨੂੰ ਮਾਣ ਹੈ ਕਿ ਲੀਗਲ ਕਾਉਂਸਲ ਦੀ ਜਿਹੜੀ ਟੀਮ ਆ ਉਹ ਇੰਟਰਨੈਸ਼ਨਲ ਪੱਧਰ ਉੱਤੇ ਤੁਹਾਡੀ ਆਵਾਜ਼ ਈਵਨ ਹਾਊਸ ਆਫ ਕਾਮਨਸ ਕਿਸੇ ਵੀ ਮੁਲਕ ਦਾ ਆ ਪੁਲਿਸ ਏਜੰਸੀਜ਼ municipal councillors, provincial government, federal government, and on top of that, Guru Kripa de naal, we are working towards youth empowerment and youth leadership. So, ਇਹਦੀਆਂ ਕੀ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਿਆ ਖਿਮਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਪੀਕਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ ਬੇਨਤੀ ਕਰਾਂਗਾ ਜਿਹੜੇ ਸਾਡੇ ਨੈਕਸਟ ਸਪੀਕਰ ਨੇ ਜੋ ਮੀਡੀਆ ਕਾਉਂਸਲ ਨੂੰ ਲੀਡ ਕਰ ਰਹੇ ਨੇ ਸਰਦਾਰ ਹਰਜਾਪ ਸਿੰਘ ਜਾਫੀ ਜੀ, ਪਲੀਜ਼ ਤੁਸੀਂ ਆ ਕੇ 10 ਮਿੰਟ ਲਈ ਦੱਸੋ ਮੀਡੀਆ ਕਾਉਂਸਲ ਬਾਰੇ, ਜਿਹੜੇ ਮਿਸ਼ਨ ਕੀ ਹੈ ਅਤੇ ਤੁਸੀਂ ਜਿਹੜੇ ਚੈਲੰਜਸ ਨੇ ਉਹਨਾਂ ਨੂੰ ਕਿੱਦਾਂ ਐਡਰੈਸ ਕਰ ਰਹੇ ਹੋ, ਅਤੇ ਨਾਲੇ ਜਿਹੜੇ ਫਿਊਚਰ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸ ਕਿਸਮ ਤੁਹਾਨੂੰ ਮਦਦ ਚਾਹੀਦੀ ਹੈ ਯੂਥ ਤੋਂ, ਉਹ ਤੁਸੀਂ ਆਪਣਾ ਮੈਸੇਜ ਜਿਹੜਾ ਹੈਗਾ ਬੜਾ ਹੀ ਨਿਰਖੇਪ ਤਰੀਕੇ ਨਾਲ ਸ਼ੇਅਰ ਕਰੋ ਅਤੇ ਸਾਰਿਆਂ ਨੂੰ ਦੱਸੋ ਕਿ ਜਿਹੜੀ ਤੁਹਾਡੀਆਂ ਅਚੀਵਮੈਂਟਸ ਨੇ ਉਹ ਕੀ ਹੈਗੀਆਂ ਨਾਲ ਜੀ। ਹਰਜਾਪ ਸਿੰਘ ਜੀ। ਹਾਂਜੀ, ਸਾਰਿਆਂ ਨੂੰ ਹੀ ਗੱਜ ਕੇ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੀਡੀਆ ਕਾਉਂਸਲ ਇੱਕ ਬਿਗ ਪਾਰਟ ਆ ਵਰਲਡ ਸਿੱਖ ਪਾਰਲੀਮੈਂਟ ਦਾ। ਸੋ ਆਈ ਥਿੰਕ ਵੀ ਅੱਜ ਜਦੋਂ ਆਪਾਂ ਗੱਲ ਕਰਦੇ ਹਾਂ ਇੰਟਰਨੈਸ਼ਨਲ ਲੈਵਲ 'ਤੇ ਕਿਸੇ ਵੀ ਮੁਲਕ ਦੀਆਂ ਸਿਚੁਏਸ਼ਨਸ ਜਾਂ ਆਪਣੀਆਂ ਲੋਕਲ ਪੋਲੀਟੀਕਲਸ, ਤਾਂ ਮੀਡੀਆ ਜਿਹੜਾ ਉਹ ਅਹਿਮ ਰੋਲ ਅਦਾ ਕਰਦਾ ਆ। ਅੱਜ ਡਾਕਟਰ ਸਾਹਿਬ ਹਮੇਸ਼ਾ ਇਹ ਗੱਲ ਕਰਦੇ ਹੁੰਦੇ ਆ ਵੀ ਜਿਹੜੀਆਂ ਲੜਾਈਆਂ ਅੱਜ ਕੱਲ੍ਹ ਉਹ ਮੀਡੀਆ 'ਚ ਜਿੱਤ ਲਈਆਂ ਜਾਂਦੀਆਂ ਅਤੇ ਮੀਡੀਆ 'ਚ ਹੀ ਜਿਹੜੀਆਂ ਉਹ ਕਈ ਹਾਰ ਲੈਂਦੇ ਆ ਉਹਨਾਂ ਚੀਜ਼ਾਂ ਨੂੰ। ਸੋ ਸਿੱਖਾਂ ਦੇ ਲਈ ਮੀਡੀਆ ਇੱਕ ਬਹੁਤ ਹੀ ਮੇਨ ਥਿੰਗ ਹੈਗਾ ਆ, ਕਿਵੇਂ ਅਸੀਂ ਉਹਨੂੰ ਇੰਪਰੂਵ ਕਰਨਾ ਜਾਂ ਉਹਦੇ ਬਾਰੇ ਵਰਕ ਕਰਨਾ। ਸੋ ਮੈਂ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਜਾਊਂਗਾ। ਦੇਖੋ, ਜੇ ਤੁਸੀਂ ਅੱਜ ਇੰਡੀਅਨ ਸਾਈਡ ਦੇ ਉੱਤੋਂ ਉਹਨਾਂ ਦੇ ਮੀਡੀਆ ਨੂੰ ਵੇਖਦੇ ਹੋ ਤਾਂ ਆਈ ਥਿੰਕ ਵੀ ਉੱਥੇ ਕੋਈ ਇਨਫੋਰਮੇਟਿਵ ਗੱਲ ਨਹੀਂ ਹੈਗੀ, ਸਾਰਾ ਕੁਝ ਸਾਡੇ ਨੈਗੇਟਿਵ ਹੀ ਹੈਗਾ ਆ। ਕੁਝ ਪੋਜ਼ੀਟਿਵ ਸਿੱਖਾਂ ਦੇ ਲਈ ਜਾਂ ਆਪਣੇ ਜਿਹੜੇ ਵੀ ਸੰਘਰਸ਼ੀਲ ਨੇ ਉਹਨਾਂ ਨੂੰ ਇੱਕ ਵੱਖਰੇ ਵੇਅ ਦੇ ਨਾਲ ਦਿਖਾਇਆ ਜਾਂਦਾ ਆ, ਉਹਨਾਂ ਦਾ ਇੱਕ ਵੱਖਰਾ ਨੈਰੇਟਿਵ ਆ। ਸੋ ਤੁਸੀਂ ਜਿਹੜੇ ਸਿੱਖ ਨੇ ਉਹਨਾਂ ਨੇ ਇੱਕ ਆਪਣਾ ਜਿਹੜਾ ਆ ਉਹ ਨੈਰੇਟਿਵ ਸਿਰਜਣਾ ਹੁੰਦਾ ਅਤੇ ਉਹ ਸਾਨੂੰ ਇੱਕ ਚੀਜ਼ ਦਿੰਦੇ ਆ, ਇੱਕ ਵਰਡ ਦੇ ਦਿੰਦੇ ਆ। ਅਸੀਂ ਸਾਰਾ ਦਿਨ ਉਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਆ ਉਹ ਬਹਿਸ ਜਿਹੜੀ ਆ ਉਹ ਕਰਦੇ ਰਹਿੰਦੇ ਹਾਂ। ਸੋ ਵਰਲਡ ਸਿੱਖ ਪਾਰਲੀਮੈਂਟ ਨੇ ਮੀਡੀਆ ਕੌਂਸਲ ਦਾ ਜਿਹੜਾ ਗਠਨ ਕਰਕੇ ਇੱਕ ਇਹ ਅਚੀਵਮੈਂਟ ਲਈ ਆ ਕਿ ਕਿਵੇਂ ਅਸੀਂ ਕਿਸੇ ਚੀਜ਼ ਨੂੰ ਪੋਜ਼ੀਟਿਵਲੀ ਆਪਣੀ ਨੇਸ਼ਨ, ਆਪਣੀ ਕੌਮ ਦੇ ਵਿੱਚ ਲੈ ਕੇ ਜਾਣਾ। 2000 ਜਦੋਂ ਤੱਕ ਅਸੀਂ ਐਕਟਿਵ ਹੋਏ ਹਾਂ, ਚਾਹੇ ਸੋਸ਼ਲ ਮੀਡੀਆ ਲੈ ਲਈਏ ਜਾਂ ਜਥੇਬੰਦੀਆਂ ਨਾਲ ਵਰਕ ਕਰਨ ਦੇ ਲਈ, 2014 ਦੇ ਤੱਕ ਇਹ ਇੱਕ ਜਿਹੜਾ ਇੰਡੀਅਨ ਸਾਈਡ ਨੇ ਕਦੀ ਸੋਚਿਆ ਨਹੀਂ ਸੀ ਵੀ ਜਿਹੜੇ ਸਿੱਖ ਨੇ
ਇਹ ਸੋਸ਼ਲ ਮੀਡੀਆ ਨੂੰ ਕਿਵੇਂ ਇੱਕ ਹਥਿਆਰ ਵਜੋਂ ਵਰਤ ਲੈਣਗੇ। ਸੋ 2014, 15, 16, 17, 18 ਤੱਕ ਤੁਸੀਂ ਦੇਖਦੇ ਆ ਜਾਂ ਰਾਈਟ ਨਾਓ ਹੁਣ ਤੱਕ ਇੱਕ ਕਿੱਡੀ ਕੈਂਪੇਨ ਜਿਹੜੀ ਆ ਰੈਫਰੈਂਡਮ ਦੀ ਉਹ ਇੱਕ ਸੋਸ਼ਲ ਮੀਡੀਆ ਤੋਂ ਖੜੀ ਕਰ ਦਿੱਤੀ ਗਈ। ਅਤੇ ਜਿਹਨੇ ਅੱਜ ਹਿੰਦੁਸਤਾਨ ਦੇ ਤੁਸੀਂ ਵੇਖਦੇ ਹੋ ਵੀ ਕਿਵੇਂ ਨਾਸਾ ਨੂੰ ਧੂੰਆਂ ਦਿੱਤਾ ਪਿਆ। ਹਰ ਇੱਕ ਚੀਜ਼ ਨੂੰ ਪੋਜ਼ਿਟਿਵਲੀ ਵੇ ਦੇ ਨਾਲ ਉਹ ਆਪਣੀ ਕੌਮ ਦੇ ਵਿੱਚ ਲੈ ਕੇ ਜਾਣਾ, ਇਹ ਮੀਡੀਆ ਕੌਂਸਲਸ ਜਿਹੜੀ ਆ ਉਹ ਵਰਕ ਕਰਦੀ ਆ। ਦੇਖੋ ਅੱਜ ਦੀ ਜੇ ਤੁਸੀਂ ਗੱਲ ਵੇਖੋ, ਅੱਜ ਸੋਸ਼ਲ ਮੀਡੀਆ 'ਤੇ ਇੰਨਾ ਕੁ ਜ਼ਿਆਦਾ ਉਹ ਸਿਸਟਮ ਅਪਸੈਟ ਹੋ ਚੁੱਕਾ ਕਿ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਜਿਹੜਾ ਆ ਉਹਨਾਂ 'ਤੇ ਬਲੀਵ ਵੀ ਨਹੀਂ ਕਰ ਸਕਦੇ। ਸੋ ਅਸੀਂ ਆਪਣੀ ਜਿਹੜੀ ਸਾਡੀ ਮੀਡੀਆ ਕੌਂਸਲਸ ਆ, ਚਾਹੇ ਉਹਦੇ ਵਿੱਚ ਗੁਰਵਿੰਦਰ ਭਾਜੀ ਆ, ਮਨਵੀਰ ਭਾਜੀ ਜਾਂ ਹੋਰ ਜਿੰਨੇ ਵੀ ਸਾਡੇ ਵੱਖ-ਵੱਖ ਜਿਹੜੇ ਕੰਟਰੀਜ਼ ਆ ਉੱਥੋਂ ਜਿੰਨੇ ਵੀ ਵੀਰ ਆ, ਉਹ ਇਹਦੇ ਵਿੱਚ ਆਪਣੇ ਸਪੇਨ ਤੋਂ ਹੋ ਗਏ ਜਾਂ ਹਾਲੈਂਡ ਤੋਂ ਹੋ ਗਏ। ਸੋ ਸਾਰੇ ਇਸ ਕੌਂਸਲਸ ਦੇ ਵਿੱਚ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਵਰਕ ਕਰਦੇ ਆ। ਕਿਸੇ ਚਾਹੇ ਉਹਨਾਂ ਨੂੰ TV ਦੇ ਉੱਤੇ ਕੋਈ ਇੰਟਰਵਿਊਜ਼ ਨੂੰ ਤਿਆਰ ਕਰਨਾ ਜਾਂ ਕਿਸੇ ਚੀਜ਼ ਨੂੰ ਲਿਖਣਾ। ਦੇਖੋ ਸੋਸ਼ਲ ਮੀਡੀਆ ਨੂੰ ਵਰਤਣਾ ਅਸੀਂ ਕਿਵੇਂ ਸਿੱਖਿਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ। ਅਤੇ 15-16 ਦੇ ਵਿੱਚ ਇੱਕ ਸਾਡਾ ਦੋਸਤ ਸੀ, ਸਾਡੇ ਕੋਲ WhatsApp ਦਾ 200 ਗਰੁੱਪ ਹੁੰਦਾ ਸੀ। ਕਿਸ ਚੀਜ਼ ਦੇ ਲਈ? ਆਪਣੇ ਫਨ ਦੇ ਲਈ ਨਹੀਂ, ਸਿਰਫ ਇਸ ਚੀਜ਼ ਦੇ ਲਈ ਵੀ ਕਿਵੇਂ ਅਸੀਂ ਕੌਮ ਦੇ ਇੱਕ ਚੀਜ਼ ਨੂੰ ਤਿਆਰ ਕਰਨਾ, ਫਿਰ ਉਹਦੀਆਂ ਇੰਟਰਵਿਊਜ਼ ਕਰਨੀਆਂ, ਚਾਹੇ ਆਪਣੇ ਹੋਰ ਜਿੰਨੇ ਵੀ ਸਾਡੇ ਵੀਰ ਐਕਟਿਵਿਸਟ ਹੈਗੇ ਉਹਨਾਂ ਨੂੰ ਡਿਵਾਈਡ ਕਰਨਾ, ਉਹਨਾਂ ਨੂੰ ਲਿਖਣਾ। ਡਾਕਟਰ ਸਾਹਿਬ ਦੀ ਕੋਈ ਉਸ ਹਿਸਾਬ ਦੀ ਕੋਈ ਚੀਜ਼ ਆ, ਉਹਨੂੰ ਗਾਂਹ ਕਿਵੇਂ ਭੇਜਣਾ, ਉਹਨੂੰ ਕੱਟਣਾ, ਫਿਰ ਉਹਨੂੰ ਲਿਖ ਕੇ ਉਹਨੂੰ ਇੱਕ ਮੈਸੇਜ ਦੇ ਤੌਰ 'ਤੇ ਗਾਂਹ ਭੇਜਣਾ ਤਾਂ ਕਿ ਉਹ ਸਾਡੇ ਯੂਥ ਤੱਕ ਪਹੁੰਚ ਸਕੇ। ਕਿਉਂ ਅੱਜ ਇੱਕ ਮੇਨ ਹਥਿਆਰ ਸਾਡੀ ਜੇਬ ਦੇ ਵਿੱਚ ਆ। ਤੁਸੀਂ ਜਿੰਨੇ ਬੈਠੇ ਹੋ ਤੁਹਾਡੀਆਂ ਜੇਬਾਂ ਦੇ ਵਿੱਚ ਇੱਕ ਮੀਡੀਆ ਤੁਰਿਆ ਫਿਰਦਾ। ਬਸ ਗੱਲ ਇਹਨੂੰ 5 ਮਿੰਟ ਦਿਓ ਆਪਣੀ ਚੀਜ਼ ਨੂੰ ਆਪਣੇ ਹੀ ਵੀਰਾਂ ਭੈਣਾਂ ਤੱਕ ਸਹੀ ਪੋਜ਼ਿਟਿਵ ਵੇ ਦੇ ਨਾਲ ਪਹੁੰਚਾਉਣ ਦੇ ਲਈ। ਇਹ ਚੀਜ਼ ਇਨਫੋਰਮੇਟਿਵ ਇੱਕ ਬਿਲਕੁਲ ਪੋਜ਼ਿਟਿਵ ਜਾਂਦੀ ਹੈ ਇਹ ਚੀਜ਼। ਜਦੋਂ ਤੱਕ ਅਸੀਂ ਇਹਨੂੰ ਸਹੀ ਤਰੀਕੇ ਨਾਲ ਵਰਤਾਂਗੇ ਸਹੀ ਆ, ਜਦੋਂ ਇਹ ਗਲਤ ਚੀਜ਼ ਦੇ ਹੱਥ ਚੜ੍ਹ ਗਈ ਤਾਂ ਫਿਰ ਗਲਤ ਆ। ਸੋ ਮੀਡੀਆ ਕੌਂਸਲ ਦੇ ਨਾਲ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ, ਤੁਸੀਂ ਸਾਨੂੰ ਇੱਕ ਵੱਡੀ ਟੀਮ ਦੀ ਲੋੜ ਆ ਤਾਂ ਕਿ ਆਪਾਂ ਇਸ ਚੀਜ਼ ਨੂੰ ਵੱਧ ਤੋਂ ਵੱਧ ਫੈਲਾ ਸਕੀਏ। ਹੁਣ ਤੁਸੀਂ ਵੇਖਿਆ ਅੱਜ ਸਵੇਰ ਦੇ ਤੁਸੀਂ ਵੱਖ-ਵੱਖ ਬੁਲਾਰਿਆਂ ਨੂੰ ਮੀਡੀਆ ਆਪਣੇ ਵਰਲਡ ਸਿੱਖ ਪਾਰਲੀਮੈਂਟ ਦੇ ਨੂੰ ਸੁਣਦੇ ਹੋ। ਇਹੀ ਵਰਲਡ ਸਿੱਖ ਪਾਰਲੀਮੈਂਟ ਆ, ਇਨਫੋਰਮੇਟਿਵ ਗੱਲ ਹੋ ਰਹੀ ਆ। ਇਵੇਂ ਨਹੀਂ ਕੋਈ ਫੇਕ ਜਾਂ ਉਵੇਂ ਕੋਈ ਗੱਲ ਨਹੀਂ। ਹਰ ਇੱਕ ਨੇ ਕਿਸ ਤਰੀਕੇ ਦੇ ਨਾਲ ਕੰਮ ਕਰਨਾ, ਪਾਰਲੀਮੈਂਟ ਕਿਵੇਂ ਕੰਮ ਕਰਦੀ ਆ। ਪ੍ਰਭ ਸਿੰਘ ਵੀਰ ਜੀ ਬੋਲ ਕੇ ਗਏ, ਉਹ ਤੋਂ ਪਹਿਲਾਂ ਆਪਣੇ ਵੀਰ ਸੇਵਿੰਗ ਪੰਜਾਬ ਵਾਲੇ ਭਾਜੀ ਬੋਲ ਕੇ ਗਏ ਆ। ਸੋ ਇਸ ਚੀਜ਼ ਨੂੰ ਆਪਾਂ ਸਪਰੈਡ ਕਰਨਾ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਆਪਣਾ ਪਿੰਡ ਪ੍ਰੋਜੈਕਟ ਹੈ, ਸਰਕਾਰਾਂ ਦੇ ਕੰਮ ਸੇ ਉਹਨੇ ਨਹੀਂ ਕੀਤਾ, ਤੁਸੀਂ ਕਰ ਰਹੇ ਹੋ। ਸੋ ਇਹ ਚੀਜ਼ ਨੂੰ ਆਪਾਂ ਹਰ ਇੱਕ ਨੇ ਇੱਕ ਪੋਜ਼ਿਟਿਵ ਵੇ ਦੇ ਨਾਲ ਜਿਹੜਾ ਆ ਉਹ ਗਾਂਹ ਤੋਂ ਗਾਂਹ ਲੈ ਕੇ ਜਾਣਾ ਆ। ਸੋ ਇਸ ਗੱਲ ਨੂੰ ਆਪਾਂ ਜ਼ਰੂਰ ਜਿਹੜਾ ਆ ਉਹ ਧਿਆਨ ਦੇ ਵਿੱਚ ਰੱਖਣਾ ਆ। ਸੋ ਮੈਂ ਨਾਲ ਦੀ ਨਾਲ ਇੱਕ ਗੱਲ ਜਿਹੜੀ ਆ ਆਪਣੇ ਉਹ ਸਾਰਿਆਂ ਨੂੰ ਇਹ ਜ਼ਰੂਰ ਕਰਨੀ ਚਾਹੁੰਦਾ ਆ ਵੀ ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ ਨਾ, ਉਦੋਂ ਤੱਕ ਕੋਈ ਅਚੀਵਮੈਂਟ ਨਹੀਂ ਹੁੰਦੀ। ਜਥੇਦਾਰ ਜਗਤਾਰ ਸਿੰਘ ਹਵਾਰਾ ਹੋਣਾ ਦੀ ਮੈਂ ਇੱਕ ਗੱਲ ਕਰਨੀ ਚਾਹੁੰਦਾ ਵੀ ਕੁਝ ਵੀਰ ਜਿਹੜੇ ਉਹਨਾਂ ਨੂੰ ਮਿਲਦੇ ਹੁੰਦੇ ਦੱਸਦੇ ਸੀ ਵੀ ਜਦੋਂ ਉਹਨਾਂ 'ਤੇ ਟਾਰਚਰ ਹੋਇਆ ਨਾ, ਉਹਨਾਂ ਦੇ ਮੂੰਹ 'ਚ ਸਿਗਰਟਾਂ ਵੀ ਤੁਰੀਆਂ ਗਈਆਂ, ਉਹਨਾਂ ਨੂੰ ਪੁੱਠੇ ਕਰਕੇ ਪੈਰਾਂ ਨੂੰ ਕੁੱਟਿਆ ਮਾਰਿਆ। ਉਹ ਕਹਿੰਦਾ ਮੈਨੂੰ ਉਸ ਚੀਜ਼ ਦਾ ਦੁੱਖ ਨਹੀਂ ਹੁੰਦਾ, ਮੈਨੂੰ ਦੁੱਖ ਉਦੋਂ ਹੁੰਦਾ ਜਦੋਂ ਸਾਡੇ ਮੇਰੇ ਭਰਾ ਇਹ ਸਿੱਖ ਜਦੋਂ ਆਪਸ ਵਿੱਚ ਲੜਦੇ ਆ, ਜਦੋਂ ਇਹ ਆਪਸ ਵਿੱਚ ਇੱਕ ਦੂਜੇ ਨਾਲ ਨੈਗੇਟਿਵਲੀ ਇੱਕ ਦੂਜੇ ਦੇ ਦੋਸ਼ ਲਾਉਂਦੇ ਆ। ਸੋ ਸਾਨੂੰ ਹੁਣ ਮੌਕਾ ਆ, ਜੇ ਹੁਣ ਨਾ ਆਪਾਂ ਨਾ ਇਕੱਠੇ ਹੋਏ ਤਾਂ ਫਿਰ ਅਸੀਂ ਬਹੁਤ ਜ਼ਿਆਦਾ ਮਾਰ ਖਾਵਾਂਗੇ। ਕਿਉਂ ਅੱਜ ਰਾਈਟ ਨਾਓ ਜਿਹੜੀ ਇੰਟਰਨੈਸ਼ਨਲ ਲੈਵਲ 'ਤੇ ਜਿਹੜੀ ਹੁਣ ਗੱਲ ਹੋ ਰਹੀ ਆ ਵੀਰੋ ਮੇਰੇ, ਪਿਛਲੇ ਲੰਮੇ ਸਮੇਂ ਤੋਂ ਬਾਅਦ ਬਹੁਤ ਦੇਰ ਬਾਅਦ ਮੌਕਾ ਮਿਲਿਆ। ਜਦੋਂ ਹੈ ਨਾ ਅਬਦਾਲੀ ਦੂਸਰੀ ਸਾਈਡ ਬੈਠਾ ਸੀ ਨਾ, ਜਦੋਂ ਸਿੰਘਾਂ ਨੇ ਇਹਨੂੰ ਲਤਾੜਿਆ ਤਾਂ ਫਿਰ ਉਹ ਸਿੱਖਾਂ ਨੂੰ ਇੱਕ ਸੁਨੇਹਾ ਭੇਜਦਾ ਵੀ ਆਓ ਬੈਠੋ, ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਤਾਂ ਫਿਰ ਵੀਰ ਮੇਰੇ ਫਿਰ ਸਿੱਖ ਪਤਾ ਕੀ ਉਹਨੂੰ ਜਵਾਬ ਦਿੰਦੇ ਆ, ਉਹ ਕਹਿੰਦੇ ਲਾਸ਼ਾਂ ਦੇ ਢੇਰਾਂ ਦੇ ਉੱਤੇ ਕਦੀ ਸਮਝੌਤੇ ਨਹੀਂ ਹੋਇਆ ਕਰਦੇ, ਕਦੇ ਲਾਸ਼ਾਂ ਦੇ ਢੇਰਾਂ 'ਤੇ ਸਮਝੌਤੇ ਨਹੀਂ ਹੋਇਆ ਕਰਦੇ। ਆ ਪਿਛਲੇ ਦਿਨਾਂ ਦੇ ਵਿੱਚ ਭਾਈ ਦੀਪ ਸਿੰਘ ਸਿੱਧੂ, ਸਾਡਾ ਬਾਈ ਕੈਨੇਡਾ ਤੋਂ ਭਾਈ ਹਰਦੀਪ ਸਿੰਘ ਨਿੱਜਰ, ਬਾਈ ਖੰਡਾ ਅਤੇ ਬਾਈ ਪੰਜਵੜ, ਉਹ ਇਸ ਹਕੂਮਤ ਨੇ ਸ਼ਹੀਦ ਕੀਤੇ ਆ। ਇੱਕ ਗੱਲ ਇਸ ਨੂੰ ਪ੍ਰਣ ਕਰ ਲਈਏ, ਇੱਕ ਗੱਲ ਸਾਡੇ ਬੋਲ 'ਚੋਂ ਨਿਕਲਣੀ ਚਾਹੀਦੀ ਆ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਨੂੰ ਇਹ ਦੱਸ ਦਿੰਦੇ ਹਾਂ ਅਸੀਂ ਬਦਲਾ ਲੈਣਾ, ਅਸੀਂ ਬਦਲਾ ਲਵਾਂਗੇ। ਇਸ ਹਰ ਇੱਕ ਦੇ ਜ਼ਹਿਨ ਦੇ ਵਿੱਚ, ਵਰਲਡ ਸਿੱਖ ਪਾਰਲੀਮੈਂਟ ਦੇ ਹਰ ਇੱਕ ਮੈਂਬਰ ਦੇ ਜ਼ਹਿਨ 'ਚ ਹੋ ਜਾਵੇ ਵੀ ਖਾਲਿਸਤਾਨ ਤੋਂ ਪਰੇ ਸਾਡਾ ਕੋਈ ਹੱਲ ਨਹੀਂ, ਸਾਡਾ ਹਿੰਦੁਸਤਾਨੀ ਹਕੂਮਤ ਦੇ ਕਿਸੇ ਕਰਿੰਦੇ ਦੇ ਨਾਲ ਕੋਈ ਸਮਝੌਤਾ ਨਹੀਂ। ਹਰ ਇੱਕ ਕੌਂਸਲ ਜੁਆਇੰਟ ਬੈਠੀ ਆ, ਹਰ ਇੱਕ ਕੌਂਸਲ ਨੇ ਜਿਸ ਵੀ ਤਰੀਕੇ ਦੇ ਨਾਲ ਕੰਮ ਕਰ ਰਹੀ ਆ ਉਹ ਆਪਣੇ ਖਾਲਿਸਤਾਨ ਦੀ ਜੜ੍ਹ ਨੂੰ ਮਜ਼ਬੂਤ ਕਰ ਰਹੀ ਆ।
ਤੇ ਇਸ ਚੀਜ਼ ਲਈ ਆਪਾਂ ਸਾਰਿਆਂ ਨੇ ਨੈਗੇਟਿਵ ਚੀਜ਼ ਨੂੰ ਛੱਡ ਦੇਣਾ। ਕਿਸੇ ਕੋਲ ਨੈਗੇਟਿਵ ਲੱਗਦੀ ਨਾ, 100 ਨੈਗੇਟਿਵ ਹੁੰਦੀਆਂ, ਇੱਕ ਪੋਜ਼ਿਟਿਵ ਲੈ ਕੇ ਉਹਦੇ ਨਾਲ ਖੜੇ ਹੋਣਾ। ਅੱਜ ਮੌਕਾ ਆ ਕੌਮ ਦੇ ਕੋਲ, ਜੇ ਅੱਜ ਨਾ ਆਪਾਂ ਖੜੇ ਹੋਏ ਤਾਂ ਫਿਰ ਦੈਨ ਆਉਣ ਵਾਲਾ ਫਿਊਚਰ ਆਪਾਂ ਨੂੰ ਉਹੀ ਗੱਲ ਕਰੂਗਾ ਜਿਹੜੀ 1947 ਵਾਲੇ ਉਸ ਲੀਡਰਸ਼ਿਪ ਨੂੰ ਅੱਜ ਤੱਕ ਆਪਾਂ ਕਿ ਮਿਹਣੇ ਮਾਰਦੇ ਆ ਰਹੇ ਹਾਂ ਵੀ ਇਨੀ ਸੈਕੰਡ ਟਾਈਮ ਜਿਹੜਾ ਆ ਉਹ ਮੌਕਾ ਗਵਾ ਲਿਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਹੀ ਬੇਨਤੀ ਕਰੂੰਗਾ ਕਿ ਤੁਸੀਂ ਮੀਡੀਆ ਕੌਂਸਲ ਅਤੇ ਜਿਹੜੀ ਵੀ ਕੌਂਸਲਸ ਦੇ ਨਾਲ ਤੁਸੀਂ ਆਪਣਾ ਇਤਫਾਕ ਰੱਖਦੇ ਹੋ ਉਹਦੇ ਨਾਲ ਜੁੜੋ। ਉਹਦੇ ਨਾਲ ਜੁੜ ਕੇ ਤਾਂ ਆਪਾਂ ਵਰਲਡ ਸਿੱਖ ਪਾਰਲੀਮੈਂਟ ਨੂੰ ਜਿਹੜਾ ਹੋਰ ਸਟਰੋਂਗ ਕਰੀਏ। ਸਾਨੂੰ ਚੈਲੰਜਸ ਇਹੀ ਨੇ ਕਿ ਸਾਨੂੰ ਇੱਕ ਟੀਮ ਦੀ ਲੋੜ ਆ, ਵੱਡੀ ਟੀਮ ਦੀ ਲੋੜ ਆ, ਤਾਂ ਕਿ ਆਪਾਂ ਵੱਧ ਤੋਂ ਵੱਧ ਜਿਹੜਾ ਆਪਣੇ ਮੈਸੇਜ ਨੂੰ ਹਰ ਤਰੀਕੇ ਦੇ ਨਾਲ, ਹਰ ਪੋਜ਼ਿਟਿਵ ਵੇ ਦੇ ਨਾਲ ਅਗਾਂਹ ਤੋਂ ਅਗਾਂਹ ਜਿਹੜਾ ਆ ਉਹ ਆਪਾਂ ਸਪਰੈਡ ਕਰ ਸਕੀਏ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਹਰਜਾਪ ਸਿੰਘ ਜੀ ਨੇ ਬੜੀ ਡੀਟੇਲ 'ਚ ਮੀਡੀਆ ਕਾਊਂਸਲ ਬਾਰੇ ਦੱਸਿਆ। ਇਹਨਾਂ ਨੇ ਇੱਕ ਬੜੀ ਇੰਪੋਰਟੈਂਟ ਗੱਲ ਕੀਤੀ ਜੋ ਕਿ ਸਿੱਖਾਂ ਨਾਲ ਜੋ ਹਿਊਮਨ ਰਾਈਟ ਅਬਿਊਜ਼ਸ ਹੋਏ ਨੇ ਜਾਂ ਜਿਸ ਤਰੀਕੇ ਨਾਲ ਸਾਡੇ ਸਿੰਘ ਜਿਹੜੇ ਸ਼ਹੀਦ ਹੋਏ ਨੇ, ਇਹ ਗੱਲ ਬੜੀ ਅੰਡਰਲਾਈਨ ਤਰੀਕੇ ਨਾਲ ਕਹੀ ਹੈ ਕਿ ਜਿਹੜੀ ਜਸਟਿਸ ਹੈ ਉਹ ਸਿੱਖ ਕੌਮ ਜਿਹੜੀ ਹੈ ਉਹ ਲਏਗੀ ਔਰ ਸਟਰਾਈਵ ਕਰ ਰਹੀ ਹੈ ਥਰੂ ਦੇਅਰ ਕਾਊਂਸਲਸ ਟੂ ਗੈਟ ਦ ਜਸਟਿਸ ਗੋਇੰਗ ਅਹੈਡ। ਹੁਣ ਮੈਂ ਰਿਕੁਐਸਟ ਕਰਾਂਗਾ ਸਾਡੇ ਕੋਲ ਜਿਹੜੀ ਫਾਈਨੈਂਸ ਸਾਡੀ ਜਿਹੜੀ ਕਾਊਂਸਲ ਹੈ, ਸਰਦਾਰ ਹਰਦਮ ਸਿੰਘ ਜੀ ਆਜ਼ਾਦ ਜੋ ਕਿ ਟੈਕਸਸ ਤੋਂ ਹੈਗੇ ਨੇ, ਹਿਊਸਟਨ ਤੋਂ, ਅਤੇ ਉਹ ਸਾਡੇ 'ਚ ਅੱਜ ਪ੍ਰੈਜ਼ੈਂਸ ਹੈਗੇ ਨੇ ਅਤੇ ਨਾਲੇ ਹੀ ਉਹ ਸਟੇਜ 'ਤੇ ਵੀ ਰੋਲ ਨਿਭਾ ਰਹੇ ਨੇ। ਅਤੇ ਉਹ ਸਟੇਜ 'ਤੇ ਆ ਕੇ ਉਹਨਾਂ ਕੋਲ 8 ਮਿੰਟ ਹੈਗੇ ਨੇ ਜਿਹਦੇ ਨਾਲ ਉਹ ਬੜੇ ਡੀਟੇਲ ਤਰੀਕੇ ਨਾਲ ਦੱਸਣਗੇ ਕਿ ਫਾਈਨੈਂਸ ਕਾਊਂਸਲ ਦਾ ਮਿਸ਼ਨ ਕੀ ਹੈ ਅਤੇ ਜਿਹੜੇ ਚੈਲੰਜਸ ਆ ਰਹੇ ਨੇ ਅਤੇ ਹੋਰ ਉਹ ਫਿਊਚਰ 'ਚ ਕਿਸ ਤਰ੍ਹਾਂ ਐਂਟੀਸਿਪੇਟ ਕਰ ਰਹੇ ਇਹਨਾਂ ਚੈਲੰਜਸ ਨੂੰ ਸੋਲਵ ਕਰਨ ਲਈ। ਸਰਦਾਰ ਹਰਦਮ ਸਿੰਘ ਜੀ ਆਜ਼ਾਦ। ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਮਾਏ ਵੱਲੋਂ ਹਰੇਕ ਕਾਉਂਸਲ ਦਾ, ਹਰੇਕ ਰੀਜਨ ਦਾ ਪ੍ਰੋਬਲਮ ਉਹੀ ਆਉਂਦੀ ਹੈ, ਸਾਡੇ ਕੋਲ ਮਾਇਆ ਦੀ ਘਾਟ ਹੈ। ਨਿੱਜੀ ਤੌਰ ਦੇ ਉੱਤੇ ਸਿੱਖ ਬਹੁਤ ਅਮੀਰ ਹੋ ਰਿਹਾ ਹੈ, ਪਰ ਕਲੈਕਟਿਵ ਤੌਰ ਦੇ ਉੱਤੇ ਕਿ ਸਾਨੂੰ ਇਹ ਭੁੱਸ ਨਹੀਂ ਪਿਆ, ਸਾਨੂੰ ਇਹ ਆਦਤ ਨਹੀਂ ਬਣੀ। ਅਸੀਂ ਕਹਿ ਦਿੰਦੇ ਹਾਂ ਇੱਕ ਇਕੱਲਾ ਅਤੇ 2-11। 2-11 ਤਾਂ ਬਣਦੇ ਜਦੋਂ ਅਲਾਈਨ ਹੋਣ, ਆਹ 11 ਨਹੀਂ ਬਣਦੇ। ਇਹ ਟੀ ਬਣਦੀ ਹੈ, ਉਹੀ 2 ਇਹ 20 ਬਣਦੀ ਹੈ। ਸਾਨੂੰ ਅਲਾਈਨਮੈਂਟ ਨੈਸੈਸਰੀ ਹੈ ਜੇ 1 ਦੇ 11 ਬਣਾਉਣੇ ਹੈ। ਅਮਰੀਕਾ ਦਾ ਵਿਧਾਨ, ਅਮਰੀਕਾ ਦੀ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਤੋਂ ਸ਼ੁਰੂ ਹੁੰਦਾ ਹੈ। ਉਹ 3 ਮੰਗਾਂ ਦੇ ਵਾਸਤੇ ਗੱਲਾਂ ਕਰਦੇ ਨੇ, ਲਾਈਫ, ਲਿਬਰਟੀ ਤੇ ਪਰਸੂਟ ਆਫ ਹੈਪੀਨੈਸ ਵਾਸ ਰਾਈਟ ਟੂ ਓਨ ਪ੍ਰਾਈਵੇਟ ਪ੍ਰਾਪਰਟੀ। ਪ੍ਰਾਈਵੇਟ ਪ੍ਰਾਪਰਟੀ ਓਨਰਸ਼ਿਪ, ਜਿੰਨਾ ਚਿਰ ਤੁਸੀਂ ਅਮੀਰ ਨਹੀਂ, ਆਜ਼ਾਦੀ ਤੁਹਾਡੀ ਕਿਸੇ ਕੰਮ ਨਹੀਂ। ਜੇ ਰੋਟੀ ਖਾਣ ਨੂੰ ਨਹੀਂ ਗਈ, ਜੇ ਤੁਹਾਡੇ ਘਰ ਵਾਸਤੇ ਪੈਸਾ ਨਹੀਂ, ਕਦੀ ਆਜ਼ਾਦੀ ਹੈ ਉਹ। ਸਿੱਖ ਨੂੰ 3 ਹਦਾਇਤਾਂ ਦਿੱਤੀਆਂ ਗੁਰੂ ਸਾਹਿਬ ਨੇ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ। ਕੋਈ ਕਿਰਤੀ ਸਿੱਖਾਂ ਦੇ ਵਿੱਚੋਂ ਮੈਂ ਨਹੀਂ ਵੇਖਿਆ ਜਿਹੜਾ ਜਿੱਲਾ ਹੋਵੇ, ਢਿੱਲਾ ਹੋਵੇ, ਜਿਹੜਾ ਮਿਹਨਤ ਨਾ ਕਰਦਾ ਹੋਵੇ। ਆਪਣੇ ਹੋਣਹਾਰ ਬੱਚੇ, ਜਦੋਂ ਅਸੀਂ ਹਾਈ ਸਕੂਲਾਂ ਦੀਆਂ ਗ੍ਰੈਜੂਏਸ਼ਨਾਂ ਵੇਖਦੇ ਹਾਂ, ਕਾਲਜਾਂ ਦੀਆਂ, ਦੇ ਆਰ ਟਾਪਰਸ, ਟਾਪ ਦੇ ਕਲਾਸ। ਸਾਨੂੰ ਇਹ ਗੁੜਤੀ 'ਚ ਮਿਲਿਆ ਮਿਹਨਤ ਕਰਨੀ। ਸਾਨੂੰ ਸੇਵਿੰਗ ਵੀ ਆਉਂਦੀ ਹੈ, ਸਾਨੂੰ ਇਨਵੈਸਟ ਨਹੀਂ ਕਰਨਾ ਆਉਂਦਾ। ਸੋ ਇਹ ਸਿਰਫ ਮਹਾਰਤ ਦੀ ਗੱਲ ਹੈ। ਮੈਂ ਇੱਥੇ ਬੜਾ ਲੰਮਾ ਚੌੜਾ ਭਾਸ਼ਣ ਨਹੀਂ ਦੇਣਾ ਚਾਹੁੰਦਾ। ਆਪਣੇ ਆਪ ਦਾ ਹੁਨਰ ਆਈਡੈਂਟੀਫਾਈ ਕਰੋ। ਹਰੇਕ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਹਰੇਕ ਬੰਦੇ 'ਚ ਕੋਈ ਨਾ ਕੋਈ ਗੁਣ ਹੈਗਾ। ਉਹਦੇ ਮਨ ਦੇ ਵਿੱਚ ਇਹ ਲੋੜ ਪੈਦਾ ਹੋਵੇ ਕਿ ਮੇਰੇ ਕੋਲ ਭਾਈ ਸਰਮਾਇਆ ਹੈ ਨਹੀਂ, ਮੈਂ ਵੱਡੀ ਕੰਪਨੀ ਕਿੱਦਾਂ ਬਣਾ ਲੂੰਗਾ। ਤੁਹਾਡੇ ਸਾਹਮਣੇ ਬੰਦਾ ਖੜਾ ਹੈ ਜਿਹਦੀ ਬੈਂਕਰਪਸੀ ਹੋਈ 1999 ਦੇ ਵਿੱਚ,
I had zero net worth. ਮੈਂ ਕੋਰੇ ਕਾਗਜ਼ ਦੇ ਉੱਤੇ ਲਿਖਿਆ ਵੀ ਮੈਂ ਹੁਣ ਕਿੱਥੇ ਜਾਵਾਂ। ਗੁਰੂ ਸਾਹਿਬ ਨੇ ਸੋਝੀ ਬਖਸ਼ੀ ਵੀ ਤੂੰ ਤੇ ਗਲਤ ਕਤਾਰ ਵਿੱਚ ਖੜਾ ਰਿਹਾ ਹੁਣ ਤੱਕ, ਤੂੰ ਤੇ ਜਾਬਾਂ ਲੱਭਣ ਵਾਸਤੇ ਕਤਾਰ ਦੇ ਵਿੱਚ ਹੀ ਬਜਾਏ ਜਾਬਾਂ ਦੇਣ ਵਾਲੀ ਕਤਾਰ 'ਚ ਖੜਾ ਹੋ। ਮੈਂ ਜਾਬਾਂ ਦੇਣ ਵਾਲਾ ਜਦੋਂ ਬੰਦਾ ਬੈਂਕਰਪਟ ਹੋਵੇ ਕਿਵੇਂ ਸੋਚੂਗਾ ਵੀ ਜਾਬਾਂ ਕਿਵੇਂ ਦੇਊਗਾ। ਆਈ ਰੋਟ ਡਾਊਨ ਵੀ ਮੇਰੀ ਕਿਹੜੇ ਹੁਨਰ ਨੇ ਜੋ ਗੁਰੂ ਸਾਹਿਬ ਨੇ ਮੈਨੂੰ ਬਖਸ਼ੇ ਹੈ, ਜਿਨ੍ਹਾਂ ਦੇ ਕਰਕੇ ਜਿਨ੍ਹਾਂ ਨੇ ਜਾਬਾਂ ਪਹਿਲਾਂ ਦਿੱਤੀਆਂ ਸੀਗੀਆਂ ਉਹਨਾਂ ਨੇ ਮੇਰੇ ਤੋਂ ਕਮਾਈ ਕੀਤੀ ਹੈ। ਕਮਿਊਨੀਕੇਸ਼ਨ ਸਕਿੱਲਸ, ਇੰਟੈਗ੍ਰਿਟੀ, ਐਨਾਲਿਟੀਕਲ ਸਕਿੱਲਸ, ਲੀਡਰਸ਼ਿਪ ਸਕਿੱਲਸ, ਇੱਦਾਂ ਦੀਆਂ ਮੈਂ 5-7 ਗੱਲਾਂ। ਅਤੇ ਮੈਂ ਸੋਚਿਆ ਵੀ ਭਾਈ ਮੈਂ ਉਹ ਕਿੱਥੇ ਇੰਪਲੋਏ ਕਰ ਸਕਦਾ। ਅਤੇ ਮੈਂ ਕਮਰਸ਼ੀਅਲ ਰੀਅਲ ਅਸਟੇਟ ਦੇ ਵਿੱਚ ਮੈਂ ਸੋਚਿਆ ਵੀ ਕਰ ਸਕਦਾ। ਜਿਹੜਾ ਬੰਦਾ ਬੈਂਕਰਪਟ ਸਾ ਕੀ ਰੀਅਲ ਅਸਟੇਟ ਤੱਕ ਸ਼ੁਰੂ ਕਰੂਗਾ ਬਈ। ਮੈਂ ਪਹਿਲਾ ਪ੍ਰੋਜੈਕਟ ਖਰੀਦਿਆ, ਪੈਸਾ ਕੋਈ ਹੈ ਨਹੀਂ, ਬੈਂਕਰ ਦਾ ਪ੍ਰੋਜੈਕਟ ਸੀਗਾ। ਅਤੇ ਮੈਂ ਉਹਨੂੰ ਕਿਹਾ ਮੈਂ ਤੇਰੀ ਇਹ ਪ੍ਰਾਪਰਟੀ ਖਰੀਦਣੀ ਹੈ। ਕਹਿੰਦਾ ਹਾਊ ਇਜ਼ ਯੂਰ ਕ੍ਰੈਡਿਟ? ਆਈ ਸੈਡ ਇਟ ਸਟਿੰਕਸ। ਕਹਿੰਦਾ ਹਾਊ ਮੈਨੀ ਬੈਂਕਰਪਸੀ? what do you mean by stinks? I had bankruptcy, I had many foreclosures. He said, wait a minute. Why should I trust you? I said, I have a PhD in my head in engineering, and I know how to make your dog hunt. You won't find it. So ਸਾਡੇ ਵਿੱਚ ਜਿਹੜਾ ਹੁਨਰ ਹੈ, I'm telling you, ਉਸ ਪ੍ਰਾਪਰਟੀ ਹੁਣ ਮੇਰੇ ਕੋਲ ਬਹੁਤ ਗੁਰੂ ਦੀ ਕਿਰਪਾ ਦੇ ਨਾਲ, ਪਰ ਜਿਹੜੀ ਮੈਂ ਗੱਲ ਕਰਨ ਵਾਸਤੇ ਖੜਾ ਹੋਇਆ ਉਹ ਇਹ ਹੈ, ਆਈਡੈਂਟੀਫਾਈ ਦੀ ਹੁਨਰ ਅਮੰਗ ਯੂ। ਕੋਈ ਵੀ ਕੰਪਨੀ ਦਾ ਹੁਨਰ ਹੈ ਅਤੇ ਮਨ ਦੇ ਵਿੱਚ ਇਹ ਸੋਚ ਆਉਂਦੀ ਹੈ ਕਿ ਮੇਰੇ ਕੋਲ ਨਾ ਚੰਗਾ ਕ੍ਰੈਡਿਟ ਹੈ, ਨਾ ਮੇਰੇ ਕੋਲ ਚੰਗੇ ਬਹੁਤੇ ਪੈਸੇ ਹੈ, ਮੈਂ ਕੀ ਕਰੂੰਗਾ। ਗੁਰੂ ਸਾਹਿਬ ਦੇ ਕੋਲ ਪ੍ਰਾਰਥਨਾ ਕਰੋ ਕਿ ਮੈਂ ਨੇਕ ਨੀਤੀ ਦੇ ਨਾਲ ਕਮਾਈ ਕਰੂੰਗਾ, ਦੂਜਿਆਂ ਦਾ ਪੈਸਾ ਹਰਾਮ ਦਾ ਨਹੀਂ ਖਾਣਾ। ਸਿੱਖ ਨੂੰ ਇਹ ਹਦਾਇਤ ਹੈਗੀ ਹੈ। ਸਿੱਖ ਦੇ ਮਨ ਦੇ ਵਿੱਚ ਬੜਾ ਸਕੂਨ ਹੈ ਕਿ ਮੈਂ ਭਾਈ ਆਪਣੀ ਦਸਾਂ ਨੋਹਾਂ ਦੀ ਕਿਰਤ ਕਰਕੇ ਇਸ ਕਿਰਤ ਨੂੰ ਸੁਕਿਰਤ ਵਿੱਚ ਬਦਲ ਕੇ ਮੈਂ ਰੋਟੀ ਖਾਣੀ ਹੈ। ਇਸ ਕਰਕੇ there is no reason why we should not be the biggest businessmen in all fields. ਮੇਰੀ ਲੜਕੀ ਹੈ, ਉਹ ਸਾਈਕਾਇਟਰੀ ਦੀ ਪੜ੍ਹਾਈ ਕੀਤੀ, ਉਹਨੇ ਡਾਕਟਰ ਸੀਗੀ। ਮੈਂ ਕਿਹਾ ਛੱਡ ਪਰੇ ਉਹਨੂੰ, you're selling time by the hours. She discovered, she said, Dad, if you're going to Frankfurt, tell them America is a place to invest for all kinds of people. Chinese come in with ton loads of money. तो मैं तू कितने पैसे इन्वेस्ट कर सकती हैं? She just entered the data center technology world. She says, if you can bring home $800 million, I can deploy it. मेरा हियां नहीं से पता hundreds of millions dollars की गल करन दा। So point I want to leave with you is ਹੁਨਰ ਨੂੰ ਆਇਡੈਂਟੀਫਾਈ ਕਰੋ। ਜਿਹੜੇ ਅਸੀਂ ਆਪਣੀ ਖਾਸ ਕਰਕੇ ਅਮਰੀਕਾ ਦੇ ਵਿੱਚ ਤੇ ਇਹ ਗੱਲ ਆਮ ਹੈ, ਪਾਰਟਨਰਸ਼ਿਪ ਨਾ ਕਰਿਓ, ਪੁੱਠਾ ਸਬਕ ਸਿਖਾਇਆ ਜਾਂਦਾ। ਦੇ ਆਰ ਰਾਈਟ ਬਿਕਾਜ਼ ਜੋ ਉਹਨਾਂ ਦਾ ਤਜਰਬਾ ਹੈ, ਉਹਨਾਂ ਨੇ ਆਇਡੈਂਟੀਫਾਈ ਨਹੀਂ ਕੀਤਾ ਕਿ ਹੁਨਰ ਕਿਹਦੇ ਵਿੱਚ ਹੈ। ਹੁਨਰ ਕਮਸ ਫਰਸਟ। ਬਾਕੀ ਜਿਹੜੀ ਆਰਗੇਨਾਈਜ਼ ਕਰਨੀ ਹੈਗੀ ਹੈ ਉਹ ਟੈਲੈਂਟ। You make money because you know how to make money. Money making is an industry itself. It's a thinking. I don't want to brag about me. ਗੁਰੂ ਦੀ ਬਹੁਤ ਬਖਸ਼ਿਸ਼ ਹੈ, ਪਰ ਮੇਰੇ ਨਾਲ ਘੱਟੋ ਘੱਟ 500 ਬੰਦਾ ਇਨਵੈਸਟ ਕਰਦਾ ਹੈ।
And we have built, currently we own, my investment group owns something like $800 million worth of real estate. मैं अपनी वडियाई करने वास्ते नहीं समझा होया, तुसी भी किसी भी फील्ड ਦੇ ਵਿੱਚ ਹੈਗੇ ਹੋ ਉਹਦੇ ਦੁਆਲੇ ਜਿਹੜੇ ਇੱਕ 3 ਕਰੋ ਤੇ 311 111 ਹੋ ਜਾਂਦੇ ਆ ਤੇ you can add. So the idea is not about bragging about one guy making it. ਤੁਸੀਂ ਕਹਾਣੀਆਂ ਸੁਣੀਆਂ ਬਥੇਰੀ ਵਾਰੀ, but it is not limited to real estate. You can do in almost any industry. Syndication is the word. Syndicate, syndicate, syndicate. ਤੇ ਇੰਨੇ ਸ਼ਬਦਾਂ ਦੇ ਨਾਲ ਕਿਸੇ ਦੀ ਭੁੱਲ ਚੁੱਕ ਲਈ ਖਿਮਾ ਨਾਲ ਜਾਚਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਸਪੀਕਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਭਾਈ ਸਾਹਿਬ ਨੇ ਬੜੀ ਜ਼ਰੂਰੀ ਇੰਪੋਰਟੈਂਟ ਗੱਲ ਦੱਸੀ ਹੈ ਸਿੰਡੀਕੇਸ਼ਨ ਬਾਰੇ, ਔਰ ਦੱਸਿਆ ਹੈ ਕਿ ਵੀ ਸਿੱਖਾਂ ਨੂੰ ਇਨਵੈਸਟ ਕਰਨਾ ਚਾਹੀਦਾ ਹੈ ਤਾਂ ਕਿ ਉਹ ਜਿੱਥੇ ਆਪਣਾ ਫਾਈਨੈਂਸ਼ੀਅਲੀ ਗਰੋ ਕਰ ਸਕਦੇ ਨੇ, ਆਪਣਾ ਦਸਵੰਧ ਦੇ ਕੇ ਉਹ ਜਿਹੜੇ ਇਹ ਜਿਹੇ ਇਵੈਂਟਸ ਨੇ ਜਾਂ ਹੋਰ ਜਿਹੜੇ ਪ੍ਰੋਜੈਕਟਸ ਨੇ ਉਹਨਾਂ 'ਚ ਲਾ ਸਕਣ, ਤਾਂ ਕਿ ਜਿਹੜੀ ਸਿੱਖਾਂ ਦੀ ਜੋ ਸਟਰਗਲ ਹੈ ਜਾਂ ਸਿੱਖਾਂ ਦੇ ਜੋ ਕਾਊਂਸਲ ਦੇ ਪ੍ਰੋਜੈਕਟਸ ਨੇ ਉਹ ਸਾਰੇ ਚੱਲਦੇ ਰਹਿਣ। ਹੁਣ ਮੇਰੀ ਬੇਨਤੀ ਹੈ ਸਰ ਮਨਪ੍ਰੀਤ ਸਿੰਘ ਜੀ ਨੂੰ, ਉਹ ਆ ਕੇ ਜਿਹੜੀ UN ਦੀ ਕਾਊਂਸਲ ਹੈ ਤੇ ਹਿਊਮਨ ਰਾਈਟਸ ਦੀ ਕਾਊਂਸਲ ਹੈ ਉਹਦੇ ਬਾਰੇ ਕੁਝ ਸਲਾਈਡਸ ਦਿਖਾਣਗੇ, ਤੇ ਜਿਹੜੀ ਵੈਲਫੇਅਰ ਕਾਊਂਸਲ ਹੈ ਉਹਦੇ ਸਰਦਾਰ ਭਗਵੀਰ ਸਿੰਘ ਜੀ, ਉਹਨਾਂ ਦਾ ਟੈਕਸਟ ਮੈਸੇਜ ਆਇਆ ਰਸਤੇ 'ਚ ਨੇ, ਤੇ ਹੀ ਸ਼ੁੱਡ ਬੀ ਹੇਅਰ ਐਨੀ ਮਿਨਟ। ਜੇ ਆਏ ਨੇ ਤਾਂ ਹੱਥ ਚੱਕ ਦੇਣ ਆਪਣਾ ਉੱਪਰ, ਨਹੀਂ ਤਾਂ ਮਨਪ੍ਰੀਤ ਸਿੰਘ UK ਤੋਂ ਦੱਸਣਗੇ ਸਾਰਿਆਂ ਨੂੰ, ਹੁਣ ਜਿਹੜੇ ਕਿ ਸਾਡੇ ਸਪੀਕਰ ਵੀ ਨੇ ਮੇਰੇ ਨਾਲ ਜੁਆਇੰਟ ਡਿਊਟੀ ਨਿਭਾ ਰਹੇ ਨੇ। ਸੋ ਬੇਨਤੀ ਕਰਦਾ ਮਨਪ੍ਰੀਤ ਸਿੰਘ ਜੀ ਪਲੀਜ਼ ਆ ਕੇ ਤੁਸੀਂ 10 ਮਿੰਟਾਂ 'ਚ ਪਲੀਜ਼ ਇਹ ਡਿਟੇਲ ਦੇਣਾ ਜੀ ਸਾਰਿਆਂ ਨੂੰ। ਥੈਂਕ ਯੂ। ਹਾਂਜੀ, ਬਹੁਤ ਬਹੁਤ ਧੰਨਵਾਦ ਹਰਦਿਆਲ ਸਿੰਘ ਜੀ ਦਾ। ਸੋ ਵਰਲਡ ਸਿੱਖ ਪਾਰਲੀਮੈਂਟ ਦੇ ਸੈਲਫ ਡਿਟਰਮੀਨੇਸ਼ਨ ਕਾਊਂਸਲ ਦੇ ਮੁਖੀ ਜੋ ਕਿ ਰਣਜੀਤ ਸਿੰਘ ਜੀ ਸਰਾਏ ਨੇ, ਅਸੀਂ ਸਾਰੇ ਜਾਣਦੇ ਹਾਂ ਕਿ ਉਹ ਕਾਫੀ ਤਨਦੇਹੀ ਦੇ ਨਾਲ ਸਿੱਖ ਕੌਮ ਵਾਸਤੇ ਕੰਮ ਕਰ ਰਹੇ ਨੇ। ਪਿਛਲੇ ਦਿਨਾਂ ਵਿੱਚ ਜੋ ਇੱਕ ਵੱਡਾ ਕੰਮ ਹੋਇਆ ਜਿਹਦੇ 'ਤੇ ਅਸੀਂ ਪਹਿਲੇ ਗੱਲ ਕੀਤੀ ਸੀ ਕਿ ਜਿਹੜਾ ਵਰਲਡ ਸਿੱਖ ਪਾਰਲੀਮੈਂਟ ਦੀ ਪਾਰਟੀਸਿਪੇਸ਼ਨ ਸੀਗੀ UNHRC ਦੇ ਵਿੱਚ, ਉਹਦੇ ਵਿੱਚ ਇੱਕ ਬੜੀ ਐਕਸਪਲਿਸਿਟ ਔਰ ਬੜੀ ਇੱਕ ਸਿੱਧੀ ਜਿਹੜੀ ਹੈ ਸਾਡੀ ਪਾਰਟੀਸਿਪੇਸ਼ਨ ਸੀਗੀ, ਜਿਹਦੇ ਵਿੱਚ ਕਿ ਅਸੀਂ ਇੱਕ ਰਿਪੋਰਟ ਜਿਹੜੀ ਹੈ UNHRC ਨੂੰ ਸਬਮਿਟ ਕੀਤੀ, ਉਹਨਾਂ ਨੇ ਉਹ ਆਪਣੇ ਵੈਬਸਾਈਟ 'ਤੇ ਪਬਲਿਸ਼ ਕੀਤੀ। ਸਾਨੂੰ ਜਿਹੜਾ ਉਹ ਪਬਲਿਕ ਇਨਵੀਟੇਸ਼ਨ ਦੇ ਕੇ ਉਸ ਸੈਸ਼ਨ ਦੇ ਵਿੱਚ, ਔਰ ਮੈਂ ਜ਼ਰੂਰ ਦੱਸ ਦਿਆਂ ਕਿ ਇੰਡੀਆ ਲਈ ਇੱਕ ਬੜਾ ਐਂਬੈਰਸਿੰਗ ਮੂਮੈਂਟ ਸੀ। 37 ਈਅਰਸ ਉਹ ਇਵੇਡ ਕਰਦੇ ਰਹੇ ਕਿ ਉਹਨਾਂ ਦਾ UNHRC ਜਿਹੜਾ ਵੈ ਉਹ ਨਾ ਹੋਵੇ ਰਿਵਿਊ, ਤੁਸੀਂ ਆਪਣੇ ਹਿਸਾਬ ਦੇ ਨਾਲ ਐਡਿਟ ਕਰ ਸਕਦੇ ਹੋ। ਅਤੇ ਜਿਸ ਤਰ੍ਹਾਂ ਮੈਂ ਕਿਹਾ ਕਿ 23 ਜੁਲਾਈ 2027 ਲਾਸਟ ਡੇਟ ਹੈ ਉਹਨਾਂ ਦੇ ਨੈਕਸਟ UNHRC ਰਿਵਿਊ ਦੇ ਲਈ ਆਪਣੀ ਰਿਪੋਰਟ ਸਬਮਿਟ ਕਰਨ ਦੀ। ਸੋ ਮੈਂ ਬੇਨਤੀ ਕਰਦਾ ਸਾਰੀਆਂ ਜਿੰਨੀਆਂ ਸਿੱਖ ਚੈਰਿਟੀਜ਼, ਸਿੱਖ NGO ਸਾਨੂੰ ਸੁਣ ਰਹੀਆਂ ਨੇ, ਖਾਸ ਕਰਕੇ ਬਹੁਤ ਸਾਰੀਆਂ ਅਜਿਹੀਆਂ NGOs ਨੇ ਜਿਨ੍ਹਾਂ ਦਾ ਮੈਂ ਨਾਮ ਵੀ ਲੈ ਸਕਦਾ, ਇਨਸਾਫ ਜਿਨ੍ਹਾਂ ਨੇ ਕਾਫੀ ਕੰਮ ਕੀਤਾ ਇਹਦੇ ਵਿੱਚ, ਔਰ ਉਸ ਤੋਂ ਬਾਅਦ ਜਿਹੜੀ ਕੀ ਹੈ ਪੰਜਾਬ ਡਿਸਅਪੇਅਰ, ਜਿਨ੍ਹਾਂ ਨੇ ਡਿਸਅਪੇਅਰ ਅਤੇ ਆਰਬਿਟਰੀ ਡਿਟੈਂਸ਼ਨ ਅਤੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਕੀਤੇ ਨੇ ਉਹਨਾਂ 'ਤੇ ਬਹੁਤ ਕੰਮ ਕੀਤਾ। ਹੋਰ ਬਹੁਤ ਸਾਰੀਆਂ ਅਜਿਹੀਆਂ ਆਰਗੇਨਾਈਜੇਸ਼ਨਸ ਨੇ ਜਿਨ੍ਹਾਂ ਕੋਲ ਡੇਟਾ ਹੈ। ਮੈਂ ਬੇਨਤੀ ਕਰਦਾ ਕਿ ਤੁਸੀਂ WSP ਦੇ ਨਾਲ ਕੰਟੈਕਟ ਸਾਧ ਕੇ ਆਪਣਾ ਡੇਟਾ ਅਸੀਂ ਕੋਲੈਬੋਰੇਟ ਕਰੀਏ, ਐਸੀਮੂਲੇਟ ਕਰੀਏ, ਔਰ ਉਹਨੂੰ ਇੱਕ ਵਧੀਆ ਰੂਪ ਦੇ ਵਿੱਚ ਜਿਹੜਾ ਯੂਨਾਈਟਿਡ ਨੇਸ਼ਨ ਦੇ ਮੂਹਰੇ 2027 ਵਿੱਚ ਰੱਖੀਏ। ਚੌਥਾ ਜਿਹੜਾ ਸਾਡਾ ਮੇਨ ਗੋਲ ਹੈ ਇਸ ਵੇਲੇ ਕਿ ਜਿਹੜੀ ਸਾਡੀ ਫਰੀਡਮ ਸਟਰਗਲ ਹੈ ਉਹਦੇ ਵਿੱਚ ਅਸੀਂ ਕਿਸ ਤਰੀਕੇ ਦੇ ਨਾਲ ਅਸੀਂ ਆਉਣ ਵਾਲੇ ਸਮੇਂ 'ਚ ਕੁਛ ਅਜਿਹੇ ਮੀਡੀਆ ਰਿਸੋਰਸਿਸ ਸੰਗਤ ਦੇ ਨਾਲ ਸ਼ੇਅਰ ਕਰਾਂਗੇ, ਪੈਂਫਲੇਟਸ ਦੇ ਰੂਪ ਵਿੱਚ, ਸ਼ਾਰਟ ਵੀਡੀਓਜ਼ ਦੇ ਰੂਪ ਵਿੱਚ, ਜਿਹਨੂੰ ਕਿ ਤੁਸੀਂ ਆਪਣੇ ਲੋਕਲ ਮੁਜ਼ਾਹਰਿਆਂ ਅਤੇ ਲੋਕਲ ਕਾਊਂਸਲ ਮੀਟਿੰਗਸ ਦੇ ਵਿੱਚ ਤੁਸੀਂ ਉਹਨਾਂ ਨੂੰ ਯੂਜ਼ ਕਰ ਸਕਦੇ ਹੋ ਅਤੇ ਇੰਡੋਰਸ ਕਰ ਸਕਦੇ ਹੋ। ਅਤੇ ਇਸ ਤੋਂ ਬਾਅਦ ਮੈਂ ਜ਼ਰੂਰ ਇੱਕ ਗੱਲ ਕਰ ਦੇਵਾਂ ਕਿ ਜਿਹੜਾ ਸਾਡਾ ਇਸ ਵੇਲੇ ਮੇਨ, ਕਿਉਂਕਿ 40 ਈਅਰਸ ਚੱਲ ਰਹੇ ਨੇ, ਅਸੀਂ 40ਵਾਂ ਸਾਲ ਕਮੈਮੋਰੇਟ ਕਰ ਰਹੇ ਹਾਂ ਸਿੱਖ ਜੈਨੋਸਾਈਡ ਦਾ ਅਤੇ ਦਰਬਾਰ ਸਾਹਿਬ 'ਤੇ ਹੋਏ ਹਮਲੇ ਦਾ। ਬੇਨਤੀ ਹੈ ਕਿ ਆਲਰੇਡੀ ਵਰਲਡ ਸਿੱਖ ਪਾਰਲੀਮੈਂਟ ਬਹੁਤ ਸਾਰੇ ਇਲਾਕਿਆਂ ਵਿੱਚ ਮਤਿਆਂ 'ਚ ਕੰਮ ਕਰ ਰਹੀ ਹੈ, ਜਿਸ ਤਰ੍ਹਾਂ ਭਾਈ ਸਾਹਿਬ ਨੇ ਨਿਊ ਜਰਸੀ ਦੀ ਗੱਲ ਕੀਤੀ ਔਰ ਕੈਲੀਫੋਰਨੀਆ ਦੀ ਗੱਲ ਕੀਤੀ ਹੈ, ਅਸੀਂ ਡਰਬੀ UK ਦੀ ਗੱਲ ਕੀਤੀ ਹੈ। ਆਉਣ ਵਾਲੇ ਸਮੇਂ ਵਿੱਚ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਇੰਡੋਰਸ ਤੁਹਾਨੂੰ 3-4 ਹੋਰ ਐਟਲੀਸਟ ਜਿਹੜੇ ਮਤੇ ਨੇ ਨਵੰਬਰ ਤੋਂ ਪਹਿਲਾਂ ਅਸੀਂ ਸੰਗਤਾਂ ਦੇ ਸਾਹਮਣੇ ਰੱਖਾਂਗੇ ਜੋ ਵੱਖ-ਵੱਖ ਕਾਊਂਸਲਸ 'ਚ ਨੇ। ਹੁਣ ਬੇਨਤੀ ਇਹ ਹੈ ਕਿ ਅੱਜ ਇੱਥੇ ਯੂਰਪ ਦੀਆਂ ਸੰਗਤਾਂ ਆਈਆਂ ਨੇ, ਯੂਰਪ ਦੇ ਗੁਰਦੁਆਰਿਆਂ ਦੇ ਪ੍ਰਧਾਨ ਆਏ ਨੇ, ਔਰ ਯੂਰਪ ਦੇ ਵਿੱਚ ਜਿਹੜੀਆਂ ਕੀ ਫਿਗਰਸ ਨੇ ਉਹ ਇੱਥੇ ਆਈਆਂ ਨੇ ਸਾਰੀਆਂ। ਸੋ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਸੰਪਰਕ ਸਾਧੋ, ਅਸੀਂ ਕਾਊਂਸਲ ਲੈਵਲ 'ਤੇ ਤੁਹਾਡੇ ਨਾਲ ਮਦਦ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹਨੂੰ ਜਿਹੜਾ ਉਹ ਫਰਦਰ ਲਿਜਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਕੁਛ ਇੱਕ ਚੀਜ਼ਾਂ ਜਿਹੜੀਆਂ ਮੈਂ ਐਡ ਕਰਨਾ ਚਾਹੁੰਦਾ, ਰਿਲੀਜੀਅਸ
ਐਜੂਕੇਸ਼ਨ ਐਂਡ ਹੋਮ ਐਂਡ ਇੰਟਰਨਲ ਅਫੇਅਰ ਕਾਊਂਸਲ ਦੀਆਂ ਕੁਛ ਇੱਕ ਜਿਹੜੀ ਕੋਲੈਬੋਰੇਟਿਵ ਐਫਰਟਸ ਨੇ, ਉਹਦੇ ਲਈ ਆਮ ਸਿੱਖ ਸੰਗਤ ਵਾਸਤੇ 3 ਕੋਰਸਿਸ ਜਿਹੜੇ ਨੇ ਉਹ ਤਿਆਰ ਕੀਤੇ ਜਾਣਗੇ, ਜਿਹਦੇ ਵਿੱਚ ਕਿ ਅੰਤਿਮ ਸੰਸਕਾਰ, ਆਨੰਦ ਕਾਰਜ ਤੇ ਬਰਥ ਦਾ ਕੋਰਸ। ਇਹ ਕੋਰਸ ਗੁਰਦੁਆਰੇ ਲਈ ਅਲੱਗ ਕੋਰਸ ਹੋਏਗਾ, ਸੰਗਤ ਲਈ ਅਲੱਗ ਕੋਰਸ ਹੋਏਗਾ, ਤਾਂ ਕਿ ਅਸੀਂ ਜਿਹੜਾ ਕਿ ਐਪਟ ਵੇ ਸਿੱਖੀ ਗੁਰਮਰਿਆਦਾ ਅਨੁਸਾਰ ਕਿਸ ਤਰ੍ਹਾਂ ਇਹ ਆਪਣੇ ਕਾਰਜ ਕਰਨੇ ਨੇ, ਗੁਰਦੁਆਰਿਆਂ ਦੇ ਵਿੱਚ ਕਿਸ ਤਰ੍ਹਾਂ ਕੰਡਕਟ ਕਰਨੇ ਨੇ, ਔਰ ਗਾਈਡੈਂਸ ਜਿਹੜੀ ਸੰਗਤ ਨੂੰ ਕਿਸ ਤਰ੍ਹਾਂ ਦੇਣੀ ਹੈ। ਸਾਡੇ ਬੱਚਿਆਂ ਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਗੁਰੂ ਸਾਹਿਬ ਨੇ ਜਿਹੜੀਆਂ ਰੀਤਾਂ ਬਣਾਈਆਂ ਨੇ, ਕੋਈ ਮਹਾਰਾਜ ਨੇ ਕੋਈ ਰੀਤ ਨਹੀਂ ਬਣਾਈ। ਮਹਾਰਾਜ ਕਹਿੰਦੇ ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ। ਮਹਾਰਾਜ ਨੇ ਸਿੱਧਾ ਕੰਮ ਕੀਤਾ ਕਿ ਹਰ ਚੀਜ਼ ਦਾ ਸਿੱਖੀ ਵਿੱਚ ਇੱਕ ਲੌਜਿਕ ਹੈ, ਹਰ ਚੀਜ਼ ਦੇ ਵਿੱਚ ਸਿੱਖੀ ਦੇ ਪਿੱਛੇ ਇੱਕ ਰੀਜ਼ਨ ਹੈ। ਉਹ ਰੀਜ਼ਨ ਬੱਚਿਆਂ ਨੂੰ ਸਮਝਾਉਣਾ ਬਹੁਤ ਜ਼ਰੂਰੀ ਹੈ ਕਿ ਜੇ ਤੁਸੀਂ ਅੱਜ 4 ਲਾਵਾਂ ਲੈ ਰਹੇ ਹੋ ਤਾਂ ਇਹਦਾ ਮਤਲਬ ਕੀ ਹੈ। ਜੇ ਅਸੀਂ ਅੰਤਮ ਸੰਸਕਾਰ ਵਿੱਚ ਲਾਹਣੀਆਂ ਦਾ ਪਾਠ ਕਰਦੇ ਹਾਂ ਜਾਂ ਆਨੰਦ ਸਾਹਿਬ ਕਰਕੇ ਤੇ ਪ੍ਰਸ਼ਾਦ ਦੇ ਨਾਲ ਹੀ ਆਪਣੀ ਹਰ ਜਿਹੜੀ ਹੈ ਉਹ ਦਿਨ ਮਨਾਉਂਦੇ ਹਾਂ, ਉਹਦਾ ਮਤਲਬ ਕੀ ਹੈ। ਸੋ ਇਸ ਦੇ ਲਈ ਅਸੀਂ ਇੱਕ ਬੇਸਿਕ ਲੈਵਲ 'ਤੇ ਜਿਹੜਾ ਇਹ ਕੋਰਸਿਸ ਤਿਆਰ ਕਰਾਂਗੇ ਅਤੇ ਇਹਦੀਆਂ ਪ੍ਰੈਜੈਂਟੇਸ਼ਨਸ ਅਤੇ PPTs ਜਿਹੜੀਆਂ ਨੇ ਉਹ ਸੰਗਤ ਲਈ ਮੁਹੱਈਆ ਕਰਾਵਾਂਗੇ, ਆਪਣੇ ਤੱਕ ਨਹੀਂ ਰੱਖਾਂਗੇ, ਤਾਂ ਕਿ ਤੁਸੀਂ ਸਾਰੇ ਇਹਨਾਂ ਸ਼ੇਅਰਡ ਰਿਸੋਰਸਿਸ ਨੂੰ ਯੂਜ਼ ਕਰ ਸਕੋ। ਇਸ ਤੋਂ ਇਲਾਵਾ 2 ਬੁਕਲੇਟਸ ਜਿਹੜੀਆਂ ਨੇ ਉਹ ਵੀ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਇਸ ਸਾਲ ਰਿਲੀਜ਼ ਕੀਤੀਆਂ ਜਾਣਗੀਆਂ। ਇੱਕ ਫਿਊਨਰਲ ਹਾਊਸਿਸ ਵਾਸਤੇ, ਕਿਉਂਕਿ ਫਿਊਨਰਲ ਹਾਊਸਿਸ ਵਿੱਚ ਅਨਫੋਰਚੂਨੇਟਲੀ ਅਸੀਂ ਗੁਰਬਾਣੀ ਦੀ ਜਿਹੜੀ ਇੱਕ ਸਤਿਕਾਰ ਸਹਿਤ ਅਸੀਂ ਗੁਟਕਾ ਸਾਹਿਬ ਉੱਥੇ ਨਹੀਂ ਰੱਖ ਸਕਦੇ ਕਿ ਕੀ ਪਤਾ ਕੌਣ ਕਿਵੇਂ ਮਾੜੇ ਸੁੱਚੇ ਹੱਥਾਂ ਨਾਲ ਜਿਹੜਾ ਉਹ ਹੱਥ ਲਗਾਏਗਾ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਬੁਕਲੇਟ ਜਿਹੜੀ ਹੈ ਉਹ ਫਿਊਨਰਲ ਹਾਊਸ ਵਿੱਚ, ਜਿੱਥੇ ਉੱਥੇ ਬਾਈਬਲ ਪਈ ਹੁੰਦੀ ਹੈ, ਗੀਤਾ ਪਈ ਹੁੰਦੀ ਹੈ, ਉੱਥੇ ਸਿੱਖਾਂ ਦੀ ਇੱਕ ਬੁਕਲੇਟ ਹਰ ਫਿਊਨਰਲ ਹਾਊਸ 'ਚ ਪਈ ਹੋਵੇ। ਅਤੇ ਨਾਲ ਹੀ ਨਾਲ ਸਿੱਖ ਚੈਪਲੈਂਸੀ UK ਦੇ ਨਾਲ ਰਲ ਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਬੁਕਲੇਟ ਜਿਹੜੀ ਹੈ ਹੌਸਪੀਟਲਸ ਦੇ ਵਿੱਚ ਜਿਹੜੇ ਕਿ ਲੋਕ ਮਰੀਜ਼ ਨੇ, ਜਿੱਥੇ ਉੱਥੇ ਸਿੱਖ ਮਰੀਜ਼ ਨੇ, ਉਹਨਾਂ ਨੂੰ ਇੱਕ ਰਿਮੋਟ ਚੈਪਲੈਂਸੀ ਸਰਵਿਸ ਪ੍ਰੋਵਾਈਡ ਕਰਨ ਲਈ ਇੱਕ ਬੁਕਲੇਟ ਜਿਹੜੀ ਹੈ ਉਹ ਹਰ ਹੌਸਪੀਟਲ ਦੇ ਵਿੱਚ ਮੁਹੱਈਆ ਹੋਵੇ। ਔਰ ਕੋਸ਼ਿਸ਼ ਕਰਾਂਗੇ ਕਿ ਬਾਣੀਆਂ ਦੇ ਜਿਹੜੇ ਆਡੀਓ ਪਲੇਅਰਸ ਨੇ, ਕਿਉਂਕਿ ਗੁਟਕਾ ਸਾਹਿਬ ਦੀ ਐਜ਼ ਐ ਸੈਟ ਕੀ ਲਿਮਿਟੇਸ਼ਨ ਹੈ ਕਿ ਉਹ ਅਸੀਂ ਚਾਹੁੰਦੇ ਨਹੀਂ ਵੀ ਕਿਸ ਤਰੀਕੇ ਦੀ ਬੇਦਬੀ ਹੋਵੇ, ਅਤੇ ਆਲਰੇਡੀ UK ਦੇ ਗੁਰਦੁਆਰਿਆਂ ਵਿੱਚ ਭਾਈ ਜੋਗਾ ਸਿੰਘ ਜੀ ਸਾਡੇ ਕੋਲ ਇੱਥੇ ਮੌਜੂਦ ਨੇ, ਚੈਪਲੈਂਸੀ 'ਚ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ। ਅਸੀਂ UK ਦੇ ਮੋਸਟ ਗੁਰਦੁਆਰਿਆਂ 'ਚ ਆਡੀਓ ਪਲੇਅਰਸ ਜਿਹੜੇ ਨੇ ਉਹ ਰਖਾਉਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਉਹਦੇ ਵਿੱਚ ਜਿਹੜਾ ਬਿਮਾਰ ਜਿਹੜਾ ਵਿਅਕਤੀ ਹੈ ਉਹਨੂੰ ਹੈਲਪ ਹੋ ਸਕੇ, ਉਹ ਗੁਰਬਾਣੀ ਸੁਣ ਸਕੇ, ਬੇਸਿਕ ਕਥਾ ਸੁਣ ਸਕੇ। ਸੋ ਇਹਨੂੰ ਅਸੀਂ ਵਰਲਡ ਲੈਵਲ 'ਤੇ ਕਰਾਂਗੇ। ਦੂਸਰੇ ਪਾਸੇ ਸਿਵਲ ਐਂਡ ਹਿਊਮਨ ਰਾਈਟਸ ਦੇ ਜਿਹੜੇ ਸਾਡੇ ਪ੍ਰਭ ਸਿੰਘ ਜੀ ਨੇ, ਉਹਨਾਂ ਨੇ ਕਾਫੀ ਸਾਨੂੰ ਇੱਕ ਡੀਟੇਲ ਦਿੱਤੀ। ਆਈ ਥਿੰਕ ਇਨਸਾਫ ਨਹੀਂ ਕਰ ਸਕੇ ਕਿਉਂਕਿ ਸਾਡੇ ਕੋਲ ਸਮਾਂ ਬਹੁਤ ਘੱਟ ਸੀ, ਪਰ ਤੁਸੀਂ ਸਾਡੇ ਨਾਲ ਜਿਹੜਾ ਹੈ ਖਾਸ ਕਰਕੇ ਯੂਰਪ ਦੇ ਆਧਾਰ 'ਤੇ, ਜੋ ਕਿ ਸਾਨੂੰ ਪਤਾ ਹੈ ਧਾਰਮਿਕ ਰਜਿਸਟ੍ਰੇਸ਼ਨ ਦਾ ਇੱਕ ਬਹੁਤ ਵੱਡਾ ਮਸਲਾ ਹੈ ਯੂਰਪ ਦੇ ਵਿੱਚ, ਜੋ ਕਿ ਕੇਵਲ ਹਾਲੇ ਤੱਕ ਆਸਟਰੀਆ ਵਿੱਚ ਹੋਇਆ, ਸਪੇਨ ਵਿੱਚ ਕੋਸ਼ਿਸ਼ਾਂ ਜਾਰੀ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣੀ ਇਸ ਐਡਵੋਕੇਸੀ ਨੂੰ ਐਕਸਟੈਂਡ ਕਰੀਏ ਤਾਂ ਕਿ ਉਹ ਯੂਰਪ ਚੈਪਟਰ ਦੇ ਵਿੱਚ ਜਿਹੜਾ ਕੰਮ ਕਰ ਸਕੇ। ਦੂਸਰੇ ਪਾਸੇ ਵਰਲਡ ਸਿੱਖ ਪਾਰਲੀਮੈਂਟ ਨੇ ਇੱਕ ਟਾਏ ਬਣਾਇਆ ਹੈ ਸਿੱਖਸ ਇਨ ਲਾਅ, ਜੋ ਕਿ ਅਸੀਂ ਜਾਣਦੇ ਹਾਂ ਪਹਿਲੀ ਸਿੱਖ ਕੋਰਟ ਜਿਹੜੀ ਹੈ ਉਹ UK ਦੇ ਵਿੱਚ ਹੋਂਦ ਵਿੱਚ ਆਈ ਹੈ, ਜਿਹੜੇ ਕਿ ਡੋਮੈਸਟਿਕ ਜਿਹੜੇ ਮਸਲੇ ਨੇ ਉਹਨਾਂ ਨੂੰ ਐਡਰੈਸ ਕਰੇਗੀ, ਤਾਂ ਕਿ ਬਹੁਤ ਘੱਟ ਖਰਚੇ ਵਿੱਚ ਸਾਡੇ ਲੋਕ ਡਿਸਪਿਊਟ ਆਪਣੇ ਧਾਰਮਿਕ ਐਂਗਲ ਤੋਂ ਵੀ ਸੁਲਝਾ ਸਕਣ ਔਰ ਉਹ ਲੀਗਲੀ ਵੀ ਬਾਈਂਡਿੰਗ ਹੋਣ। ਸੋ ਉਹੀ ਸਾਡਾ ਕੋਸ਼ਿਸ਼ ਇਹ ਹੈ ਕਿ ਅਸੀਂ ਬਾਕੀ ਮੁਲਕਾਂ ਦੇ ਵਿੱਚ ਵੀ ਸਿੱਖਸ ਇਨ ਲਾਅ ਦੇ ਨਾਲ ਜਿਹੜਾ ਉਹ ਸਾਧ ਕੇ ਸੰਪਰਕ ਅਤੇ ਬਾਕੀ ਜਗ੍ਹਾਵਾਂ 'ਤੇ ਵੀ ਜਿਹੜਾ ਉਹ ਸਿੱਖ ਕੋਰਟ ਜਿਹੜੀ ਹੈ ਉਹ ਜਿਹੜੀ ਅਸੀਂ ਕਰ ਸਕੀਏ। ਸੋ ਇਸ ਤੋਂ ਬਾਅਦ ਮੇਰੇ ਕੋਲ ਕੁਛ ਇੱਕ ਕਾਉਂਸਲਾਂ ਦੇ ਜਿਹੜੇ ਹੋਰ ਵਿਅਕਤੀ ਨੇ ਅਤੇ ਰੀਜਨਲ ਅਪਡੇਟਸ ਜਿਹੜੀਆਂ ਨੇ ਉਹ ਮੇਰੇ ਕੋਲ ਆਈਆਂ ਨੇ। ਸੋ ਮੈਂ ਸਿਮਰਨਜੋਤ ਸਿੰਘ ਜੀ, ਜੋ ਕਿ ਸਾਡੇ ਕੋਲ ਕੈਨੇਡਾ ਤੋਂ ਮੌਜੂਦ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ 5 ਮਿੰਟ ਵਾਸਤੇ ਕੈਨੇਡਾ ਦੇ ਰੀਜਨ ਤੋਂ ਆਪਣੇ ਆਪ ਦੀ ਰਿਪਰੈਜ਼ੈਂਟੇਸ਼ਨ ਵੀ ਕਰਨ ਅਤੇ ਨਾਲ ਹੀ ਨਾਲ ਕੈਨੇਡਾ ਤੋਂ ਸਾਨੂੰ ਅਪਡੇਟ ਵੀ ਦੇਣ। ਉਸ ਤੋਂ ਬਾਅਦ ਮੈਂ ਜਿਹੜਾ ਬੇਨਤੀ ਕਰਦਾ ਵੀ ਆਸਟ੍ਰੇਲੀਆ ਤੋਂ ਜਿਹੜੇ ਸਾਡੇ ਰੈਪ ਨੇ ਉਹ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨਰੇਬਲ ਸਪੀਕਰ ਸਾਹਿਬ ਅਤੇ ਵੱਖ-ਵੱਖ ਮੁਲਕਾਂ ਤੋਂ ਆਏ ਸਮੂਹ ਡੈਲੀਗੇਟਸ, ਸਾਡੇ ਗੈਸਟ ਸਭ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦੇ ਨਾਲ ਜੋ ਕੈਨੇਡਾ ਰੀਜਨ ਦੇ ਵਿੱਚ ਸਾਡੀ ਟੀਮ ਨੇ ਜਿਹੜਾ ਕੰਮ ਕੀਤਾ ਹੈ, ਵਰਲਡ ਸਿੱਖ ਪਾਰਲੀਮੈਂਟ ਦੇ ਬੈਨਰ ਹੇਠ ਜਿਹੜੇ ਵੱਖ-ਵੱਖ ਕਾਰਜ ਉਲੀਕੇ ਗਏ, ਜਿਹੜਾ ਵਰਲਡ ਸਿੱਖ ਪਾਰਲੀਮੈਂਟ ਦਾ ਵਿਜ਼ਨ ਆ ਉਹਨੂੰ ਨਾਲ ਲੈ ਕੇ ਚੱਲਦੇ ਹਾਂ, ਉਹਦੇ ਬਾਰੇ ਆਪ ਜੀ ਦੇ ਨਾਲ ਸਾਂਝ ਪਾਵਾਂਗਾ। ਵਰਲਡ ਸਿੱਖ ਪਾਰਲੀਮੈਂਟ ਦਾ ਇੱਕ ਵਿਜ਼ਨ ਆ ਲਿਟਰੇਸੀ ਦਾ, ਜਿਹਦੇ ਅਧੀਨ ਐਜੂਕੇਸ਼ਨ ਕਾਉਂਸਲ ਤੋਂ ਭਾਈ ਜਗਜੀਤ ਸਿੰਘ ਹੋਰਾਂ ਨੇ ਬੜੀ ਡਿਟੇਲ ਦੇ ਵਿੱਚ ਦੱਸਿਆ ਕਿੱਦਾਂ ਪ੍ਰੋਜੈਕਟ ਚੱਲ ਰਹੇ ਨੇ। ਲਿਟਰੇਸੀ ਦੇ ਨਾਲ ਨਾਲ ਸਾਡਾ ਇੱਕ ਵਿਜ਼ਨ ਹੈ ਲਿਬਰੇਸੀ ਦਾ। ਹੁਣ ਇਹ ਦੋਨੋਂ ਵਿਜ਼ਨ ਕਿਉਂ ਜ਼ਰੂਰੀ ਹੈ?
ਲਿਟਰੇਸੀ ਦੇ ਵਿੱਚੋਂ ਐਜੂਕੇਸ਼ਨ ਦੇ ਜ਼ਰੀਏ ਲੀਡਰਸ਼ਿਪ ਕ੍ਰੀਏਟ ਹੋਣੀ ਆ ਆਉਣ ਵਾਲੇ ਸਮੇਂ ਲਈ। ਉਹ ਲੀਡਰਸ਼ਿਪ ਨੇ ਆਉਣ ਵਾਲੇ ਸਮੇਂ ਦੇ ਵਿੱਚ ਪਾਲਿਸੀਆਂ ਦੇ ਘਾੜੇ ਬਣਨਾ ਹੈ। ਇਹਨਾਂ ਮੁਲਕਾਂ ਦੇ ਵਿੱਚ ਵੀ ਜਿਹੜੀਆਂ ਪਾਲਿਸੀਆਂ ਘੜੀਆਂ ਜਾਣੀਆਂ ਆ ਉਹਦੇ ਵਿੱਚ ਇੱਕ ਅਹਿਮ ਰੋਲ ਨਿਭਾਉਣਾ ਆ। ਲਿਬਰੇਸੀ ਦੇ ਵਿੱਚ ਸੈਲਫ ਡਿਟਰਮੀਨੇਸ਼ਨ ਅਤੇ ਇੱਕ ਵਿਜ਼ਨ ਜਿਹੜੀ ਅਸੀਂ ਅੱਗੇ ਉਹ ਲੀਡਰਸ ਜਿਹੜੇ ਅੱਗੋਂ ਜਿਨ੍ਹਾਂ ਨੇ ਪਾਲਿਸੀਆਂ ਘੜਨੀਆਂ ਆ ਉਹਨਾਂ ਦੇ ਜ਼ਿਹਨ ਦੇ ਵਿੱਚ ਪਾਉਣੀ ਆ। ਉਸ ਵਿਜ਼ਨ ਦੇ ਨਾਲ ਹੀ ਜਿਹੜਾ ਆ ਪੰਥ ਦਾ ਕਿਸੇ ਵੀ ਤਰੀਕੇ ਦਾ ਕੋਈ ਭਲਾ ਹੋ ਸਕਦਾ ਆ। ਇਹਦੇ ਅਧੀਨ ਜਿਵੇਂ ਭਾਈ ਸਾਹਿਬ ਨੇ ਦੱਸਿਆ ਸਿੱਖ ਪੈਰੈਂਟਿੰਗ ਕੋਰਸ ਜਿਹੜਾ ਕਿ ਬਰੈਂਪਟਨ, ਸਰੀ, ਆਟਵਾ ਅਤੇ ਵਿੰਡਜ਼ਰ ਦੇ ਵਿੱਚ ਹੋਇਆ, ਜਿਹਦੇ ਵਿੱਚ ਪੇਰੈਂਟਸ ਦੇ ਨਾਲ ਨਾਲ ਅਸੀਂ ਫਿਊਚਰ ਪੇਰੈਂਟਸ ਨੂੰ ਵੀ ਟਾਰਗੇਟ ਕੀਤਾ, ਜਿਸ ਦੇ ਅਧੀਨ ਵਿੰਡਜ਼ਰ ਦੇ ਵਿੱਚ ਜਿਹੜਾ ਆ ਪੇਰੈਂਟਿੰਗ ਕੋਰਸ ਉਹ ਯੂਨੀਵਰਸਿਟੀ 'ਚ ਰੱਖਿਆ ਗਿਆ ਕਿ ਤਾਂ ਕਿ ਵੱਧ ਤੋਂ ਵੱਧ ਯੂਥ ਨੂੰ ਵੀ ਨਾਲ ਜੋੜ ਕੇ ਰੱਖਿਆ ਜਾ ਸਕੇ ਜਿਨ੍ਹਾਂ ਨੇ ਫਿਊਚਰ ਦੇ ਵਿੱਚ ਅੱਗੇ ਪੇਰੈਂਟਸ ਬਣਨਾ ਆ। ਪੇਰੈਂਟਿੰਗ ਕੋਰਸ ਦੇ ਵਿੱਚ ਭਾਈ ਸਾਹਿਬ ਨੇ ਇੱਕ ਬਹੁਤ ਵਧੀਆ ਪੱਖ ਇਹ ਵੀ ਰੱਖਿਆ ਹੋਇਆ ਕਿ ਸਟਰੋਂਗ ਫੈਮਿਲੀ ਯੂਨਿਟਸ ਕਿੱਦਾਂ ਕ੍ਰੀਏਟ ਕਰਨੇ ਆ, ਜਿਹੜੀ ਆਪਸੀ ਦੋਵਾਂ ਜੀਆਂ ਦੀ ਜਿਹੜੀ ਸਾਂਝ ਆ। ਜਿਵੇਂ ਗੁਰੂ ਸਾਹਿਬ ਦਾ ਹੁਕਮ ਹੈ ਧਨ ਪਿਰਸੇ ਨਾ ਆਖੀਏ ਬਹਿਣ ਜੋ ਇਕੱਠੇ ਹੋਏ, ਇੱਕ ਦੋ ਮੂਰਤ ਇੱਕ ਜੋਤ ਦੋ ਮੂਰਤੀ, ਇੱਕ ਜੋਤ ਦੋ ਮੂਰਤੀ ਧਨ ਪਿਰ ਕਹੀਏ ਸੋਏ, ਕਿ ਉਹ ਦੋਵੇਂ ਇਸ ਤਰੀਕੇ ਦਾ ਇੱਕ ਰਿਸ਼ਤਾ ਆਪਸ ਦੇ ਵਿੱਚ ਲੈ ਕੇ ਚੱਲਣ। ਜੋ ਇੱਕ ਵੈਸਟ ਦੀ ਪ੍ਰੋਬਲਮ ਸਾਡੇ ਵਿੱਚ ਵੜ ਗਈ ਕਿ ਅੱਜ ਡਿਵੋਰਸ ਰੇਟ ਬਹੁਤ ਵੱਧਦਾ ਜਾ ਰਿਹਾ ਹੈ, ਇਹ ਉਸ ਚੀਜ਼ ਨੂੰ ਵੀ ਜਿਹੜਾ ਐਜੂਕੇਸ਼ਨ ਕੈਂਪੇਨ ਆ ਉਹਨੂੰ ਵੀ ਹੱਲ ਪਾਉਂਦਾ ਹੈ। ਫਿਰ ਯੂਥ ਨੂੰ ਹੋਰ ਆਪਣੇ ਜਾਗਰੂਕ ਕਰਨ ਲਈ ਪਾਤਸ਼ਾਹੀ ਦਾਵਾ ਉਹਦੇ 'ਤੇ ਸੈਮੀਨਾਰ ਰੱਖਿਆ ਗਿਆ ਜੋ ਕਿ 1984 ਦੇ ਵਿੱਚ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਜਿਹੜੀ ਪੰਜਾਬ ਅਤੇ ਹਿੰਦ ਹਕੂਮਤ ਦੀ ਜੰਗ ਹੋਈ ਉਹਦੀ 40ਵੀਂ ਵਰ੍ਹੇਗੰਢ ਮਨਾਉਂਦਿਆਂ ਇੱਕ ਇਹ ਐਜੂਕੇਸ਼ਨਲ ਸੈਮੀਨਾਰ ਰੱਖਿਆ ਗਿਆ। ਫਿਰ ਜਦੋਂ ਸਾਨੂੰ ਪਤਾ ਲੱਗਿਆ ਕਿ ਦਲ ਖਾਲਸਾ ਦੇ ਮੌਜੂਦਾ ਮੁਖੀ ਭਾਈ ਪਰਮਜੀਤ ਸਿੰਘ ਮੰਡ ਉਹ ਕੈਨੇਡਾ ਵਿੱਚ ਪਹੁੰਚੇ ਹਨ ਅਤੇ ਅਸੀਂ ਉਹਨਾਂ ਨੂੰ ਅਪਰੋਚ ਕਰਕੇ ਵਰਲਡ ਸਿੱਖ ਪਾਰਲੀਮੈਂਟ ਦਾ ਜੋ ਉਦੇਸ਼ ਹੈ ਕਿ ਜਿੰਨੀਆਂ ਪੰਥਕ ਜਥੇਬੰਦੀਆਂ ਜਿਨ੍ਹਾਂ ਨੂੰ ਅਸੀਂ ਆਇਡੈਂਟੀਫਾਈ ਕਰੀਏ ਕਿ ਜਿਹੜੇ ਪੰਥਕ ਹਿੱਤਾਂ ਲਈ ਲਗਾਤਾਰ ਕਾਰਜਸ਼ੀਲ ਹਨ ਉਹਨਾਂ ਦੇ ਨਾਲ ਇੱਕ ਚੰਗੀ ਸਾਂਝ ਬਣਾਈ ਜਾ ਸਕੇ। ਅਸੀਂ ਉਹਨਾਂ ਦੇ ਨਾਲ ਸਾਂਝ ਬਣਾਉਂਦੇ ਹੋਏ ਉਹਨਾਂ ਦੇ ਨਾਲ ਇੱਕ ਵਧੀਆ ਕੋਲੈਬੋਰੇਸ਼ਨ ਐਸਟੈਬਲਿਸ਼ ਕੀਤੀ ਅਤੇ ਵਿੰਡਸਰ ਦੇ ਵਿੱਚ ਸੰਘਰਸ਼ ਦੇ 40 ਸਾਲ ਇਹ ਇੱਕ ਟੌਪਿਕ ਰੱਖ ਕੇ ਭਾਈ ਪਰਮਜੀਤ ਸਿੰਘ ਮੰਡ ਨੂੰ ਇੱਕ ਬੁਲਾਰੇ ਦੇ ਤੌਰ 'ਤੇ ਉੱਥੇ ਬੁਲਾ ਕੇ ਸੈਮੀਨਾਰ ਉਲੀਕਿਆ ਗਿਆ। ਉਸ ਤੋਂ ਬਾਅਦ ਜਿਵੇਂ ਆਟਵਾ ਦੇ ਵਿੱਚ ਸਿੱਖ ਪੈਰੈਂਟਿੰਗ ਕੋਰਸ ਹੋਇਆ ਅਤੇ ਭਾਈ ਸਾਹਿਬ ਤੋਂ ਭਾਈ ਜਗਜੀਤ ਸਿੰਘ ਹੋਰਾਂ ਤੋਂ ਸੇਧ ਲੈ ਕੇ ਉੱਥੇ ਖਾਲਸਾ ਕੈਂਪਸ ਦੀ ਸ਼ੁਰੂਆਤ ਹੋਈ, ਜਿਹਦੇ ਵਿੱਚ ਛੋਟੇ ਬੱਚਿਆਂ ਨੂੰ ਜਿਹੜੇ 5 ਸਾਲ ਤੋਂ ਲੈ ਕੇ 10-11 ਸਾਲ ਜਾਂ ਟੀਨੇਜਰਸ ਵੀ ਜਿਹੜੇ ਆ ਉਹਨਾਂ ਨੂੰ ਨਾਲ ਇੰਗੇਜ ਕਰਕੇ ਵੱਖ-ਵੱਖ ਐਕਟੀਵਿਟੀਜ਼ ਕਰਾਈਆਂ ਜਾਂਦੀਆਂ ਤਾਂ ਕਿ ਉਹਨਾਂ ਨੂੰ ਗੁਰਮਤ ਦੇ ਨਾਲ ਜੋੜ ਕੇ ਰੱਖਿਆ ਜਾ ਸਕੇ ਅਤੇ ਵੈਸਟ ਦੇ ਪ੍ਰਭਾਵ ਤੋਂ ਬਚਾਇਆ ਜਾ ਸਕੇ। ਇਸ ਤਰੀਕੇ ਦੇ ਨਾਲ ਵੱਖ-ਵੱਖ ਜਿਹੜੇ ਹੋਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਜੈਕਟ ਲੀਕ ਰਹੇ ਹਾਂ। ਵਿੰਡਸਰ ਦੇ ਵਿੱਚ 2 ਪ੍ਰੋਜੈਕਟ ਆਉਣ ਵਾਲੇ ਸਮੇਂ ਦੇ ਸਾਡੇ ਇੱਕ ਹੈਗਾ ਜੀ ਮੈਂਟਲ ਹੈਲਥ 'ਤੇ ਅਤੇ ਇੱਕ ਫਿਜ਼ੀਕਲ ਫਿਟਨੈਸ 'ਤੇ ਅਤੇ ਯੂਥ ਐਮਪਾਵਰਮੈਂਟ 'ਤੇ। ਇਹ 2 ਪ੍ਰੋਜੈਕਟ ਸਾਡੇ ਆਉਣ ਵਾਲੇ ਸਮੇਂ ਦੇ ਜਿਹੜੇ ਅਸੀਂ ਉਲੀਕਦੇ ਪਏ ਹਾਂ ਅਤੇ ਇੰਨਾ ਕੁ ਸਮਾਂ ਲੈਂਦੇ ਹੋਏ ਮੈਂ ਆਪ ਜੀ ਤੋਂ ਖਿਮਾ ਦਾ ਜਾ ਚੁੱਕਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਪੀਕਰਾਂ ਦਾ ਬਹੁਤ-ਬਹੁਤ ਦਿਲੋਂ ਧੰਨਵਾਦ ਹੈ ਜੀ। ਅਤੇ ਜਿਸ ਤਰ੍ਹਾਂ ਕਿ ਅਸੀਂ ਕਾਊਂਸਲ ਦੀ ਅਪਡੇਟ ਦੱਸ ਰਹੇ ਸੀ ਪਹਿਲੇ, ਸਾਡੇ ਕੋਲ ਭਗਵੀਰ ਸਿੰਘ ਜੀ ਆ ਗਏ ਨੇ ਵੈਲਫੇਅਰ ਕਾਊਂਸਲ ਤੋਂ, ਬਟ ਉਹ ਥੋੜ੍ਹੀ ਜਿਹੀ ਲੈਪਟਾਪ ਵਗੈਰਾ ਸੈੱਟ ਕਰ ਰਹੇ ਨੇ। ਇੰਟਰਮ ਮਨਪ੍ਰੀਤ ਜੀ ਨੇ ਦੱਸਿਆ ਕਿ ਵੀ ਜਿਸ ਤਰ੍ਹਾਂ ਰੀਜਨਲ ਅਪਡੇਟਸ ਕੁਝ ਰਹਿ ਗਈਆਂ ਸੀ, ਜਿਸ ਤਰ੍ਹਾਂ ਹੁਣ ਤੁਹਾਨੂੰ ਕੈਨੇਡਾ ਦੀ ਰੀਜਨਲ ਅਪਡੇਟ ਸਾਨੂੰ ਮਿਲੀ ਹੈ, ਆਸਟ੍ਰੇਲੀਆ ਤੋਂ ਜਿਹੜੇ ਆਪਣੇ ਗੁਰਿੰਦਰ ਸਿੰਘ ਜੀ ਨੇ ਉਹ ਆ ਕੇ ਅਪਡੇਟ ਦੇਣਗੇ। ਅਤੇ ਉਸ ਤੋਂ ਬਾਅਦ ਮੈਂ ਰਿਕੁਐਸਟ ਕਰਾਂਗਾ ਭਗਵੀਰ ਸਿੰਘ ਜੀ ਨੂੰ ਆ ਕੇ ਇੱਥੇ ਆ ਕੇ ਲਾਗੇ ਆ ਕੇ ਬੈਠ ਜਾਣ ਤਾਂ ਕਿ ਆਪਣਾ ਲੈਪਟਾਪ ਸੈੱਟ ਕਰ ਲੈਣ। ਅਤੇ ਭਾਈ ਸਾਹਿਬ ਗੁਰਵਿੰਦਰ ਸਿੰਘ ਜੀ ਤੁਸੀਂ ਫਰੋਮ ਆਸਟ੍ਰੇਲੀਆ ਸਿਡਨੀ ਮੈਲਬਰਨ ਤੋਂ ਨੇ ਅਤੇ ਆ ਕੇ ਇਨ ਡੀਟੇਲ ਦੱਸਣਗੇ ਜਿਹੜੀਆਂ ਲੋਕਲ ਆਸਟ੍ਰੇਲੀਆ ਦੀਆਂ ਅਪਡੇਟਸ ਆਈਆਂ ਨੇ। ਵਰਲਡ ਸਿੱਖ ਪਾਰਲੀਮੈਂਟ ਦੇ ਇਸ 5ਵੇਂ ਸਾਲਾਨਾ ਇਜਲਾਸ ਦੇ ਵਿੱਚ ਸ਼ਮੂਲੀਅਤ ਕਰ ਰਹੇ ਸਾਰੇ ਮੈਂਬਰਾਂ ਨੂੰ, ਸਪੀਕਰ ਸਾਹਿਬ, ਸਾਡੀ ਜਿਹੜੀ ਐਡਵਾਈਜ਼ਰੀ ਕਮੇਟੀ ਹੈਗੀ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਟ੍ਰੇਲੀਆ ਦੇ ਵਿੱਚ ਜੋ ਵਰਲਡ ਸਿੱਖ ਪਾਰਲੀਮੈਂਟ ਆ ਜਾਂ ਉਹਨਾਂ ਜਿਹੜੀ ਕਾਉਂਸਲਸ ਨੇ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਸਾਡੇ ਨਾਲ ਐਸੋਸੀਏਟਸ ਕਰਦੀਆਂ ਨੇ, ਪਿਛਲੇ ਸਾਲ ਨਹੀਂ ਉਹਦੇ ਨਾਲ ਲਗਾਤਾਰ ਜਿਹੜੇ ਕਈ ਤਰ੍ਹਾਂ ਦੇ ਜਿਹੜੇ ਕੰਮ ਉਹ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚ ਅਗਰ ਕਹੀਏ ਵੈਲਫੇਅਰ ਕਾਉਂਸਲਸ, ਤਾਂ ਜਿਹਦੇ ਵਿੱਚ ਜਿਹੜੀਆਂ ਸਾਡੇ ਨਾਲ ਆਰਗੇਨਾਈਜੇਸ਼ਨ ਐਸੋਸੀਏਟਡ ਨੇ ਉਹ ਲਗਾਤਾਰ ਜਿਹੜੀਆਂ ਵੀ ਸਾਨੂੰ ਜਾਂ ਸਾਡੀ ਜਿਹੜੀ ਕਮਿਊਨਿਟੀ ਆ ਉਹਨਾਂ ਨੂੰ ਕਿਰਪਾਨ ਨੂੰ ਲੈ ਕੇ, ਦਸਤਾਰ ਨੂੰ ਲੈ ਕੇ ਜਿਹੜੇ ਕੋਈ ਇਸ਼ੂਜ਼ ਹੁੰਦੇ ਨੇ ਉਹਨਾਂ ਨੂੰ ਐਡਰੈਸ ਕਰਦੇ ਨੇ। ਤਾਂ ਉਹਦੇ ਵਿੱਚ ਜਿਹੜਾ ਅਪਰੋਚ ਜਿਹੜੀ ਰੱਖੀ ਗਈ ਹੈ ਉਹ ਹੈ ਕਿ ਲੋਕਲ ਬੇਸਡ ਅਪਰੋਚ। ਫੋਰ ਐਗਜ਼ਾਮਪਲ ਕਿ ਜਿਹੜੀਆਂ ਸਾਡੀਆਂ ਲੋਕਲ ਕਾਉਂਸਲਸ ਨੇ ਉਹਨਾਂ ਦੇ ਨਾਲ ਅਸੀਂ ਜ਼ਿਆਦਾ ਕੰਮ ਕਰਦੇ ਹਾਂ। ਹਰੇਕ ਸ਼ਹਿਰ ਦੇ ਵਿੱਚ, ਸਿਡਨੀ ਦੇ ਵਿੱਚ ਸਾਡੇ ਵੀਰ ਹੈਗੇ ਨੇ ਜਿਹੜੇ ਲੋਕਲ ਕਾਉਂਸਲਸ ਵਿੱਚ ਕੰਮ ਕਰਦੇ ਆ, ਜਿਹੜੇ ਉਹਨਾਂ ਦੇ ਇਸ਼ੂਜ਼ ਹੁੰਦੇ ਨੇ ਉਹਨਾਂ ਨੂੰ ਉੱਥੇ ਐਡਰੈਸ ਕੀਤੇ ਜਾਂਦੇ ਆ। ਪਲੱਸ ਮੈਲਬਨ ਦੇ ਵਿੱਚ, ਕਿਉਂਕਿ ਸਿਡਨੀ ਦੇ ਵਿੱਚ ਅਗਰ ਤੁਸੀਂ ਦੇਖਿਆ ਹੋਵੇ ਕਿ ਇਸ਼ੂ ਆਇਆ ਸੀਗਾ ਕਿਰਪਾਨ ਦਾ, ਕਾਫੀ ਵਾਇਰਲ ਹੋਇਆ ਸੀਗਾ, ਜਿਹਦੇ ਵਿੱਚ ਇੱਕ ਬੱਚੇ ਨੇ ਕਿਰਪਾਨ ਦੀ ਵਰਤੋਂ ਜਿਹੜੀ ਆ ਸਕੂਲ ਦੇ ਵਿੱਚ ਕਰ ਲਈ ਸੀਗੀ, ਤਾਂ ਜਿਹਦੇ ਕਰਕੇ ਇਮੀਡੀਏਟਲੀ ਜਿਹੜੇ ਸਟੇਟ ਸਕੂਲਸ ਨੇ ਉਹਦੇ ਵਿੱਚ ਉਹਨਾਂ ਨੇ ਕੁਛ ਬੈਨ ਵੀ ਲਾਇਆ, ਤਾਂ ਬਟ ਕੋਈ ਅਤੇ ਉਹਨੂੰ ਰਿਵਿਊ ਕੀਤਾ ਸੀਗਾ। ਅਤੇ ਜਿਹਦੇ ਵਿੱਚ ਭਾਈ ਸ਼ਾਮ ਸਿੰਘ ਜੀ ਜੋ ਕੋਆਰਡੀਨੇਟਰ ਨੇ ਉੱਥੋਂ, ਉਹਨਾਂ ਨੇ ਉੱਥੇ ਲੋਕਲ ਗੁਰਦੁਆਰਿਆਂ ਨਾਲ ਰਲ ਕੇ ਸਾਰੇ ਦੇ ਨਾਲ ਸਹਿਯੋਗ ਦੇ ਨਾਲ ਉਹ ਜਿਹੜਾ ਇਸ਼ੂ ਸੀਗਾ ਉਹਨੂੰ ਸੋਲਵ ਕਰਨ ਦੇ ਵਿੱਚ ਜਿਹੜੀ ਮੇਨ ਭੂਮਿਕਾ ਨਿਭਾਈ। ਤਾਂ ਕੁਛ ਮਹੀਨਿਆਂ ਬਾਅਦ, ਬੜੀ ਕੋਸ਼ਿਸ਼ਾਂ ਤੋਂ ਬਾਅਦ ਉਹ ਜਿਹੜਾ ਇਸ਼ੂ ਸੋਲਵ ਹੋਇਆ। ਔਰ ਇੱਦਾਂ ਦੇ ਇਸ਼ੂਜ਼ ਸਾਡੇ ਤਕਰੀਬਨ ਆਉਂਦੇ ਰਹਿੰਦੇ ਨੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ। ਤਾਂ ਉਹਨੂੰ ਲੈ ਕੇ ਜਿਹੜੇ ਇੱਕ ਅਸੀਂ ਐਜੂਕੇਸ਼ਨ ਪ੍ਰੋਜੈਕਟਸ ਜਿਹੜੇ ਨੇ ਉਹ ਵੀ ਅਸੀਂ ਗੁਰੂ ਘਰਾਂ ਦੇ ਵਿੱਚ ਕਰਦੇ ਹਾਂ, ਕਮਿਊਨਿਟੀ ਸੈਂਟਰਸ ਦੇ ਵਿੱਚ ਕਰਦੇ ਹਾਂ, ਜਿੱਥੇ ਲੋਕਾਂ ਨੂੰ ਜਿਹੜੇ ਉਹਨਾਂ ਦੇ ਹੱਕ ਨੇ, ਯਾਨੀ ਕਿ ਕਿਰਪਾਨ ਪਾਉਣ ਦੇ, ਆਪਣੇ ਕਕਾਰਾਂ ਦੇ ਜਿਹੜੇ ਹੱਕ ਨੇ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਕਿਉਂਕਿ ਮੇਨ ਚੀਜ਼ ਹੁੰਦੀ ਹੈ ਕਿ ਜਿਹੜੇ ਅਸੀਂ ਮੁਲਕ 'ਚ ਰਹਿੰਦੇ ਹਾਂ ਨਾ, ਸਾਨੂੰ ਪਹਿਲਾਂ ਉਹਦੀ ਬੇਸਿਕ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ ਆਪਣੇ ਰਾਈਟਸ ਦੀ। ਤਾਂ ਪਲੱਸ ਇੱਦਾਂ ਦੇ ਜਿਹੜੇ ਕੁਛ ਇਸ਼ੂ ਸਾਨੂੰ ਪਿੱਛੇ ਦਸਤਾਰ ਨੂੰ ਲੈ ਕੇ ਆਏ ਸੀ, ਜਿਹਦੇ ਵਿੱਚ ਯੂਨਾਈਟਿਡ ਸਿੱਖ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ। ਤਾਂ ਇਹਨਾਂ ਜਿਹੜੀ ਯੂਨਾਈਟਿਡ ਸਿੱਖ ਦੀ ਲੋਕਲ ਟੀਮ ਹੈਗੀ ਆਸਟ੍ਰੇਲੀਆ ਦੇ ਵਿੱਚ, ਤਾਂ ਉੱਥੇ ਵੀ ਸਕੂਲ ਦੇ ਵਿੱਚ ਇੱਕ ਬੱਚੇ ਦੀ ਦਸਤਾਰ ਦਾ ਇਸ਼ੂ ਆਇਆ ਸੀਗਾ, ਅਤੇ ਜਿਹਦੇ ਵਿੱਚ ਉਹ ਟੀਮ ਨੇ ਸਪੋਰਟ ਕਰਕੇ ਇੱਕ ਲੀਗਲ ਤਰੀਕੇ ਦੇ ਨਾਲ ਜਿਹੜਾ ਮੈਟਰ ਹੈ ਸੋਲਵ ਕੀਤਾ। ਸੋ ਡੈਫੀਨੇਟਲੀ ਉਹਦੇ ਸਾਰਿਆਂ ਦੇ ਵਿੱਚ ਵਰਲਡ ਸਿੱਖ ਪਾਰਲੀਮੈਂਟ ਦੀ ਸ਼ਮੂਲੀਅਤ ਹੁੰਦੀ ਹੈ, ਕਿਉਂਕਿ ਇਹ ਸਾਰੀਆਂ ਜਿੰਨੀਆਂ ਆਰਗੇਨਾਈਜੇਸ਼ਨਾਂ ਨੇ ਇਹ ਪਾਰਟ ਨੇ ਵਰਲਡ ਸਿੱਖ ਪਾਰਲੀਮੈਂਟ ਦਾ। ਅਤੇ ਉਹਦੇ ਨਾਲ ਲਾਸਟ ਈਅਰ ਅਸੀਂ ਇੱਕ ਸਿਡਨੀ ਦੇ ਵਿੱਚ ਕਾਨਫਰੰਸ ਕੀਤੀ ਸੀਗੀ ਆਲ ਓਵਰ ਆਸਟ੍ਰੇਲੀਆ ਦੇ ਗੁਰਦੁਆਰੇ, ਸੰਸਥਾਵਾਂ ਸਾਰਿਆਂ ਨੂੰ ਬੁਲਾਉਣ ਦੀ। ਇੱਕ ਕਾਫੀ ਕਾਮਯਾਬ ਕਾਨਫਰੰਸ ਰਹੀ ਸੀਗੀ, 2 ਦਿਨ ਦੀ ਉਹ ਕਾਨਫਰੰਸ ਸੀਗੀ। ਤਾਂ ਉਹਨੂੰ ਹੁਣ ਅਸੀਂ ਅੱਗੇ ਜਿਹੜਾ ਆ ਰੀਜਨਲ ਤੌਰ ਦੇ ਉੱਤੇ ਅੱਗੇ ਉਹਨੂੰ ਕੰਟੀਨਿਊ ਕਰੂੰਗਾ, ਜਿਹਦੇ ਵਿੱਚ ਕੁਝ ਹੋਰ ਲੋਕਲ ਜਿਹੜੀਆਂ ਆਰਗੇਨਾਈਜੇਸ਼ਨਾਂ ਸੀਗੀਆਂ ਉਹਨਾਂ ਦਾ ਵੀ ਗਠਨ ਕੀਤਾ ਗਿਆ, ਜਿਹਦੇ ਵਿੱਚ ਸਾਡੀ ਆਸਟ੍ਰੇਲੀਅਨ ਗੁਰਦੁਆਰਾ ਸਿੱਖ ਕਾਉਂਸਿਲ ਅਤੇ ਸਿੱਖਸ ਆਫ ਆਸਟ੍ਰੇਲੀਆ ਉਹਦਾ ਗਠਨ ਕੀਤਾ ਗਿਆ ਸੀਗਾ, ਜਿਹੜੀਆਂ ਆਪਣੀਆਂ ਸਟੇਟਸ ਦੇ ਵਿੱਚ ਉਹਨਾਂ ਦੀਆਂ ਟੀਮਾਂ ਬਣਾਈਆਂ ਗਈਆਂ, ਜਿਹੜੀਆਂ ਕੋਆਰਡੀਨੇਟ ਕਰਕੇ। ਉਹਦਾ ਮਕਸਦ ਇਹੀ ਸੀਗਾ ਕਿ ਸਾਰੇ ਜਿਹੜੇ ਸਿੱਖ ਨੇ ਆਸਟ੍ਰੇਲੀਆ ਪਰ, ਕਿਉਂਕਿ ਮੁਲਕ ਬਹੁਤ ਵੱਡਾ ਹੈ, ਸਾਡੇ 3 ਡਿਫਰੈਂਟ ਟਾਈਮ ਜ਼ੋਨਸ ਨੇ। ਇੱਕ ਜਗ੍ਹਾ ਤੋਂ ਅਗਰ ਵੈਸਟ ਤੋਂ ਲਾ ਕੇ ਈਸਟ ਨੂੰ ਲਾ ਲਈਏ 3 ਘੰਟੇ ਦਾ, 4 ਘੰਟੇ ਦਾ ਤਾਂ ਫਲਾਈਂਗ ਟਾਈਮ ਹੈ, 3 ਘੰਟੇ ਦਾ ਟਾਈਮ ਡਿਫਰੈਂਸ ਹੈਗਾ। ਤਾਂ ਉਹਦੇ ਕਰਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਵੀ ਆਉਂਦੀਆਂ ਨੇ, ਤਾਂ ਕਿਉਂਕਿ ਦੂਰ ਆ ਤਾਂ ਇੰਨੀ ਛੇਤੀ ਉਹਨਾਂ ਸਿੰਘਾਂ ਨਾਲ ਮੇਲ ਮਿਲਾਪ ਨਹੀਂ ਹੁੰਦਾ। ਬਟ ਇਸ ਕਰਕੇ ਸਾਨੂੰ ਉੱਥੇ ਲੋਕਲ ਜਿਹੜੀਆਂ ਆਰਗੇਨਾਈਜੇਸ਼ਨ ਉਹਨਾਂ ਨੇ ਕੋਆਰਡੀਨੇਟ ਕਰਨ ਦਾ ਜਿਹੜਾ ਮੌਕਾ ਆ, ਉਹ ਇੱਦਾਂ ਜਦੋਂ ਅਸੀਂ ਇੱਦਾਂ ਦੇ ਇਜਲਾਸ ਕਰਦੇ ਸਾਨੂੰ ਮਿਲ ਜਾਂਦਾ ਆ। ਤਾਂ ਜਿਹੜੇ ਲੋਕਲ ਗੁਰਦੁਆਰੇ ਨੇ ਉਹਨਾਂ ਦੇ ਨਾਲ ਵੀ ਜਿਹੜੇ ਕੋਆਰਡੀਨੇਸ਼ਨ ਹੈ ਉਹ ਅਸੀਂ ਕਰਦੇ ਹਾਂ। ਤਾਂ ਜਿਹੜਾ ਸਾਡਾ ਮੇਜਰ ਰਿਹਾ ਪਿਛਲੇ ਸਾਲਾਂ ਦੇ ਵਿੱਚ, ਉਹ ਸਾਡਾ ਲਾਸਟ ਈਅਰ ਦਾ ਜਿਹੜਾ ਇੱਕ ਕਨਵੈਨਸ਼ਨ ਅਸੀਂ ਕੀਤੀ ਸੀਗੀ, ਜਿਹਦੇ ਵਿੱਚ ਸਾਰੇ ਆਸਟ੍ਰੇਲੀਆ ਦੇ ਜਿਹੜੇ ਗੁਰਦੁਆਰੇ ਸੀਗੇ, ਸੰਸਥਾਵਾਂ ਸੀਗੀਆਂ, ਉਹਨਾਂ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ ਸੀ। ਔਰ ਬੜੀ ਕਾਮਯਾਬ ਜਿਹੜੀ ਉਹ ਕਨਵੈਨਸ਼ਨ ਸੀਗੀ ਸਿਡਨੀ ਦੇ ਵਿੱਚ 2 ਦਿਨ ਦੀ। ਤਾਂ ਉਹਨੂੰ ਅਸੀਂ ਹੁਣ ਅਗਲੇ ਸਾਲ ਜਿਹੜੇ ਆ ਅਰਲੀ ਨੈਕਸਟ ਈਅਰ ਆ, ਉਦੋਂ ਵੀ ਅਸੀਂ ਉਹਨੂੰ ਕੰਟੀਨਿਊ ਕਰਾਂਗੇ। ਤਾਂ ਉਹਦੇ ਨਾਲ ਵੈਲਫੇਅਰ ਦੇ ਜਿਹੜੇ ਹੋਰ ਪ੍ਰੋਜੈਕਟਸ ਨੇ ਉਹ ਵੀ ਚੱਲਦੇ ਨੇ, ਜਿਵੇਂ ਆਪਣੇ ਅਮਰੀਕਾ ਵਾਲੇ ਭਾਈ ਸਾਹਿਬ ਉਹਨਾਂ ਨੇ ਦੱਸਿਆ ਸੀ, ਮਸੀਹ ਹੋਣਾ ਨੇ ਕੋਵਿਡ ਦੇ ਦੌਰਾਨ। ਤਾਂ ਉਸ ਦੌਰਾਨ ਤਕਰੀਬਨ ਜਿਹੜੇ ਆਸਟ੍ਰੇਲੀਆ ਭਰ ਦੇ ਵਿੱਚ ਵੀ ਹਰ ਤਰ੍ਹਾਂ ਦੇ ਜਿਹੜੇ ਫੂਡ ਦੇ ਪ੍ਰੋਜੈਕਟਸ ਨੇ ਉਹ ਚੱਲੇ ਸੀਗੇ। ਤਾਂ ਉਹਨਾਂ ਦੀਆਂ ਕਾਫੀ ਖਬਰਾਂ ਵੀ ਆਈਆਂ ਸੀਗੀਆਂ, ਔਰ ਉਹਦੇ ਵਿੱਚ ਜਿਹੜੀ ਇਨਵੋਲਵਸ ਕਾਉਂਸਿਲ ਸੀਗੀਆਂ ਉਹ ਸਾਰੀਆਂ ਹੀ ਆਪਣੇ ਵਰਲਡ ਸਿੱਖ ਪਾਰਲੀਮੈਂਟ ਦੇ ਉਹਨਾਂ ਦੇ ਮੈਂਬਰਸ ਨੇ। ਤਾਂ ਉਹਨਾਂ ਨੇ ਵੱਧ ਚੜ੍ਹ ਕੇ ਉਹਦੇ ਵਿੱਚ ਪਾਇਆ, ਭਾਵੇਂ ਆਸਟ੍ਰੇਲੀਆ ਵਿੱਚ ਵਨ ਆਫ ਦਾ ਸਟ੍ਰਿਕਟਸ
ਸਭ ਤੋਂ ਸਖਤ ਜਿਹੜਾ ਲੋਕਡਾਊਨ ਲੱਗਾ ਸੀਗਾ, ਬਟ ਸਾਡੇ ਉੱਥੇ ਗੁਰੂ ਘਰਾਂ ਦੀ ਕਿਚਨ ਕਦੀ ਬੰਦ ਨਹੀਂ ਹੋਈ। ਘਰੋਂ ਭਾਵੇਂ ਅਸੀਂ 5 ਕਿਲੋਮੀਟਰ ਤੋਂ ਬਾਅਦ ਨਹੀਂ ਜਾ ਸਕਦੇ ਸੀਗੇ, ਬਟ ਜਿਹੜੇ ਸਿੱਖ ਸੀਗੇ ਉਹ ਆਪਣੀ ਸੇਵਾ ਵਿੱਚ ਲੱਗੇ ਹੋਏ ਸੀਗੇ। ਜਿਹੜੇ ਲੋਕ ਕੁਆਰੰਟੀਨ 'ਚ ਸੀਗੇ ਉਹਨਾਂ ਨੂੰ ਫੂਡ ਪ੍ਰੋਵਾਈਡ ਕਰਨ ਦੇ ਵਿੱਚ, ਔਰ ਉਹ ਵੀ ਜਿਹੜੇ ਜ਼ਿਆਦਾ ਪ੍ਰੋਜੈਕਟ ਸੀਗੇ ਉਹ ਲੋਕਲ ਕੌਂਸਲਸ ਅਤੇ ਸਟੇਟ ਗੌਰਮੈਂਟ ਦੇ ਨਾਲ ਰਲ ਕੇ ਸੀਗੇ, ਭਾਵੇਂ ਉਹ ਸਿਡਨੀ ਹੈ, ਮੈਲਬਨ ਹੈ, ਬ੍ਰਿਸਬਨ ਹੈ ਜਾਂ ਪਰਥ ਹੈ, ਕਿਉਂਕਿ ਜਾਂ ਆਪਣਾ ਸਾਊਥ ਆਸਟ੍ਰੇਲੀਆ। ਇਹ ਸਾਰੇ ਸ਼ਹਿਰਾਂ ਵਿੱਚ ਇਹ ਲੋਕਲ ਕੌਂਸਲ ਦੇ ਨਾਲ ਰਲ ਕੇ ਹੀ ਜਿਹੜੀ ਉੱਥੇ ਦੀਆਂ ਸੰਸਥਾਵਾਂ ਜਾਂ ਗੁਰੂ ਘਰ ਨੇ ਉਹਨਾਂ ਨੇ ਉਹ ਪ੍ਰੋਜੈਕਟਸ ਕੀਤੇ ਸੀਗੇ। ਤਾਂ ਹੁਣ ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਵਰਲਡ ਸਿੱਖ ਪਾਰਲੀਮੈਂਟ ਦੀ ਕਨਵੈਨਸ਼ਨ ਆ, ਐਨੂਅਲ ਕਨਵੈਨਸ਼ਨ, ਉਹ ਵੀ ਆਸਟ੍ਰੇਲੀਆ ਵਿੱਚ ਕੀਤੀ ਜਾਵੇ। ਉਹਦਾ ਜਿੱਦਾਂ ਸਾਨੂੰ ਵਰਲਡ ਸਿੱਖ ਪਾਰਲੀਮੈਂਟ ਦੇ ਕੋਆਰਡੀਨੇਟਰਸ ਹੁਕਮ ਕਰਨਗੇ ਅੱਗੇ, ਤਾਂ ਉਹਨਾਂ ਦੇ ਹੁਕਮਾਂ ਦੇ ਉੱਤੇ ਅਸੀਂ ਫੁੱਲ ਚੜਾਉਂਦੇ ਹੋਏ ਉਹ ਵੀ ਅੱਗੇ ਫਿਊਚਰ 'ਚ ਪਲਾਨ ਕਰਾਂਗੇ। ਤਾਂ ਅੱਗੇ ਜਿਹੜੀ ਥੋੜ੍ਹੀ ਜਿਹੀ ਅਸੀਂ ਜਿੱਥੇ ਵਰਕਆਊਟ ਕਰ ਰਹੇ ਹਾਂ ਉਹ ਥੋੜ੍ਹਾ ਜਿਹਾ ਇੱਕ ਮੇਨਲੀ ਮੈਂਬਰਸ ਦੀ ਕੋਆਰਡੀਨੇਸ਼ਨ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਕਿ ਕੰਮ ਹੋ ਰਿਹਾ ਆ, ਬਟ ਕੁਛ ਜਿਹੜਾ ਸਾਡਾ ਕੋਆਰਡੀਨੇਸ਼ਨ ਦਾ ਵਰਲਡ ਸਿੱਖ ਪਾਰਲੀਮੈਂਟ ਦੇ ਮੈਂਬਰਸ ਦਾ ਜਿਹੜਾ ਕੋਆਰਡੀਨੇਸ਼ਨ ਦਾ ਉਹਦੇ ਵਿੱਚ ਸਾਨੂੰ ਕੁਛ ਇਸ਼ੂ ਸਾਰੇ ਸੀਗੇ ਜਿਹਨੂੰ ਅਸੀਂ ਪਿਛਲੇ ਸਾਲ ਐਡਰੈਸ ਕੀਤਾ ਸੀਗਾ, ਔਰ ਇਹ ਕਨਵੈਨਸ਼ਨ ਜਿਹੜੀ ਹੋਈ ਸੀ ਉਹ ਕਾਮਯਾਬ ਹੋਈ ਸੀ ਕਿਉਂਕਿ ਉਹਦਾ ਹੀ ਇੱਕ ਹਿੱਸਾ ਸੀਗਾ। ਸੋ ਆਈ ਥਿੰਕ ਅਗਲੇ ਇੱਕ ਅੱਧੇ ਸਾਲ ਦੇ ਵਿੱਚ ਸਾਡਾ ਬਹੁਤ ਵਧੀਆ ਜਿਹੜਾ ਸਟਰਕਚਰ ਆ, ਜਿਹੜਾ ਇੱਕ ਬਣਨਾ ਵਰਲਡ ਸਿੱਖ ਪਾਰਲੀਮੈਂਟ ਆਸਟ੍ਰੇਲੀਆ ਦਾ, ਉਹ ਤਿਆਰ ਹੋ ਜਾਏਗਾ। ਤਾਂ ਜਿੱਦਾਂ ਵੀ ਬਾਕੀ ਸਾਨੂੰ ਸਹਿਯੋਗ ਚਾਹੀਦਾ ਆ, ਭਾਵੇਂ ਅਸੀਂ ਦੂਰ ਬੈਠੇ ਹਾਂ, ਔਰ ਜਦੋਂ ਵੀ ਅਸੀਂ ਗੱਲ ਕਰਦੇ ਹਾਂ ਉਹ ਸਾਰੇ ਕਹਿੰਦੇ ਤੁਸੀਂ ਦੂਰ ਬੜੇ ਬੈਠੇ ਹੋ, ਤਾਂ ਅਸੀਂ ਹਮੇਸ਼ਾ ਰਿਕੁਐਸਟ ਵੀ ਕਰਦੇ ਹਾਂ ਕਿ ਵੀ ਤੁਸੀਂ ਸਾਡੇ ਕੋਲ ਆਵੋ, ਕਿਉਂਕਿ ਇਹ ਚੀਜ਼ ਅਸੀਂ ਦੇਖਦੇ ਹਾਂ ਕਿ ਯੂਰਪ ਤੋਂ UK ਤੋਂ ਯੂਰਪ ਦੇ ਵਿੱਚ ਟਰੈਵਲ ਕਰ ਲੈਂਦੇ ਨੇ ਔਰ US ਟਰੈਵਲ ਕਰ ਲੈਂਦੇ ਨੇ ਨੇੜੇ ਹੋਣ ਕਰਕੇ, ਬਟ ਬਹੁਤੇ ਆਸਟ੍ਰੇਲੀਆ ਨਹੀਂ ਆਉਂਦੇ। ਬਟ ਉਹਨੂੰ ਹੀ ਅੱਗੇ ਤੋਰਦੇ ਹੋਏ ਇਸ ਸਾਲ ਨਵੰਬਰ ਦੇ ਵਿੱਚ ਭਾਈ ਜਗਜੀਤ ਸਿੰਘ ਜੀ ਹੋਣੀ ਜਿਹੜਾ ਆ ਐਜੂਕੇਸ਼ਨ ਕਾਉਂਸਲ ਦਾ ਪ੍ਰੋਜੈਕਟ ਪੇਰੈਂਟਿੰਗ ਉਹ ਲੈ ਕੇ ਆ ਰਹੇ ਨੇ। ਤਾਂ ਉਹ ਸਾਡੇ 2 ਸ਼ਹਿਰਾਂ ਦੇ ਵਿੱਚ ਮੈਲਬਨ ਅਤੇ ਬ੍ਰਿਸਬਨ ਦੇ ਵਿੱਚ ਹੋਏਗਾ। ਤਾਂ ਹਫਤੇ ਦਾ ਜਿਹੜਾ ਆ ਪ੍ਰੋਜੈਕਟ ਉਹ ਚੱਲੇਗਾ। ਸੋ ਉੱਥੋਂ ਸਾਨੂੰ ਉਮੀਦ ਹੈ ਕਿ ਹੋਰ ਜਿਹੜਾ ਬੂਸਟ ਹੈ ਉਹ ਲੱਗੇਗਾ। ਸੋ ਬੇਨਤੀ ਹੈ ਜੀ ਕਿ ਅਸੀਂ ਜਿਹੜੇ ਸਾਡੇ ਹੋਰ ਵੀ ਸਪੀਕਰਸ ਨੇ, ਤਾਂ ਭਾਵੇਂ ਡਾਕਟਰ ਸਾਹਿਬ ਹੋ ਗਏ ਸਪੀਕਰ ਸਾਹਿਬ, ਤਾਂ ਭਾਈ ਮਨਪ੍ਰੀਤ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਖਾਸ ਤੌਰ 'ਤੇ ਇਹਨਾਂ ਨੂੰ ਬੇਨਤੀ ਹੈ ਕਿ ਲਾਸਟ ਈਅਰ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ ਅਸੀਂ ਕਿ ਵੀ ਤੁਸੀਂ ਇੱਕ ਵਾਰ ਸਾਡੇ ਕੋਲ ਆਸਟ੍ਰੇਲੀਆ ਆਵੋ, ਕਿਉਂਕਿ ਗਰਾਊਂਡ ਵਰਕ ਕਰਨ ਦੀ ਲੋੜ ਹੈ। ਉਹਦਾ ਕਾਰਨ ਇਹ ਹੈ ਕਿ ਤੁਸੀਂ ਸਾਰਿਆਂ ਨੇ ਯੂਰਪ, UK ਅਤੇ ਇਹ ਸਾਰੇ ਮੁਲਕਾਂ 'ਚ ਕਾਫੀ ਟਰੈਵਲ ਕੀਤਾ ਹੈ, ਬਟ ਆਸਟ੍ਰੇਲੀਆ ਮੈਨੂੰ ਲੱਗਦਾ ਨਹੀਂ ਹਜੇ ਇਹਨਾਂ 'ਚ ਕੋਈ ਵੀ ਆਇਆ ਅਤੇ ਗਰਾਊਂਡ 'ਤੇ ਕੰਮ ਮੈਨੂੰ ਲੱਗਦਾ ਜਦੋਂ ਦੀ ਖਾਸ ਤੌਰ 'ਤੇ ਪਾਰਲੀਮੈਂਟ ਬਣੀ ਹੈ ਤਾਂ ਇੱਕ ਵਾਰ ਤੁਹਾਨੂੰ ਮੈਨੂੰ ਲੱਗਦਾ ਆਉਣਾ ਚਾਹੀਦਾ, ਤਾਂ ਕਿ ਸਾਨੂੰ ਵੀ ਬੂਸਟ ਮਿਲੇ ਅਤੇ ਜਿਹੜੇ ਉੱਥੇ ਲੋਕਲ ਮੈਂਬਰਸ ਨੇ ਉਹਨਾਂ ਵੀ ਬੂਸਟ ਮਿਲੇ, ਤਾਂ ਕਿ ਅਸੀਂ ਗਰਾਊਂਡ 'ਤੇ ਕੰਮ ਕਰ ਸਕੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਆਪ ਜੀ ਨੇ ਆਸਟ੍ਰੇਲੀਆ ਦੀ ਰੀਜਨਲ ਅਪਡੇਟ ਦੇ ਬਾਰੇ ਤੁਹਾਨੂੰ ਜਾਣਨਾ ਪਿਆ ਹੈਗਾ। ਆਪਣਾ ਭਾਈ ਸਾਹਿਬ ਨੇ ਜਿੱਦਾਂ ਬੜੀ ਚੰਗੀ ਤਰੀਕੇ ਨਾਲ ਦੱਸਿਆ ਕਿ ਸਾਡੇ ਜਿਹੜੇ ਐਕਟਿਵਿਸਟ ਨੇ ਜਾਂ ਲੀਡਰਸ਼ਿਪ ਜਿਹੜੀ ਹੈਗੀ ਹੈ ਉਹ ਜ਼ਰੂਰ ਇੱਕ ਵਾਰ ਪਹਿਲੇ ਆਸਟ੍ਰੇਲੀਆ ਜਾਣ ਔਰ ਉਹਨਾਂ ਦੀ ਹੈਲਪ ਕਰਨ ਕਿਸੇ ਤਰੀਕੇ ਨਾਲ, ਤਾਂ ਕਿ ਅਸੀਂ ਅਗਲਾ ਸੈਸ਼ਨ ਜਿਹੜਾ ਉੱਥੇ ਕਰ ਸਕੀਏ। ਇਹ ਗੱਲ ਤੁਸੀਂ ਪਹਿਲਾਂ ਵੀ ਮੇਰੇ ਖਿਆਲ ਫੋਨ ਕਾਲ 'ਤੇ ਕਾਫੀ ਬੰਦੇ ਨਾਲ ਸ਼ੇਅਰ ਕੀਤੀ ਸੀ। ਸੋ ਹੁਣ ਮੈਂ ਰਿਕੁਐਸਟ ਕਰਾਂਗਾ, ਸਾਡੇ ਕੋਲ ਕਾਫੀ ਸਾਰੇ ਸਪੀਕਰਸ ਹੈਗੇ ਨੇ, ਲਿਸਟ ਕਾਫੀ ਵੱਧਦੀ ਜਾ ਰਹੀ ਹੈ। ਮੈਂ ਡਾਕਟਰ ਤੇਜਪਾਲ ਸਿੰਘ, ਇਹ ਕੈਲੀਫੋਰਨੀਆ ਸਟਾਕਟਨ ਤੋਂ ਆਏ ਨੇ। ਇਹਨਾਂ ਦਾ ਵਿਸ਼ਾ ਹੈਗਾ ਐਜੂਕੇਸ਼ਨ ਐਂਡ ਹਾਊ ਟੂ get our Sikh struggle into the framework of other struggles. ਉਹਨਾਂ 'ਚ ਜਾ ਕੇ ਅਸੀਂ ਜਿਹੜੀ ਆਪਣੀ ਸਟਰਗਲ ਹੈ ਉਹ ਕਿਸ ਤਰ੍ਹਾਂ ਹਾਈਲਾਈਟ ਕਰੀਏ। I understand he's a PhD and he will take 5 minutes to discuss this in detail. Thank you. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਪੀਕਰ ਸਾਹਿਬ ਨੇ ਕਿਹਾ ਆ ਕਿ ਸਟਰਗਲ ਆਫ ਮੈਮਰੀ ਦੀ ਗੱਲ ਹੁੰਦੀ ਆ ਕਿ ਜੇ ਸਾਨੂੰ ਪਤਾ ਨਹੀਂ ਲੱਗਦਾ ਕਿ ਸਾਡਾ ਇਤਿਹਾਸ ਹੈ ਕੀ ਆ, ਕਿ ਸਾਡੇ ਵੱਡੇ ਵਡੇਰਿਆਂ ਨਾਲ ਹੋਇਆ ਕੀ ਆ, ਤੇ ਫਿਰ ਗਾਂ ਅਸੀਂ ਰਿਪੀਟ ਇਹੀ ਪ੍ਰੋਬਲਮ, ਅਸੀਂ ਇਹੀ ਇਸ਼ੂ ਸਾਨੂੰ ਫਿਰ ਗਾਂ ਆਉਂਗੇ। ਵੀ ਆਰ ਬਾਉਂਡ ਟੂ ਰਿਪੀਟ ਆਰ ਮਿਸਟੇਕਸ ਇਫ ਵੀ ਡੂ ਨਾਟ ਲਰਨ ਫਰਮ ਆਰ ਮਿਸਟੇਕਸ। ਸੋ ਇਹਦੀ ਗੱਲ ਮੈਂ ਕਰਨਾ ਚਾਹੁੰਦਾ ਸੀ ਕਿ ਨਾਲੇ ਸਪੀਕਰ ਸਾਹਿਬ ਨੇ ਇਹ ਵੀ ਗੱਲ ਕੀਤੀ ਸੀ ਕਿ ਪਾਵਰ ਇਨ ਦਾ ਡਾਇਸਪੋਰਾ। ਜਿਹੜਾ ਮੇਰਾ ਡਿਸਰਟੇਸ਼ਨ ਮੈਂ ਲਿਖਿਆ ਸੀ, ਤਕਰੀਬਨ 300 ਪੇਜ ਦਾ ਡਿਸਰਟੇਸ਼ਨ ਤਿਆਰ ਕੀਤਾ ਆ, ਅਤੇ ਇਹ 'ਚ ਗਦਰੀ ਭਵਨ ਅਤੇ ਸਟਾਕਟਨ ਗੁਰੂ ਘਰ ਦਾ ਇਤਿਹਾਸ ਬਾਰੇ ਮੈਂ ਗੱਲ ਕੀਤੀ ਆ। ਅਤੇ ਜਿਵੇਂ ਸਾਰਿਆਂ ਨੂੰ ਪਤਾ ਕਿ ਗਦਰ ਲਹਿਰ ਵੀ ਡਾਇਸਪੋਰਾ ਤੋਂ ਸ਼ੁਰੂ ਹੋਈ ਆ। ਗਦਰ ਲਹਿਰ ਦੀ ਜਿਹੜੀ ਪਾਵਰ ਵੀ ਡਾਇਸਪੋਰਾ ਤੋਂ ਆਈ ਸੀ।
ਤੇ ਉਹ ਵੀ 100 ਸਾਲ ਪਹਿਲਾਂ ਦੇਸ਼ ਦੀ ਆਜ਼ਾਦੀ ਦੀ ਲੜਾਈ ਡਾਇਸਪੋਰਾ ਤੋਂ ਸ਼ੁਰੂ ਹੋਈ ਆ। ਤੇ 2 ਕੁ ਦਿਨ ਮੈਂ ਪਾਰਲੀਮੈਂਟ ਤੋਂ ਪਹਿਲਾਂ ਬਰਲਿਨ ਸਪੈਂਡ ਕੀਤੇ ਸੀ। ਮੇਰੀ ਕੋਸ਼ਿਸ਼ ਇਹ ਸੀ ਕਿ ਅਸੀਂ ਹੋਰ ਜਾਣਕਾਰੀ ਕਰੀਏ ਕਿ ਜਿਹੜੇ ਗਦਰੀ ਬਾਬੇ ਬਾਅਦ ਚੋਂ ਬਰਲਿਨ ਵੀ ਆਏ ਸੀ, ਜਾਂ ਯੂਰਪ ਆਏ ਸੀ, ਜਾਂ ਸਾਊਥ ਅਮਰੀਕਾ ਵੀ ਸੀ, ਆਸਟ੍ਰੇਲੀਆ ਵੀ, ਇੱਥੋਂ ਸਾਨੂੰ ਤੇ ਸਿੰਗਾਪੁਰ, ਮਲੇਸ਼ੀਆ, ਵੱਖੋ ਵੱਖਰੇ ਦੇਸ਼ਾਂ 'ਚ ਗਦਰੀ ਬਾਬੇ ਸਨ। ਪਰ ਨਾਰਥ ਅਮਰੀਕਾ ਨੂੰ ਛੱਡ ਕੇ ਮੈਨੂੰ ਇੱਦਾਂ ਲੱਗਦਾ ਕਿ ਵੱਖੋ ਵੱਖਰੇ ਦੇਸ਼ਾਂ 'ਚ ਬਹੁਤ ਘੱਟ ਗੱਲ ਹੁੰਦੀ ਹੈ ਗਦਰੀ ਬਾਬਿਆਂ ਦੀ। ਅਤੇ ਮੈਂ ਇਸ ਕਰਕੇ ਗੱਲ ਕਰਨ ਦਾ ਗਦਰੀ ਬਾਬਿਆਂ ਦੀ, ਕਿਉਂਕਿ ਅਸੀਂ ਜੇ ਗਦਰੀ ਬਾਬਿਆਂ ਦੀ ਸੋਚ ਲੈ ਕੇ ਅਸੀਂ ਫਿਰ ਜਿਹੜੀ ਸੈਲਫ ਡਿਟਰਮੀਨੇਸ਼ਨ ਅਤੇ ਸੋਵਰਨਟੀ ਦੀ ਗੱਲ ਕਰਦੇ ਆ, ਹੁਣ ਅਸੀਂ ਕਹਿ ਰਹੇ ਕਿ ਹੁਣ 40 ਸਾਲ ਹੋ ਗਏ ਆ, ਪਰ ਜੇ ਅਸੀਂ ਗਦਰ ਲਹਿਰ ਦੀ ਗੱਲ ਕਰ ਰਹੇ ਆ ਕਿ ਉਹਨਾਂ ਨੇ ਜਿਹੜੀ ਦੇਸ਼ ਦੀ ਆਜ਼ਾਦੀ ਦੀ ਲੜਾਈ ਕੀਤੀ ਆ, ਫਿਰ ਤਾਂ 100 ਸਾਲ ਪੁਰਾਣੀ ਗੱਲ ਸਾਡੀ ਜਿਹੜੀ ਸੋਵਰਨਟੀ ਦੀ ਗੱਲ, ਸੈਲਫ ਡਿਟਰਮੀਨੇਸ਼ਨ ਦੀ ਗੱਲ। ਮੈਂ ਜਿਹੜੀ ਗੱਲ ਮੇਨ ਮੁੱਦਾ ਮੈਂ ਕਰਨਾ ਚਾਹੁੰਦਾ ਸੀ ਐਜੂਕੇਸ਼ਨ, ਅਤੇ ਅਸੀਂ ਜਿਹੜੇ ਸੰਘਰਸ਼ ਦੀ ਗੱਲ ਵੱਖੋ ਵੱਖਰੇ ਟੌਪਿਕਸ 'ਚ ਅਸੀਂ ਕਿੱਦਾਂ ਇੰਕਲੂਡ ਕਰ ਸਕਦੇ। ਅੱਜ ਸਵੇਰੇ ਹੀ ਡਾਕਟਰ ਸਾਹਿਬ ਨੇ ਮੈਨੂੰ ਕਿਹਾ ਸੀ ਕਿ ਚਲੋ ਬਹੁਤ ਸਕਾਲਰ ਹੈਗੇ ਆ ਰੈਡੀ ਜਿਹੜੇ ਗਦਰੀ ਬਾਬਿਆਂ ਬਾਰੇ ਲਿਖਦੇ ਆ, ਖੋਜ ਕਰਦੇ ਆ, ਕਿ ਤੇਜਪਾਲ ਸਿੰਘ ਤੁਸੀਂ ਜਿਹੜੀ ਸਾਡੀ ਹੁਣ ਸੰਘਰਸ਼ ਆ ਉਸ 'ਤੇ ਫੋਕਸ ਕਰੋ। ਅਤੇ ਬਸ ਮੈਂ 2-3 ਐਗਜ਼ਾਮਪਲਾਂ ਦੇਣਾ ਚਾਹੁੰਦਾ ਕਿ ਜਦੋਂ ਅਸੀਂ ਇਤਿਹਾਸ ਦੀ ਗੱਲ ਕਰਦੇ ਆ, when we talk about our history, we can talk about the present day as well, ਕਿ ਸਭ ਕੁਛ ਕਨੈਕਟਡ ਆ। ਹੁਣ ਸਟਾਕਟਨ ਗੁਰੂ ਘਰ ਜਿੱਥੇ ਗਦਰੀ ਬਾਬਿਆਂ ਦਾ ਸਥਾਨ ਆ, ਜਿੱਥੇ ਗਦਰੀ ਬਾਬਿਆਂ ਦਾ ਝੰਡਾ ਝੂਲਦਾ ਸਨ, ਉੱਥੇ ਹੁਣ ਖਾਲਿਸਤਾਨ ਦਾ ਝੰਡਾ ਝੂਲਦਾ ਆ। ਅਤੇ ਮੈਂ ਹੁਣ ਜਦੋਂ PhD ਕੀਤੀ ਆ ਹਿਸਟਰੀ 'ਚ, ਮੇਰਾ ਮੇਨ ਫੋਕਸ ਸਿੱਖ ਹਿਸਟਰੀ ਆ, ਖਾਸ ਕਰਕੇ ਜਿਹੜੇ ਅਮਰੀਕਾ 'ਚ ਸਿੱਖ ਆਏ ਸਨ, ਪਰ ਨਾਲ ਦੀ ਨਾਲ ਏਸ਼ੀਅਨ ਅਮਰੀਕਨ ਹਿਸਟਰੀ, ਜਿਹੜੇ ਵੱਖੋ ਵੱਖਰੇ ਕਮਿਊਨਿਟੀ ਏਸ਼ੀਆ ਤੋਂ ਆਏ ਆ, ਉਹਨਾਂ 'ਤੇ ਵੀ ਫੋਕਸ ਕਰਦਾ ਰਹਿੰਦਾ ਆ। ਅਤੇ ਮੈਨੂੰ ਮੌਕਾ ਮਿਲਿਆ ਸੀ 2-3 ਵਾਰੀ ਲੋਕਾਂ ਨੇ ਮੈਨੂੰ ਰਿਕੁਐਸਟ ਕੀਤੀ ਹੈ ਕਿ ਤੇਜਪਾਲ ਹੁਣ ਜਿਹੜਾ ਜਿਵੇਂ ਭਾਈ ਸਾਹਿਬ ਹਿੰਮਤ ਸਿੰਘ ਹੋਣ ਜੀ ਨੇ ਕਿਹਾ ਕਿ ਬਲੈਕ ਲਾਈਵਜ਼ ਮੈਟਰਸ ਜਦੋਂ ਚੱਲਿਆ ਸੀ ਜਾਂ ਕਿਸਾਨ ਮੋਰਚਾ ਚੱਲਿਆ ਸੀ, ਉਦੋਂ ਲੋਕਾਂ ਨੇ ਮੈਨੂੰ ਪੁੱਛਿਆ ਕਿ ਸਾਨੂੰ ਸਿੱਖ ਪਰਸਪੈਕਟਿਵ ਚਾਹੀਦਾ ਆ ਇਨ ਦ ਸਕਾਲਰਲੀ ਫੀਲਡ, ਕਿ ਸਾਨੂੰ ਇਹ ਨਹੀਂ ਪਤਾ ਕਿ ਸਿੱਖਾਂ ਦਾ ਕੀ ਵਿਊ ਆ ਬਲੈਕ ਲਾਈਵਜ਼ ਮੈਟਰ 'ਤੇ ਜਾਂ ਕਿਸਾਨ ਮੋਰਚੇ 'ਤੇ, ਕਿਉਂਕਿ ਅਸੀਂ ਜਦੋਂ ਗੱਲਬਾਤ ਕਰਦੇ ਆ ਅਸੀਂ ਸਿਰਫ ਹੋਰ ਸਿੱਖਾਂ ਦੇ ਨਾਲ ਕਰਦੇ ਆ। ਸਾਡਾ ਮੇਨ ਮਕਸਦ ਇਹ ਵੀ ਹੋਣਾ ਚਾਹੀਦਾ ਕਿ ਅਸੀਂ ਹੋਰ ਕਮਿਊਨਿਟੀਆਂ ਦੇ ਨਾਲ ਵੀ ਗੱਲਬਾਤ ਕਰੀਏ। ਜਿਵੇਂ ਵੀਰ ਜੀ ਨੇ ਕਿਹਾ ਆ ਕਿ ਜਿਨ੍ਹਾਂ ਨੇ ਉਹ ਇੰਗਲਿਸ਼ ਵੀ ਗੱਲਬਾਤ ਕਰਦੇ ਸੀ, ਕਿਉਂਕਿ ਸਾਡਾ ਮੈਸੇਜ ਬਾਹਰਲੇ ਦੇਸ਼ਾਂ ਅਤੇ ਬਾਹਰਲੇ ਬੰਦਿਆਂ ਤੱਕ ਪਹੁੰਚਣਾ ਚਾਹੀਦਾ। ਸੋ ਆਰ ਮੇਨ ਮੈਸੇਜ ਸ਼ੁੱਡ ਬੀ ਟੂ bring other folks who do not know the message and do not know the struggle of the Khalistan Sangharsh and bring them into the fold. When I talked about the Khalistan, when I talked about the Black Lives Matter, ਮੈਂ ਇੱਕ ਆਰਟੀਕਲ ਲਿਖੀ ਸੀ Black Lives Matter ਬਾਰੇ, ਉਹ 'ਚ ਵੀ ਖਾਲਸਾ ਸੰਘਰਸ਼ ਬਾਰੇ ਗੱਲਬਾਤ ਹੋਈ ਆ, ਕਿਉਂਕਿ ਜਿਹੜੇ ਵਾਇਲੇਸ਼ਨਸ ਹੁਣ ਕਾਲਿਆਂ ਨਾਲ ਹੋ ਰਹੇ ਆ ਅਮਰੀਕਾ 'ਚ ਜਾਂ ਵੱਖੋ ਵੱਖਰੇ ਦੇਸ਼ਾਂ 'ਚ, ਨਾਲ ਦੀ ਨਾਲ ਅਸੀਂ ਸਿੱਖਾਂ ਦੀ ਗੱਲ ਵੀ ਕਰ ਸਕਦੇ ਜੋ ਹੋਇਆ ਹਿਸਟਰੀ 'ਚ। ਅਤੇ ਕਿਸਾਨ ਮੋਰਚੇ 'ਤੇ ਵੀ ਆਰਟੀਕਲ 2-3 ਲਿਖੀਆਂ ਆ, ਉਹ 'ਚ ਵੀ ਖਾਲਸਾ ਸੰਘਰਸ਼ ਦੀ ਗੱਲ ਹੋਈ ਆ। ਪਰ ਜਦੋਂ ਅਸੀਂ ਮੇਨ ਇੱਕ ਇਹ ਆ ਕਿ ਏਸ਼ੀਅਨ ਅਮਰੀਕਨ ਸਟੱਡੀਜ਼ 'ਚ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਇਮੀਗ੍ਰੇਸ਼ਨ ਪੁਸ਼ ਐਂਡ ਪੁੱਲ ਫੈਕਟਰਸ ਕੀ ਹੁੰਦੇ ਆ। ਜਿਹੜੇ ਅਸੀਂ ਹੁਣ ਏਸ਼ੀਅਨ ਅਮਰੀਕਨ ਕਾਨਫਰੰਸਾਂ 'ਚ ਜਾਂਦੇ ਰਹਿੰਦੇ ਆ, ਵੱਖੋ ਵੱਖਰੇ ਸਕਾਲਰ ਉੱਥੇ ਹੁੰਦੇ ਆ, ਜਦੋਂ ਅਸੀਂ ਇਮੀਗ੍ਰੇਸ਼ਨ ਦੀ ਗੱਲ ਕਰਦੇ ਆ, ਅਮਰੀਕਾ ਦੀ ਇਮੀਗ੍ਰੇਸ਼ਨ ਦੀ ਗੱਲ ਕਰਦੇ ਆ, ਸਾਨੂੰ ਪਤਾ ਕਿ 1984 ਤੋਂ ਬਾਅਦ ਕਿੰਨੇ ਸਿੱਖ ਬਾਹਰਲੇ ਦੇਸ਼ਾਂ 'ਚ ਗਏ ਆ। ਇਹ ਇਮੀਗ੍ਰੇਸ਼ਨ ਦੀ ਗੱਲ ਆ, ਇਹ ਇਮੀਗ੍ਰੇਸ਼ਨ ਦੀ ਕਹਾਣੀ ਆ। The immigration stories are not just prior to 100 years ago. It's not just to see and free, to see, a new nation and, seek more help. It's related to the Khalistan Sangharsh. It's all a factor. So when I talk about immigration in the post-1984 era, in Asian American Studies conferences, Khalistan Sangharsh is something that needs to be talked about. So my main message is this, that when we need to focus on empowering the youth in different fields so they can talk about the Khalistan Sangharsh in different avenues. ਕਿ ਜੇ ਅਸੀਂ ਅਮਰੀਕਾ 'ਚ ਕਾਫੀ ਨੌਜਵਾਨਾਂ ਨੂੰ ਪਤਾ ਹੈ ਕਿ ਜ਼ੋਰ ਪੈਂਦਾ ਹੈ ਕਿ ਅਸੀਂ ਡਾਕਟਰ, ਲਾਇਰ ਜਾਂ ਇੰਜੀਨੀਅਰ ਪੈਦਾ ਕਰੀਏ, ਚਲੋ ਵਧੀਆ ਆ, ਇੰਡੀਵਿਜੂਅਲ ਤੌਰ 'ਤੇ ਕਾਰੋਬਾਰ ਵਧੀਆ ਆ,
ਪਰ ਕਮਿਊਨਿਟੀ ਲੈਵਲ ਤੇ ਕਿਉਂਕਿ ਮੇਰੇ ਵੀ ਪਹਿਲਾਂ ਇੱਛਾ ਇਹ ਸੀ ਕਿ ਅਸੀਂ ਵਕੀਲ ਬਣੀਏ ਤੇ ਹਿਊਮਨ ਤੇ ਸਿਵਲ ਰਾਈਟਸ ਦੀ ਗੱਲ ਕਰੀਏ। ਬਾਅਦ ਚੋਂ ਇੱਕ ਬੰਦੇ ਨੇ ਮੇਰੇ ਨਾਲ ਗੱਲ ਕੀਤੀ ਹੈ ਕਿ ਤੁਹਾਡੇ ਕੋਲ ਸਿੱਖ ਬਹੁਤ ਵਕੀਲ ਹੈਗੇ ਆ ਰੈਡੀ ਜਿਹੜੇ ਸਿੱਖ ਹਨ ਅਤੇ ਉਹ ਕੰਮ ਕਰਦੇ ਹੀ ਆ, ਪਰ ਤੁਹਾਡੇ ਕੋਲ ਬਹੁਤ ਘੱਟ ਸਿੱਖ ਇਤਿਹਾਸਕਾਰ ਆ, ਉਹ ਪੈਦਾ ਕਰੋ। ਕਿਉਂਕਿ ਜੇ ਅਗੇਨ ਮੈਂ ਉੱਥੇ ਹੀ ਗੱਲ ਐਂਡ ਕਰੂੰਗਾ ਕਿ ਜਿੱਥੇ ਮੈਂ ਗੱਲ ਸ਼ੁਰੂ ਕੀਤੀ ਆ ਕਿ ਜੇ ਸਾਨੂੰ ਸਾਡਾ ਇਤਿਹਾਸ ਭੁੱਲ ਜਾਵੇ ਅਤੇ ਜੇ ਅਸੀਂ ਸਿਰਫ ਹੀ ਸਿਰਫ ਸਿੱਖਾਂ ਦੇ ਨਾਲ ਹੀ ਗੱਲਬਾਤ ਕਰੀਏ ਸੰਘਰਸ਼ ਬਾਰੇ ਅਤੇ ਫਿਰ ਬਹੁਤ ਔਖਾ ਆ। ਕਿਉਂਕਿ ਜਿਵੇਂ ਕਈ ਬੁਲਾਰਿਆਂ ਨੇ ਆਲਰੇਡੀ ਕਹਿ ਚੁੱਕਾ ਕਿ ਵੱਖੋ ਵੱਖ ਕਮਿਊਨਿਟੀ ਦੇ ਨਾਲ ਸਾਨੂੰ ਗੱਲਬਾਤ ਕਰਨੀ ਚਾਹੀਦੀ ਆ, ਉਹਨਾਂ ਦੇ ਨਾਲ ਰਲ ਮਿਲ ਕੇ ਜਦੋਂ ਉਹਨਾਂ ਦੇ ਕੋਈ ਪ੍ਰੋਬਲਮ ਭੀੜ ਆਉਂਦੀ ਆ ਅਸੀਂ ਉਹਨਾਂ ਦੇ ਨਾਲ ਖੜੀਏ, ਕਿਉਂਕਿ ਜਦੋਂ ਫਿਰ ਖਾਲਿਸਤਾਨ ਦੀ ਸੰਘਰਸ਼ ਅਸੀਂ ਕਰੂੰਗੇ ਉਹ ਸਾਡੇ ਨਾਲ ਖੜੂੰਗੇ। ਬਸ ਇੰਨੀ ਕੁ ਗੱਲਬਾਤ ਕਰਨੀ ਸੀ, ਪੋਚਕ ਮਾਫ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਨਹੀਂ ਹਟਾਉਣ ਨਾਲ ਡੈਮੇਜ ਹੋਰ ਹੋਏਗਾ ਜੀ, ਕਿਉਂਕਿ ਉਹ ਕਾਫੀ ਡੈਪਥ ਹੈਗੀ। ਹਾਂਜੀ, ਹੁਣੇ ਡਾਕਟਰ ਤੇਜਪਾਲ ਸਿੰਘ ਨੇ ਜੀ ਅਪਡੇਟਸ ਦਿੱਤੀਆਂ ਨੇ ਅਤੇ ਮੈਂ ਹੁਣ ਰਿਕੁਐਸਟ ਕਰਾਂਗਾ ਸਪੀਕਰ ਸਾਡੇ ਕੋਲ ਕਾਫੀ ਆ ਗਏ ਨੇ ਹੋਰ। ਭਗਵੀਰ ਸਿੰਘ ਜੋ ਕਿ ਸਿੱਖ ਵੈਲਫੇਅਰ ਕਾਊਂਸਲ ਵਰਲਡ ਸਿੱਖ ਪਾਰਲੀਮੈਂਟ ਦੀ ਹੈ, ਉਹਨੂੰ ਰਿਪਰੈਜ਼ੈਂਟ ਕਰ ਰਹੇ ਨੇ ਇਸ ਵੇਲੇ, ਅਤੇ ਉਹ ਜਿਹੜੇ ਪ੍ਰੋਜੈਕਟਸ ਜਿਹੜੀ ਵੈਲਫੇਅਰ ਕਾਊਂਸਲ ਹੈ ਜੋ ਕਰ ਰਹੀ ਹੈ ਔਰ ਜਿਹੜਾ ਉਹਦਾ ਮਿਸ਼ਨ ਹੈ ਉਹਦੇ ਬਾਰੇ ਉਹ 'ਤੇ ਚਾਨਣਾ ਪਾਉਣਗੇ ਅਤੇ ਜਿਹੜੇ ਚੈਲੰਜਸ ਅੱਗੇ ਆ ਰਹੇ ਨੇ ਉਹਦੇ ਬਾਰੇ ਵੀ ਦੱਸਣਗੇ। ਅਤੇ ਸਾਡੇ ਕੋਲ ਜਿਹੜੀ ਇਹਨਾਂ ਦੇ ਜੋ ਟੀਮ ਨੇ ਕੰਮ ਕੀਤੇ ਨੇ ਉਹਨਾਂ 'ਚੋਂ ਇੱਕ ਸਿੰਘ ਜਿਹੜੇ ਜੋ ਕਿ ਯੂਕਰੇਨ 'ਚ ਸੇਵਾ ਕਰਦੇ ਕਰਦੇ ਰਸ਼ੀਅਨਸ ਨੇ ਅਰੈਸਟ ਕਰ ਲਿਆ ਸੀ ਉਹਨਾਂ ਨੂੰ, ਤਾਂ ਉਹ ਇੱਥੇ ਪਹੁੰਚੇ ਹੋਏ ਨੇ। ਉਹ ਆਪਣਾ 2-3 ਮਿੰਟ ਦੱਸਣਗੇ ਨਾਲ ਇਸ ਪ੍ਰੈਜੈਂਟੇਸ਼ਨ ਵਿੱਚ ਕਿ ਕਿਸ ਕਿਸਮ ਦਾ ਟਾਰਚਰ ਉਹਨਾਂ ਨਾਲ ਉੱਥੇ ਹੋਇਆ ਅਤੇ ਕਿਸ ਤਰ੍ਹਾਂ ਇਹਨਾਂ ਦੀ ਜਾਨ ਬਚੀ, ਅਤੇ ਉਹ ਤੁਹਾਨੂੰ ਲਾਈਵ ਐਕਸਪੀਰੀਅੰਸ ਦੱਸਣਗੇ ਤਾਂ ਕਿ ਜਿਹੜੇ ਵੈਲਫੇਅਰ ਦੇ ਕੰਮ ਕਰਦੇ ਕਰਦੇ ਵੀ ਜਿਹੜੇ ਚੈਲੰਜਸ ਆਉਂਦੇ ਨੇ ਉਹ ਤੁਸੀਂ ਜਿਹੜਾ ਯੂਥ ਹੈ ਉਹ ਦੇਖ ਸਕਦਾ, ਸਮਝ ਸਕਦਾ, ਅਤੇ ਨਾਲੇ ਜਿਹੜੇ ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਕਨਫਰੰਟ ਕਰ ਰਹੇ ਹਾਂ ਉਹਦੇ ਬਾਰੇ ਵੀ ਚਾਨਣਾ ਪਾਉਣਗੇ ਜੀ। ਭਗਵੀਰ ਸਿੰਘ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Today I'll be representing the Welfare Council, the UK faction of World Sikh Parliament. Just to summarise the functions of the Welfare Council in World Sikh Parliament is quite simple to explain. Like every nation has a welfare function to its citizens. In the same way, the Welfare Council aims to be that body. In the UK, we can see that as a welfare system like the DWP, Department of Work and Pensions, that give universal credit. But we, as a World Sikh Parliament, want to go beyond financial support. Being a Sikh council, we need to focus on our own morals and spread them in a form of prachar more than Western countries do. So I'll try and, I know there's a lot of speakers, so I'll try and quickly go through some of the work that we've done with United Sikhs especially. So I'll be able to see up top in the presentation a short summary of the work that was done in Ukraine. So you can see some of the headlines here. So over 1 million Ukrainians served. So these facts and figures, these were taken from early 2023, late 2023, early 2024. So those figures have now increased. The information that I'm going to go over in terms of the work that was done in Ukraine, that was when our base was focused in Medica on the Polish side. But very short after, once we built some connections with both the Ukrainians and the Russians, we were able to move into Ukraine, about 10 kilometers into Ukraine from the Polish border. From there is a children's hospital that had been abandoned at the time, and that's where the United Sikhs set up their base. So here again are some more headlines that you'll be able to see. Hot meals for around 2,000 people per month. Relief supplies for 5,000 people a month. 10,000 tablets for children. Legal advice and help for resettlement, repairing bomb shelters and building new ones, setting up toilets and proper sanitation areas. So those were big focuses there. So yes, I'm representing United Sikhs here today, but it's very important to touch upon the other organizations that were there. Yes, United Sikhs is the most active humanitarian charity within World Sikh Parliament. However, it's not the only one that's affiliated with World Sikh Parliament.
So other ones we had were Khalsa Aid. They were based at another border, but in terms of the Medica border, that was almost exclusively given to United Sikhs to provide humanitarian aid. There was SWAT and Nishkan. They were there also present at Medica, but it wouldn't have been without the help of United Sikhs and the United Nations that we wouldn't have been able to walk into Ukraine as freely as we did. So here are some images, just a few images to summarize the Medica-Ukraine border. In the middle, we have another Sevadar who's present here today. It's the first time I've seen him since 2022 of March when we were out there. So I would invite Amrit Singh shortly just to give a few explanations, but I'll cover my bit as quickly as I can. So where the mission started was from Derby, so Singh Sabha Gurdwara Derby in collaboration with the National Sikh Museum in Derby. We used the minibus and filled it up as much as we could and drove straight down to Ukraine. The drive total was 40 hours from the UK. And we couldn't have done it without the support of the European Sangat. So on the left we have two Sangat members from Belgium who I don't think they were able to make it here today, but it would be nice to have them speak on their side. But on the right we have Jaswinder Singh from Holland, who provided us exceptional support and also offered his bed for around an hour's sleep during the journey. Another big project that was done during that time was the extraction of suroops. So when the bombing had intensified in Odessa, in the Mariupol area, I personally didn't know, but other Sevadar from United Sikhs were aware of a Gurdwara Sahib where there was a suroop and gotke, so they need to be extracted. So we very much got on board with that in collaboration with the Ukrainian government, and were able to extract those. And they are currently now being displayed in the Derby Sikh Museum. And it wasn't just suroops, it was around 4 or 5 Punjabi students that were also trapped in Odessa. And with the help of the Ukrainian authorities and the Polish, we were able to provide them with flights to safely leave the war zone. So I've spoken about what we've done, and I could stand here for hours upon hours and say we've done this, we've done that, but it's important to relate it back to our core mission and goals in terms of World Sikh Parliament and what that work achieved for us collectively. So first off, it was getting first-hand World Sikh Parliament media coverage for the work that we were doing. Some of the people, well, most of the people in Ukraine and those organizations that were there, it was the first time that they had seen Sikhs in their whole lives. 56-year-olds that hadn't even seen the Sarup of a Sikh. And it was humbling to be one of the first Sikhs that they were able to see, and also displaying our core values and morals of helping others. So without sort of blowing our own trumpet, I don't think we could have displayed Sikhi Sarup and Sikhi Siddhant in a better way to those that hadn't even seen a Sikh before. Networking with local officials. This was one of the biggest achievements in terms of World Sikh Parliament, that we're able to speak with mayors, governors of Ukraine and share some thoughts and feelings towards what they were going through, because their experience was very similar to ours in terms of the persecution we faced from 84, 47 and even before that. Further in relation with governments. So up top there is a Sikh delegation that met with Ukrainian President Zelensky's head of humanitarian affairs. Again, discussions were had in terms of similarities that they are facing compared to ours that we have faced in 84 and before and beyond. Global media coverage again, so we're able to publicize the work of World Sikh Parliament, display Sikh character to the world, and hopefully provided inspiration to other Sikh youth worldwide. During that time, it would only been 5 or 6 youth meaning sort of below the age of 30 that were involved in humanitarian work at that time. And just looking around the room today, it provides a lot of comfort to me. It's a lot of weight that I took off my head, because I really wanted youth to get involved in humanitarian projects and obviously in World Sikh Parliament. So seeing youth here today is extremely, extremely comforting. So what's the vision for
the Welfare Council in 2024 and 2025. A media approach. This is the first vision. I touched upon this last year, but I'd like to just go over these this year also. So we can provide humanitarian aid as much as we want, but we do need to utilize those settings for our long-term goals. So building networks, building long-lasting alliances with governments, non-government organizations, charities, media outlets, and so on. And we need to interact in these events and humanitarian projects as learning resources also. We need to learn how to serve others so we can serve ourselves. Sometimes we don't know what's best for us. Yes, we go through persecution, we go through things that are unspeakable. However, when there's a situation when other people are going through very difficult times, it's not only a time for us to help, but also to learn for the future. Now, Vision 2 is one of the biggest. Again, I think we're very close to achieving, considering I can see about 40, 50 youth here today, is promoting further youth involvement. And here's just a few ideas of how we can get youth involved through engagement projects with skilled youth. That can be through outreach to universities, offering programs to youth leaders. I'm very humbled to be being appointed the director of United Six UK by Hardayal Singh. But I should not be the only youth involved in that circle. That platform is open for any youth and all youth that want to be involved in humanitarian projects. So this is an appeal to the youth that are both in this room and outside. Whoever wants to get involved in United Six, no matter where they are in the world, United Six is based in every single nation. So I do appeal for anyone to get involved to either contact myself as the UK representative or Hardayal Singh as the US representative. And Vision 3, again, one of the biggest ones, is that we need to look out of our individual charities. Like, a lot of my speech has been focused on United Six being their representative, and I'm sure there's other representatives here today from other charities and organizations. However, to put it quite frankly, when our time is up, when our breaths have ended, we want to go beyond. We want to have our legacy beyond our own charities. The only way to achieve those bigger goals is to come out of our individual organizations and work together towards the common goal. And again, on that point, speaking about our legacy, a trend that I'm sure I'm not the only one that is seeing is, especially in humanitarian work, we tend to do a lot, and I don't think we have the right mindset when we go into it. Being Sikhs and going to nations where they haven't seen Sikhs before is very easy to go into a people-pleasing mindset. Yes, we want to represent Sikhs in the best possible way, but we don't want to just leave our focus on, yes, we do a lot of charity work, we talk very well, and we give out free food. We are more than that. So on the left is something to think about in terms of the footprint we want to leave in our legacy. And at least from the work that I do, that these are points that I would want people from outside communities to keep in their mind. That Sikhs are a formidable force for change and betterment of the world. They deserve our attention. We want to work with the Sikh nation, and their concerns are our concerns. So these are the thoughts that should be going in other people's heads from other communities. We shouldn't be thinking of people pleasing and assimilating, and we want to go away from building this image that we are out there to serve everyone. Yes, we are. However, we have focuses of our own and have our own objectives to reach. So what is United Six work in 24 and 25? So obviously it's no secret in terms of the war that's going on in the Middle East with Israel, Gaza, and now with Lebanon. So that will be now the focus of United Six, to provide humanitarian aid and see where we can help there. So I will leave the stage and I'll allow Hardayal Singh at some later point to speak about United Six work in the US and its future vision. But I'd like to pass the microphone now to Amrik Singh, who will speak more about the work that he did in Ukraine. It was
So when we did our first mission into Ukraine, I'd only intended to go for 4 or 5 days. And it was seeing the work of Amrik Singh tirelessly, day in, day out, providing humanitarian aid, always happy, at never point getting too stressed out. And it was seeing his face and seeing his own hands providing humanitarian aid that made me go back 3, 4, 5 times to Ukraine to help out. And like I said, it's amazing to see him today after 2 years. And it'd be nice if you could take the stage and speak about the work in Medica and also with the interactions he's had with the Russians as well. So, bahut dhanyawad ji, Vaheguru ji ka khalsa, Vaheguru ji ki fateh. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਭਗਵੀਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਬੜੀ ਪ੍ਰੀਸਾਈਜ਼ਲੀ ਇੱਕ ਗੱਲ ਦੱਸੀ ਹੈ ਕਿ ਵੈਲਫੇਅਰ ਕਰਨਾ ਹੈ ਅਸੀਂ ਸਿੱਖ ਕਮਿਊਨਿਟੀ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਹੈ ਨਾ। ਮਹਾਰਾਜ ਕਹਿੰਦੇ ਸਰਬੱਤ ਦਾ ਭਲਾ ਮੰਗੀਏ, ਆਪਾਂ ਸਾਰਾ ਕੁਛ ਕਰਨਾ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਕੀ ਉਹਦੇ ਵਿੱਚੋਂ ਅਸੀਂ ਸਿਰਫ ਆਪਣੇ ਨਿੱਜ ਲਈ ਅਤੇ ਆਪਣੀ ਚੈਰਿਟੀ ਲਈ ਕੰਮ ਕਰ ਰਹੇ ਹਾਂ ਕਿ ਅਸੀਂ ਉਹਦੇ ਵਿੱਚੋਂ ਕੁਛ ਕੌਮੀ ਤੌਰ 'ਤੇ ਕੱਢ ਰਹੇ ਹਾਂ। ਯੂਕਰੇਨ ਦੇ ਵਿੱਚ ਜਦੋਂ ਮਡੀਕਾ ਬਾਰਡਰ 'ਤੇ ਸਾਨੂੰ ਜਾਣ ਦਾ ਮੌਕਾ ਮਿਲਿਆ ਹਰਦਿਆਲ ਸਿੰਘ ਜੀ ਦੇ ਇਨਵੀਟੇਸ਼ਨ 'ਤੇ, ਮੇਅਰ ਆਫ ਸ਼ਹੀਨੀ ਜਿਹੜੀ ਉਸ ਟਾਊਨ ਦੀ ਮੇਅਰ ਸੀ, ਉਹਦੇ ਨਾਲ ਮਿਲਣ ਦਾ ਮੌਕਾ ਮਿਲਿਆ। ਅਤੇ ਤੁਸੀਂ ਹੈਰਾਨ ਹੋਵੋਗੇ ਕਿ ਸਿੱਖ ਵਰਲਡ ਪਾਪੂਲੇਸ਼ਨ ਦੇ ਕਿੰਨੇ ਨੇ, 60% ਤੋਂ ਵੀ ਘੱਟ ਨੇ ਨਾ, ਪਰ ਉੱਥੇ ਔਰ ਉੱਥੇ ਜਾ ਕੇ ਉਹਨਾਂ ਨੂੰ ਸਾਡੇ ਬਾਰੇ ਕੁਛ ਪਤਾ ਨਹੀਂ, ਕੁਛ ਖਾਸ ਜਾਣਦੇ ਨਹੀਂ, ਬਲਕਿ ਐਕਚੁਅਲੀ ਸਾਡੇ ਬੱਚਿਆਂ ਨੂੰ ਉੱਥੇ ਰੇਸਿਜ਼ਮ ਫੇਸ ਕਰਨਾ ਪੈਂਦਾ ਸੀ। ਜਦੋਂ ਮੈਡੀਕਲ ਸਟੂਡੈਂਟਸ, ਤੁਹਾਨੂੰ ਪਤਾ ਯੂਕਰੇਨ ਮੈਡੀਕਲ ਲਈ ਮਸ਼ਹੂਰ ਹੈ, ਐਗਰੀਕਲਚਰ ਲਈ ਕਾਫੀ ਫੇਮਸ ਹੈ, ਸਾਡੇ ਬੱਚੇ ਉੱਥੇ ਜਾ ਕੇ ਪੜ੍ਹਦੇ ਸਨ। ਪਰ ਉਹਨਾਂ ਨੇ ਜਦੋਂ ਦੇਖਿਆ ਵੀ ਇਹ ਲੋਕ ਨੀਡ ਦੇ ਟਾਈਮ 'ਤੇ ਇਹਨਾਂ ਨੇ ਉੱਥੇ ਕੰਮ ਕੀਤਾ, ਅਤੇ ਉਹ ਰੋਂਦੀ ਨੇ ਸਾਨੂੰ ਇਹ ਗੱਲ ਕਹੀ ਕਿ ਅਸੀਂ 10 ਪੀੜ੍ਹੀਆਂ ਤੱਕ ਤੁਹਾਡਾ ਦੇਣਾ ਨਹੀਂ ਦੇ ਸਕਦੇ, ਤੁਸੀਂ ਕੀ ਕੀ ਕੰਮ ਕੀਤਾ। ਅਤੇ ਦੂਸਰੀ ਗੱਲ, ਜਿਹੜੀ ਗੱਲ ਇੱਥੇ ਇਹਨਾਂ ਨੇ ਟੱਚ ਕੀਤੀ ਹੈ ਕਿ ਅਸੀਂ ਚੈਰਿਟੀ ਵਰਕ ਤੱਕ ਲਿਮਿਟਿਡ ਨਹੀਂ ਰਹਿਣਾ, ਅਸੀਂ ਉੱਥੇ ਹਿਊਮਨ ਐਕਸਟਰੈਕਸ਼ਨਸ ਕੀਤੀਆਂ। ਮੈਂ ਕੱਲ੍ਹ ਵੀ ਇਹ ਗੱਲ ਕੀਤੀ ਸੀ ਕਿਉਂਕਿ ਅੱਜ ਪਬਲਿਕ ਸੈਸ਼ਨ ਹੈ। ਇੰਡੀਆ ਨੇ ਕੁਛ ਇੱਕ ਬੱਚੇ ਜਦੋਂ ਉਹਨਾਂ ਦੇ ਮੈਡੀਕਲ ਸਟੂਡੈਂਟ ਫਸੇ ਹੋਏ ਸੀ, ਉਹਨਾਂ ਨੂੰ ਐਕਸਟਰੈਕਟ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਵੀ ਅਸੀਂ ਨਹੀਂ ਇਸ ਵਾਰ 'ਚ ਆ ਸਕਦੇ। ਅਤੇ ਸਿੱਖਾਂ ਦੀਆਂ ਚੈਰਿਟੀਆਂ ਨੇ ਫਿਰ ਬੱਚਿਆਂ ਨੂੰ ਐਕਸਟਰੈਕਟ ਕੀਤਾ, ਕੋਈ ਭੇਦਭਾਵ ਨਹੀਂ ਕੀਤਾ। ਹਰਦਿਆਲ ਸਿੰਘ ਜੀ ਨਾਲ ਇੱਕ ਵਾਰੀ ਮੇਰੀ ਗੱਲ ਹੁੰਦੀ ਸੀ ਅਤੇ ਇੱਕੋ ਦਿਨ ਦੇ ਵਿੱਚ ਇੱਕ ਮੁਸਲਮਾਨ ਬੱਚਾ, ਇੱਕ ਸਿੱਖ ਬੱਚਾ ਅਤੇ ਇੱਕ ਕ੍ਰਿਸਚਨ ਬੱਚਾ ਅਤੇ ਇੱਕ ਹਿੰਦੂ ਬੱਚਾ ਮੈਡੀਕਲ ਸਟੂਡੈਂਟ ਸੀਗੇ, ਉਹਨਾਂ ਨੂੰ ਵੱਖ-ਵੱਖ ਸ਼ਹਿਰਾਂ ਤੋਂ ਸਿੱਖਾਂ ਨੇ ਐਕਸਟਰੈਕਟ ਕੀਤਾ ਅੰਡਰ ਫਾਇਰ। ਪਤਾ ਨਹੀਂ ਕੀ ਪਤਾ ਕਿਸ ਵੇਲੇ ਗੋਲੀ ਲੱਗ ਜਾਣੀ ਹੈ। ਇਹ ਪੋਸਟਾਂ ਪਾਉਂਦੇ ਸਨ ਪਿਛਲੇ ਦਿਨ ਕਿਸੇ ਬਿਲਡਿੰਗ ਦੇ ਸਾਹਮਣੇ, ਅਗਲੇ ਦਿਨ ਉਹ ਬੌਂਬਡ ਹੋਈ ਹੁੰਦੀ ਸੀ। ਸੋ ਕਹਿਣ ਤੋਂ ਭਾਵ ਇਹ ਹੈ ਕਿ ਲੋਕ ਜਿਹੜੇ ਕਹਿੰਦੇ ਆ ਕਿ ਇਹ ਦੇਸ਼ ਕਿੱਥੋਂ ਬਣਾ ਲੈਣਗੇ, ਅਸੀਂ ਦੇਸ਼ ਸੀਗੇ, ਅਸੀਂ ਬੜੇ ਪਰਪੱਕ ਹੋ ਕੇ ਦੇਸ਼ ਨਿਭਾਇਆ। ਅੱਜ ਸਾਡੇ ਕੋਲ ਜੀਓਗ੍ਰਾਫੀਕਲ ਕੰਟਰੋਲ ਨਹੀਂ ਹੈਗਾ, ਪਰ ਸਿੱਖ ਇੱਕ ਨੇਸ਼ਨ ਹੀ ਨੇ ਔਰ ਸਿੱਖ ਉਸੇ ਜਜ਼ਬੇ ਦੇ ਨਾਲ ਚੱਲ ਰਹੇ ਨੇ। ਸੋ ਇਸੇ ਤਰੀਕੇ ਦੇ ਨਾਲ ਮੈਂ ਹੁਣ ਭਾਈ ਸਾਹਿਬ ਨੂੰ, ਜਿਹੜੇ ਕਿ ਉੱਥੇ ਵਾਰ ਜ਼ੋਨ ਦੇ ਵਿੱਚ ਸੀਗੇ ਔਰ ਇਹਨਾਂ ਦਾ ਉੱਥੇ ਟੌਰਚਰ ਵੀ ਹੋਇਆ, ਇਸੇ ਮਿਸ਼ਨ ਦੇ ਵਿੱਚ ਉਹਨਾਂ ਦਾ ਟੌਰਚਰ ਹੋਇਆ, ਮੈਂ ਭਾਈ ਸਾਹਿਬ ਨੂੰ ਨਿਮੰਤਰਣ ਕਰਦਾ। ਭਾਈ ਸਾਹਿਬ ਜੀ ਸਟੇਜ 'ਤੇ ਆ ਕੇ ਉਹ 2 ਮਿੰਟ ਵਾਸਤੇ ਆਪਣੀ ਤੁਹਾਨੂੰ ਦਿਲ ਦੀ ਗੱਲ ਦੱਸਣਗੇ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਵਰਲਡ ਸਿੱਖ ਪਾਰਲੀਮੈਂਟ ਕੌਂਸਲ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਵਾਂ, ਤੁਸੀਂ ਇਸ ਮੰਚ 'ਤੇ ਬੋਲਣ ਦਾ ਮੌਕਾ ਮਿਲਿਆ। ਰਸ਼ੀਆ ਯੂਨਾਈਟਿਡ ਸਿੱਖ ਦੇ ਨਾਲ ਮੌਕਾ ਮਿਲਿਆ ਕੰਮ ਕਰਨ ਦਾ। ਰਸ਼ੀਆ ਦੇ ਵਿੱਚ ਸਾਡੇ ਨਾਲ ਬਹੁਤ ਸਾਰੇ ਇਹੋ ਜਿਹੇ ਵਾਕਿਆ ਹੋਏ ਜਿਹਦੇ ਵਿੱਚ ਗੱਡੀਆਂ ਵੀ ਬਲਾਸਟ ਹੋਈਆਂ, ਜਿਹੜੀਆਂ ਗੱਡੀਆਂ ਦੇ ਵਿੱਚ ਸੇਵਾ ਕਰਨ ਜਾਂਦੇ ਸੀ, ਅਤੇ ਉਹਨਾਂ ਦੇ ਉੱਤੇ ਫਾਇਰਿੰਗ ਵੀ ਹੋਈ। ਅਤੇ ਕੱਲ੍ਹ ਗੱਲ ਚੱਲ ਰਹੀ ਸੀ ਕਿ ਇੱਕ ਮੇਅਰ ਅੱਖਾਂ ਦੇ ਵਿੱਚੋਂ ਹੰਝੂ ਲੈ ਆਏ। ਅਸਲ ਵਿੱਚ ਗੱਲ ਕੀ ਹੋਈ, ਜਦੋਂ ਸੇਵਾ ਚੱਲਦੀ ਸੀ, ਬਹੁਤ ਸਾਰੀਆਂ ਸੰਸਥਾਵਾਂ ਸੀਗੀਆਂ ਕੰਮ ਕਰ ਰਹੀਆਂ ਸੀ ਬਾਰਡਰ 'ਤੇ। ਵਾਰ ਜ਼ੋਨ ਦੇ ਵਿੱਚ ਨਾ ਤਾਂ ਫਸਟ ਏਡ ਕਿੱਟਾਂ ਜਾ ਰਹੀਆਂ ਸੀਗੀਆਂ, ਨਾ ਆਰਮੀ ਨੂੰ ਫੂਡ ਜਾ ਰਿਹਾ ਸੀਗਾ, ਅਤੇ ਨਾ ਬੱਚਿਆਂ ਨੂੰ ਰੈਸਕਿਊ ਕਰਨ ਵਾਸਤੇ। ਅਤੇ ਹੌਸਪੀਟਲਾਂ ਦੇ ਵਿੱਚ ਜ਼ਿਆਦਾ ਜ਼ਰੂਰਤ ਸੀਗੀ, ਜਿੱਥੇ ਲੇਡੀਜ਼ ਪ੍ਰੈਗਨੈਂਟ ਉਹਨਾਂ ਦੇ ਬੱਚੇ ਹੋ ਰਹੇ ਆ ਹੌਸਪੀਟਲਾਂ ਦੇ ਵਿੱਚ, ਅਤੇ ਬਹੁਤ ਸਾਰੀਆਂ ਔਰਤਾਂ ਪ੍ਰੈਗਨੈਂਟ ਸੀਗੀਆਂ ਜਿਨ੍ਹਾਂ ਨੂੰ ਵਾਰ ਜ਼ੋਨ ਤੋਂ ਬਾਹਰ ਨਹੀਂ ਕੱਢਿਆ ਜਾ ਸਕਦਾ, ਕਿਉਂਕਿ ਉਹਨਾਂ ਦਾ ਸਮਾਂ ਜਿਹੜਾ ਸੀਗਾ ਉਸ ਹਿਸਾਬ ਨਾਲ। ਅਤੇ ਬਹੁਤ ਸਾਰੇ ਇਹੋ ਜਿਹੀ ਮੈਡੀਸਨ ਸੀ, ਜਿਵੇਂ ਇਨਸੂਲਿਨ ਹੋ ਗਈ, ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਵਾਰ ਜ਼ੋਨ ਦੇ ਵਿੱਚ ਪਹੁੰਚਾਉਣੀਆਂ ਜ਼ਰੂਰੀ ਸੀਗੀਆਂ। ਅਤੇ ਸਾਨੂੰ ਮੌਕਾ ਮਿਲਿਆ ਜਿਹਦੇ ਵਿੱਚ ਆਪਣੀ ਜ਼ਿੰਦਗੀ ਦਾਅ 'ਤੇ ਲਾਉਣ ਦਾ ਵੀ ਅਤੇ ਰਿਸਕ ਲੈਣ ਦਾ ਵੀ। ਅਤੇ
ਹਰਦਿਆਲ ਸਿੰਘ ਜੀ ਉਹਨਾਂ ਨੇ ਮੈਨੂੰ ਕਿਹਾ ਵੀ ਕਿ ਅਮਰੀਕ ਸਿੰਘ ਸ਼ੋਰ ਆ, ਮੈਂ ਕਿਹਾ ਵੀ ਸ਼ੋਰ ਆ, ਮੈਂ ਜਾਣਾ ਚਾਹੁੰਦਾ ਹਾਂ, ਮੈਂ ਵਾਰ ਦੇ ਵਿੱਚ ਜਾਊਂਗਾ ਅਤੇ ਜੋ ਵੀ ਹੋਊਗਾ ਕਰਾਂਗੇ ਜ਼ਰੂਰ। ਅਤੇ 150 ਦਿਨ ਵਾਰ ਦੇ ਵਿੱਚ ਯੂਕਰੇਨ ਦੇ ਵਿੱਚ ਆਉਂਦੇ ਜਾਂਦੇ ਰਹੇ ਹਾਂ, ਪਰ ਅੰਦਰ ਵਾਰ ਦੇ ਵਿੱਚ ਗਏ ਆ। ਅਤੇ ਜਦੋਂ ਅਸੀਂ ਐਂਸੋਲੀਨ ਲੈ ਕੇ ਅਤੇ ਨਾਲ ਮੈਡੀਸਨ ਲੈ ਕੇ ਪਹੁੰਚੇ, ਅਤੇ ਉਹ ਸਾਰੇ ਇੰਸਟਰੂਮੈਂਟ ਜਿਹੜੇ ਹੌਸਪੀਟਲਾਂ ਦੇ ਵਿੱਚ ਜ਼ਰੂਰਤ ਸੀਗੀ, ਅਤੇ ਉਹ ਜਦੋਂ ਅਸੀਂ ਲੈ ਕੇ ਪਹੁੰਚੇ ਅਤੇ ਉਸ ਹੌਸਪੀਟਲ ਦੇ ਵਿੱਚ ਰਾਤੋਂ ਰਾਤ ਹਮਲਾ ਹੋ ਗਿਆ। ਅਸੀਂ ਉੱਥੇ ਪਹੁੰਚੇ ਹੀ ਸੀਗੇ, ਪਰ ਉਹ ਹੌਸਪੀਟਲ ਤਬਾਹ ਹੋ ਗਿਆ। ਦੁਨੀਆ ਅਸੀਂ ਆਪਣੇ ਹੱਥਾਂ ਦੇ ਵਿੱਚ ਬੱਚਿਆਂ ਨੂੰ ਮਰਦੇ ਦੇਖਿਆ, ਬਹੁਤ ਕੁਛ ਹੋਇਆ, ਪਰ ਜਦੋਂ ਅਸੀਂ ਉੱਥੇ ਗਏ ਸੀਗੇ ਸਾਨੂੰ ਉਹ ਹੋਰ ਹੀ ਨਿਗਾਹ ਨਾਲ ਦੇਖਦੇ ਸੀਗੇ। ਪਰ ਜਦੋਂ ਅਸੀਂ ਉੱਥੇ ਇੰਨਾ ਕੰਮ ਕੀਤਾ ਯੂਨਾਈਟਿਡ ਸਿੱਖ ਦੇ ਨਾਲ, ਉਹ ਰੋਂਦੇ ਸੀ, ਉਹ ਜੱਫੀਆਂ ਪਾਉਂਦੇ ਸੀ, ਫੋਟੋਆਂ ਖਿੱਚਦੇ ਸੀ, ਕਹਿੰਦੇ ਸੀਗੇ ਕਿ ਤੁਸੀਂ ਸਿੱਖ ਆਏ ਹੋ ਆਪਣੀ ਜ਼ਿੰਦਗੀ ਦਾਅ 'ਤੇ ਲਾ ਕੇ। ਇੱਥੇ ਕੋਈ ਭਰਾ ਨਾਲ ਨਹੀਂ ਖਲੋ ਰਿਹਾ, ਕੋਈ ਫੈਮਿਲੀ ਨਹੀਂ ਖਲੋ ਰਹੀ। ਲੋਕਾਂ ਕੋਲ ਪੈਸਾ ਜ਼ਰੂਰ ਸੀਗਾ, ਪਰ ਖਾਣ ਨੂੰ ਰੋਟੀ ਨਹੀਂ ਸੀ। ਯੂਨਾਈਟਿਡ ਸਿੱਖ ਨੇ ਬਹੁਤ ਵੱਡਾ ਕੰਮ ਕੀਤਾ ਉੱਥੇ, ਜਿਹਦੇ ਵਿੱਚ ਸਾਨੂੰ ਮੌਕਾ ਮਿਲਿਆ। ਅਤੇ ਬਾਕੀ ਉੱਥੇ ਤਜਰਬਾ ਰਿਹਾ ਆ, ਜਦੋਂ ਅਸੀਂ ਗਏ ਸੀਗੇ ਅਤੇ ਐਂਸੋਲੀਨ ਲੈ ਕੇ ਤਾਂ ਸਾਨੂੰ ਰਸ਼ੀਅਨ ਆਰਮੀ ਨੇ ਘੇਰਾ ਪਾ ਲਿਆ, ਅਤੇ ਰਸ਼ੀਅਨ ਆਰਮੀ ਨੇ ਘੇਰਾ ਪਾ ਲਿਆ ਅਤੇ ਅਸੀਂ ਹਿਊਮੈਨਿਟੀ ਦੇ ਝੰਡੇ ਲੈ ਕੇ ਖੜ੍ਹੇ ਹੋ ਗਏ ਕਿ ਅਸੀਂ ਹਿਊਮੈਨਿਟੀ ਵਾਲੇ, ਅਸੀਂ ਕੋਈ ਲੜਨ ਵਾਲੇ ਨਹੀਂ, ਅਸੀਂ ਤੁਹਾਨੂੰ ਮਾਰਨਾ ਨਹੀਂ ਆ। ਪਰ ਉਹਨਾਂ ਨੇ ਜਿੱਦਾਂ ਉਹਨਾਂ ਦੀ ਸੈਕਸੀ ਹੁੰਦੀ ਆ ਕਿ ਹਰ ਬੰਦੇ ਨੂੰ ਚੈੱਕ ਕਰਨਾ, ਫਿਰ ਉਹਨਾਂ ਨੇ ਸਾਨੂੰ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਟੌਰਚਰ ਕੀਤਾ ਗਿਆ, 2 ਦਿਨ ਰੱਖਿਆ ਗਿਆ। ਫਿਰ ਹਰਦਿਆਲ ਭਾਜੀ ਹੁਣਾਂ ਨੇ ਉੱਥੇ ਦੇ ਹਿਊਮੈਨਿਟੀ ਕਲੱਬ ਦੇ ਨਾਲ ਰਲ ਕੇ ਇਹ ਕੀਤਾ, ਸਾਨੂੰ ਛਡਾਉਣ ਵਾਸਤੇ ਗਏ। ਉਹਨਾਂ ਨੇ ਅਪਰੋਚ ਕੀਤੀ, ਰਸ਼ੀਆ ਨਾਲ ਗੱਲ ਕੀਤੀ। ਰਸ਼ੀਆ ਨਾਲ ਗੱਲ ਕਰਨ ਤੋਂ ਬਾਅਦ ਸਾਨੂੰ ਜਿਹੜਾ ਵਾ ਉਹ ਵਾਪਸ ਯੂਕਰੇਨ ਤੋਂ ਜਿਹੜਾ ਵਾ ਉਹ ਪੋਲੈਂਡ ਭੇਜ ਦਿੱਤਾ ਗਿਆ। ਅਤੇ ਬਸ ਇੰਨੀ ਕੀ ਗੱਲ ਹੈ ਜੀ, ਕਿਤੇ ਵੀ ਹੋਵੇ ਦਿਲੋਂ ਸੇਵਾ ਕਰਦੇ ਹਾਂ ਜੀ। ਯੂਨਾਈਟਿਡ ਸਿੱਖ ਯੂਕਰੇਨ 'ਚ ਨਹੀਂ, ਸਪੇਨ ਦੇ ਵਿੱਚ ਵੀ ਇਮੀਗ੍ਰੇਸ਼ਨ ਦੇ ਵਿੱਚ ਵੀ ਲੋਕਾਂ ਦੀ ਮਦਦ ਕਰ ਰਹੇ ਹਾਂ, ਅਤੇ ਫਿਊਨਲ ਦੇ ਵਿੱਚ ਵੀ ਕਾਫੀ ਸਾਰੇ ਸਿੱਖ ਇਤਿਹਾਸ ਬਾਰੇ ਸਪੈਨਿਸ਼ ਭਾਸ਼ਾ ਵਿੱਚ ਹੋਰ ਵੀ ਬਹੁਤ ਸਾਰੀਆਂ ਸੇਵਾ ਤੋਂ ਆਏ ਹੋਏ ਨੇ USA, ਅਤੇ ਉਹ ਆ ਕੇ 2 ਮਿੰਟ ਲਈ ਦੱਸਣਗੇ ਸਾਰਿਆਂ ਨੂੰ। ਉਸ ਤੋਂ ਬਾਅਦ ਆਪਣੇ ਭਾਈ ਸਾਹਿਬ ਚੱਠਾ ਸਾਹਿਬ ਬਲਵਿੰਦਰ ਸਿੰਘ ਜੀ ਜੋ ਵਾਸ਼ਿੰਗਟਨ USA ਤੋਂ ਆਏ ਹੋਏ ਨੇ ਨਾਲ, ਉਹ ਵੀ 2 ਮਿੰਟ ਉਹ ਆ ਕੇ ਇੱਥੇ ਬੈਠਣ ਤੱਕ ਸਮਾਂ ਸਾਡੇ ਕੋਲ ਕਾਫੀ ਸੀਮਤ ਹੈ, ਔਰ ਭਾਈ ਸਾਹਿਬ ਦੱਸ ਰਹੇ ਸੀ ਕਿ ਸਪੀਕਰ ਦੀ ਲਿਸਟ ਸਾਡੇ ਕੋਲ ਕਾਫੀ ਹੈਗੀ ਹੈ। ਸੋ ਇਸ ਕਰਕੇ ਪਲੀਜ਼ ਆਪਾਂ ਨੂੰ ਸਮੇਂ ਬਾਉਂਡ ਰਹੀਏ ਔਰ ਜੋ ਅਪਡੇਟਸ ਨੇ ਉਹ ਦਿੰਦੇ ਰਹੀਏ। ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਜਰਮਨ ਦੀਆਂ ਸਮੂਹ ਸੰਗਤਾਂ ਨੂੰ, ਜਿਨ੍ਹਾਂ ਨੇ ਐਡਾ ਸੋਹਣਾ ਪ੍ਰਬੰਧ ਕਰਕੇ ਪੰਥ ਦੀ ਚੜ੍ਹਦੀ ਕਲਾ ਲਈ ਇਹ ਕਾਰਜ ਨੇਪਰੇ ਚਾੜਿਆ। ਸੋ ਗੁਰੂ ਕੇ ਸਿੱਖੋ, ਸਾਡਾ ਉਪਰਾਲਾ ਆਪਣੇ ਖੁੱਸੇ ਰਾਜ ਨੂੰ ਮੁੜ ਪ੍ਰਾਪਤ ਕਰਨ ਦਾ ਹੈ। ਜੋ ਇਕੱਤਰ ਹੋਏ ਹੋ ਸਭ ਧੰਨਤਾ ਦੇ ਯੋਗ ਹੋ। ਮੈਂ 2 ਮਿੰਟ ਲਈ ਮੈਨੂੰ ਸਮਾਂ ਦਿੱਤਾ ਗਿਆ ਹੈ। ਮੈਂ ਗੱਲ ਕਰਾਂਗਾ ਬਿਹਾਫ ਆਫ ਮੀਡੀਆ। ਮੈਂ ਇੱਕ ਸੇਵਾਦਾਰ ਹਾਂ TV 84 ਦੇ ਨਾਲ। ਡਾਕਟਰ ਸਾਹਿਬ, ਜਿੱਥੋਂ ਸੱਚੋ ਸੱਚ ਪ੍ਰੋਗਰਾਮ 24 ਆਵਰ TV ਹੈ। ਸੋ ਅੱਜ ਯੁੱਗ ਹੈ ਨੈਰੇਟਿਵ ਦਾ। ਨੈਰੇਟਿਵ ਅੱਜ ਟੀਵੀਆਂ 'ਤੇ ਬੈਠ ਕੇ ਜਾਂ ਮੀਡੀਆ 'ਤੇ ਬੈਠ ਕੇ ਸਿਰਜੇ ਜਾਂਦੇ ਹਨ। ਮੈਂ ਅਮਰੀਕਾ ਤੋਂ ਹਾਂ। CNN, ਫੌਕਸ, ਇਹ ਦੋਨੇ ਡਿਫਰੈਂਟ ਪਾਰਟੀਆਂ ਨੂੰ ਬਿਲੋਂਗ ਕਰਦੇ ਹਨ। ਉਹ ਆਪਣਾ ਆਪਣਾ ਨੈਰੇਟਿਵ ਬਿਲਡ ਕਰਦੇ ਹਨ। ਤੋ ਸਿੱਖਾਂ ਨੇ ਆਪਣਾ ਨੈਰੇਟਿਵ ਕਿਵੇਂ ਬਿਲਡ ਕਰਨਾ ਹੈ, ਉਹਦੇ ਲਈ ਸਾਨੂੰ ਆਪਣੇ ਮੀਡੀਆ ਦੀ ਲੋੜ ਹੈ। ਮੈਂ ਇੱਕ ਬੇਨਤੀ ਕਰਾਂਗਾ ਸਮੂਹ ਸਿੱਖਾਂ ਨੂੰ ਕਿ ਜਿਹੜਾ ਵੀ ਮੀਡੀਆ 'ਚ ਕੋਈ ਵੀ ਗੁਰੂ ਕਾ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਸੇਵਾ ਕਰਦਾ ਹੈ, ਉਹਦਾ ਸਾਥ ਦਿਓ। ਉਹਨੂੰ ਫਾਈਨੈਂਸ਼ਲੀ ਜਾਂ ਜਿਸ ਤਰ੍ਹਾਂ ਦੀ ਵੀ ਲੋੜ ਹੈ। ਇਸ ਮੌਕੇ ਸਾਨੂੰ ਰਲ ਮਿਲ ਕੇ ਕੰਮ ਕਰਨ ਦੀ ਲੋੜ ਹੈ। ਵਕਤ ਬਿਹਾ ਕੇ ਫਿਰ ਗੱਲਾਂ ਕੀਤੀਆਂ ਜਾਂਦੀਆਂ ਹਨ, ਵਕਤ ਸਿਰ ਕੰਮ ਕੀਤੇ ਜਾਂਦੇ ਹਨ। ਕੰਮ ਕਰਨ ਦੀ ਲੋੜ ਹੈ। ਸਾਡੇ ਛੋਟੇ ਮੋਟੇ ਮਤਭੇਦ ਹੋ ਸਕਦੇ ਹਨ, ਪਰ ਇੱਕ ਨਿਸ਼ਾਨੇ 'ਤੇ ਆਪਾਂ ਇਕੱਠੇ ਹੋਈਏ ਕਿ ਸਾਨੂੰ ਆਪਣਾ ਰਾਜ ਚਾਹੀਦਾ ਹੈ। ਜਿੱਦਣ ਸਾਡੇ ਕੋਲ ਸਾਡਾ ਰਾਜ ਆ ਗਿਆ, ਸਾਡੇ ਮਸਲੇ ਅੱਧੇ ਤੋਂ ਵੱਧ ਵੈਸੇ ਨਜਿੱਠੇ ਜਾਣਗੇ। ਉਹ ਕੋਈ ਗੱਲ ਨਹੀਂ ਹੈ। ਸੋ ਮੀਡੀਆ ਦੀ ਇਹ TV 84
ਜਿਹੜਾ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈ, ਡਾਕਟਰ ਸਾਹਿਬ 24 ਆਵਰ ਚੱਲਦਾ ਹੈ। ਡਾਕਟਰ ਸਾਹਿਬ ਉਹਦੇ 'ਚ ਮੇਨ ਸਾਡਾ ਪ੍ਰੋਗਰਾਮ ਜਿਹੜਾ ਸੱਚੋ ਸੱਚ ਜਾਂ ਦੁਨੀਆ 'ਤੇ ਕੋਈ ਵੀ ਘਟਨਾ ਜੋ ਵਾਪਰਦੀ ਹੈ ਸਿੱਖਾਂ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ, ਹਰ ਰੋਜ਼ ਮੰਡੇ ਟੂ ਫਰਾਈਡੇ ਡਾਕਟਰ ਸਾਹਿਬ ਦਾ ਐਨਾਲਿਸਿਸ ਕਰਕੇ ਉਹ ਸੰਗਤਾਂ ਦੇ ਕਚਹਿਰੀ ਦੇ ਵਿੱਚ ਰੱਖਦੇ ਹਨ। ਸੋ ਇੱਕ ਤਾਂ ਪਹਿਲੀ ਬੇਨਤੀ ਹੈ ਕਿ ਤੁਸੀਂ ਆਪ ਦੇਖੋ ਅਤੇ ਅੱਗੇ ਫਾਰਵਰਡ ਕਰੋ। ਇੰਡੀਆ ਨੇ ਇਸ ਚੈਨਲ ਨੂੰ ਟੋਟਲੀ ਬੰਦ ਕੀਤਾ ਹੋਇਆ ਹੈ। ਸੋ ਜਦੋਂ ਅਸੀਂ ਇੱਕ ਦੂਜੇ 'ਤੇ ਅੱਗੇ ਕਰਾਂਗੇ ਤਾਂ ਉਹਨੂੰ ਰੋਕ ਨਹੀਂ ਸਕਦੇ। ਸੋ ਇਸ ਗੱਲ ਲਈ ਮੇਰੀ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਤਕੜੇ ਹੋ ਕੇ ਕੰਮ ਕਰੀਏ ਅਤੇ ਹਰ ਮੀਡੀਆ ਦੀ ਮਦਦ ਕਰੀਏ, ਸੋ ਅਸੀਂ ਆਪ ਦਾ ਨੈਰੇਟਿਵ ਬਿਲਡ ਕਰ ਸਕੀਏ। ਸਾਡੀ ਲੜਾਈ ਬੜੀ ਲਾਗੇ ਆ ਰਹੀ ਹੈ। ਲੋੜ ਕੀ ਹੈ? ਇਕੱਠੇ ਹੋ ਕੇ ਕੰਮ ਕਰਨ ਦੀ। ਭੁੱਲ ਜਾਓ ਸਾਡੇ ਕੀ ਸ਼ਿਕਵੇ ਨੇ, ਪਹਿਲਾਂ ਵੀ ਰਹੇ ਨੇ, ਗਾਂ ਵੀ ਰਹਿਣਗੇ, ਇਹ ਕਦੀ ਖਤਮ ਨਹੀਂ ਹੁੰਦੇ। ਪਰ ਇਸ ਵੇਲੇ ਇੱਕ ਸਾਡੇ ਲਈ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ ਸਾਡਾ ਆਪਣਾ ਰਾਜ ਭਾਗ, ਉਹਦੇ 'ਤੇ ਆਪਾਂ ਕੰਮ ਕਰੀਏ। ਜੇ ਆਪਾਂ ਕੰਮ ਕਰਾਂਗੇ ਜਿੱਦਾਂ ਸਾਡੇ ਕੋਲ ਆਪਦਾ ਰਾਜ ਭਾਗ ਹੋਏਗਾ, ਫਿਰ ਇਹ ਦੂਰ ਦੀ ਗੱਲ ਨਹੀਂ। ਕਦੀ ਸਾਡੇ ਵੀ ਸਿਰਾਂ 'ਤੇ ਕਲਗੀਆਂ ਸੋਹਦੀਆਂ ਸਨ ਉੱਥੇ, ਉਹ ਕੋਈ ਦੂਰ ਦੀ ਗੱਲ ਨਹੀਂ ਹੈ, ਇਹ ਦੁਬਾਰਾ ਫਿਰ ਸੋਹਣਗੀਆਂ। ਸਿੱਖ ਦੀ ਟੇਕ ਲੈਣੀ ਹੈ ਆਪਾਂ, ਅਤੇ ਆਪਾਂ ਆਪਦਾ ਫਰਜ਼ ਅਦਾ ਕਰੀਏ। ਫਿਰ ਗੁਰੂ ਰੱਖ ਆਇਆ, ਫਿਰ ਗੁਰੂ 'ਤੇ ਛੱਡੀਏ, ਆਪਣੇ ਫਰਜ਼ ਤੋਂ ਨਾ ਭੱਜੀਏ। ਅੱਜ ਸਵੇਰੇ ਅਸੀਂ ਬੈਠੇ ਸੀ, ਸਾਡਾ ਨੌਜਵਾਨ ਇੱਥੇ ਬੈਠਾ, ਮੈਨੂੰ ਕਹਿੰਦਾ ਅੰਕਲ ਜੀ ਕਦੀ ਇਹ ਮਹਿਸੂਸ ਨਹੀਂ ਕਰਦੇ ਵੀ ਥੱਕ ਗਏ ਜਾਂ ਟੁੱਟ ਗਏ ਜਾਂ ਵਹਿ ਜਾਈਏ। ਮੈਂ ਕਿਹਾ ਗੁਰੂ ਦੇ ਸਿੱਖ ਦਾ ਇਹ ਕੰਮ ਨਹੀਂ, ਅਸੀਂ ਆਪ ਦਾ ਫਰਜ਼ ਅਦਾ ਕਰਨਾ, ਫਿਰ ਜਿਹਦਾ ਪੰਥ ਆ ਉਹ ਵਾਲੀ ਆ। ਸੋ ਇਹ ਹੈ ਆਪਾਂ ਨੂੰ ਇਕੱਠੇ ਹੋ ਕੇ ਜਿੱਥੇ ਵੀ ਕੋਈ ਕਲਮ ਨਾਲ ਜਿਸ ਫੀਲਡ 'ਚ ਵੀ ਕੋਈ ਸੇਵਾ ਕਰਦਾ ਸੇਵਾ ਕਰੀਏ। ਮੈਂ TV 84 ਦੇ ਜੋ ਇਸ ਵੇਲੇ ਲਾਈਵ ਵੀ ਚੱਲ ਰਿਹਾ ਹੈ, ਡਾਕਟਰ ਸਾਹਿਬ ਦਾ ਉਦਮ ਸਦਕਾ ਅਸੀਂ ਇੱਕ ਛੋਟੇ ਜਿਹੇ ਸੇਵਾਦਾਰ ਹਾਂ। ਅਸੀਂ ਕਿਰਤੀ ਸਿੱਖ ਹਾਂ, ਸਾਡਾ ਕੋਈ ਅਸੀਂ ਪੇਰੋਲ 'ਤੇ ਨਹੀਂ। ਸੋ ਸਾਡਾ ਇਹ ਵੀ ਸਾਡੀਆਂ ਜਿਹੜੇ 1.5 ਲੱਖ ਤੋਂ ਬਾਅਦ ਸ਼ਹੀਦ ਹੋ ਗਏ ਉਹਨਾਂ ਦਾ ਹੱਕ ਲੈ ਸਕੀਏ। ਅਸੀਂ ਜੋ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਗੱਲ ਕਹੀ ਸੀ, ਭਾਈ ਸਿੱਖੋ ਜਿੱਦਣ ਦਰਬਾਰ ਸਾਹਿਬ ਪੁਲਿਸ ਜਾਂ ਆਰਮੀ ਦੇ ਪੈਰ ਪਏ ਉਹ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਨੀਂਹ 'ਤੇ ਮਕਾਨ ਉਸਾਰਨਾ, ਖਾਲਸਾ ਰਾਜ ਉਸਾਰਨਾ ਇਹ ਸਾਡੇ ਜ਼ਿੰਮੇ ਹੈ। ਗੁਰੂ ਕਿਰਪਾ ਕਰੇ ਸਾਨੂੰ ਸਭ ਨੂੰ ਬਲ ਅਤੇ ਉਦੋਂ ਬਖਸ਼ੇ ਅਤੇ ਰਲ ਕੇ ਕੰਮ ਕਰ ਸਕੀਏ। ਬੇਪਤ ਹੋਈਆਂ ਕੌਮਾਂ ਦੇ ਘਰ ਦੂਰ ਫਰੇਬੀ ਧਰਤੇ, ਬਦ ਨਸੀਬ ਪੈਰਾਂ ਦੇ ਹੇਠਾਂ ਖਾਕ ਵਿਸ਼ੈਲੀ ਕਰਕੇ, ਮੂੰਹ ਜੋਰ ਸਮਾਂ ਨਾ ਕੌਮੇ ਮੇਟ ਸਕੇਗਾ ਤੈਨੂੰ, ਆਪਣੀ ਪੱਤ ਪਛਾਣ ਲਵੇਂ ਜੇ ਲੜ ਮਾਹੀ ਦਾ ਫੜ ਕੇ। ਕਿਸੇ ਵੀ ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਕੋਲ ਭਾਈ ਬਲਵਿੰਦਰ ਸਿੰਘ ਜੀ ਚੱਠਾ ਜੋ ਵਰਜੀਨੀਆ, ਮੈਰੀਲੈਂਡ, ਵਾਸ਼ਿੰਗਟਨ ਸਟੇਟ ਦੇ ਵਰਲਡ ਸਿੱਖ ਪਾਰਲੀਮੈਂਟ ਦੇ ਮੈਂਬਰ ਨੇ ਉਸ ਰੀਜਨ ਦੇ, ਉਹ ਆ ਕੇ 5 ਮਿੰਟ ਲਈ ਅਪਡੇਟ ਦੇਣ। ਤੇ ਉਸ ਤੋਂ ਬਾਅਦ ਮੈਂ ਸਟੇਜ ਜਿਹੜੀ ਹੈ ਭਾਈ ਮਨਪ੍ਰੀਤ ਸਿੰਘ ਜੀ ਨੂੰ ਕਹਾਂਗਾ ਵੀ ਉਹ ਆ ਕੇ ਹੈਂਡਲ ਕਰਨ, ਅਤੇ ਡਾਕਟਰ ਇਕਦਾਰ ਚੀਮਾ ਉਹਨਾਂ ਦਾ ਉਸ ਤੋਂ ਬਾਅਦ ਨੈਕਸਟ ਪ੍ਰੋਗਰਾਮ ਹੈਗਾ। ਸੋ ਭਾਈ ਸਾਹਿਬ ਜੀ ਪਲੀਜ਼ ਆ ਜਾਓ। ਰਿਸਪੈਕਟਡ ਡਾਕਟਰ ਅਮਰਜੀਤ ਸਿੰਘ ਜੀ, ਸਪੀਕਰ ਸਾਹਿਬਾਨ, ਸਾਡੇ ਪੋਲੀਟੀਕਲ ਆਬਜ਼ਰਵਰ, ਵਰਲਡ ਸਿੱਖ ਪਾਰਲੀਮੈਂਟ ਦੇ ਆਏ ਹੋਏ ਸਾਰੀ ਦੁਨੀਆ ਤੋਂ ਮੈਂਬਰ, ਜਰਮਨ ਫਰੈਂਕਫਰਟ ਦੀ ਧਰਤੀ ਤੋਂ ਆਏ ਹੋਏ ਸਾਡੇ ਬੱਚੇ, ਦੂਸਰੇ ਮਹਿਮਾਨ, ਸਾਰੇ ਇੱਕ ਵਾਰ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਸ਼ਿੰਗਟਨ DC ਅਮਰੀਕਾ ਤੋਂ ਆਇਆ ਹਾਂ ਜੀ, ਵਰਲਡ ਸਿੱਖ ਪਾਰਲੀਮੈਂਟ ਦੇ 5ਵੇਂ ਇਜਲਾਸ ਵਿੱਚ ਸ਼ਾਮਲ ਹੋਣ ਵਾਸਤੇ। ਆਪ ਸਾਰਿਆਂ ਨੂੰ ਇਹ ਪਤਾ ਹੈ ਕਿ ਵਰਲਡ ਸਿੱਖ ਪਾਰਲੀਮੈਂਟ ਦਾ ਜੋ ਮੇਨ ਮਕਸਦ ਹੈ, ਜਿਸ ਨਾਲ ਵੀ ਇਹ ਕਾਉਂਸਲਸ ਆਪਣੀਆਂ ਪ੍ਰਾਪਤੀਆਂ ਗਿਣਾ ਰਹੀਆਂ ਹਨ ਜਾਂ ਜੋ ਆਪਣੇ ਸਾਡੇ ਏਮਸ ਹਨ, ਇਹਨਾਂ ਦਾ ਅਲਟੀਮੇਟ ਗੋਲ ਕੀ ਹੈ, ਜਿਹਨੂੰ ਪੰਜਾਬੀ ਵਿੱਚ ਆਂਦੇ ਹਨ 100 ਹੱਥ ਰੱਸਾ ਸਿਰੇ 'ਤੇ ਗੰਢ। ਉਹ ਹੈ ਸਾਡੇ ਖੁੱਸੇ ਹੋਏ ਰਾਜ ਭਾਗ ਦੀ ਪ੍ਰਾਪਤੀ। 1849 ਦੇ ਵਿੱਚ ਜਦੋਂ ਅੰਗਰੇਜ਼ ਨਿਕਲੇ ਹਿੰਦੁਸਤਾਨ 'ਚੋਂ, ਤਾਂ ਉਹਨਾਂ ਨੇ ਧੋਖੇ ਨਾਲ ਜੋ ਸਾਡਾ ਹਥਿਆਇਆ ਹੋਇਆ ਰਾਜ ਸੀ, ਉਹ ਫਿਰ ਸਾਨੂੰ ਇੱਕ ਗੁਲਾਮੀ ਵਿੱਚ ਸੁੱਟ ਦਿੱਤਾ, ਅਤੇ ਅਸੀਂ 78 ਸਾਲ ਤੋਂ ਫਿਰ
ਇੱਕ ਗੁਲਾਮੀ ਵਿੱਚੋਂ ਨਿਕਲ ਕੇ ਦੂਜੀ ਗੁਲਾਮੀ ਵਿੱਚ ਪੈ ਗਏ। ਬਾਣੀ ਦਾ ਫਰਮਾਨ ਹੈ, ਕਿਸ ਉਦਮ ਤੇ ਰਾਜ ਮਿਲੇ ਹੈ, ਸ਼ਤਰੂ ਤੇ ਸਭ ਹੋਵੇ ਮੀਤਾ। ਇਹ ਜੋ ਤੁਹਾਡੇ ਜੋ ਕਦਮ ਹਨ, ਇੱਕ ਇੱਕ ਛੋਟੇ ਛੋਟੇ ਕਦਮ ਜੋ ਇਹ ਸਾਡੀਆਂ ਸੰਸਥਾਵਾਂ ਹਨ, ਵਰਲਡ ਸਿੱਖ ਪਾਰਲੀਮੈਂਟ ਹੈ, TV 84 ਹੈ, ਖਾਲਿਸਤਾਨ ਅਫੇਅਰ ਸੈਂਟਰ ਹੈ, ਜਾਂ ਅੱਜ ਕੱਲ੍ਹ ਜੋ ਸਾਡੇ ਸੈਲਫ ਡਿਟਰਮੀਨੇਸ਼ਨ ਦੀਆਂ ਵੋਟਾਂ ਪੈ ਰਹੀਆਂ ਹਨ, ਉਹਨਾਂ ਵੱਲੋਂ ਜੋ ਉਪਰਾਲੇ ਹੋ ਰਹੇ ਹਨ, ਇਹ ਸਾਰੇ ਹੀ ਜੋ ਹੈ ਸਿੱਖ ਫॉर ਜਸਟਿਸ ਵਾਲੇ ਜੋ ਉਪਰਾਲੇ ਕਰ ਰਹੇ ਹਨ, ਜਿਹੜੀਆਂ ਕਿ ਰੈਫਰੈਂਡਮ ਦੀਆਂ ਕਈਆਂ ਦੇਸ਼ਾਂ ਵਿੱਚ ਵੋਟਾਂ ਪੈ ਚੁੱਕੀਆਂ ਹਨ ਔਰ ਹੁਣ ਉਹ ਨਿਊਜ਼ੀਲੈਂਡ ਵਿੱਚ ਪੈ ਰਹੀਆਂ ਹਨ। ਉਹਨਾਂ ਦਾ ਅਲਟੀਮੇਟ ਗੋਲ ਇਹੀ ਹੈ ਕਿ ਸਿੱਖ ਕੀ ਚਾਹੁੰਦਾ ਹੈ। ਸਿੱਖ ਆਪਣਾ ਖੁੱਸਿਆ ਹੋਇਆ ਰਾਜ ਭਾਗ ਚਾਹੁੰਦਾ ਹੈ। ਤੁਹਾਡਾ ਇੱਕ ਇੱਕ ਕਦਮ ਜੋ ਪੁੱਟਿਆ ਹੈ, ਉਸ ਇਸ ਰਾਜ ਦੀ ਪ੍ਰਾਪਤੀ ਵੱਲ ਇੱਕ ਹੋਰ ਮਾਈਲਸਟੋਨ ਹੈ। ਸੋ ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਸਾਰੀਆਂ ਕਮੇਟੀਆਂ ਜੋ ਕਾਉਂਸਲ ਹਨ ਬਹੁਤ ਚੰਗਾ ਕੰਮ ਕਰ ਰਹੀਆਂ ਹਨ, ਆਪਣੀਆਂ ਪ੍ਰਾਪਤੀਆਂ ਗਿਣਾ ਰਹੀਆਂ ਹਨ, ਲੇਕਿਨ ਅਖੀਰ 'ਤੇ ਜੋ ਐਂਡ 'ਤੇ ਜੋ ਖਿਆਲ ਰੱਖਣਾ ਹੈ ਉਹ ਸਾਡਾ ਇਹੀ ਹੈ ਕਿ ਸਾਨੂੰ ਸਾਡਾ ਆਜ਼ਾਦ, ਸਾਡਾ ਆਪਣਾ ਦਰ ਘਰ, ਸਾਡਾ ਘਰ ਚਾਹੀਦਾ ਹੈ, ਸਾਡਾ ਮੁਲਕ ਚਾਹੀਦਾ ਹੈ। ਇਸ ਬਾਰੇ ਦਾਸ ਪਿਛਲੇ 40 ਸਾਲ ਤੋਂ ਜੋ ਵੀ ਆਰਗੇਨਾਈਜੇਸ਼ਨਸ ਇਸ ਕੰਮ ਕਰਦੀਆਂ ਹਨ, ਉਹਨਾਂ ਨਾਲ ਮੋਢਾ ਤੋਂ ਮੋਢਾ ਜੋੜ ਕੇ ਕੰਮ ਕਰਦਾ ਹੈ। ਪਿਛਲੇ 40 ਸਾਲ ਤੋਂ ਅਸੀਂ ਡਾਕਟਰ ਮਨਜੀਤ ਸਿੰਘ ਹੋਣਾ ਦੀ ਰਹਿਨਮਾਈ ਹੇਠ ਵਾਸ਼ਿੰਗਟਨ DC ਈਸਟ ਕੋਸਟ ਏਰੀਆ ਦੇ ਵਿੱਚ ਸਰਦਾਰ ਹਿੰਮਤ ਸਿੰਘ ਹੋਣਾ ਦੀ ਸਹਿਯੋਗ ਨਾਲ ਕੋਆਰਡੀਨੇਸ਼ਨ ਕਮੇਟੀ ਅਤੇ ਹੋਰ ਹੀ ਕਈ ਜਥੇਬੰਦੀਆਂ ਦੇ ਨਾਲ ਰਾਜ ਭਾਗ ਦੀ ਪ੍ਰਾਪਤੀ ਲਈ ਜੋ ਵੀ ਸਾਨੂੰ ਉੱਥੇ ਕਰਨਾ ਪਿਆ ਅਸੀਂ ਕਰਦੇ ਹਾਂ। ਜਿਨ੍ਹਾਂ ਵਿੱਚ ਪ੍ਰੋਟੈਸਟ ਗਿਣਾਏ ਜਾ ਸਕਦੇ ਹਨ, ਰੈਲੀਆਂ ਗਿਣਾਈਆਂ ਜਾ ਸਕਦੀਆਂ ਹਨ, ਨਗਰ ਕੀਰਤਨ ਗਿਣਾਏ ਜਾ ਸਕਦੇ ਹਨ, ਜਾਂ ਹੁਣ ਜਦੋਂ ਦਾ ਇਹ ਹਿੰਦੁਸਤਾਨ ਦੀ ਸਰਕਾਰ ਹੈ ਉਹ ਬਾਹਰਲੇ ਦੇਸ਼ਾਂ ਵਿੱਚ ਵੀ ਆ ਕੇ ਸਾਨੂੰ ਸਿੱਖਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਹੈ। ਇੰਟਰਨੈਸ਼ਨਲ ਰਿਪਰੈਸ਼ਨ ਕ੍ਰਾਈਮ ਦੇ ਵਿੱਚ, ਜਿਹਦੇ ਵਿੱਚ ਸਾਡੇ 3 ਸਿੱਖ ਸ਼ਹੀਦ ਕਰ ਦਿੱਤੇ ਹਨ, ਉਹਨਾਂ ਦੀਆਂ ਜੋ ਹੁਣ ਮੀਟਿੰਗਾਂ ਹਨ, ਉਹਨਾਂ ਵਿੱਚ FBI ਦੇ ਵਿੱਚ ਮੀਟਿੰਗ ਹੁੰਦੀ ਹੈ ਜਾਂ ਹੋਰ ਸਟੇਟ ਡਿਪਾਰਟਮੈਂਟ ਦੇ ਵਿੱਚ, ਉੱਥੇ ਦਾਸ ਜੋ ਸੇਵਾ ਮਿਲਦੀ ਹੈ ਉਹ ਨਿਭਾਉਂਦਾ ਹੈ। ਸਮਾਂ ਆਪ ਬੱਚਿਆਂ ਦਾ ਪ੍ਰੋਗਰਾਮ ਹੈ, ਮੈਨੂੰ ਪਤਾ ਹੈ ਕਿ ਬਾਹਰੋਂ ਕਾਫੀ ਯੰਗਸਟਰ ਆਏ ਹੋਏ ਹਨ, ਉਹਨਾਂ ਦੀ ਕਨਵੈਨਸ਼ਨ ਹੈ। ਸੋ ਮੈਂ ਆਪ ਸਾਰਿਆਂ ਨੂੰ ਸਿਰਫ ਇਹੀ ਬੇਨਤੀ ਕਰਦਾ ਹਾਂ ਕਿ ਸਾਰੇ ਇਕੱਠੇ ਹੋ ਕੇ ਆਪਣਾ ਰਾਜ ਭਾਗ ਲੈਣ ਵਾਸਤੇ ਜੋ ਕੋਸ਼ਿਸ਼ਾਂ ਚੱਲ ਰਹੀਆਂ ਹਨ ਉਸ ਵਿੱਚ ਵੱਧ ਤੋਂ ਵੱਧ ਹਿੱਸਾ ਪਾਓ। TV 84 ਜੋ ਪਿਛਲੇ 12 ਸਾਲ ਤੋਂ ਨਿਊਯਾਰਕ ਵਿੱਚੋਂ ਚੱਲ ਰਿਹਾ ਹੈ, ਔਰ ਆਪ ਸਾਰੇ ਜਾਣਦੇ ਹੋ ਕਿ ਮੀਡੀਆ ਦਾ ਇਸ ਯੁੱਗ ਵਿੱਚ ਕੀ ਹਿੱਸਾ ਹੈ। ਮੀਡੀਆ ਹੀ ਨੈਰੇਟਿਵ ਬਣਾਉਂਦਾ ਹੈ। ਅੱਜ ਤੱਕ ਜਿਸ ਹਿੰਦੁਸਤਾਨੀ ਗੋਦੀ ਮੀਡੀਆ ਨੇ ਸਾਨੂੰ ਅੱਤਵਾਦੀ, ਲਗਾਵਵਾਦੀ, ਟੈਰਰਿਸਟ ਗਰਦਾਨਿਆ ਹੋਇਆ ਸੀ, ਇੰਟਰਨੈਸ਼ਨਲ ਕ੍ਰਾਈਮ, ਰਿਪਰੈਸ਼ਨ ਕ੍ਰਾਈਮ ਤੋਂ ਬਾਅਦ ਆ ਹੁਣ ਉਹੀ ਮੀਡੀਆ ਹੋਇਆ ਜੋ ਸਾਨੂੰ ਜੋ ਹੈ ਉਹ ਆਜ਼ਾਦ ਦੇਸ਼ ਪ੍ਰਾਪਤ ਕਰਨ ਵਾਲੇ ਆਜ਼ਾਦੀ ਘੁਲਾਟੀਏ ਕਹਿਣ ਲੱਗ ਪਿਆ ਹੈ, ਜੋ ਸਾਨੂੰ ਸ਼ਾਂਤੀ ਆਂਦਾ ਹੈ ਵੀ ਸ਼ਾਂਤੀ ਦੇ ਬੰਦੇ ਹਨ ਇਹ। ਸੋ ਇਹ ਮੀਡੀਆ ਦੀ ਤਾਕਤ ਹੀ ਹੈ। ਮੀਡੀਆ ਦੇ ਵਿੱਚ ਹੀ ਜੋ ਹੈ ਜੰਗਾਂ ਜਿੱਤੀਆਂ ਅਤੇ ਹਾਰੀਆਂ ਜਾਂਦੀਆਂ ਹਨ। ਸੋ TV 84 ਅਤੇ ਹੋਰ ਜੋ ਪੰਥਕ ਚੈਨਲ ਹਨ ਜੋ ਇਸ ਕੰਮ ਵਿੱਚ ਸੇਵਾ ਕਰ ਰਹੇ ਹਨ, ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ। ਸੋ ਮੇਰੀਆਂ ਇੰਨੀਆਂ ਹੀ ਬੇਨਤੀਆਂ ਹਨ ਜੀ। ਫਤਿਹ ਪ੍ਰਵਾਨ ਕਰਨੀ ਜੀ ਇੱਕ ਵਾਰ ਫਿਰ, ਅਤੇ ਆਪਣਾ ਰਾਜ ਭਾਗ ਲੈਣ ਵਾਸਤੇ ਜੋ ਵੀ ਇੱਕ ਇੱਕ ਕਦਮ ਤੁਸੀਂ ਪੁੱਟ ਸਕਦੇ ਹੋ ਉਹ ਪੁੱਟੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਰਿਕੁਐਸਟ ਕਰਾਂਗਾ, ਸਾਡੇ ਕੋਲ ਸਰਦਾਰ ਭਗਤ ਸਿੰਘ ਜੀ ਨੇ ਜਿਹੜੇ ਕਿ ਸਟੇਜ ਤੋਂ ਆ ਕੇ 5 ਮਿੰਟ ਲਈ ਬੋਲਣ, ਡੀਟੇਲਸ ਦੱਸਣ। ਉਸ ਤੋਂ ਪਹਿਲੇ ਮੈਂ ਰਿਕੁਐਸਟ ਕਰਾਂਗਾ ਮਨਪ੍ਰੀਤ ਨੂੰ, ਕਿਉਂਕਿ ਉਹ ਭਗਤ ਸਿੰਘ ਜੀ ਨੂੰ ਇੰਟਰੋਡਿਊਸ ਕਰਨਾ ਚਾਹੁੰਦੇ ਸੀ ਸਪੈਸੀਫਿਕਲੀ ਉਹਨਾਂ ਬਾਰੇ ਕੁਝ, ਕਿਉਂਕਿ ਇਜ਼ ਅ ਵੈਰੀ ਹੰਬਲ ਮੈਨ। ਜ਼ਿਆਦਾ ਆਪਣੇ ਬਾਰੇ ਡੀਟੇਲ ਦੱਸਦੇ ਨਹੀਂ, ਵੈਸੇ ਸਾਰੇ ਬੜੇ ਹੰਬਲੀ ਗੱਲ ਕਰ ਰਹੇ ਨੇ। ਅਤੇ ਮਨਪ੍ਰੀਤ ਸਿੰਘ ਨੂੰ ਮੈਂ ਰਿਕੁਐਸਟ ਕਰਾਂਗਾ ਥੋੜ੍ਹੀ ਜਿਹੀ ਉਹਨਾਂ ਬਾਰੇ, ਬੈਕਗਰਾਊਂਡ ਬਾਰੇ ਥੋੜ੍ਹਾ ਚਾਨਣਾ ਪਾਉਣ, ਤਾਂ ਕਿ ਦੱਸ ਸਕਣ ਉਹ ਆਪਣੇ ਜਿਹੜੇ ਅਪਡੇਟਸ ਜਿਹੜੀਆਂ ਨੇ ਬਾਅਦ 'ਚ ਉਹ ਦੇ ਸਕਣਗੇ। ਉਸ ਤੋਂ ਬਾਅਦ ਜਿਹੜੇ ਡਾਕਟਰ ਇਕਦਾਰ ਚੀਮਾ ਨੇ, ਮੇਰੇ ਖਿਆਲ ਬਾਹਰ ਗਏ ਨੇ ਅਤੇ ਹੁਣੇ ਆ ਜਾਣਗੇ ਵਾਪਸ। ਉਹਨਾਂ ਦਾ ਟੌਪਿਕ ਜਿਹੜਾ ਹੈਗਾ ਸਪੈਸੀਫਿਕਲੀ ਯੂਥ 'ਤੇ ਫੋਕਸਡ ਹੈਗਾ ਅਤੇ ਕਾਫੀ ਇੰਟਰਸਟਿੰਗ ਟੌਪਿਕ ਹੈ। ਆਈ ਥਿੰਕ ਯੂ ਵਿਲ ਆਲ ਲਵ ਇਟ ਐਂਡ ਵਿਲ ਇੰਜੋਏ ਦ ਸਪੀਚ। ਮੈਂ ਹੁਣ ਰਿਕੁਐਸਟ ਕਰਦਾ ਮਨਪ੍ਰੀਤ ਨੂੰ ਕਿ ਉਹ ਆ ਕੇ ਭਗਤ ਸਿੰਘ ਬਾਰੇ ਦੱਸ। ਠੀਕ ਹੈ।
ਆਈ ਥਿੰਕ ਟਾਈਮ ਸ਼ਾਰਟ ਹੋਣ ਦੇ ਕਾਰਨ ਵੀ ਆਰ ਕਟਿੰਗ ਥਿੰਗਸ ਆਫ। ਸੋ ਭਗਤ ਸਿੰਘ ਜੀ ਪਲੀਜ਼ ਤੁਸੀਂ ਆ ਜਾਓ ਸਟੇਜ ਤੇ ਜਾ ਕੇ। ਹਾਂਜੀ ਥੈਂਕ ਯੂ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਓਟ ਤੇ ਆਸਰਾ ਲੈ ਕੇ ਵਰਲਡ ਸਿੱਖ ਪਾਰਲੀਮੈਂਟ ਦੇ 5ਵੇਂ ਸੈਸ਼ਨ ਵਿੱਚ ਜੁੜ ਬੈਠੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੱਜ ਵੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਰਲਡ ਸਿੱਖ ਪਾਰਲੀਮੈਂਟ ਦਾ ਬਾਕੀ ਮਸਲਿਆਂ ਦੇ ਨਾਲ ਨਾਲ ਜਿਹੜਾ ਮੇਨ ਮਕਸਦ ਉਹ ਖਾਲਸਾ ਰਾਜ ਦੀ ਪ੍ਰਾਪਤੀ ਹੈ। ਖਾਲਸਾ ਰਾਜ ਦੀ ਪ੍ਰਾਪਤੀ ਵਾਸਤੇ ਸ਼ਹੀਦੀਆਂ ਬਹੁਤ ਹੋ ਗਈਆਂ ਹਨ। ਉਹਨਾਂ ਸਾਰੇ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ ਹੈ। ਸਤਿਗੁਰ ਕਿਰਪਾ ਕਰਨ, ਸਾਡੇ ਤੇ ਮਿਹਰ ਭਰਿਆ ਹੱਥ ਰੱਖਣ, ਉਹਨਾਂ ਸ਼ਹੀਦਾਂ ਦੇ ਡੁੱਲੇ ਹੋਏ ਖੂਨ ਦਾ ਜੋ ਹੱਕ ਲੈ ਸਕੀਏ ਤੇ ਉਹਨਾਂ ਨਾਲ ਇਨਸਾਫ ਕਰ ਸਕੀਏ, ਤਾਂ ਕਿ ਆਉਣ ਵਾਲੀਆਂ ਸਾਡੀਆਂ ਨਸਲਾਂ ਜਿਹੜੀਆਂ ਹਨ ਉਹ ਸੁੱਖ ਦਾ ਸਾਹ ਲੈ ਸਕਣ, ਉਹਨਾਂ ਨੂੰ ਕੋਈ ਐਡਾ ਸੰਘਰਸ਼ ਨਾ ਕਰਨਾ ਪਵੇ। ਵਿਚਾਰਾਂ ਬਹੁਤ ਹੋ ਗਈਆਂ ਹਨ। ਸਾਡੇ ਕੈਨੇਡਾ ਰੀਜਨ ਤੋਂ ਵੀ ਤਕਰੀਬਨ ਜੋ ਸਾਡੀਆਂ ਅਪਡੇਟਸ ਸੀ ਉਹ ਸਾਰੀਆਂ ਆਪ ਨੂੰ ਮਿਲ ਚੁੱਕੀਆਂ ਹਨ। ਸਾਡੇ ਬਜ਼ੁਰਗਾਂ ਦੇ ਇਹ ਖਿਆਲ ਸਨ, ਉਹਨਾਂ ਦਾ ਵਿਸ਼ਵਾਸ ਸੀ। ਉਹਨੇ ਕਿਹਾ, ਰਹਿਣੇ ਸਦਾ ਨਿਸ਼ਾਨ ਝੂਲ ਦੇ ਵਿੱਚ ਗੁਰਧਾਮਾਂ ਦੇ, ਰਹਿਣੇ ਸਦਾ ਨਿਸ਼ਾਨ ਝੂਲ ਦੇ ਵਿੱਚ ਗੁਰਧਾਮਾਂ ਦੇ, ਲੱਗਣਗੇ ਦਰਬਾਰ ਸੁਬਾਹ ਦੇ ਵੇਲੇ ਸ਼ਾਮਾਂ ਦੇ, ਸ਼ਰਧਾ ਸਹਿਤ ਦੀਵਾਨ 'ਚ ਸੰਗਤਾਂ ਬਹਿੰਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਸਤਿਗੁਰਾਂ ਨੇ ਕਿਰਪਾ ਕੀਤੀ, ਪੰਥ ਦੀਆਂ ਗੂੰਜਾਂ ਪੈਂਦੀਆਂ ਰਹੀਆਂ। ਐਸਾ ਦੌਰ ਆਇਆ ਜਿਹਦੇ ਵਿੱਚ ਖਾਲਸਾ ਜੀ ਤੁਹਾਨੂੰ ਦਿਵਾਉਣ ਵਾਸਤੇ ਸਭ ਕੁਝ, ਸਾਰੇ ਯਤਨ ਕੀਤੇ ਗਏ। ਉਹਦੇ ਬਾਬਤ ਕਿਸੇ ਕਵੀ ਨੇ 4 ਲਾਈਨਾਂ ਲਿਖੀਆਂ। ਉਹ ਕਹਿੰਦਾ, ਕੱਲ ਤੇਰਾ ਹੀ ਬਚਾਇਆ ਜਿਹੜਾ ਰਹਿ ਗਿਆ, ਕੱਲ ਤੇਰਾ ਹੀ ਬਚਾਇਆ ਜਿਹੜਾ ਰਹਿ ਗਿਆ, ਉਹ ਬਣ ਸੱਜਰਾ ਸ਼ਰੀਕ ਅੱਜ ਬਹਿ ਗਿਆ। ਕੱਲ ਤੇਰਾ ਹੀ ਬਚਾਇਆ ਜਿਹੜਾ ਰਹਿ ਗਿਆ, ਬਣ ਸੱਜਰਾ ਸ਼ਰੀਕ ਅੱਜ ਬਹਿ ਗਿਆ, ਢਾਉਣ ਤੇਰੇ ਹਰਮੰਦਰ ਨੂੰ ਡਹਿ ਗਿਆ, ਢਾਉਣ ਤੇਰੇ ਹਰਮੰਦਰ ਨੂੰ ਡਹਿ ਗਿਆ। ਹੁਣ ਤੁਹਾਡੇ ਵਾਸਤੇ ਚੈਲੰਜ ਹੈ, ਕਦੋਂ ਛਾਤੀ ਤਾਣ ਡਟ ਕੇ ਖਲੋਏਗਾ, ਕਦੋਂ ਛਾਤੀ ਤਾਣ ਡਟ ਕੇ ਖਲੋਏਗਾ, ਬਣ ਕੇ ਸਮੇਰ ਮੁੜ ਕੇ, ਕਦੋਂ ਚੜ੍ਹੇਗਾ ਪੰਜਾਬ ਦਿਆ ਸੂਰਜਾ ਦੁਨੀਆ ਤੇ ਫੇਰ ਮੁੜ ਕੇ, ਕਦੋਂ ਚੜ੍ਹੇਗਾ ਪੰਜਾਬ ਦਿਆ ਸੂਰਜਾ ਦੁਨੀਆ ਤੇ ਫੇਰ ਮੁੜ ਕੇ। ਆਪਾਂ ਸਾਰਿਆਂ ਨੇ ਪੰਜਾਬ ਦੇ ਸੂਰਜ ਨੂੰ ਰਸ਼ਨਾਉਣ ਵਾਸਤੇ ਵਰਲਡ ਸਿੱਖ ਪਾਰਲੀਮੈਂਟ ਦਾ ਸਾਥ ਦੇਣਾ ਹੈ। ਸਾਰੀਆਂ ਜਥੇਬੰਦੀਆਂ, ਸਾਰੀਆਂ ਸੰਸਥਾਵਾਂ ਜਿਸ ਵੀ ਤਰੀਕੇ ਨਾਲ ਪੰਥ ਦੀ, ਪੰਜਾਬ ਦੀ ਭਲਾਈ ਵਾਸਤੇ, ਮਨੁੱਖਤਾ ਦੀ ਭਲਾਈ ਵਾਸਤੇ ਕਾਰਜ ਕਰਦੇ ਹਨ, ਉਹਨਾਂ ਸਾਰਿਆਂ ਦਾ ਆਪਾਂ ਸਾਥ ਦੇਣਾ ਹਨ। ਜਿਨ੍ਹਾਂ ਨੂੰ ਵੀ ਵਰਲਡ ਸਿੱਖ ਪਾਰਲੀਮੈਂਟ ਦੇ ਸਾਥ ਦੀ ਲੋੜ ਹੈ, ਉਹ ਵਰਲਡ ਸਿੱਖ ਪਾਰਲੀਮੈਂਟ ਦੇ ਨਾਲ ਅਪਰੋਚ ਕਰਨ। ਆਪਾਂ ਸਾਰੇ ਹੀ ਪੰਜਾਬ ਦੀ ਬਿਹਤਰੀ ਵਾਸਤੇ ਰਲ ਮਿਲ ਕੇ ਹਮਲਾ ਮਾਰੀਏ, ਤਾਂ ਕਿ ਪੰਜਾਬ ਆਜ਼ਾਦ ਹੋ ਸਕੇ, ਪੰਜਾਬ ਦਾ ਰੋਸ਼ਨ ਸੂਰਜ ਦੁਬਾਰਾ ਦੁਨੀਆ ਦੇ ਉੱਤੇ ਫੇਰ ਚੜ੍ਹ ਸਕੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ, ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਭਗਤ ਸਿੰਘ ਜੀ ਬਾਰੇ ਜ਼ਰੂਰ ਇਹ ਗੱਲ ਦੱਸ ਦਈਏ ਕਿ ਇਹ ਫਾਊਂਡਿੰਗ ਮੈਂਬਰ ਨੇ ਵਰਲਡ ਸਿੱਖ ਪਾਰਲੀਮੈਂਟ ਦੇ। ਜਦੋਂ ਕੋਆਰਡੀਨੇਸ਼ਨ ਕਮੇਟੀ ਬਣਦੀ ਹੈ ਤੇ ਭਾਈ ਸਾਹਿਬ ਉਧਰੋਂ ਕੈਨੇਡਾ ਤੋਂ ਰਿਪਰੈਜ਼ੈਂਟ ਕਰਦੇ ਨੇ।
ਥੰਮ ਦੀ ਤਰ੍ਹਾਂ ਕੁਛ ਇੱਕ ਬਜ਼ੁਰਗ ਜਿਨ੍ਹਾਂ ਦਾ ਨਾਂ ਲੈਣਾ ਅਸੀਂ ਭੁੱਲ ਨਹੀਂ ਸਕਦੇ, ਭਾਈ ਸ਼ਾਮ ਸਿੰਘ ਜੀ, ਮੈਨੂੰ ਪਤਾ ਸਮੇਂ ਦੀ ਤਰਾਜ਼ਗੀ ਹੈ, ਸਮਾਂ ਘੱਟ ਹੈ, ਭਾਈ ਸ਼ਾਮ ਸਿੰਘ ਜੀ, ਭਾਈ ਚਮਕੌਰ ਸਿੰਘ ਜੀ, ਭਾਈ ਮਨਵੀਰ ਸਿੰਘ ਜੀ ਕੈਨੇਡਾ ਤੋਂ ਸਾਡੇ ਨਾਲ ਪਹਿਲੇ ਦਿਨ ਤੋਂ ਜੁੜੇ ਹੋਏ ਨੇ, ਬਹੁਤ ਕੰਮ ਕੀਤਾ ਇਹਨਾਂ ਲੋਕਾਂ ਨੇ ਆਪਣੇ ਰੀਜਨ 'ਚ। ਭਾਈ ਸੰਤੋਖ ਸਿੰਘ ਜੀ ਮੌਜੂਦ ਨੇ ਸਾਡੇ ਕੋਲ, ਚੱਠਾ ਸਾਹਿਬ ਹੁਣੇ ਬੋਲ ਕੇ ਗਏ ਨੇ, ਭਾਈ ਅਮਰਦੀਪ ਸਿੰਘ ਜੀ, ਅਸੀਂ ਇਹਨਾਂ ਨੂੰ ਨਹੀਂ ਭੁੱਲ ਸਕਦੇ। ਜਦੋਂ ਸ਼ੁਰੂਆਤ ਹੋਈ ਹੈ ਪਾਰਲੀਮੈਂਟ ਦੀ, ਜੇ ਇਹ ਸਾਡੇ ਮਗਰ ਪੈ ਪੈ ਕੇ ਸਾਡੀਆਂ ਕਾਲਾਂ ਨਾ ਕਰਾਉਂਦੇ, ਅੱਜ ਮੇਰੇ ਖਿਆਲ ਨਾਲ ਸ਼ਾਇਦ ਅਸੀਂ ਇੱਥੇ ਖੜੇ ਨਾ ਹੁੰਦੇ। ਭਾਈ ਸ਼ਾਮ ਸਿੰਘ ਜੀ, ਵਰਲਡ ਸਿੱਖ ਪਾਰਲੀਮੈਂਟ ਦੀ ਹਾਲੇ ਅਨਾਊਂਸਮੈਂਟ ਨਹੀਂ ਸੀ ਹੋਈ, ਪਰ ਉਹਨਾਂ ਕੋਲ ਇੱਕ ਕੌਨਸਟੀਟਿਊਸ਼ਨ ਸੀ ਪਾਰਲੀਮੈਂਟ ਦਾ। ਮੈਂ ਤੁਹਾਨੂੰ ਇਹ ਗੱਲ ਤਾਂ ਦੱਸ ਰਿਹਾ ਕਿ ਇੱਕ ਜਿਹੜਾ ਸਿੱਖ ਹੈ, ਸੇਵਾ ਲਈ ਕਿਸੇ ਨੂੰ ਇਨਵੀਟੇਸ਼ਨ ਦੇਣ ਦੀ ਲੋੜ ਨਹੀਂ ਹੈਗੀ। ਸੇਵਾ ਇੱਕ ਖੁੱਲ੍ਹਾ ਅਰੀਨਾ ਹੈ ਜਿਹਦੇ ਵਿੱਚ ਐਡਾ ਕੰਮ ਪਿਆ ਕਰਨ ਵਾਸਤੇ ਕਿ ਜੇ ਅਸੀਂ ਸਾਰੇ ਵੀ ਲੱਗ ਜਾਈਏ ਤਾਂ ਉਹ ਖਤਮ ਨਹੀਂ ਹੋਣਾ। ਅਤੇ ਪਰ ਕਰੀਏ ਸੈਲਫਲੈਸ ਹੋ ਕੇ, ਕਿਉਂਕਿ ਗੁਰੂ ਸਾਹਿਬ ਕਹਿੰਦੇ ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ, ਸ਼ਬਦ ਮਿਲੈ ਤਾ ਹਰ ਮਿਲੈ, ਸੇਵਾ ਪਵੈ ਸਭ ਥਾਏ। ਇੱਕ ਸੈਲਫਲੈਸ ਹੋ ਕੇ ਸੇਵਾ ਕਰਨੀ, ਮਹਾਰਾਜ ਦੇ ਭੈ ਭਾਵਨੀ ਅਦਬ ਸਤਿਕਾਰ ਵਿੱਚ ਰਹਿ ਕੇ ਸੇਵਾ ਕਰਨੀ, ਹੌਗ ਨਹੀਂ ਕਰਨਾ। ਸੇਵਾ ਦੇ ਵਿੱਚ ਸਾਰਾ ਕੁਛ ਇਹੀ ਹੈ ਕਿ ਇਹ ਸਾਰਾ ਕੁਛ ਉਹਦਾ, ਉਹਨੂੰ ਹੀ ਦਿੰਦੇ ਹਾਂ, ਤੇਰਾ ਤੁਝ ਕੋ ਸੌਂਪਤੇ ਕਿਆ ਲੱਗਾ ਮੇਰਾ। ਸੋ ਸਾਡੇ ਕੋਲ ਨੈਕਸਟ ਜਿਹੜੇ ਸਾਡੇ ਸਪੀਕਰ ਨੇ, ਇਕਤਦਰ ਚੀਮਾ ਸਾਹਿਬ। ਇਕਤਦਰ ਚੀਮਾ ਸਾਹਿਬ ਸਿੱਖਾਂ ਦੇ, ਮੈਂ ਸਮਝਦਾ ਕਿ ਮੈਨੂੰ ਕਈ ਵਾਰੀ ਸਮਝ ਨਹੀਂ ਆਉਂਦਾ ਮੈਂ ਇਹਨਾਂ ਦਾ ਸੰਬੋਧਨ ਕਿੱਦਾਂ ਕਰਾਂ, ਮੈਂ ਇਹਨਾਂ ਨੂੰ ਕੀ ਕਹਾਂ, ਕਿਉਂਕਿ ਸਿੱਖੀ ਬਾਰੇ ਇਹ ਕਈ ਸਿੱਖਾਂ ਨਾਲੋਂ ਵੱਧ ਜਾਣਦੇ ਨੇ। ਔਰ ਕੱਲ੍ਹ ਸਾਡੇ 'ਚ ਇੱਕ ਡਿਸਕਸ਼ਨ ਹੋ ਰਹੀ ਸੀ, ਓਬਵੀਅਸਲੀ ਮੈਂ ਉਹਦੀ ਨਿਟੀਗ੍ਰਿਟੀ 'ਚ ਨਹੀਂ ਜਾਵਾਂਗਾ, ਪਰ ਮੈਂ ਸੋਚਦਾ ਸੀ ਇਹਨਾਂ ਦਾ ਸਿੱਖੀ ਸਿਧਾਂਤ ਇੰਨਾ ਕਲੀਅਰ ਸੀ ਕਿ ਜੇ ਕਾਸ਼ ਮੈਂ ਸੋਚਦਾ ਵੀ ਉਸ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਜਾ ਸਕੇ ਵੀ ਭਾਈ ਜੇ ਸਿੱਖੀ ਨੂੰ ਸਮਝਣਾ ਤਾਂ ਗੁਰੂ ਨਾਨਕ ਦਾ ਸਿੱਖ ਬਣ ਕੇ ਉਧਰੋਂ ਸ਼ੁਰੂਆਤ ਕਰਨੀ ਪੈਣੀ ਹੈ। ਮੈਂ ਬਹੁਤਾ ਸਮਾਂ ਨਾ ਲੈਂਦੇ ਹਾਂ। ਇਕਤਦਰ ਚੀਮਾ ਸਾਹਿਬ ਐਡਵਾਈਜ਼ਰ ਟੂ ਦ ਯੂਨਾਈਟਿਡ ਨੇਸ਼ਨ, ਔਰ ਲੰਬੇ ਸਮੇਂ ਤੋਂ ਸਿੱਖੀ ਵਾਸਤੇ ਯੂਨਾਈਟਿਡ ਨੇਸ਼ਨ ਦੇ ਵਿੱਚ ਇਹਨਾਂ ਨੇ ਗੁਰਬਾਣੀ ਦੀਆਂ ਲਾਈਨਾਂ ਤੱਕ ਉਹਨਾਂ ਦੇ ਦਰਜ ਕਰਾਈਆਂ ਜਿਹੜੇ ਯੂਨਾਈਟਿਡ ਨੇਸ਼ਨ ਦੇ ਕਈ ਚਾਰਟਰਸ ਦੇ ਵਿੱਚ। ਸੋ ਆਓ ਇਹਨਾਂ ਤੋਂ ਇਹ ਸੰਗਤਾਂ ਦੇ ਮੁਖਾਤਬ ਹੋਣਗੇ ਅਗਲੇ 10 ਮਿੰਟ ਵਾਸਤੇ ਇਕਤਦਰ ਚੀਮਾ ਸਾਹਿਬ। ਸਪੀਕਰ ਸਾਹਿਬ ਤੇ ਖਾਲਸਾ ਜੀ, ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਲਡ ਸਿੱਖ ਪਾਰਲੀਮੈਂਟ ਦਾ ਜਿਹੜਾ ਇਹ ਸੈਸ਼ਨ ਹੈ ਬਹੁਤ ਇਤਿਹਾਸਕ ਆ, ਕਿਉਂਕਿ ਸਪੀਕਰ ਸਾਹਿਬ ਇਹਦੇ ਹੈਗੇ ਆ ਅਮਰਜੀਤ। ਹੁਣ ਸਿੱਖਾਂ ਦੇ ਵਿੱਚ ਅਮਰ ਹੋ ਜਾਣਾ ਜਿਉਂਦਿਆਂ ਹੀ ਬੜਾ ਔਖਾ ਕੰਮ ਹੈ। ਸਿੱਖ ਇਤਿਹਾਸ 'ਚ ਮੇਰੇ ਖਿਆਲ ਹੈ ਡਾਕਟਰ ਅਮਰਜੀਤ ਹੀ ਨੇ ਜਿਹੜੇ ਜਿਉਂਦਿਆਂ ਹੀ ਅਮਰ ਹੋ ਗਏ ਨੇ। ਤੇ ਜਿਹੜੇ ਰਾਹ ਤੇ ਸਾਨੂੰ ਲੈ ਕੇ ਟੁਰੇ ਨੇ ਉੱਥੇ ਸਾਡੀ ਜਿੱਤ ਬਹੁਤ ਛੇਤੀ ਹੋਣ ਵਾਲੀ ਹੈ। ਸਾਡਾ ਕੌਮੀ ਕਾਰ ਖਾਲਿਸਤਾਨ ਸਾਨੂੰ ਸਾਹਮਣੇ ਦਿਖ ਰਿਹਾ ਹੈ। ਇਹ ਹਾਸੋਹੀਣੀ ਗੱਲ ਨਹੀਂ, ਇਹ ਬਹੁਤ ਸੀਰੀਅਸ ਗੱਲ ਹੈ। ਜਿਹੜੇ ਮੈਂ ਕਿਹਾ ਨਾ ਇਤਿਹਾਸਕ ਆ ਅੱਜ ਦਾ ਇਕੱਠ, ਇੱਥੇ ਬੜੇ ਜਿਗਰੇ ਵਾਲੇ ਸਿੱਖ ਆਏ ਆ। ਇੱਥੇ ਹਿੰਮਤ ਸਿੰਘ ਵਰਗਾ ਬੰਦਾ ਬੈਠਾ ਜਿਹੜਾ ਧੁੱਪਾਂ 'ਚ ਬਰਫਾਂ 'ਚ ਵਸਦੇ ਮੀਂਹ 'ਚ ਤੁਹਾਡੀ ਕੌਮ ਦਾ ਝੰਡਾ ਲੈ ਕੇ ਹਿੰਮਤ ਦੇ ਨਾਲ ਖੜਾ ਹੁੰਦਾ। ਇੱਥੇ ਜਾਪੀ ਸਿੰਘ ਬੈਠਾ ਜਿਹਦੀ ਜਾਨ ਨੂੰ ਖਤਰਾ। ਇੱਥੇ ਡਾਕਟਰ ਅਮਰਜੀਤ ਸਿੰਘ ਬੈਠੇ ਆ, ਹਿੰਮਤ ਸਿੰਘ ਬੈਠੇ, ਜਿਨ੍ਹਾਂ ਨੂੰ FBI ਨੇ ਕਿਹਾ, ਟਰਾਈਬਲ ਐਡਵਾਈਜ਼ਰੀ ਜਾਰੀ ਕੀਤੀ ਵੀ ਤੁਸੀਂ ਅਮਰੀਕਾ ਛੱਡ ਕੇ ਕਿਤੇ ਹੋਰ ਨਾ ਜਾਓ, ਤੁਹਾਡੀ ਜਾਨ ਨੂੰ ਖਤਰਾ। ਪਰ ਆਪਣੇ ਕੌਮੀ ਸੰਘਰਸ਼ ਨੂੰ ਅੱਗੇ ਤੋਰਨ ਲਈ ਸਾਡੇ ਸਿੰਘ ਅੱਜ ਇੱਥੇ ਆਏ ਆ। ਇਹ ਉਸ ਚਾਹ ਵਾਲੇ ਨੂੰ ਚੁਣੌਤੀ ਆ ਵੀ ਸਿੱਖ ਕਿਸ ਤੋਂ ਡਰਦਾ ਨਹੀਂ। ਜੇ ਕਿਉਂਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ, ਜਿਹੜੇ ਸਾਡੇ ਸਾਰਿਆਂ ਦੇ ਹੀਰੋ ਨੇ, ਜਿਨ੍ਹਾਂ ਤੋਂ ਅਸੀਂ ਐਸਪਾਇਰੇਸ਼ਨ ਲੈਂਦੇ ਹਾਂ, ਜਦੋਂ ਇੰਡੀਅਨ ਆਰਮੀ ਨੇ ਦਰਬਾਰ ਸਾਹਿਬ ਨੂੰ ਘੇਰ ਲਿਆ ਤੇ ਇੱਕ ਜਰਨਲਿਸਟ ਨੇ ਪੁੱਛਿਆ, ਸੰਤ ਜੀ ਤੁਹਾਨੂੰ ਡਰ ਨਹੀਂ ਲੱਗਦਾ? ਤੇ ਸੰਤਾਂ ਨੇ ਕਿਹਾ ਸੀ ਜਿਹੜਾ ਡਰ ਗਿਆ ਉਹ ਸਿੱਖ ਨਹੀਂ। ਇਹ ਉਹਨਾਂ ਸਿੱਖਾਂ ਦੇ ਹੀ ਵਾਰਸ ਨੇ। ਤੇ ਕੱਲ੍ਹ ਮੈਂ ਜਦੋਂ ਸੈਸ਼ਨ 'ਚ ਸਾਡੇ ਭਾਈ ਗੁਰਚਰਨ ਸਿੰਘ ਗਰਾਇਆ, ਜਿਨ੍ਹਾਂ ਨੇ ਇੰਨਾ ਸੋਹਣਾ ਇਹ ਪ੍ਰੋਗਰਾਮ ਲਿਖਿਆ, ਇਹਨਾਂ ਦੀ ਬੇਟੀ ਨੇ ਇੱਕ ਗੱਲ ਕੀਤੀ ਸੀ ਜਿਹੜਾ ਸੁਣ ਕੇ ਮੈਂ ਬਹੁਤ ਭਾਵੁਕ ਹੋ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਮੇਰੇ ਫਾਦਰ, ਇਹਨਾਂ ਨੇ ਕਿਹਾ ਕਿ ਮੈਨੂੰ ਦੁਸ਼ਮਣ ਦੀ ਗੋਲੀ ਲੱਗੇ ਤੇ ਮੈਂ ਸ਼ਹੀਦ ਹੋਵਾਂ, ਤੇ ਬੇਟੀ ਨੇ ਕਿਹਾ ਵੀ ਸਾਡੇ ਪਿਤਾ ਨੇ ਕਿਹਾ ਵੀ ਜਦੋਂ ਮੈਂ ਦੁਨੀਆ ਤੋਂ ਜਾਵਾਂ ਤੇ ਮੈਨੂੰ ਖਾਲਿਸਤਾਨ ਦੇ ਝੰਡੇ 'ਚ ਲੈ ਕੇ ਜਾਇਓ।
ਜਿਸ ਕੌਮ ਦੇ ਪਿਓਾਂ ਦਾ ਤੇ ਜਿਸ ਕੌਮ ਦੀਆਂ ਧੀਆਂ ਦਾ ਇਹ ਜਜ਼ਬਾ ਹੋਵੇ, ਉਹਨਾਂ ਦੀ ਮੰਜ਼ਿਲ ਬਹੁਤ ਨੇੜੇ ਹੁੰਦੀ ਆ। ਸਿੰਘ ਸਾਹਿਬ, ਤੁਹਾਡੇ ਨਾਲ ਅੱਜ ਵਾਅਦਾ ਕਰਨੇ ਆ, ਅਸੀਂ ਉਹ ਵਕਤ ਬਹੁਤ ਛੇਤੀ ਵੇਖਾਂਗੇ ਔਰ ਲਿਆਵਾਂਗੇ ਜਦੋਂ ਤੁਹਾਨੂੰ ਝੰਡਿਆਂ 'ਚ ਖੜਨਾ ਨਾ ਪਵੇ, ਬਲਕਿ ਉੱਥੇ ਜਾਵੋ ਜਿੱਥੇ ਸਾਡਾ ਝੰਡਾ ਝੂਲਦਾ ਹੋਏਗਾ। ਇੱਥੇ ਬੱਚੇ ਬੈਠੇ ਆ, ਨੌਜਵਾਨ ਬੈਠੇ ਨੇ, ਤੁਸੀਂ ਕਿਹਨਾਂ ਦੇ ਵਾਰਿਸ ਹੋ? ਤੁਸੀਂ ਵਾਰਿਸ ਹੋ ਉਹਨਾਂ ਬੱਚਿਆਂ ਦੇ ਜਿਨ੍ਹਾਂ ਦੇ ਜਜ਼ਬੇ ਠੰਡੇ ਬੁਰਜ ਵੀ ਠੰਡੇ ਨਹੀਂ ਸਨ ਕਰ ਸਕੇ, ਜਿਹੜਾ ਕੱਲਾ ਕੱਲਾ 1.25 ਲੱਖ ਨਾਲ ਲੜ ਗਿਆ ਸੀ। ਤੇ ਉਸ ਗੁਰੂ ਦੇ ਤੁਸੀਂ ਖਾਲਸੇ ਹੋ ਜਿਨੇ ਆਪਣੇ ਪੁੱਤਾਂ ਦੀ ਜਾਨ ਦੇ ਕੇ ਖਾਲਸਾ ਪੰਥ ਦੀ ਉਸਾਰੀ ਕੀਤੀ ਸੀ। ਲੋਕਾਂ ਦੇ ਬੱਚੇ ਸ਼ਹੀਦ ਕਰਾ ਦਿੰਦੇ ਆ, ਆਪਣੇ ਲਾਲ ਦੇਣੇ ਹਰ ਇੱਕ ਦਾ ਕੰਮ ਨਹੀਂ। ਸੋ ਇਹ ਉਸ ਗੁਰੂ ਦਾ ਉਸਾਰਿਆ ਹੋਇਆ ਖਾਲਸਾ ਹੈ, ਇਹਦੀ ਹਮੇਸ਼ਾ ਹੀ ਜਿੱਤ ਹੋਣੀ ਹੈ। ਸੋ ਮੈਂ ਆਪਣੀਆਂ ਬੱਚੀਆਂ ਨੂੰ, ਆਪਣੇ ਬੱਚਿਆਂ ਨੂੰ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਜਦ ਵੀ ਕਿਸੇ ਥਾਂ ਵਿਚਰੋ ਤੇ ਯਾਦ ਰੱਖੋ ਤੁਸੀਂ ਕੌਣ ਹੋ। ਉਹਨਾਂ ਬੱਚਿਆਂ ਨੂੰ ਯਾਦ ਕਰੋ ਜਿਹੜੇ ਗੁਰੂ ਸਾਹਿਬ ਦੇ ਬੱਚੇ ਸੀ, ਔਰ ਉਹਨਾਂ ਦੀਆਂ ਕੁਰਬਾਨੀਆਂ ਨੂੰ ਹਮੇਸ਼ਾ ਰੱਖਿਆ ਕਰੋ ਯਾਦ। ਇੱਥੇ ਮੇਰੀਆਂ ਭੈਣਾਂ ਬੈਠੀਆਂ ਵਾ, ਕਈ ਅਜਿਹੀਆਂ ਵੀ ਆ ਜਿਹੜੀਆਂ ਕਹਿੰਦੀਆਂ ਵਾ ਕਿ ਗੁਰੂ ਘਰਾਂ ਦੇ ਵਿੱਚ ਜਿਹੜੀਆਂ ਪੁਰਾਤਨ ਸ਼ਹੀਦਾਂ ਦੀਆਂ ਤੇ ਨਵੀਆਂ ਸ਼ਹੀਦਾਂ ਦੀਆਂ ਜਿਹੜੀਆਂ ਨਾ, ਯੂਰਪ 'ਚ ਇੱਕ ਬੜੀ ਤੇ ਅਮਰੀਕਾ 'ਚ ਵੀ ਕਈ ਥਾਂ ਇਹ ਪੁੱਠੀ ਹਵਾ ਚੱਲ ਪਈ ਆ ਵੀ ਗੁਰੂ ਘਰਾਂ 'ਚ ਜਿਹੜੀਆਂ ਇਹ ਸ਼ਹੀਦਾਂ ਦੀਆਂ ਫੋਟੋ ਆ ਇਹ ਹਟਾ ਦਿਓ, ਇਟਸ ਗ੍ਰੋਸ ਵਾਇਲੈਂਸ। ਯੂਰਪ ਦੀ ਹਵਾ ਲੱਗ ਗਈ ਨਾ ਕੁਛ ਲੋਕਾਂ ਨੂੰ। ਜੇ ਤੁਸੀਂ ਅੱਜ ਸਿੰਘ ਤੇ ਕੌਰਾਂ ਹੋ ਤੇ ਇਹਨਾਂ ਸ਼ਹੀਦਾਂ ਦੀ ਵਜ੍ਹਾ ਤੋਂ ਜਿਨ੍ਹਾਂ ਦੀਆਂ ਫੋਟੋ ਲੱਗੀਆਂ, ਜਿਹਨੂੰ ਤੁਸੀਂ ਗ੍ਰੋਸ ਵਾਇਲੈਂਸ ਕਹਿੰਦੇ ਹੋ, ਤੁਸੀਂ ਵਾਇਲੈਂਸ ਨਹੀਂ ਕੀਤਾ, ਤੁਹਾਡੇ ਉੱਤੇ ਵਾਇਲੈਂਸ ਕੀਤਾ ਗਿਆ। ਤੁਸੀਂ ਟੈਰਰਿਸਟ ਨਹੀਂ, ਤੁਸੀਂ ਟੈਰਰਿਜ਼ਮ ਦਾ ਨਿਸ਼ਾਨਾ ਬਣੇ। ਆਪਣਾ ਪਰਸਪੈਕਟਿਵ ਠੀਕ ਕਰੋ। ਮੈਂ ਹੁਣ ਥੋੜ੍ਹੀ ਜਿਹੀ ਹਾਲ ਦੀ ਘੜੀ ਤੇ ਗੱਲ ਕਰਾਂ, ਖਾਸ ਤੌਰ ਤੇ ਜਰਮਨੀ ਦੀ ਧਰਤੀ ਜਿੱਥੇ ਅਸੀਂ ਆ ਕੇ ਬੈਠੇ ਹਾਂ। ਫਾਰ ਰਾਈਟ ਦਾ ਪੂਰੇ ਯੂਰਪ 'ਚ ਇਸ ਵੇਲੇ ਰਾਈਜ਼ ਆ। ਤੁਹਾਡੇ ਇਲੈਕਸ਼ਨ ਵੀ ਨੇੜੇ ਆ, ਤੇ ਜਿਸ ਤਰ੍ਹਾਂ AFD ਪਪੂਲਰ ਹੋ ਰਹੀ ਹੈ ਜਰਮਨੀ 'ਚ ਖਾਸ ਤੌਰ ਤੇ, ਪੂਰੇ ਯੂਰਪ 'ਚ ਇਸ ਵੇਲੇ ਜਿਹੜਾ ਉਹ ਫਾਰ ਰਾਈਟ ਦੀ ਜਿਹੜੀ ਆ ਉਹ ਇੱਕ ਹਵਾ ਚੱਲੀ ਆ। ਫਰਾਂਸ ਜੋ ਕੁਛ ਰੀਸੈਂਟਲੀ ਹੋਇਆ ਵਾ, ਜਿਸ ਤਰ੍ਹਾਂ ਉੱਥੇ ਫਾਰ ਰਾਈਟ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਸੀ ਵੱਲ ਦੇਖ ਰਹੀ ਆ। ਇਟਲੀ ਦੇ ਵਿੱਚ ਜਿਸ ਤਰ੍ਹਾਂ ਫਾਰ ਰਾਈਟ ਦੀ ਸਰਕਾਰ ਬਣੀ ਆ। ਜਰਮਨੀ ਜਿਸ ਤਰ੍ਹਾਂ AFD ਦਾ ਰਾਈਜ਼ ਹੋ ਰਿਹਾ। ਜੇ ਤੁਹਾਡੇ 'ਚ ਕੋਈ AFD ਦਾ ਸਪੋਰਟਰ ਆ ਤੇ ਮੈਂ ਉਹਦੇ ਕੋਲ ਪਹਿਲਾਂ ਹੀ ਮਾਫੀ ਮੰਗ ਲਾਂ, ਪਰ ਇਹ ਆ ਕਿ AFD ਵਰਗੀਆਂ ਰਾਈਟ ਵਿੰਗ ਜਿਹੜੀਆਂ ਜਮਾਤਾਂ ਉਹਨਾਂ ਦਾ ਰਾਈਜ਼ ਹੋ ਰਿਹਾ। ਔਰ ਆਉਣ ਵਾਲੇ ਸਮੇਂ 'ਚ ਸਾਨੂੰ ਲੱਗਦਾ ਕਿ ਫਾਰ ਰਾਈਟ ਜਿਹੜੀ ਆ ਬਹੁਤ ਵੱਧ ਚੜ੍ਹ ਕੇ ਅੱਗੇ ਆਏਗੀ। ਔਰ ਜਿਹੜਾ ਜਰਮਨੀ ਦਾ ਖਾਸ ਤੌਰ 'ਤੇ ਮੈਂ ਸਟੈਟਿਸਟਿਕਸ ਦੇਖ ਰਿਹਾ ਸੀ, 2022 ਦੇ ਵਿੱਚ ਹੀ 60,000 ਹੇਟ ਕ੍ਰਾਈਮ ਰਿਪੋਰਟਡ ਆ ਔਨ ਦਾ ਡੇਟਾ ਬੇਸਿਸ, which is increase of about 15% from the previous years। ਇਹ ਬਹੁਤ ਕੰਸਰਨਿੰਗ ਆ ਕਿ ਇੱਥੇ ਫਾਰ ਰਾਈਟ ਇਸ ਤਰ੍ਹਾਂ ਵੱਧ ਰਹੀ ਹੈ। ਜਿਸ ਤਰ੍ਹਾਂ ਕੱਲ੍ਹ ਬੱਚਿਆਂ ਨੇ ਗੱਲ ਕੀਤੀ ਸੀ ਇੱਥੇ ਕਿ ਸਿੰਘ ਕੌਰ ਦੀ ਰਜਿਸਟ੍ਰੇਸ਼ਨ ਦਾ ਮਸਲਾ ਹੋਵੇ, ਜਾਂ ਸਾਡੀ ਜਿਹੜੀ ਛਵੀ ਆ, ਆਈਡੈਂਟਿਟੀ ਆ ਜਿਹੜੀ ਗੁਰੂ ਸਾਹਿਬ ਨੇ ਦਿੱਤੀ ਆ, ਉਹਦੇ ਬਾਰੇ ਜਿਹੜੇ ਕਿੰਤੂ ਪ੍ਰੰਤੂ ਕੀਤਾ ਜਾਂਦਾ ਫਰਾਂਸ 'ਚ ਜਾਂ ਇੱਥੇ, ਇਹ ਸਾਡੇ ਸਾਰੇ ਕੋਰ ਇਸ਼ੂ ਆ। ਸਾਡੇ ਜਿਹੜੇ ਸਪੀਕਰ ਆ, ਮੈਜੋਰਟੀ ਜਦੋਂ ਅਸੀਂ ਪੋਡੀਅਮ 'ਤੇ ਆਉਂਦੇ ਹਾਂ ਤੇ ਮਸਲੇ ਹੀ ਦੱਸੀ ਜਾਂਦੇ ਹਾਂ ਵੀ ਸਾਡਾ ਆਹ ਮਸਲਾ, ਸਾਡਾ ਆਹ ਮਸਲਾ, ਸਾਡਾ ਆਹ ਮਸਲਾ, ਤੇ ਸਾਰਾ ਟਾਈਮ ਅਸੀਂ ਮਸਲੇ ਦੱਸਣ 'ਚ ਲਾ ਦਿੰਦੇ ਹਾਂ, ਸੋਲੂਸ਼ਨ ਵਾਲੇ ਪਾਸੇ ਨਹੀਂ ਵੱਧਦੇ। ਸੋ ਥੋੜ੍ਹੇ ਜਿਹੇ ਮੇਰੇ ਕੋਲ ਕੁਛ ਸੋਲੂਸ਼ਨ ਆ। ਭਾਈ ਸਾਹਿਬ ਨੇ ਮੈਨੂੰ 10 ਮਿੰਟ ਦਿੱਤਾ, ਜੇ ਥੋੜ੍ਹੇ ਜਿਹੇ ਮਿੰਟ ਉੱਤੇ ਹੋ ਜਾਣ ਤੇ ਸਪੀਕਰ ਸਾਹਿਬ ਜ਼ਰਾ ਟੱਲੀ 'ਤੇ ਹੱਥ ਜਿਹੜਾ ਹੌਲਾ ਰੱਖਣ। ਸੁਝਾਅ ਜਿਹੜੇ ਆ ਕੁਛ ਯੂਥ ਵਾਸਤੇ ਆ ਤੇ ਕੁਛ ਸਾਡੀ ਜਿਹੜੀ ਬਜ਼ੁਰਗ ਪੀੜ੍ਹੀ ਆ ਉਹਨਾਂ ਵਾਸਤੇ ਆ। ਪਹਿਲਾ ਤਾਂ ਸੁਝਾਅ ਮੈਂ ਆਪਣੇ ਬੱਚਿਆਂ ਨੂੰ ਇਹ ਦਿਆਂਗਾ, ਜੇ ਅਸੀਂ ਇੱਥੇ ਆਏ ਹਾਂ, ਜੇ ਅਸਾਂ ਇੱਥੇ ਵਸਣਾ ਵਾ, ਜੇ ਅਣਖ ਤੇ ਮਾਣ ਨਾਲ ਰਹਿਣਾ ਵਾ, ਤੇ ਉਹਦਾ ਇੱਕੋ ਹੀ ਤਰੀਕਾ ਕਿ ਅਸੀਂ ਇਸ ਸਿਸਟਮ ਦੇ ਵਿੱਚ ਇਨਵੋਲਵ ਹੋਈਏ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਿਸਟਮ ਦੇ ਵਿੱਚ ਇਨਵੋਲਵ ਹੋਈਏ, ਪਾਲਿਸੀ ਨੂੰ ਇੰਪੈਕਟ ਕਰੀਏ, ਕਿਉਂਕਿ ਨਾ ਆਪਣੇ ਜਿਹੜੇ ਅਸੀਂ ਸਾਊਥ ਏਸ਼ੀਆ ਦੀਆਂ ਕਮਿਊਨਿਟੀਆਂ ਵਾ ਨਾ, ਸਾਡਾ ਇੱਕ ਬਹੁਤ ਰੌਲਾ ਵਾ। ਅਸੀਂ ਕਹਿੰਦੇ ਹਾਂ ਬਈ ਜੇ ਬੱਚਿਆਂ ਨੂੰ ਪੜ੍ਹਾਉਣਾ ਵੀ ਆ ਤੇ ਇਹਨਾਂ ਨੂੰ ਨੌਕਰੀ ਚੰਗੀ ਲੱਭਣੀ ਚਾਹੀਦੀ ਆ, ਜਾਂ ਇਹ ਵੀ ਪਿਤਾ ਜੀ ਜੇ ਟਰੱਕਿੰਗ ਦਾ ਕੰਮ ਕਰਦੇ ਆ, ਮੁੰਡੇ ਨੇ ਵੀ ਅੱਗੋਂ ਟਰੱਕਿੰਗ ਦਾ ਕਰ ਲੈਣਾ ਤੇ ਪ੍ਰਸ਼ਾਦਾ ਪਾਣੀ ਵਧੀਆ ਚੱਲਣ ਲੱਗ ਪੈਣਾ, ਹੋਰ ਕਿਸੇ ਕੰਮ ਦੀ ਲੋੜ ਨਹੀਂ ਹੈਗੀ। ਜਿਹੜੀ ਐਜੂਕੇਸ਼ਨ ਆ
ਇਹ ਕਿਉਂਕਿ ਅਸੀਂ ਪੋਸਟ ਕਲੋਨੀਅਲ ਸਾਈਕੋਲੋਜੀ 'ਚ ਰਹਿੰਦੇ ਹਾਂ ਨਾ। ਜਦੋਂ ਅੰਗਰੇਜ਼ ਨੇ ਉੱਥੇ ਰਾਜ ਕੀਤਾ ਸਬ ਕੰਟੀਨੈਂਟ ਤੇ, ਉਹਨੇ ਇਹ ਕਿਹਾ ਵੀ ਤੁਸੀਂ ਬੱਚਿਆਂ ਨੂੰ ਸਕੂਲ ਘੱਲੋ, ਡਿਗਰੀਆਂ ਦਿਵਾਓ ਤੇ ਬਾਬੂ ਭਰਤੀ ਕਰਾਓ। ਤੇ ਯੂਰਪ 'ਚ ਆ ਕੇ, ਅਮਰੀਕਾ 'ਚ ਆ ਕੇ ਵੀ ਸਾਡੀ ਮੈਂਟੈਲਿਟੀ ਉੱਥੇ ਹੀ ਖਤਮ ਹੋ ਜਾਂਦੀ ਆ। ਪੜ੍ਹਾਈ ਜਿਹੜੀ ਮਰਜ਼ੀ ਕਰੋ, ਪਰ ਤੁਹਾਡਾ ਅਸਲ ਕੰਮ ਆਪਣੀ ਕੌਮ ਦੀ ਸੇਵਾ ਹੋਣੀ ਚਾਹੀਦੀ ਹੈ। ਭਾਵੇਂ ਤੁਸੀਂ ਆਪਣਾ ਬਿਜ਼ਨਸ ਕਰਦੇ ਹੋ, ਤੁਹਾਨੂੰ ਪੋਲੀਟੀਕਲੀ ਐਕਟਿਵ ਹੋਣਾ ਪੈਣਾ, ਇੱਥੇ ਲੌਬਿੰਗ ਕਰਨੀ ਪੈਣੀ। ਮੈਂ ਅਮਰੀਕਨ ਕਾਂਗਰਸ ਬਹੁਤ ਜ਼ਿਆਦਾ, ਅਮਰੀਕਨ ਸਿੱਖ ਕਾਕਸ ਨਾਲ ਕੰਮ ਕਰਨਾ। ਜਿਹੜੀਆਂ ਕਮਿਊਨਿਟੀਆਂ ਅੱਜ ਪੋਲਿਸੀ ਨੂੰ ਇੰਪੈਕਟ ਕਰ ਰਹੀਆਂ, ਉਹਨਾਂ ਦੀ ਯੂਥ ਟੁਰੀ ਰਹਿੰਦੀ ਆ ਪਾਰਲੀਮੈਂਟ ਵਾਲੇ ਪਾਸੇ ਲੌਬਿੰਗ ਕਰਨ ਵਾਸਤੇ। ਨੌਜਵਾਨ ਬੱਚੇ ਬੱਚੀਆਂ ਨੇ ਪੂਰੇ ਸਾਲ ਦਾ ਸਕੈਜੂਲ ਬਣਾਇਆ ਹੁੰਦਾ ਕਮਿਊਨਿਟੀਜ਼ ਡਿਫਰੈਂਟ ਦੀ, ਵੀ ਅਸਾਂ ਫਲਾਣੇ ਦਿਨ ਹੈ ਫਲਾਣੀ ਯੂਨੀਵਰਸਿਟੀ ਦੇ ਫਲਾਣੇ ਗਰੁੱਪ ਨੇ ਆਪਣੀ ਕੌਮ ਦੀ ਗੱਲ ਆਪਣੇ ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੇ ਮੈਂਬਰਸ ਦੇ ਨਾਲ ਕਰਨੀ ਆ। ਸੋ ਪਹਿਲੀ ਇਹ ਆ ਵੀ ਤੁਸੀਂ ਵੱਧ ਕੇ ਵੋਲੰਟੀਅਰਿਜ਼ਮ ਵਾਲੇ ਪਾਸੇ ਟੁਰੋ, ਵੋਲੰਟੀਅਰ ਕਰੋ, ਜਾ ਕੇ ਲੌਬਿੰਗ ਕਰੋ, ਪੋਲੀਟੀਕਲੀ ਐਕਟਿਵ ਹੋਵੋ। ਉਹਦੇ ਬਗੈਰ ਇਹ ਜਿਹੜਾ ਜਿਸ ਤਰ੍ਹਾਂ ਕੱਲ੍ਹ ਮਸਲਾ ਸੀ ਸਿੰਘ ਕੌਰ ਦਾ, ਇਹ ਇੱਦਾਂ ਹੀ ਹੱਲ ਹੋਣਾ ਜੇ ਤੁਸੀਂ ਆਪਣੇ ਜਿਹੜੇ ਮੈਂਬਰ ਆ, ਜਿਹੜੇ ਲੋਕ ਲੈਜਿਸਲੇਸ਼ਨ 'ਚ ਇਨਵੋਲਵ ਆ, ਉਹਨਾਂ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਕੰਮ ਕਰੋ। ਦੂਜਾ ਇਹ ਆ ਕਿ ਤੁਸੀਂ, ਤੁਹਾਡੇ ਇਲੈਕਸ਼ਨ ਆਉਣ ਵਾਲੇ ਆ। ਮੈਂ ਜਰਮਨੀ ਦੀ ਸੰਗਤ ਨੂੰ ਖਾਸ ਤੌਰ 'ਤੇ ਕਹਾਂਗਾ ਕਿ ਆਪਣਾ ਇੱਕ ਸਿੱਖ ਮੈਨੀਫੈਸਟੋ ਬਣਾਓ, ਏਜੰਡਾ ਬਣਾਓ। ਇਹ ਜਿਹੜਾ ਇੱਕ ਸਾਡਾ ਟ੍ਰੈਂਡ ਹੈ ਨਾ, ਵੀ ਪੁੱਟ ਆਲ ਦ ਐਗਸ ਇਨ ਵਨ ਬਾਸਕਿਟ, ਵੀ ਇੱਕੋ ਹੀ ਸਾਡੀ ਪੈਟ ਪਾਰਟੀ ਆ, ਸਾਨੂੰ ਹੀ ਵੋਟ ਦੇਣਾ ਤੇ ਦੂਜੀ ਨੂੰ ਦੇਣਾ। ਸਾਡੀ ਹਰ ਪਾਰਟੀ ਨਾਲ ਗੱਲਬਾਤ ਹੋਣੀ ਚਾਹੀਦੀ ਆ। ਸਾਡੇ ਏਜੰਡੇ ਦੇ ਨਾਲ ਜੋ ਖੜਾ ਹੋਵੇ ਅਸੀਂ ਉਹਦੇ ਨਾਲ ਖੜੇ ਹੋਵਾਂਗੇ। ਜੇ ਨਹੀਂ ਇੱਦਾਂ ਕਰੋਗੇ, ਯੂ ਵਿਲ ਬੀ ਟੇਕਨ ਫॉर ਗ੍ਰਾਂਟਿਡ, ਵੀ ਇਹਨਾਂ ਤਾਂ ਸਾਨੂੰ ਵੋਟ ਦੇਣੇ ਹੀ ਦੇਣੇ ਆ। ਆਪਣਾ ਇਹ ਹੁੰਦਾ ਵੀ ਫਲਾਣਾ ਜਿਹੜਾ ਮੈਂਬਰ ਸੀ ਪਾਰਲੀਮੈਂਟ ਦਾ, ਸਾਡੇ ਗੁਰੂ ਘਰ ਆਇਆ, ਸਾਨੂੰ ਸਰੋਪਾ ਦਿੱਤਾ, ਮੇਰੇ ਫਲਾਣਾ ਮੇਰੇ ਗ੍ਰਹਿ ਪਧਾਰਿਆ ਤੇ ਉਹਦੇ ਨਾਲ ਮੈਂ ਵਧੀਆ ਜਿਹੀਆਂ ਫੋਟੋ ਖਿਚਾ ਲਈਆਂ, ਉਹ ਸਭ ਕੁਛ ਵੀ ਠੀਕ ਆ। ਜੇ ਉਹਦੇ ਨਾਲ ਮਨ ਰਾਜ਼ੀ ਹੁੰਦਾ ਬਹੁਤ ਵਧੀਆ ਵਾ, ਪਰ ਜਿਨ੍ਹਾਂ ਨੂੰ ਮਿਲਦੇ ਹੋ ਉਹਨਾਂ ਨੂੰ ਕੌਮ ਦਾ ਏਜੰਡਾ ਦਿਓ ਕਿ ਸਾਡੇ ਲੋਕਲ ਇਸ਼ੂ ਇਹ ਆ। ਜੇ ਤੁਸੀਂ ਇਹਦੇ ਨਾਲ ਖਲੋਂਦੇ ਹੋ, ਜੇ ਸਾਡੇ ਨਾਲ ਵਾਅਦਾ ਕਰਦੇ ਹੋ, ਤੇ ਫਿਰ ਤੁਹਾਨੂੰ ਵੋਟ ਦੇਵਾਂਗੇ, ਨਹੀਂ ਤੇ ਅਸੀਂ ਭੇਡਾਂ ਨਹੀਂ ਹੈਗੇ ਕਿ ਜਿੱਧਰ ਮਰਜ਼ੀ ਸਾਨੂੰ ਧੂ ਕੇ ਲੈ ਜਾਓ। ਸੋ ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਫਿਰ ਇਹ ਆ ਵੀ ਤੁਸੀਂ ਆਪਣੇ ਹਿਸਟਰੀ ਨੂੰ ਵੱਧ ਤੋਂ ਵੱਧ ਪੜ੍ਹੋ। ਜੇ ਤੁਹਾਡਾ ਆਪਣੇ ਇਤਿਹਾਸ ਨਾਲ ਕਨੈਕਸ਼ਨ ਟੁੱਟ ਗਿਆ ਜਾਂ ਤੁਹਾਨੂੰ ਪਤਾ ਨਾ ਹੋਇਆ, ਤੇ ਤੁਹਾਡੀ ਕੋਈ ਹੋਂਦ ਨਹੀਂ ਰਹੇਗੀ। ਔਰ ਇੱਕ ਗੱਲ ਜਿਹੜੀ ਮੈਂ ਵੈਸਟਰਨ ਸਿੱਖ ਕਮਿਊਨਿਟੀ ਨੂੰ ਜਾਂ ਅਮਰੀਕਾ 'ਚ ਵਸਣ ਵਾਲੀ ਨੂੰ ਕਹਿਣਾ ਚਾਹੁੰਦਾ, ਇਹ ਬੜੇ ਧਿਆਨ ਨਾਲ ਸੁਣਿਓ, ਖਾਸ ਤੌਰ 'ਤੇ ਬੱਚੇ, ਕਿਉਂਕਿ ਹੁਣ ਮੈਂ ਜਦੋਂ ਜਿੱਥੇ ਜਿੱਥੇ ਜਾਂਦਾ, ਉੱਥੇ ਮੈਨੂੰ ਹੁਣ ਇੱਕ ਇਹ ਫੀਲ ਆਉਂਦਾ ਕਿ ਬੰਦੇ ਕਹਿੰਦੇ ਅਸੀਂ ਤਾਂ ਅਮਰੀਕਨ ਸਿੱਖ ਹਾਂ, ਸਾਡੇ ਤਾਂ ਇੱਥੇ ਇੰਡੀਜਨਸ ਇਸ਼ੂ ਵੀ ਇੰਨੇ ਆ, ਪੰਜਾਬ 'ਚ ਕੀ ਹੁੰਦਾ, ਸਾਨੂੰ ਕੀ ਉਹਦੇ ਨਾਲ ਲੱਗੇ, ਵੀ ਵਰ ਬੋਰਨ ਹੀਅਰ। ਇਹ ਯੂਰਪ ਵਾਲਿਆਂ ਦਾ ਵੀ ਕਈਆਂ ਦਾ ਮਸਲਾ, ਵੀ ਆਰ ਫਰੈਂਚ ਸਿੱਖਸ, ਵੀ ਆਰ ਬ੍ਰਿਟਿਸ਼ ਸਿੱਖਸ, ਵੀ ਸਲੂਟ ਦ ਬ੍ਰਿਟਿਸ਼ ਐਮਪਾਇਰ ਵਿਚ ਟੁੱਕ ਓਵਰ ਆਰ ਸਿੱਖ ਐਮਪਾਇਰ। ਸੋ ਇਹ ਜਿਹੜਾ ਨਾ ਵੈਸਟ ਦੇ ਵਿੱਚ ਇਹ ਬਹੁਤ ਪੁੱਠਾ ਟ੍ਰੈਂਡ ਆ ਕਿ ਤੁਹਾਨੂੰ ਸਿਰਫ ਸੀਮਤ ਕਰ ਦੇਣਾ ਵੀ ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਦੀ ਹੱਦ ਤੱਕ ਸੀਮਤ ਹੋ ਕੇ ਆਪਣੀ ਕਮਿਊਨਿਟੀ ਬਾਰੇ ਸੋਚੋ। ਇਸੇ ਸ਼ਹਿਰ ਨੇ ਮੁਸਲਮਾਨਾਂ ਦਾ ਬੇੜਾ ਗਰਕ ਕੀਤਾ। ਮੁਸਲਮਾਨਾਂ ਦੀ ਜਿਹੜੀ ਲਾਸਟ ਆਟਮਨ ਐਮਪਾਇਰ ਸੀ ਨਾ, ਉਹ ਬਹੁਤ ਵੱਡੀ ਸੀਗੀ। ਹਾਫ ਆਫ ਦਾ ਵਰਲਡ ਵਾਜ਼ ਅ ਪਾਰਟ ਆਫ ਇਟ। ਇਟ ਅਬੋਲਿਸ਼ਡ ਇਨ 1918। ਅੱਜ ਦੇ ਸਾਊਦੀ ਅਰੇਬੀਆ ਤੋਂ ਲੈ ਕੇ ਟਰਕੀ ਤੱਕ ਸਾਰਾ ਕੁਛ ਇੱਕੋ ਹੀ ਮੁਸਲਿਮ ਖਿਲਾਫਤ ਦਾ ਹਿੱਸਾ ਸੀਗਾ। ਪਰ ਵੈਸਟ ਨੇ ਦਿਮਾਗ 'ਚ ਪਾਇਆ ਤੁਸੀਂ ਤੇ ਅਰਬੀ ਮੁਸਲਮਾਨ ਆ, ਤੁਸੀਂ ਰਹਿੰਦੇ ਆ ਸਾਊਦੀ ਅਰੇਬੀਆ, ਤੁਸੀਂ ਇਰਾਕੀ ਮੁਸਲਮਾਨ ਆ, ਤੁਹਾਨੂੰ ਕੀ ਲੱਗੇ ਜਿਹੜੇ ਟਰਕੀ ਵਾਲੇ ਮੁਸਲਮਾਨ ਆ ਉਹਨਾਂ ਤੋਂ ਵੱਖ ਹੋ, ਆਪਣੇ ਇੰਡੀਜਨਸ ਇਸ਼ੂਜ਼ 'ਤੇ ਕੌਨਸਨਟਰੇਟ ਕਰੋ। ਜਿੱਥੇ ਅਸਾਂ ਇੰਡੀਜਨਸ ਇਸ਼ੂਜ਼ 'ਤੇ ਕੌਨਸਨਟਰੇਟ ਕਰਨਾ ਬੱਚਿਓ, ਉੱਥੇ ਜਿਹੜਾ ਸਾਡਾ ਕੌਮੀ ਕਾਰ ਆ, ਜਿੱਥੇ ਸਾਡੀਆਂ ਜੜ੍ਹਾਂ ਵਾ, ਕਿਉਂਕਿ ਸਿੱਖਇਜ਼ਮ ਜਿਹੜਾ ਵਾ ਇੱਕ ਰੇਸ ਵੀ ਆ। ਇਟਸ ਨਾਟ ਲਾਈਕ ਮੁਸਲਿਮਸ। ਇਸਲਾਮ ਇਜ਼ ਅ ਫੇਥ ਆਫ ਸੋ ਮੈਨੀ ਰੀਜਨਸ, ਕਲਰਸ, ਰੇਸਿਸ। ਸਿੱਖੀ ਆਈ ਇੱਕ ਥਾਂ ਤੋਂ ਆ। ਜੇ ਇਹਦੀਆਂ ਜੜ੍ਹਾਂ ਮਜ਼ਬੂਤ ਨਹੀਂ, ਜੇ ਸਾਡੀ ਡੈਮੋਗ੍ਰਾਫੀ ਪੰਜਾਬ 'ਚ ਬਦਲ ਗਈ, ਤੇ ਜੇ ਤੁਸੀਂ ਹਮੇਸ਼ਾ ਨੇਸ਼ਨ ਵਿਦਾਊਟ ਸਟੇਟ ਰਹੇ, ਯੂ ਵਿਲ ਹੈਵ no identity in the world, because all the world religions salutes the flag. ਜਿਨ੍ਹਾਂ ਦੀ ਉੱਥੇ ਕਦੇ ਸੀ ਨਾ ਰਾਜ, ਸਾਡੇ ਤੋਂ ਪਹਿਲਾਂ ਅਸ਼ੋਕਾ ਦੀ ਕੱਲ੍ਹ ਇੱਕ ਭਾਈ ਸਾਹਿਬ ਇੱਥੇ ਗੱਲ ਕਰ ਰਹੇ ਸੀ, ਬੋਧੀ ਧਰਮ ਦਾ ਉਹ ਰਾਜਾ ਸੀਗਾ, ਕਨਵਰਟ ਹੋ ਕੇ ਬੋਧੀ ਹੋਇਆ ਸੀ, ਹੈਡ ਅ ਗ੍ਰੇਟ ਐਮਪਾਇਰ ਸੀਗੀ ਬੋਧੀਆਂ ਦੀ ਉੱਥੇ। ਇਸੇ ਤਰ੍ਹਾਂ ਜੈਨ ਮਤ ਉੱਥੇ ਜੰਮਿਆ, ਉੱਥੋਂ ਦੀ ਵੱਧ ਗਿਣਤੀ ਨੇ ਉਹਨਾਂ ਨੂੰ ਉੱਥੋਂ ਕੱਢ ਦਿੱਤਾ। ਅੱਜ ਤੁਹਾਨੂੰ ਜੈਨੀ, ਬੋਧੀ ਹੋਰ ਥਾਂ ਮਿਲ ਜਾਣਗੇ, ਹਿੰਦੁਸਤਾਨ 'ਚ ਨਹੀਂ ਮਿਲਣਗੇ।
ਸਿੱਖਾਂ ਵਾਸਤੇ ਵੀ ਇਹੀ ਪਲਾਨ ਆ। ਤੇ ਜੇ ਤੁਸੀਂ ਅੱਜ ਆਪਣੇ ਕੌਮੀ ਘਰ ਦੀ ਮੰਗ ਨਹੀਂ ਕਰਦੇ, ਤੇ ਜਿਸ ਤਰ੍ਹਾਂ ਸਾਡੇ ਮਿੱਤਰ ਸੇਵਿੰਗ ਪੰਜਾਬ ਵਾਲੇ ਸਾਨੂੰ ਦੱਸਦੇ ਸੀ ਵੀ ਜਿਸ ਤਰ੍ਹਾਂ ਤੇਜ਼ੀ ਨਾਲ ਡੈਮੋਗ੍ਰਾਫੀ ਚੇਂਜ ਹੋ ਰਹੀ ਆ, ਇਹ ਨਾ ਹੋਵੇ ਕੱਲ੍ਹ ਨੂੰ ਤੁਸੀਂ ਸਿਰਫ ਫੋਟੋਆਂ 'ਚ ਹੀ ਦੇਖਿਆ ਕਰੋ ਵੀ ਆਹ ਸਾਡਾ ਪੰਜਾਬ ਸੀਗਾ। ਅਸੀਂ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੀ ਗੱਲ ਤਾਂ ਕਰਨੇ ਆ, ਪਰ ਸਾਨੂੰ ਇਹ ਵੀ ਸੋਚਣਾ ਪੈਣਾ ਵੀ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਜਿੱਥੇ ਇੰਪਲੀਮੈਂਟ ਹੋਣਾ, ਉੱਥੇ ਸਾਡੀ ਡੈਮੋਗ੍ਰਾਫੀ ਬਦਲ ਰਹੀ ਆ, ਉਹਦੇ ਪਾਸੇ ਵੀ ਸਾਨੂੰ ਧਿਆਨ ਦੇਣਾ ਪੈਣਾ। ਮੈਂ ਕੁਛ ਆਪਣੇ ਬਜ਼ੁਰਗਾਂ ਨੂੰ ਵੀ ਬੇਨਤੀਆਂ ਕਰਨਾ ਚਾਹੁੰਦਾ, ਪਹਿਲਾਂ ਹੀ ਮਾਫੀ ਮੰਗ ਕੇ। ਡਾਕਟਰ ਸਾਹਿਬ ਇਸ਼ਾਰਾ ਕਰ ਰਹੇ ਵੀ ਪਤਾ ਨਹੀਂ ਥੋੜ੍ਹਾ ਜਿਹਾ ਇਹਨੂੰ ਹਿਲਾਓ ਜਲਾਓ। ਬੇਨਤੀ ਇਹ ਆ ਸਾਰਿਆਂ ਵਾਸਤੇ ਕਲੈਕਟਿਵ ਹੈ, ਸੋਚਣ ਦੀ ਗੱਲ ਆ। ਸਿੱਖੀ ਸੰਡੇ ਧਰਮ ਬਣਦਾ ਜਾ ਰਿਹਾ। ਆਮ ਸੌਰੀ ਜੇ ਮੈਂ ਓਫੈਂਸਿਵ ਕਹਿ ਰਿਹਾ। ਸੰਡੇ ਧਰਮ ਤੋਂ ਮੇਰੀ ਮੁਰਾਦ ਇਹ ਆ ਵੀ ਗੁਰੂ ਨਾਨਕ ਦਾ ਚਲਾਇਆ ਹੋਇਆ ਇਹ ਰਾਹ ਇੱਕ ਵੇ ਆਫ ਲਾਈਫ ਆ। ਇਹ ਸਿਰਫ ਸੰਡੇ ਵਾਲੇ ਦਿਨ ਗੁਰੂ ਘਰ ਜਾਣ ਦਾ ਨਾਂ ਨਹੀਂ ਹੈਗਾ। ਨਾਟ ਓਨਲੀ ਦੈਟ, ਸਿੱਖੀ ਸੌਣ ਤੋਂ ਲੈ ਕੇ ਜਾਗਣ ਤੱਕ, ਟੁਰਨ ਤੱਕ ਹਰ ਸ਼ੈ ਦਾ ਗੁਰੂ ਦਾ ਚਲਾਇਆ ਹੋਇਆ ਇੱਕ ਨਿਜ਼ਾਮ ਆ, ਇੱਕ ਵੇ ਆਫ ਲਾਈਫ ਹੈ। ਪਰ ਹੁਣ ਜੇ ਅਸਾਂ ਸਿੱਖੀ ਇੱਥੇ ਤੱਕ ਹੀ ਸੀਮਤ ਕਰ ਲਈ ਕਿ ਸੰਡੇ ਨੂੰ ਅਸਾਂ ਗੁਰੂ ਘਰ ਜਾਣਾ ਤੇ ਪਹਿਲਾਂ ਫੋਨ ਕਰਕੇ ਪੁੱਛਣਾ ਜੀ ਅੱਜ ਮੈਨਿਊ ਕੀ ਆ ਗੁਰੂ ਘਰ ਦਾ, ਪੀਟਸਾ ਬਣਿਆ ਅੱਜ ਕਾਹਦਾ ਲੰਗਰ ਲਾਇਆ। ਗੁਰੂ ਘਰ ਗੁਰੂ ਦੇ ਘਰ ਨੇ, ਇਹ ਰੈਸਟੋਰੈਂਟ ਨਹੀਂ। ਸੋ ਜੇ ਤਾਂ ਸੰਡੇ ਧਰਮ ਬਣਾ ਲਿਆ ਇਹਨੂੰ, ਤੇ ਹਾਲ ਉਹੀ ਹੋਣਾ ਯੂਰਪੀਅਨ ਨੂੰ, ਸਿੱਖਾਂ ਨੂੰ ਔਰ ਬਾਕੀ ਰਿਲੀਜੀਅਸ ਕਮਿਊਨਿਟੀਜ਼ ਨੂੰ ਇਹ ਸੋਚਣਾ ਚਾਹੀਦਾ। ਤੁਹਾਡੇ ਤੋਂ ਕਿਤਲੇ ਵੱਡਾ ਧਰਮ ਸੀਗਾ ਇਸ ਕੌਂਟੀਨੈਂਟ 'ਚ, ਯੂਰਪ 'ਚ, ਜਿਹਦਾ ਨਾਂ ਸੀ ਕ੍ਰਿਸਚੈਨਿਟੀ, ਜਿਹਦੇ ਕੋਲ ਤੁਹਾਡੇ ਤੋਂ ਵੱਡੇ ਆਪਣੇ ਧਾਰਮਿਕ ਸਥਾਨਾਂ ਸੀਗੀਆਂ। ਫਰੈਂਕਫਰਟ 'ਚ ਕਿੰਨੇ ਜ਼ਿਆਦਾ ਕੈਥੀਡਰਲ ਔਰ ਚਰਚਿਜ਼ ਹੈਗੇ ਆ, ਬੇਸ਼ੁਮਾਰ ਧਾਰਮਿਕ ਸਥਾਨਾਂ ਸੀਗੀਆਂ, ਬਹੁਤ ਵੱਡੀਆਂ ਇੰਡਾਵਮੈਂਟ ਸੀਗੀਆਂ, ਸਟੇਟ ਸੀਗੀਆਂ। ਪਰ ਕ੍ਰਿਸਚੈਨਿਟੀ ਨਾਲ ਕੀ ਹੋਇਆ? ਜੇ ਤੁਸੀਂ ਹੁਣ ਸਟੈਟਿਸਟਿਕਸ ਪੜ੍ਹ ਕੇ ਦੇਖੋ ਤੇ ਕ੍ਰਿਸਚੈਨਿਟੀ ਹੈਜ਼ ਬੀਨ ਆਊਟਨੰਬਰਡ ਬਾਈ ਦ ਪੀਪਲ ਆਫ ਨੋ ਬਿਲੀਫ। ਕ੍ਰਿਸਚੈਨਿਟੀ ਹੁਣ ਧਰਮ ਨਹੀਂ ਹੈਗਾ ਯੂਰਪ ਦਾ ਸਭ ਤੋਂ ਜ਼ਿਆਦਾ ਨੰਬਰ ਵਾਲਾ। ਇਸ ਵੇਲੇ ਪੂਰੇ ਯੂਰਪ 'ਚ ਤੇ ਇਹਨਾਂ ਸਾਰਿਆਂ ਮੁਲਕਾਂ 'ਚ ਵੱਡ ਗਿਣਤੀ ਉਹ ਆ ਜਿਹੜੀ ਕਿਸੇ ਧਰਮ ਤੇ ਬਿਲੀਵ ਨਹੀਂ ਕਰਦੀ। ਕ੍ਰਿਸਚੈਨਿਟੀ ਨੇ ਡਿਕਲਾਈਨ ਇਸ ਵਾਸਤੇ ਕੀਤਾ ਕਿਉਂਕਿ ਕ੍ਰਿਸਚੈਨਿਟੀ ਲੋਕਾਂ ਦੀ ਜ਼ਿੰਦਗੀ 'ਚੋਂ ਗਾਇਬ ਹੋ ਗਈ। ਉਹਦੇ ਮੰਨਣ ਵਾਲਿਆਂ ਨੇ ਉਹਨੂੰ ਸੰਡੇ ਧਰਮ ਬਣਾ ਲਿਆ ਵੀ ਸੰਡੇ ਨੂੰ ਚਰਚ ਜਾਓ, ਜਾ ਕੇ ਉੱਥੇ ਪ੍ਰੇਅਰ ਕਰੋ, ਤੇ ਜਿਸ ਤਰ੍ਹਾਂ ਆਪਾਂ ਗੋਲਕ ਦੇ ਵਿੱਚ ਕੰਟਰੀਬਿਊਟ ਕਰਨੇ ਆ ਉਹ ਅੱਗੇ ਲੈ ਕੇ ਆਉਂਦੇ ਆ ਬਾਕਸ, ਉਹਦੇ 'ਚ ਪੈਸੇ ਪਾਓ ਤੇ ਘਰ ਆਓ। ਦੈਟਸ ਆਲ ਯੂਰ ਰਿਲੀਜਨ। ਜੇ ਸਿੱਖੀ ਨੂੰ ਹੀ ਅਸਾਂ ਸੰਡੇ ਧਰਮ ਬਣਾ ਲਿਆ ਨਾ ਵੀ ਸਿਰਫ ਗੁਰੂ ਘਰ ਹੀ ਜਾਣਾ, ਤੇ ਬਾਕੀ ਜਿਹੜੇ ਗੁਰੂ ਦਾ ਸਿਧਾਂਤ ਆ ਜਾਂ ਗੁਰੂ ਦਾ ਦੱਸਿਆ ਰਾਹ ਆ ਉਹ 'ਤੇ ਨਹੀਂ ਟੁਰਨਾ, ਤੇ ਰੱਬ ਨਾ ਕਰੇ ਸਾਡੀ ਹਾਲਤ ਵੀ ਇਹ ਹੋਣੀ। ਅਸੀਂ ਤਾਂ ਪਹਿਲਾਂ ਹੀ ਬਹੁਤ ਥੋੜ੍ਹੀ ਗਿਣਤੀ 'ਚ। ਸੋ ਇਹਨੂੰ ਆਪਣਾ ਵੇ ਆਫ ਲਾਈਫ ਬਣਾਓ। ਫਿਰ ਇਹ ਆ ਵੀ ਜਿਹੜੇ ਆਪਾਂ ਵੈਸਟ ਵਸਨੇ ਆ, ਇੱਥੇ ਪ੍ਰਚਾਰ ਕਿੱਦਾਂ ਕਰੀਏ ਸਿੱਖੀ ਦਾ। ਅਸੀਂ ਹੇਟ ਕ੍ਰਾਈਮ ਦੀ ਗੱਲ ਤਾਂ ਕਰਨੇ ਆ ਬਹੁਤ, ਵੀ ਹੇਟ ਕ੍ਰਾਈਮ ਆ, ਸਾਡੀ ਆਈਡੈਂਟੀਟੀ 'ਤੇ ਹਮਲਾ ਆ, ਉਹਦੇ ਵਾਸਤੇ ਅਵੇਅਰਨੈਸ ਕੰਪੇਨ ਕਰੀਏ। ਮੈਂ ਮੁਸਲਮਾਨਾਂ ਨੂੰ ਵੀ ਇਹ ਸਮਝਾਇਆ, ਤੁਹਾਡੇ ਸਾਰਿਆਂ ਵਾਸਤੇ ਵੀ ਇਹੀ ਮੈਸੇਜ ਹੈ। ਕਿਸੇ ਤੱਕ ਗੱਲ ਕਮਿਊਨੀਕੇਟ ਕਰਨ ਦਾ ਬੈਸਟ ਵੇ ਇਹ ਹੁੰਦਾ ਵੀ ਤੁਸੀਂ ਪ੍ਰੈਕਟੀਕਲੀ ਉਹਨੂੰ ਕਰਕੇ ਵਿਖਾਓ। ਕਈ ਵਾਰੀ ਛੋਟੀਆਂ ਛੋਟੀਆਂ ਸ਼ੈਵਾਂ ਬਹੁਤ ਵੱਡੀ ਕੰਟਰੀਬਿਊਸ਼ਨ ਬਣ ਜਾਂਦੀਆਂ ਵਾ। ਜਿਸ ਤਰ੍ਹਾਂ ਜੇ ਤੁਸੀਂ ਕੋਈ ਬਾਹਰ ਲੰਘਦਾ ਬੰਦਾ ਆ, ਕੋਈ ਕ੍ਰਿਸਚਨ ਆ ਜਾਂ ਕੋਈ ਹੋਰ ਕਮਿਊਨਿਟੀ ਦਾ ਬੰਦਾ, ਤੁਹਾਨੂੰ ਆ ਕੇ ਜੀਜ਼ਸ ਬਾਰੇ ਦੱਸਣ ਲੱਗ ਪਵੇ, ਹੱਥ 'ਚ ਉਹਨੇ ਪੈਂਫਲੇਟ ਵੀ ਫੜਿਆ ਹੋਵੇ ਜਾਂ ਪ੍ਰਚਾਰ ਕਰਦਾ ਜਾਵੇ, ਜਾਂ ਕੋਈ ਮੁਸਲਮਾਨ ਆ ਕੇ ਤੁਹਾਨੂੰ ਕਵੇ ਕਿ ਮੁਹੰਮਦ ਸਾਹਿਬ ਇੱਦਾਂ ਸੀਗੇ, ਹਜ਼ਰਤ ਮੁਹੰਮਦ ਦੀ ਇਹ ਸ਼ਾਨ ਆ, ਵਿਲ ਯੂ ਬੀ ਇੰਟਰਸਟਿਡ? ਨੋ ਯੂ ਵੋਂਟ। ਮੁਹੰਮਦ ਸਾਹਿਬ ਮੁਸਲਮਾਨਾਂ ਦੇ ਪ੍ਰੋਫਿਟ ਆ, ਜੀਜ਼ਸ ਕ੍ਰਾਈਸਟ ਕ੍ਰਿਸਚਨਸ ਦਾ ਤੁਹਾਡਾ ਕੋਈ ਇੰਟਰਸਟ ਨਹੀਂ ਹੋਏਗਾ। ਪਰ ਜਦ ਕੋਈ ਤੁਹਾਡੀ ਲਾਈਫ 'ਤੇ ਪੋਜ਼ੀਟਿਵ ਇੰਪੈਕਟ ਪਾਏਗਾ, ਜੇ ਤੁਸੀਂ ਤੁਹਾਡੇ ਕੋਲ ਖਾਣ ਨੂੰ ਨਹੀਂ ਹੈ ਤੇ ਕੋਈ ਤੁਹਾਡੀ ਸੇਵਾ ਕਰੇਗਾ ਤੇ ਕਹੇਗਾ ਇਹ ਮੇਰੇ ਧਰਮ ਦਾ ਹਿੱਸਾ, ਤੇ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਇਹ ਧਰਮ ਕਿੱਡਾ ਵੱਡਾ। ਜੇ ਤੁਸੀਂ ਬਿਮਾਰ ਹੋ, ਕੋਈ ਆ ਕੇ ਤੁਹਾਡੀ ਸੇਵਾ ਕਰੇਗਾ, ਤੁਹਾਨੂੰ ਪਤਾ ਲੱਗੇਗਾ ਵੀ ਇਹ ਧਰਮ ਵਾਲਾ ਕਿੱਡਾ ਵੱਡਾ। ਕੋਈ ਬੁੱਢਾ ਜਾਂਦਾ ਸੜਕ 'ਤੇ, ਉਹਨੂੰ ਤੁਹਾਡਾ ਹੱਥ ਫੜਨ ਦੀ ਲੋੜ ਆ, ਜੇ ਉਹਨੂੰ ਹੱਥ ਫੜਾਓਗੇ ਤੇ ਉਹ ਕਹੇਗਾ ਕਿ ਇਹ ਜਿਹੜਾ ਬੰਦਾ ਜਿਹਦੀ ਦਾੜੀ ਆ, ਜਿਹਦੇ ਸਿਰ ਦੇ ਉੱਤੇ ਗੁਰੂ ਦੀ ਦਿੱਤੀ ਦਸਤਾਰ ਆ, ਜਾਂ ਜਿਹਦੇ ਹੱਥ 'ਚ ਕੜਾ ਵਾ, ਇਹ ਕੌਣ ਆ? ਉਹ ਤੁਹਾਡੇ ਬਾਰੇ ਖੋਜੇਗਾ, ਤੁਹਾਡੇ ਧਰਮ ਬਾਰੇ ਸੋਚੇਗਾ। ਕੱਲ੍ਹ ਜਦੋਂ ਆਪਾਂ ਇੱਥੇ ਜਿੱਥੇ ਆ ਸੈਸ਼ਨ ਕਰ ਰਹੇ ਨਾ, ਚਰਚ ਦਾ ਹਾਲ ਆ,
ਤੇ ਕੱਲ੍ਹ ਇੱਕ ਭਾਈ ਸਾਹਿਬ ਗੇਟ ਬੰਦ ਕਰ ਰਹੇ ਸੀ। ਮੈਂ ਕਿਹਾ ਕਿਉਂ ਬੰਦ ਕਿਉਂ ਕਰ ਰਹੇ ਹੋ? ਕਹਿੰਦੇ ਵੀ ਇੱਥੇ ਇਹ ਜਿਹੜਾ ਨਾ ਜਿਹੜੇ ਹੋਮਲੈਸ ਲੋਕ ਆ ਇੱਥੋਂ ਫੂਡ ਲੈਣ ਆਉਂਦੇ ਆ ਚਰਚ ਵਾਲਿਆਂ ਕੋਲੋਂ, ਤੇ ਅੱਜ ਉਹਨਾਂ ਦਾ ਉਹ ਬੰਦ ਆ, ਤੇ ਇਸ ਵਾਸਤੇ ਇਹਨਾਂ ਬੰਦਿਆਂ ਨੂੰ ਥੋੜ੍ਹਾ ਦੂਰ ਆਪਾਂ ਕਰਨਾ ਵਾ ਇਸ ਬਿਲਡਿੰਗ ਤੋਂ। ਇਹ ਤੋਂ ਸਮਝੋ ਕ੍ਰਿਸਚੈਨਿਟੀ ਪੰਜਾਬ 'ਚ ਪਹੁੰਚ ਗਈ ਆ। ਆਪਾਂ ਇਹ 'ਤੇ ਗੱਲ ਕੀਤੀ ਸੀਗੀ। ਉੱਥੇ ਜਾ ਕੇ ਉਹ ਲੋਕਾਂ ਦੀ ਸੇਵਾ ਕਰ ਰਹੇ ਆ, ਉੱਥੇ ਐਜੂਕੇਸ਼ਨਲ ਇੰਸਟੀਟਿਊਸ਼ਨ ਬਣਾ ਰਹੇ ਆ। ਜਦੋਂ ਉਹਨਾਂ ਨੇ ਕਲੋਨਲਾਈਜ਼ ਕੀਤਾ ਸੀ ਨਾ ਇੰਡੀਆ ਨੂੰ, ਉਹਨਾਂ ਨੇ ਇਹੀ ਕੀਤਾ ਸੀਗਾ, ਐਜੂਕੇਸ਼ਨ, ਹੌਸਪੀਟਲਸ, ਜਿੰਨੇ ਚਰਚ ਦੇ ਬਣਾਏ ਹੌਸਪੀਟਲਸ ਨੇ ਜਾਂ ਕਾਲਜ ਯੂਨੀਵਰਸਿਟੀਆਂ, ਦੇ ਆਰ ਦ ਬੈਸਟ। ਇੱਥੋਂ ਉਹਨਾਂ ਲੋਕਾਂ ਦਾ ਧਰਮ ਪਰਿਵਰਤਨ ਕਰਵਾਇਆ, ਕਿਉਂਕਿ ਯੂਰਪ ਤੱਕ ਕ੍ਰਿਸਚੈਨਿਟੀ ਖਤਮ ਹੋ ਗਈ ਆ। ਉਹ ਹੁਣ ਜਾ ਰਹੇ ਸਾਊਥ ਏਸ਼ੀਆ 'ਚ, ਉਹ ਜਾ ਰਹੇ ਨੇ ਅਫਰੀਕਾ 'ਚ। ਹੁਣ ਜੇ ਮੈਂ ਗੱਲ ਕਰਾਂ, ਬਹੁਤ ਸਾਰੇ ਮੁਸਲਮਾਨਾਂ ਨੂੰ ਮਾੜੀ ਲੱਗਣੀ ਆ। ਇੰਗਲੈਂਡ ਵਰਗੇ ਦੇਸ਼ 'ਚ ਇਸ ਵੇਲੇ ਬਹੁਤ ਸਾਰੇ ਬੰਦੇ ਜਿਹਦੇ ਤੁਹਾਨੂੰ ਮਿਲ ਜਾਣਗੇ ਜਿਨ੍ਹਾਂ ਦੇ ਨਾਮ ਮੁਸਲਮਾਨ ਨੇ, ਪਰ ਉਹਨਾਂ ਨੇ ਗਲ 'ਚ ਕ੍ਰੋਸ ਪਾਇਆ। ਜਦ ਇਰਾਕ ਅਤੇ ਸੀਰੀਆ ਦੇ ਵਿੱਚੋਂ ਲੋਕ ਮਾਰ-ਕੁੱਟ ਖਾ ਕੇ ਯੂਰਪ ਦੀ ਧਰਤੀ 'ਤੇ ਆਏ, ਅਤੇ ਜਿਹੜੀਆਂ ਧਾਰਮਿਕ ਸੰਸਥਾਵਾਂ ਸੀਆਂ ਮੁਸਲਮਾਨਾਂ ਦੀਆਂ ਯੂਰਪ 'ਚ, ਉਹਨਾਂ ਨੇ ਉਹਨਾਂ ਵਾਸਤੇ ਕੱਖ ਨਹੀਂ ਕੀਤਾ। ਚਰਚਿਜ਼ ਨੇ ਉਹਨਾਂ ਨੂੰ ਆਪਣੇ ਵਿੱਚ ਰਹਿਣ ਦੀ ਥਾਂ ਦਿੱਤੀ, ਉਹਨਾਂ ਦੀ ਵੈਲਫੇਅਰ ਦਾ ਕੰਮ ਕੀਤਾ। ਦੇ ਕਨਵਰਟਡ ਇਨਟੂ ਕ੍ਰਿਸਚੈਨਿਟੀ। ਸੋ ਗੁਰੂ ਦਾ ਤਾਂ ਰਾਹ ਹੀ ਸੇਵਾ ਦਾ ਵਾ। ਵੀ ਨੀਡ ਟੂ ਰੀਚ ਆਊਟ ਟੂ ਦੀਜ਼ ਕਮਿਊਨਿਟੀਜ਼। ਜਿਹੜੇ ਹੋਮਲੈਸ ਆ, ਤੁਸਾਂ ਜਿਹੜਾ ਵਾ ਉਹ ਬੇਆਸਰਿਆਂ ਦੇ ਆਸਰੇ ਬਣਨਾ ਵਾ, ਨਿਓਟਿਆਂ ਦੀ ਓਟ ਬਣਨਾ ਵਾ। ਇਹ ਆ ਸਿੱਖੀ ਐਜ਼ ਵੇ ਆਫ ਲਾਈਫ, ਜਿਹਨੂੰ ਸਾਨੂੰ ਅਡੋਪਟ ਕਰਨਾ ਪੈਣਾ। ਫਿਰ ਇਹ ਆ ਵੀ ਤੁਸੀਂ ਸਾਰੇ ਮੇਰੇ ਤੋਂ ਜ਼ਿਆਦਾ ਸਿਆਣੇ ਹੋ, ਬੱਚੇ ਖਾਸ ਤੌਰ 'ਤੇ ਸੋਸ਼ਲ ਮੀਡੀਆ ਦਾ ਵਰਤਾਰਾ ਕਰਦੇ ਹੋ। ਹੁਣ ਸੋਸ਼ਲ ਮੀਡੀਆ 'ਤੇ ਜ਼ਿਆਦਾਤਰ ਜਿਹੜੇ ਆਪਣੇ ਚੰਗੇ, ਸਾਰੇ ਹੀ ਚੰਗੇ ਹੋ, ਪਰ ਇਹ ਜਿਹੜਾ ਨੱਚ ਕੇ ਗਾ ਕੇ ਭੰਗੜੇ ਪਾ ਕੇ, ਇਹ ਸਿੱਖੀ ਦੀ ਪਛਾਣ ਨਹੀਂ ਹੈਗੀ। ਇਹ ਕਿਸੇ ਹੋਰ ਦੀ ਪਛਾਣ ਆ। ਸਿੱਖ ਕਦੇ ਵੀ ਨਚਾਰ ਨਹੀਂ ਸੀਗੇ, ਨਾ ਹੀ ਨਚਾਰਾਂ ਦੀ ਕੌਮ ਸੀ। ਹਾਂ, ਇਹ ਹੋਰ ਗੱਲ ਆ ਕਿ ਅੱਜ ਕੱਲ੍ਹ ਸਿੱਖ ਜਿੱਥੋਂ ਆਏ ਆ, ਜਾਂ ਜਿਹੜਾ ਸਾਡਾ ਦੇਸ਼ ਆ, ਉੱਥੇ ਅੱਜ ਕੱਲ੍ਹ ਨੱਚਣ ਗਾਉਣ ਵਾਲੇ, ਹੱਸਣ ਹਸਾਉਣ ਵਾਲੇ ਜੋਕਰ ਜਿਹੜੇ ਆ, ਉਹ ਰਾਜ ਕਰਦੇ ਆ। ਪਰ ਉਹ ਸਮਾਂ ਦੂਰ ਨਹੀਂ ਜਦੋਂ ਫਿਰ ਉੱਥੇ ਹਰੀ ਸਿੰਘ ਨਲਵੇ ਵਰਗੇ ਰਾਜ ਕਰਨਗੇ, ਜਿਹੜਾ ਖਾਲਸਾ ਦਾ ਆਪਣਾ ਰਾਜ ਹੋਏਗਾ, ਜਿਹੜਾ ਖਾਲਿਸਤਾਨ ਹੋਏਗਾ। ਬਸ ਦੋ ਕੁ ਗੱਲਾਂ ਹੋਰ ਕਰਕੇ ਮੈਂ ਖਿਮਾ ਦਾ ਜਾਚਕ ਹੋਵਾਂਗਾ। ਜਿਹੜੀ ਤੁਹਾਡੀ ਜਨਰੇਸ਼ਨ ਗੈਪ ਹਮੇਸ਼ਾ ਇੱਕ ਇਸ਼ੂ ਰਹਿੰਦਾ ਵਾ। ਜਿਹੜੀ ਪੁਰਾਣੀ ਨਸਲ ਆ, ਉਹ ਇਹ ਸੋਚਦੀ ਆ ਵੀ ਇਹ ਜਿਹੜੇ ਨਵੇਂ ਨੌਜਵਾਨ ਆ ਨਾ, ਇਹਨਾਂ ਨੂੰ ਤਾਂ ਪਤਾ ਹੀ ਕੱਖ ਨਹੀਂ। ਜਿਹੜੀ ਸਾਡੀ ਕੀਤੀ ਸੇਵਾ ਆ, ਇਹਦੇ ਤੇ ਬਰਾਬਰ ਇਹ ਆ ਹੀ ਨਹੀਂ ਸਕਦੇ। ਮੈਂ ਇਹੋ ਜਿਹੀਆਂ ਗੱਲਾਂ ਵੀ ਸੁਣੀਆਂ ਵੀ ਭਾਈ ਅੰਮ੍ਰਿਤਪਾਲ ਜਦੋਂ ਬਹੁਤ ਵਧੀਆ ਕੰਮ ਕਰ ਰਿਹਾ ਸੀ, ਤਾਂ ਕਈ ਸਾਡੀ, ਹੁਣ ਤਾਂ ਵੈਸੇ ਜਿੱਧਰ ਦੀ ਹਵਾ ਹੋਵੇ ਉੱਧਰ ਹੀ ਟੁਰਨਾ ਪੈਂਦਾ ਬਹੁਤ ਸਾਰਿਆਂ ਨੂੰ, ਕਹਿੰਦੇ ਸੀ ਵੀ ਇਹ ਛੋਕਰੇ ਨੂੰ ਕੀ ਪਤਾ, ਕਿਸੇ ਦੇ ਨਾਲ ਸਲਾਹ ਹੀ ਨਹੀਂ ਕਰਦਾ। ਅਤੇ ਜਿਹੜੇ ਨੌਜਵਾਨ ਆ ਉਹ ਕਹਿੰਦੇ ਵੀ ਆ ਬੁੱਢਿਆਂ ਨੂੰ ਤਾਂ ਪਤਾ ਹੀ ਨਹੀਂ, ਇਹਨਾਂ ਨੂੰ ਤਾਂ ਇੰਨਾ ਨਹੀਂ ਪਤਾ ਵੀ ਫੇਸਬੁੱਕ ਕੀ ਹੁੰਦਾ, ਇੰਸਟਾਗ੍ਰਾਮ 'ਤੇ ਕਿੱਦਾਂ ਜਾਣਾ। ਸੋ ਵੀ ਨੀਡ ਟੂ ਫਾਈਂਡ ਅ ਮਿਡਲ ਵੇ। ਹਰ ਜਨਰੇਸ਼ਨ ਦਾ ਆਪਣਾ ਇੱਕ ਸਫ਼ਰ ਆ, ਹਰ ਜਨਰੇਸ਼ਨ ਦੀ ਇੱਕ ਆਪਣੀ ਕੰਟਰੀਬਿਊਸ਼ਨ ਹੈ। ਮੇਰੇ ਵਰਗੇ ਕੋਟ ਟਾਈ ਵਾਲੇ ਬੰਦੇ ਨੂੰ ਕੋਈ 4 ਦਿਨ ਪੁਲਿਸ ਅੰਦਰ ਰੱਖੇ ਨਾ, ਦਿਮਾਗ ਸਿੱਧਾ ਹੋ ਜਾਏਗਾ। ਤੁਹਾਨੂੰ ਕੋਈ ਡਿਟੇਨ ਕਰ ਲਏ, ਲੱਗ ਪਤਾ ਜਾਏਗਾ। ਇਹ ਉਹ ਜਨਰੇਸ਼ਨ ਹੈ ਜਿਨ੍ਹਾਂ ਆਪਣੀਆਂ ਹੱਡਾਂ 'ਤੇ ਹੰਡਾਈਆਂ। ਇਹ ਉਹ ਜਨਰੇਸ਼ਨ ਹੈ ਜਿਨ੍ਹਾਂ ਮਾਰ ਕੁੱਟ ਖਾਧੀ ਆ। ਇਹ ਉਹ ਜਨਰੇਸ਼ਨ ਹੈ ਜਿਨ੍ਹਾਂ ਆਪਣੇ ਬਜ਼ੁਰਗਾਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਗੋਲੀਆਂ ਦਾ ਨਿਸ਼ਾਨਾ ਬਣਦਿਆਂ ਦੇਖਿਆ। ਇਹ ਉਹ ਜਨਰੇਸ਼ਨ ਆ ਜਿਨ੍ਹਾਂ ਦੇਖਿਆ ਕਿ ਸਿੰਘਾਂ ਦੇ ਗਲਾਂ 'ਚ ਟਾਇਰ ਪਾ ਕੇ ਜ਼ਿੰਦਾ ਸਾੜੇ ਗਏ। ਇਹਨਾਂ ਦਾ ਟਰੌਮਾ, ਇਹਨਾਂ ਦੀ ਕੰਟਰੀਬਿਊਸ਼ਨ ਸਮਝੋ। ਜੇ ਤੁਸੀਂ ਅੱਜ ਇੱਥੇ ਅਣਖ ਤੇ ਮਾਣ ਨਾਲ ਵੱਸਦੇ ਹੋ, ਤੇ ਉਹ ਮੇਰੇ ਵਰਗੇ ਬੰਦਿਆਂ ਦੀ ਵਜ੍ਹਾ ਤੋਂ ਨਹੀਂ ਵੱਸਦੇ, ਅਜਿਹਿਆਂ ਬੰਦਿਆਂ ਦੀ ਵਜ੍ਹਾ ਤੋਂ ਵੱਸਦੇ ਹੋ ਜਿਨ੍ਹਾਂ ਆਪਣੀ ਪੂਰੀ ਜ਼ਿੰਦਗੀ ਖਾਲਸੇ ਨੂੰ ਸਮਰਪਿਤ ਕਰ ਦਿੱਤੀ ਆ। ਇਹਨਾਂ ਦੀ ਕੰਟਰੀਬਿਊਸ਼ਨ, ਇਹਨਾਂ ਦੇ ਥਾਂ ਪਰ ਅਸਾਂ ਹੁਣ ਇਸ ਸਫ਼ਰ ਨੂੰ ਅੱਗੇ ਲੈ ਕੇ ਟੁਰਨਾ। ਵਰਲਡ ਸਿੱਖ ਪਾਰਲੀਮੈਂਟ ਨੂੰ ਤੇ ਭਾਈ ਹਿੰਮਤ ਸਿੰਘ ਤੇ ਬਾਕੀ ਕਾਉਂਸਲਸ ਨੂੰ ਮੈਂ 2 ਸੁਝਾਅ ਦੇ ਕੇ, ਇੱਕ ਤੇ ਇਹ ਆ ਵੀ ਸ਼ਸਤਰ ਜਿਹੜੇ ਆ ਨਾ, ਅੱਜ ਦੇ ਟੈਕਨੀਕ ਸੀ ਨਾ, ਟੂਲ ਆ, ਇਹ ਬਦਲ ਗਏ ਆ। ਆਪਾਂ ਕਨਵੈਨਸ਼ਨਲ ਸ਼ਸਤਰ ਜ਼ਰੂਰ ਰੱਖੀਏ, ਸਾਡੀ ਕੌਮ ਦੀ ਨਿਸ਼ਾਨੀਆਂ ਸਿਰ ਮੱਥੇ 'ਤੇ, ਪਰ ਜਿਹੜੇ ਅੱਜ ਦੇ ਮਾਡਰਨ ਟੈਕਨੀਕ ਆ, ਸ਼ਸਤਰ ਆ, ਉਹਦੇ ਵਾਲੇ ਪਾਸੇ ਵੀ ਆਪਣੇ ਬੱਚੇ ਨੂੰ ਟ੍ਰੇਨ ਕਰੀਏ। ਵੀ ਆਪਾਂ ਮੀਡੀਆ 'ਚ ਬੋਲਣਾ ਕਿੱਦਾਂ ਆ, ਆਪਾਂ ਜਿਹੜਾ ਸੋਸ਼ਲ ਮੀਡੀਆ ਵਾ ਉਹਨੂੰ ਆਪਣੀ ਕੌਮੀ ਗੱਲ ਵਾਸਤੇ ਕਿਸ ਤਰ੍ਹਾਂ ਇਸਤੇਮਾਲ ਕਰਨਾ ਵਾ, ਇਹਦੀ ਵੀ ਟ੍ਰੇਨਿੰਗ ਕਰੀਏ। ਜਿਹੜੀ ਤੁਸੀਂ ਸਪੋਰਟਸ ਕਰ ਰਹੇ ਹੋ, ਜਿਸ ਤਰ੍ਹਾਂ ਗੱਤਕੇ ਦੇ ਮੈਚ ਹੁੰਦੇ ਆ, ਵਰਲਡ ਸਿੱਖ ਪਾਰਲੀਮੈਂਟ ਨੂੰ ਚਾਹੀਦਾ ਕਿ ਪਾਰਲੀਮੈਂਟਰੀ ਡਿਬੇਟ ਸਟਾਈਲ ਦੀਆਂ ਡਿਬੇਟਾਂ ਵੀ ਕਰਾਏ ਕਰੇ,
ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਚੱਲੇ ਕਿ ਡਿਬੇਟਸ ਕਿਸ ਤਰ੍ਹਾਂ ਕੀਤੀਆਂ ਜਾਂਦੀਆਂ, ਆਪਣੇ ਆਪ ਨੂੰ ਕੰਡਕਟ ਕਿਸ ਤਰ੍ਹਾਂ ਕਰੀਦਾ। ਜਦੋਂ ਮੈਂ ਫੋਰਮਨ ਕ੍ਰਿਸਚਨ ਯੂਨੀਵਰਸਿਟੀ 'ਚ ਪੜ੍ਹਦਾ ਸੀ, ਤੁਹਾਡੀ ਉਮਰ 'ਚ, ਲਾਹੌਰ 'ਚ, ਅਮਰੀਕਨ ਚਰਚ ਦੀ ਇੱਕੋ ਯੂਨੀਵਰਸਿਟੀ ਆ, ਅਤੇ ਅਸੀਂ ਉੱਥੇ ਪਾਰਲੀਮੈਂਟਰੀ ਡਿਬੇਟਸ ਕਰਾਉਂਦੇ ਸੀਗੇ ਸਾਡੀ ਯੂਨੀਵਰਸਿਟੀ, ਜਿਸ 'ਚ ਲੋਕਾਂ ਨੂੰ ਦੱਸਿਆ ਜਾਂਦਾ ਸੀ ਵੀ ਤੁਸੀਂ ਖਲੋਣਾ ਕਿੱਦਾਂ, ਸਟੇਜ 'ਤੇ ਬੋਲਣਾ ਕਿੱਦਾਂ ਵਾ, ਇੰਟਰੈਕਟ ਕਿਸ ਤਰ੍ਹਾਂ ਕਰਨਾ, ਆਪਣੇ ਵਿਊਜ਼ ਕਿਸ ਤਰ੍ਹਾਂ ਰੱਖਣੇ। ਸੋ ਇੱਦਾਂ ਦੀਆਂ ਚੀਜ਼ਾਂ ਵੀ ਵਰਲਡ ਸਿੱਖ ਪਾਰਲੀਮੈਂਟ ਜਿਹੜੀ ਆ ਉਹ ਕਰੇ। ਮੈਂ ਬੇਨਤੀ ਕੀਤੀ ਸੀ ਵਰਲਡ ਸਿੱਖ ਪਾਰਲੀਮੈਂਟ ਨੂੰ ਕਿ ਆਪਣੀ ਜਿਹੜੀ ਵਰਚੁਅਲ ਪ੍ਰੈਜ਼ੈਂਸ ਆ ਉਹ ਵਧਾਓ ਤਾਂ ਕਿ ਲੋਕ ਹਰ ਥਾਂ ਤੁਹਾਨੂੰ ਜੁੜ ਸਕਣ। ਮੈਂ ਧੰਨਵਾਦੀ ਹਾਂ ਵੀ ਉਹ ਆਈਡੀਆ ਜਿਹੜਾ ਵਾ ਉਹ ਪਸੰਦ ਕੀਤਾ ਗਿਆ ਵਾ। ਜੇ ਤੁਸੀਂ ਹਰ ਥਾਂ ਨਹੀਂ ਪਹੁੰਚ ਸਕਦੇ, ਫਿਜ਼ੀਕਲੀ ਨਹੀਂ ਅਪੇਅਰ ਹੋ ਸਕਦੇ, ਤਾਂ ਵਰਚੁਅਲੀ ਵਰਲਡ ਸਿੱਖ ਪਾਰਲੀਮੈਂਟ ਨਾਲ ਜੁੜੋ। ਇਹ ਤੁਹਾਡੀ ਹੋਂਦ ਦੀ ਸੰਸਥਾ ਵਾ। ਕੌਮਾਂ ਦੇ ਜਦੋਂ ਸੰਘਰਸ਼ ਲੜੇ ਜਾਂਦੇ ਆ ਤੇ ਬਹੁਤ ਲੋ ਲੈਵਲ ਤੋਂ, ਗ੍ਰਾਸ ਰੂਟ ਲੈਵਲ ਤੋਂ ਕੰਮ ਹੁੰਦਾ। ਇਹਦੇ ਵਿੱਚ ਕਿਸੇ ਦਾ ਕੋਈ ਪਰਸਨਲ ਇੰਟਰਸਟ ਨਹੀਂ। ਡਾਕਟਰ ਅਮਰਜੀਤ ਦਾ ਕੀ ਪਰਸਨਲ ਇੰਟਰਸਟ ਆ, ਹਿੰਮਤ ਸਿੰਘ ਦਾ ਕੀ ਆ, ਮੇਰਾ ਕੀ ਆ, ਹੋਰ ਜਿਹੜੇ ਇਨਵੋਲਵ ਆ ਸਾਰੇ ਵੋਲੰਟੀਅਰ ਆ। ਇਹ ਹੋਰ ਗੱਲ ਆ ਜਿਹੜੇ ਇੰਡੀਆ 'ਚ ਬੈਠੇ ਆ ਜਾਂ ਕੁਛ ਉੱਥੇ ਵਸਦੇ ਆ, ਉਹ ਕਹਿੰਦੇ ਜੀ ਪਤਾ ਨਹੀਂ ਕਿੰਨੇ ਲੱਖ ਪਾਉਂਡ ਤੇ ਡਾਲਰ ਇਹਨਾਂ ਨੂੰ ਮਿਲਦੇ ਆ। ਮੈਂ ਕਿਹਾ ਵੀ ਇਹ ਜਿਹੜਾ ਵੈਸਟ ਆ ਇਹਦੇ ਵਿੱਚ ਤਾਂ 1-1 ਰੁਪਈਏ ਦੀ ਅਕਾਊਂਟੇਬਿਲਿਟੀ ਆ, ਹਰ ਬੰਦੇ ਦੀ ਸਕਰੂਟਨੀ ਆ, ਐਂਟੀ ਮਨੀ ਲਾਂਡਰਿੰਗ ਰੈਗੂਲੇਸ਼ਨ ਹੈ। ਦੇਖ ਲਓ ਵੀ ਕਿੰਨੇ ਕੁ ਜਿਹੜੇ ਅਮੀਰ ਲੋਕ ਆ ਜਿਹੜੇ ਕੌਮੀ ਕੰਮ ਦੀ ਗੱਲ ਕਰ ਰਹੇ ਆ। ਇਹ ਉਹ ਲੋਕ ਆ ਜਿਹੜੇ ਆਪਣਾ ਗੁਜ਼ਾਰਾ ਵੀ ਬੜੀ ਮੁਸ਼ਕਿਲ ਕਰ ਰਹੇ। ਬਹੁਤ ਸਾਰੇ ਅਜਿਹੇ ਵੀ ਆ ਜਿਨ੍ਹਾਂ ਦੇ ਆਪਣੇ ਅੱਜ ਤੱਕ ਘਰ ਨਹੀਂ ਹੈਗੇ ਕਿਉਂਕਿ ਉਹ ਕੌਮੀ ਕਾਰ ਮੰਗ ਰਹੇ ਆ। ਸੋ ਇੰਨੀਆਂ ਕੋਈ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕਤਦਰ ਚੀਮਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਬੜੀ ਬਖੂਬੀ ਆਪਣੇ ਗੱਲ ਕਰਨ ਦਾ ਇੱਕ ਢੰਗ ਹੈ ਇਹਨਾਂ ਦਾ। ਅਤੇ ਇਹਨਾਂ ਨੇ 1984 ਦੀ ਗੱਲ ਕੀਤੀ ਨਾ, ਅਤੇ ਕਿਉਂਕਿ ਸਾਡਾ ਸੰਬੰਧ ਉੱਥੇ ਦੇ ਨਾਲ ਹੈ, ਮੈਂ ਤੁਹਾਨੂੰ ਸਿਰਫ ਇੱਕ ਛੋਟੀ ਜਿਹੀ ਗੱਲ ਦੱਸਣੀ। 40 ਸਾਲ ਨੇ ਜਦੋਂ ਸਫਦਰਜੰਗ ਹਸਪਤਾਲ 'ਚ ਇੰਦਰਾ ਗਾਂਧੀ ਦੀ ਲਾਸ਼ ਲਿਆਈ ਜਾਂਦੀ ਹੈ, ਅਤੇ ਉਹ ਕਹਿੰਦੇ ਤੇ ਨੇ ਵੀ ਸ਼ਾਇਦ ਹਾਲੇ ਜਿਉਂਦੀ ਹੈ, ਪਰ ਜੋ ਵੀ ਹੈ, ਤੁਹਾਨੂੰ ਪਤਾ ਉਹਦੇ ਚਿਲਡਰਨ ਵਾਰਡ ਵਿੱਚ, ਮੈਟਰਨਿਟੀ ਵਾਰਡ ਵਿੱਚ ਜਿਹੜੇ ਬੱਚੇ ਹਾਲੇ 1 ਘੰਟੇ ਦੇ, ਅੱਧਾ ਘੰਟੇ ਦੇ, 15 ਮਿੰਟ ਹਾਲੇ ਜਨਮੇ ਹੀ ਸੀਗੇ, ਉਹਨਾਂ ਦਾ ਨਾਮ ਹੀ ਕੋਈ ਨਹੀਂ ਸੀ। ਜਦੋਂ ਉੱਥੇ ਇਹਨਾਂ ਦਾ ਭੀੜ ਆਉਂਦੀ ਹੈ ਅਤੇ ਉਹ ਦੇਖਦੇ ਨੇ ਵੀ ਬੱਚੇ ਦਾ ਪੇਰੈਂਟਸ ਨੇਮ ਕੀ ਹੈ, ਸਿੰਘ ਲੱਗਿਆ ਜਾਂ ਕੌਰ ਲੱਗਿਆ ਨਾ, ਗੈਸ ਦੇ ਚੁੱਲ੍ਹਿਆਂ 'ਤੇ ਰੱਖ ਕੇ ਉਹਨਾਂ ਨੇ ਉਹ ਬੱਚੇ ਸਾੜ ਦਿੱਤੇ। ਸੋ ਕਹਿਣ ਤੋਂ ਭਾਵ ਇਹ ਜਿਹੜੀ ਆਈਡੈਂਟੀਟੀ ਹੈ, ਮੋਨਾ ਸੀ, ਕੋਈ ਕਿਸੇ ਦੇ ਸਿਰ 'ਤੇ ਕੇਸ ਨਹੀਂ ਸੀ, ਕੜਾ ਪਾਇਆ ਸੀ, ਗਲੇ 'ਚ ਟਾਇਰ ਪਾ ਕੇ ਸਾੜ ਦਿੱਤਾ। ਮੇਰਾ ਕਹਿਣ ਤੋਂ ਭਾਵ ਸਿਰਫ ਇੱਕ ਹੈ, ਤੁਸੀਂ ਆਪਣੀ ਆਈਡੈਂਟੀਟੀ ਨੂੰ ਮੰਨੋ ਜਾਂ ਨਾ ਮੰਨੋ, ਉਹ ਤੁਹਾਡੀ ਆਈਡੈਂਟੀਟੀ ਨੂੰ ਬਖੂਬੀ ਜਾਣਦੇ ਨੇ, ਪਛਾਣਦੇ ਨੇ। ਅਤੇ ਜਦੋਂ ਉਹਨਾਂ ਨੇ ਤੁਹਾਨੂੰ ਮਾਰਨਾ, ਫਰਕ ਨਹੀਂ ਕਰਨਾ ਵੀ ਇਹ ਪੋਲੀਟੀਕਲ ਸੀ ਕਿ ਇਹ ਪੋਲੀਟੀਕਲ ਸੀ, ਬਸ ਖਤਮ ਕਰ ਦੇਣਾ, ਐਥਨਿਕ ਕਲਿੰਜ਼ਿੰਗ ਕਰ ਦੇਣੀ। ਸੋ ਮੇਰੇ ਕੋਲ ਸਿਰਫ 3 ਹੋਰ ਬੁਲਾਰੇ ਨੇ। ਉਸ ਤੋਂ ਬਾਅਦ ਅਸੀਂ ਜਿਹੜੇ ਭਾਈ ਜੋਗਾ ਸਿੰਘ ਜੀ ਜੋ ਕਿ ਸਾਡੇ ਸਪੀਕਰ ਨੇ ਵਰਲਡ ਸਿੱਖ ਪਾਰਲੀਮੈਂਟ ਦੇ, ਔਰ ਉਹਨਾਂ ਤੋਂ ਅਸੀਂ ਕਲੋਜ਼ਿੰਗ ਨੋਟ ਲੈ ਕੇ ਮਤਿਆਂ ਦੇ ਵੱਲ ਜਾਵਾਂਗੇ ਜੋ ਕਿ ਭਾਈ ਗੁਰਚਰਨ ਸਿੰਘ ਜੀ ਪੜ੍ਹਨਗੇ, ਅਤੇ ਫਿਰ ਅੱਜ ਸਾਡੇ ਸਪੀਕਰ ਆਫ ਦਾ ਹਾਊਸ ਡਾਕਟਰ ਅਮਰਜੀਤ ਸਿੰਘ ਜੀ ਇਸ ਪੂਰੇ ਸੈਸ਼ਨ ਨੂੰ ਕਨਕਲੂਡ ਕਰਨਗੇ। ਭਾਈ ਮਨਵੀਰ ਸਿੰਘ ਜੀ ਮੇਰੇ ਕੋਲ ਮੌਜੂਦ ਨੇ USA ਤੋਂ। ਮੈਂ ਉਹਨਾਂ ਨੂੰ ਬੇਨਤੀ ਕਰਦਾ 2-3 ਮਿੰਟ ਵਿੱਚ ਜ਼ਰੂਰ, ਇਹਨਾਂ ਦੀ ਆਪਣੀ ਸਟੋਰੀ ਵੀ ਬੜੀ ਮੂਵਿੰਗ ਹੈ, ਜਿਹਦਾ ਕਿ ਕੇਸ ਜਿਹੜਾ ਉਹ ਲੜਿਆ ਜਾ ਰਿਹਾ ਸਾਡੀ ਸਿਵਲ ਐਂਡ ਹਿਊਮਨ ਰਾਈਟਸ ਕਾਊਂਸਿਲ ਵੱਲੋਂ। ਸੋ ਬੇਨਤੀ ਕਰਦੇ ਹਾਂ। ਹਾਂਜੀ ਭਾਈ ਮਨਵੀਰ ਸਿੰਘ। ਹਾਂਜੀ, ਸੋ ਮੈਂ ਇੱਕ ਹੋਰ ਬੇਨਤੀ ਕਰਦਾ ਥੋੜ੍ਹੀ ਜਿਹੀ ਲੌਜਿਸਟਿਕ ਦੀ, ਕਿ ਕਾਫੀ ਸਾਡੇ ਕੋਲ ਇਸ ਵੇਲੇ ਪਹੁੰਚ ਚੁੱਕੇ ਨੇ। ਆਪਾਂ ਡੋਰ ਬਲੌਕ ਨਾ ਕਰੀਏ, ਅਤੇ ਸਾਡੇ ਕੋਲ ਹੱਲੇ ਵੀ ਸੀਟਸ ਹੈਗੀਆਂ ਨੇ, ਇੱਥੇ ਨੇ। ਮੈਂ ਬੇਨਤੀ ਕਰਦਾ ਆਪਾਂ ਅੱਗੇ ਮੂਵ ਕਰ ਜਾਈਏ ਤਾਂ ਕਿ ਜਿਹੜੀ ਬਾਕੀ ਦੀ ਸੰਗਤ ਉਹ ਬਹਿ ਸਕੇ। ਹਾਂਜੀ। ਹਮ ਪਾਤਸ਼ਾਹੀ ਸਤਿਗੁਰ ਦੇਈ ਹੰਨੇ ਹੰਨੇ ਲਾਹੇ, ਜਿਉਂ ਜਿਉਂ ਬਹੇ ਜ਼ਮੀਨ ਮਲ, ਤਿਉਂ ਤਿਉਂ ਤਖਤ ਬਣਾਏ। ਆਨਰੇਬਲ ਸਪੀਕਰ ਸਾਹਿਬ, ਸਤਿਕਾਰਯੋਗ ਖਾਲਸਾ ਜੀ, ਆਓ ਗੁਰੂ ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਬੁਲੰਦ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਜ਼ਿਆਦਾ ਨਹੀਂ ਲੈਣਾ, ਟੂ ਦਾ ਪੁਆਇੰਟ ਗੱਲ ਕਰਨੀ ਆ। ਔਰ ਉਹ ਗੱਲ ਇਹ ਆ ਕਿ ਕਿਹੜੀ ਸਪਿਰਿਟ 'ਤੇ ਵਰਲਡ ਸਿੱਖ ਪਾਰਲੀਮੈਂਟ ਚੱਲ ਰਹੀ ਆ। ਬਹੁਤ ਸਾਰੇ TV ਚੈਨਲਸ ਦੇ ਉੱਤੋਂ ਇਹ ਮੈਸੇਜ ਲਾਈਵ ਜਾ ਰਿਹਾ। ਯੂਰਪ ਦੇ ਵੱਖ-ਵੱਖ ਹਿੱਸਿਆਂ ਤੋਂ ਬਹੁਤ ਸਾਰੀ ਸੰਗਤ ਵੀ ਇਸ ਓਪਨ ਸੈਸ਼ਨ ਦੇ ਵਿੱਚ ਪਹੁੰਚੀ ਹੈ। ਉਸ ਸਪਿਰਿਟ ਦੀ ਗੱਲ ਕਰਨ ਲੱਗਾ। 2013 ਦੀ ਗੱਲ ਆ,
ਦਿੱਲੀ ਦੀ 30 ਹਜ਼ਾਰੀ ਅਦਾਲਤ, ਉਹ 30 ਹਜ਼ਾਰੀ ਅਦਾਲਤ ਜਿੱਥੇ ਕਦੀ ਖਾਲਸੇ ਦੀਆਂ ਫੌਜਾਂ ਨੇ ਦਿੱਲੀ ਜਿੱਤਣ ਤੋਂ ਪਹਿਲਾਂ ਉੱਥੇ ਪੜਾਅ ਕੀਤਾ ਸੀ 30,000 ਫੌਜ ਨੇ। ਹੱਥਕੜੀਆਂ ਤੇ ਬੇੜੀਆਂ ਦੇ ਵਿੱਚ ਜਕੜਿਆ ਹੋਇਆ ਇੱਕ ਸਿੰਘ, ਉਹਦੇ ਨਾਲ ਤਰ੍ਹਾਂ ਤਰ੍ਹਾਂ ਦੇ 50 ਤੋਂ ਵੱਧ ਕਮਾਂਡੋ ਉਹਨੂੰ ਅਦਾਲਤ ਦੇ ਵਿੱਚ ਲੈ ਕੇ ਆਉਂਦੇ ਆ। ਤੇ ਦਾਸ ਨੂੰ ਕੁਛ ਪਲ ਉਸ ਸਮੇਂ ਉਹਨਾਂ ਸਿੰਘ ਸਾਹਿਬ ਦੇ ਨਾਲ ਬਿਤਾਉਣ ਦਾ ਜਿਹੜਾ ਮੌਕਾ ਮਿਲਿਆ ਗੁਰੂ ਦੀ ਕਿਰਪਾ ਦੇ ਨਾਲ। ਤੇ ਮੈਂ ਸੰਗਤ ਵੱਲੋਂ ਬੇਨਤੀ ਕੀਤੀ ਕਿ ਸੰਗਤ ਨੂੰ ਪਤਾ ਲੱਗਾ ਵਿਦੇਸ਼ਾਂ ਦੇ ਵਿੱਚ ਕਿ ਤੁਹਾਨੂੰ ਬਹੁਤ ਛੋਟੀ ਜੀ ਇੱਕ ਕੋਠੜੀ ਦੇ ਵਿੱਚ ਜਿਹਦਾ ਆਕਾਰ 4 ਫੁੱਟ ਬਾਏ 6 ਫੁੱਟ ਆ, ਉਹਦੇ 'ਚ ਨੂੜਿਆ ਹੋਇਆ, ਉਹਦੇ ਲਈ ਸੰਗਤ ਉਪਰਾਲਾ ਕਰ ਰਹੀ ਹੈ, ਛੇਤੀ ਬਾਹਰ ਕਢਾਏਗੀ। ਉਹਨਾਂ ਦਾ ਜਵਾਬ ਸੀ ਕਿ ਛੋਟੇ ਵੀਰ, ਜਦੋਂ ਵੱਡੇ ਖਿੱਤੇ ਆਜ਼ਾਦ ਕਰਾਣੇ ਹੋਣ ਨਾ ਤਾਂ ਛੋਟੇ ਖਿੱਤਿਆਂ ਦੇ ਵਿੱਚ ਕੈਦਾਂ ਕੱਟਣੀਆਂ ਪੈਂਦੀਆਂ, ਫਿਕਰ ਨਾ ਕਰੋ। ਔਰ ਉਸ ਸਿੰਘ ਦਾ ਨਾਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ। ਸਤਿ ਸ੍ਰੀ ਅਕਾਲ। 1947 ਤੋਂ ਸ਼ੁਰੂ ਹੋਈ ਸਾਡੀ ਨਸਲਕੁਸ਼ੀ ਜਿਹੜੀ ਹਿੰਦੂਤਵਾ ਹਕੂਮਤ ਨੇ ਸ਼ੁਰੂ ਕੀਤੀ ਆ, ਉਹਦਾ ਦਾਇਰਾ ਇਕੱਲਾ ਪੰਜਾਬ ਜਾਂ ਹਿੰਦੁਸਤਾਨ ਨਹੀਂ ਰਿਹਾ। ਉਹਦੀ ਗੋਲੀ ਅੱਜ ਵਿਦੇਸ਼ਾਂ ਤੱਕ ਸਾਡਾ ਪਿੱਛਾ ਕਰਦੀ ਹੋਈ ਪਹੁੰਚ ਚੁੱਕੀ ਆ। ਤੇ ਐਸੀ ਭੀੜ ਦੇ ਵਿੱਚ ਜਦੋਂ ਅਸੀਂ ਵਾਰ ਜ਼ੋਨ ਦੇ ਵਿੱਚ ਹੋਈਏ ਤੇ ਅਸੀਂ ਬਹੁਤ ਖੁਸ਼ਕਿਸਮਤ ਹਾਂ। ਸਾਡੇ ਸਿੰਘਾਂ ਨੇ ਜੰਗਲਾਂ 'ਚੋਂ ਉੱਠ ਕੇ ਇੱਦਾਂ ਦੇ ਰਾਜ ਸਾਬਤ ਕੀਤੇ ਆ, ਪਰ ਅਸੀਂ ਤਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ। ਉਹ ਗੋਲੀ ਸਾਡਾ ਪਿੱਛਾ ਉਦੋਂ ਤੱਕ ਨਹੀਂ ਕਰਨਾ ਛੱਡੂਗੀ ਜਦ ਤੱਕ ਸਾਡਾ ਆਪਣਾ ਰਾਜ ਭਾਗ ਆ ਜਿਹੜਾ ਉਹ ਸਥਾਪਿਤ ਨਹੀਂ ਹੋ ਜਾਂਦਾ। ਅਸੀਂ ਇਹ ਪਾਰਲੀਮੈਂਟ ਸਥਾਪਿਤ ਕੀਤੀ ਹੈ ਤਾਂ ਅੱਖਾਂ 'ਚ ਅੱਖਾਂ ਪਾ ਕੇ ਜਿਹੜੀ ਗੱਲ ਕਰ ਸਕੀਏ ਤੇ ਉਹਨਾਂ ਦਾ ਜਿਹੜਾ ਇਹ ਖੂਨੀ ਜਿਹੜਾ ਉਹ ਨੰਗਾ ਕਰ ਸਕੀਏ। ਪਰ ਹੁਣ ਜਿਹੜਾ ਮੈਸੇਜ ਆ ਉਹ ਇਹ ਆ, ਉਹ ਇਹਦੇ ਵਿੱਚ ਫੋਰਮ ਹੋਈਆਂ ਨੇ। 11ਵੀਂ ਜਿਹੜੀ ਹੈ ਇੱਕ ਹੋਰ ਅੱਜ ਐਲਾਨ ਹੋਏਗਾ, ਉਹ ਵੀ ਆ। ਤੇ ਅਸੀਂ ਸਾਂਝੇ ਤੌਰ ਦੇ ਉੱਤੇ, ਕਲੈਕਟਿਵ ਤੌਰ ਦੇ ਉੱਤੇ ਇਸ इन गरीब सिखन को द्यों पातशाही ये याद रखे हमरी गुरियाई। पर जब लग रहे उन्होंने असी आइडेंटिफाई करना, उतों बचना ते अपना ये जिहड़ा मिशन इहनूं लैके अगे तुरना। और आखिरी गल, किसी नूं अपनी कोई संस्था जिहदे चों मौजूदा काम कर रहा कोई। ਤੇ ਮੈਨੂੰ ਰੀਸੈਂਟਲੀ ਅਸੀਂ ਡਰਬੀ 'ਚ ਇੱਕ ਮਿਊਜ਼ੀਅਮ ਬਣਾਇਆ ਤੇ ਸਾਨੂੰ ਉਦਮ ਸਿੰਘ ਦੀ ਇੱਕ ਡਾਇਰੀ ਦਾ ਇੱਕ ਸਨਿਪਟ ਮਿਲਿਆ, ਕਿਉਂਕਿ ਬਾਕੀ ਡਾਇਰੀ ਕਲਾਸੀਫਾਈਡ ਕਰ ਦਿੱਤੀ ਬ੍ਰਿਟਿਸ਼ ਗਵਰਨਮੈਂਟ ਨੇ। ਤੇ ਉਹਦੇ ਵਿੱਚ ਲਿਖਿਆ ਸੀਗਾ ਜਿਹੜੀ ਉਹਦੀ ਉਰਦੂ ਸ਼ਾਹਮੁਖੀ ਖਾਲਸਾ ਰਾਜ ਵਾਪਸ ਲਿਆਉਣਾ। ਇਹਦੇ ਤੇ ਥੋੜਾ ਗੌਰ ਕਰੀਏ। ਉਹ ਆਪਣੇ ਲਗਾਤਾਰ ਨੈਰੇਟਿਵ ਘੜ ਰਹੇ ਨੇ, ਸਾਨੂੰ ਨੈਰੇਟਿਵ ਕਲੀਅਰ ਕਰਨੇ ਪੈਣੇ ਨੇ। ਸੋ ਦਲਜੀਤ ਸਿੰਘ ਜੀ ਸਟਾਕਟਨ ਉਸ ਧਰਤੀ ਤੋਂ ਆਉਂਦੇ ਨੇ ਜਿੱਧਰੋਂ ਗਦਰੀ ਬਾਬਿਆਂ ਦਾ ਜਿਹੜਾ ਗੜ੍ਹ ਸੀ। ਸੋ ਬੇਨਤੀ ਕਰਦੇ ਹਾਂ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰੂ ਪਿਆਰੇ ਸਾਧ ਸੰਗਤ ਜੀ, ਕਾਥੀ ਫਤਿਹ ਬੁਲਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਮਨਾ ਕੀਤਾ ਸੀ ਕਿਉਂਕਿ ਸਾਡੀ ਹਾਈ ਲੱਗ ਗਈ ਸੀਗੀ। ਤੇਜਪਾਲ ਸਿੰਘ ਹੁਣੀ ਸਟਾਕਟਨ ਤੋਂ ਆਏ ਆ ਤੇ ਇਹਨਾਂ ਨੇ ਗਦਰ ਲਹਿਰ ਤੇ PhD ਕੀਤੀ ਆ। ਜਦੋਂ 100 ਸਾਲਾ ਮਨਾਇਆ ਗਿਆ ਸਟਾਕਟਨ ਦੇ ਵਿੱਚ, ਉਦੋਂ ਸੇਵਾ ਮਿਲੀ ਸੀ ਦਾਸ ਨੂੰ। ਉਦੋਂ ਚੀਜ਼ ਦਾ ਪਤਾ ਲੱਗਿਆ ਕਿ ਗਦਰੀ ਬਾਬੇ ਜਿਨ੍ਹਾਂ ਨੂੰ ਕਾਮਰੇਡ ਕਿਹਾ ਜਾਂਦਾ ਵੀ ਕਾਮਰੇਡ ਆ ਲੋਕ ਆ ਜਿਹੜੇ, ਉਹਨਾਂ ਨੇ ਸੰਘਰਸ਼ ਲੜਿਆ ਪੰਜਾਬ ਦੇ ਵਾਸਤੇ। ਉਹ ਸਾਡੇ ਯੋਧੇ ਜਿਹੜੇ ਬਾਣੀ ਦੇ ਧਾਰਨੀ ਸੀਗੇ। ਤੇ ਸਟਾਕਟਨ ਦੇ ਵਿੱਚ ਅੱਜ ਵੀ ਸਾਡੇ ਕੋਲ ਉੱਥੇ 100 ਸਾਲ ਤੋਂ ਪੁਰਾਣੀਆਂ ਤਸਵੀਰਾਂ ਪਈਆਂ ਵਾ, ਜਿਨ੍ਹਾਂ ਦੇ ਵਿੱਚ ਸਿੰਘ ਸੱਜੇ ਇਸੇ ਤਰ੍ਹਾਂ ਹੀ ਬਾਣਿਆਂ ਦੇ ਵਿੱਚ ਤੁਹਾਨੂੰ ਮਿਲਣਗੇ। ਮੈਂ ਪੁਆਇੰਟ ਦੀ ਵੀ ਇੰਨੀ ਗੱਲ ਕਰਨਾ ਚਾਹੁੰਦਾ ਕਿ ਵੀ ਵੇਖੋ, ਸਾਰੇ ਤੁਸੀਂ ਜਿੰਨੇ ਵੀ ਪਹੁੰਚੇ ਆ ਇੱਥੇ ਭਾਗਾਂ ਵਾਲੇ ਆ। ਅੱਜ ਦੀ ਜਿਹੜੀ ਸਭਾ ਵਾ, ਇਹਦੇ ਜਿਹੜੇ ਮੋਢੀ ਆ ਉਹ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਨੇ। ਉਸ ਵੀਰ ਨੇ ਸਾਡੀ ਖਾਤਰ ਸਾਰੀ ਉਮਰ ਨਿਭਾ ਦਿੱਤੀ ਜੇਲ੍ਹ ਦੇ ਵਿੱਚ। ਤੇ ਉਹ ਤੁਹਾਡੇ ਚਿਹਰੇ ਤੇ ਖੁਸ਼ੀ ਚਾਹੁੰਦਾ ਵੇਖਣੀ। ਜਦੋਂ ਵੀ ਕਿਤੇ ਤੁਹਾਨੂੰ ਮੌਕਾ ਮਿਲੇ ਉਹਨਾਂ ਨੂੰ ਕਿਤੇ ਜੇਲ੍ਹ 'ਚੋਂ ਆਉਂਦਿਆਂ ਜਾਂਦਿਆਂ ਵੇਖਣ ਦਾ, ਤੇ ਤੁਹਾਨੂੰ ਉਹਦਾ ਚਿਹਰਾ ਐਂ ਖੁਸ਼ ਮਿਲੂਗਾ। ਤੁਹਾਨੂੰ ਕਦੀ ਵੀ ਉਹ ਮੰਨ ਲਓ ਢਿੰਦੀ ਕਲਾ 'ਚ ਨਹੀਂ ਮਿਲਣਗੇ, ਤੁਹਾਨੂੰ ਚੜ੍ਹਦੀ ਕਲਾ 'ਚ ਚਿਹਰਾ ਹੋਊਗਾ ਉਹਨਾਂ ਦਾ।
ਉਹਨਾਂ ਨੂੰ ਸਾਡੇ ਤੋਂ ਬਹੁਤ ਆਸ ਆ ਕਿ ਮੇਰੇ ਭਰਾ ਮੇਰੇ ਬੱਚੇ ਬਾਹਰ ਬੈਠੇ ਆ ਅਤੇ ਕੌਮ ਦਾ ਫਿਕਰ ਕਰਦੇ ਆ। ਸਾਡੀ ਇੱਕ ਬਦਕਿਸਮਤੀ ਆ ਕਿ ਜਿਸ ਗੁਰੂ ਦਿੱਤਾ ਖਾਨੇ ਆ, ਜਿਨ੍ਹਾਂ ਸ਼ਹੀਦਾਂ ਦੇ ਕਰਕੇ ਸਾਡਾ ਰੋਟੀ ਪਾਣੀ ਚੱਲਦਾ, ਸਾਡੀ ਪਹਿਚਾਣ ਆ, ਅਸੀਂ ਉਹਨਾਂ ਨੂੰ ਵਿਸਾਰ ਕੇ ਤੇ ਆਪਣੀ ਚੌਧਰ ਪਿੱਛੇ ਆਪਣੇ ਆਪ ਨੂੰ ਦਿਖਾਉਣ ਮਗਰ ਜ਼ਿਆਦਾ ਧਿਆਨ ਦਿੰਦੇ ਆ। ਸਤਿਗੁਰਾਂ ਨੂੰ ਪਤਾ ਸਾਡੇ ਅੰਦਰ ਕੀ ਚੱਲਦਾ। ਸਾਡਾ ਮੁੱਖ ਜਿਹੜਾ ਵਾ ਖਮ ਹੋਣਾ ਚਾਹੀਦਾ ਸਿਰਫ ਇੰਨਾ ਹੈ ਕਿ ਸਤਿਗੁਰੂ ਤੁਹਾਡਾ ਸ਼ੁਕਰ ਆ ਕਿ ਤੁਸੀਂ ਸਾਨੂੰ ਉਹਨਾਂ ਸ਼ਹੀਦਾਂ ਦੀ ਸੋਚ ਦੇ ਨਾਲ ਤੋਰਿਆ ਵਾ। ਤਾਂ ਜਿੱਦਾਂ ਭਾਈ ਸਾਹਿਬ ਨੇ ਕਿਹਾ ਸੀਗਾ ਕਿ ਜੇ ਇਹ ਸੇਵਾ ਕਰਦਿਆਂ ਆਪਣਾ ਸਰੀਰ ਵਾਰਾ ਜਾਵੇ ਤਾਂ ਬਹੁਤ ਥੋੜ੍ਹੀ ਜਿਹੀ ਗੱਲ ਆ ਜਿਹੜੀ ਆ। ਪਰ ਅਸੀਂ ਸਿਰਫ ਵੀ ਕੋਈ ਸਾਨੂੰ ਕਵੇ ਕਿ ਅਸੀਂ ਬਹੁਤ ਚੰਗੇ ਹਾਂ, ਇੱਥੇ ਟਿਕੇ ਬੈਠੇ ਹਾਂ, ਸਾਨੂੰ ਗੁਰੂ ਕਵੇ ਚੰਗੇ ਹਾਂ, ਉੱਥੇ ਸਾਡੀ ਖੁਸ਼ੀ ਆ। ਲੋਕ ਸਾਨੂੰ ਕਹਿਣ ਮਾੜੇ, ਸਾਨੂੰ ਕੋਈ ਕੇਅਰ ਨਹੀਂ। ਸਾਨੂੰ ਗੁਰੂ ਕਵੇ ਕਿ ਆਹ ਮੇਰਾ ਪੁੱਤ ਆ। ਜਦੋਂ ਅਸੀਂ ਸੰਸਾਰ ਤੋਂ ਜਾਈਏ ਉਹ ਸਾਡੇ ਸ਼ਹੀਦ ਸਿੰਘ, ਸਾਡੇ ਸਤਿਗੁਰੂ ਇੱਦਾਂ ਬਾਹਾਂ ਕਰਨ ਕਿ ਮੇਰਾ ਪੁੱਤ ਆਇਆ, ਮੇਰੀ ਧੀ ਆਈ। ਅਤੇ ਸਤਿਗੁਰੂ ਗੁਣਾਂ ਨੂੰ ਚਾਹੁੰਦੇ ਆ ਮੇਰੇ ਮਾਲਕ ਕਿ ਸਾਡੇ 'ਚੋਂ ਗੁਣ ਪੈਦਾ ਹੋਣ, ਜੋ ਗੁਰੂ ਨੂੰ ਪਸੰਦ ਆ ਉਹ ਗੁਣ ਪੈਦਾ ਕਰੀਏ। ਜਿੰਨਾ ਵੀ ਆਪਣਾ ਯੋਗਦਾਨ ਬਣਦਾ ਵਾ ਇਸ ਕੌਮ ਦੀ ਖਾਤਰ ਉਹ ਪਾ ਦਈਏ। ਅਤੇ ਸ਼ੁਕਰਾਨਾ ਸਤਿਗੁਰਾਂ ਦਾ ਕਿ ਵਾਹਿਗੁਰੂ ਤੇਰਾ ਸ਼ੁਕਰ ਆ ਮੇਰੇ ਮਾਲਕਾ ਕਿ ਤੂੰ ਮੈਨੂੰ ਸੋਝੀ ਦਿੱਤੀ ਇਸ ਚੀਜ਼ ਦੀ ਕਿ ਆਹ ਮੇਰਾ ਕਾਰਜ ਆ ਅਤੇ ਮੈਂ ਕਰਨ ਡਿਆ ਵਾਂ। ਮਹਾਰਾਜ ਕਹਿੰਦੇ ਜੈਸੀ ਮੱਤ ਦੇ ਤੈਸਾ ਪ੍ਰਕਾਸ਼, ਜਿੰਨੀ ਮੱਤ ਦਿੱਤੀ ਸਤਿਗੁਰਾਂ ਨੇ ਉਹਨੇ ਸਾਨੂੰ ਚਾਨਣਿਆ। ਅਤੇ ਸ਼ੁਕਰ ਆ ਵਾਹਿਗੁਰੂ ਦਾ ਕਿ ਅਸੀਂ ਸਾਰੇ ਜਿੰਨੇ ਇੱਥੇ ਬੈਠੇ ਹਾਂ ਉਹਨਾਂ ਸ਼ਹੀਦਾਂ ਦੀ ਖਾਤਰ, ਉਸ ਗੁਰੂ ਦੇ ਸਿਧਾਂਤ ਦੀ ਖਾਤਰ ਬੈਠੇ ਹਾਂ। ਅਤੇ ਸਿਰਫ ਸਵਾਏ ਸ਼ੁਕਰਾਨੇ ਤੋਂ ਮੇਰੇ ਕੋਲ ਹੋਰ ਕੁਛ ਨਹੀਂ ਹੈਗਾ। ਵੀਰ ਨੇ ਕਿਹਾ ਸੀਗਾ ਕਿ ਵਰਲਡ ਸਿੱਖ ਪਾਰਲੀਮੈਂਟ ਬਣਾਓ ਤੁਸੀਂ, ਅਤੇ ਜਦੋਂ ਦੇ ਤੁਰੇ ਹਾਂ ਲੱਗੇ ਹਾਂ ਅਤੇ ਲੱਗੇ ਰਹਾਂਗੇ। ਇੱਕ ਮੇਰੀ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਬੇਨਤੀ ਆ, ਖਾਸ ਕਰਕੇ ਮੇਰੇ ਧੀਆਂ ਨੂੰ, ਮੈਂ ਸਟਾਰਟਿੰਗ ਦੇ ਵਿੱਚ ਮੇਰਾ ਬਹੁਤ ਵਾਹ ਪੈਂਦਾ ਵਾ ਲੋਕਾਂ ਦੇ ਨਾਲ ਜਿਹੜਿਆਂ ਦੇ ਪਰਿਵਾਰਾਂ ਦੇ ਵਿੱਚ ਬਹੁਤ ਖੱਲਰ ਆ। ਅਸੀਂ ਨਿੱਕੀ ਨਿੱਕੀ ਗੱਲ 'ਤੇ ਆਪਣੇ ਪਰਿਵਾਰ ਪਾੜ ਲੈਂਦੇ ਹਾਂ। ਥੋੜ੍ਹਾ ਜਿਹਾ ਧਿਆਨ ਦਈਏ, ਅਸੀਂ ਆਮ ਲੋਕ ਨਹੀਂ ਹੈਗੇ ਅਤੇ ਸਾਡਾ ਜੀਣਾ ਵੀ ਆਮ ਨਹੀਂ ਹੈਗਾ। ਸਾਡੀਆਂ ਵੱਡੀਆਂ ਜ਼ਿੰਮੇਵਾਰੀਆਂ ਵਾ। ਛੋਟੀ ਜਿਹੀ ਗੱਲ 'ਤੇ ਆਪਣਾ ਘਰ ਨਾ ਖਰਾਬ ਕਰੀਏ। ਆਹ ਵੇਖੀਏ ਕਿ ਸਾਡੀਆਂ ਮਾਵਾਂ ਨੇ ਜਿਨ੍ਹਾਂ ਨੇ ਆਪਣੇ ਬੱਚਿਆਂ ਟੋਟੇ ਕਰਵਾ ਕੇ ਸੀ ਨਹੀਂ ਕੀਤੀ, ਅਤੇ ਸਾਨੂੰ ਜੇ ਕੋਈ ਉਹ ਕਹਿ ਦਿੰਦਾ ਤਾਂ ਅਸੀਂ ਉਸੇ ਗੱਲ 'ਤੇ ਲੜ ਕੇ ਆਪਣਾ ਘਰ ਖਰਾਬ ਕਰ ਲੈਂਦੀਆਂ ਵਾ। ਅਤੇ ਪਲੀਜ਼ ਬੇਨਤੀ ਹੈ ਹੱਥ ਜੋੜ ਕੇ ਆਪਣੀਆਂ ਦਸਤਾਰਾਂ ਉੱਚੀਆਂ ਰੱਖੀਏ, ਆਪਣਾ ਕਿਰਦਾਰ ਉੱਚਾ ਰੱਖੀਏ, ਆਪਣਾ ਜੀਵਨ ਉੱਚਾ ਰੱਖੀਏ। ਅਤੇ ਸਤਿਗੁਰੂ ਦੀਆਂ ਖੁਸ਼ੀਆਂ ਇਹਦੇ ਵਿੱਚ ਨੇ। ਬਹੁਤ ਬੁਲਾਰਿਆਂ ਨੇ ਬੜਾ ਕੁਛ ਕਿਹਾ ਵਾ। ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਆਪ ਜੀ ਨੇ ਸਮਾਂ ਕੱਢਿਆ, ਆਪ ਜੀ ਆਏ। ਯੋਗਦਾਨ ਜਿੰਨਾ ਪਾਓਗੇ ਤੁਹਾਡਾ ਭਲਾ ਵਾ, ਤੁਹਾਡੇ ਪਰਿਵਾਰ ਦਾ ਭਲਾ ਵਾ। ਕੱਲ੍ਹ ਜਦੋਂ ਗੁਰਚਰਨ ਭਾਜੀ ਦੀ ਬੇਟੀ ਨੇ ਖਲੋ ਕੇ ਗੱਲ ਕਹੀ ਨਾ ਉੱਥੇ, ਅਤੇ ਮੈਂ ਉੱਥੇ ਬੈਠਾ ਸਿੰਘਾਂ ਨਾਲ, ਮੈਂ ਕਿਹਾ ਆਹ ਕਮਾਈ ਆ ਸ਼ਹੀਦਾਂ ਦੀ, ਵੀ ਜਿੰਨਾ ਸ਼ਹੀਦਾਂ ਨਾਲ ਤੁਸੀਂ ਜੁੜੇ ਆ ਉਹਨਾਂ ਦੇ ਬੱਚੇ ਆ ਸੋਚਦੇ ਆ। ਅਤੇ ਮੈਂ ਭਾਈ ਗੁਰਚਰਨ ਨੂੰ ਕਿਹਾ, ਮੈਂ ਭਾਜੀ ਤੁਹਾਡਾ ਜੀਵਨ ਸਫਲ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਚੀਜ਼ ਦੱਸ ਚੁੱਕੇ ਆ ਕਿ ਤੁਹਾਡੀ ਜ਼ਿੰਮੇਵਾਰੀ ਕੀ ਆ। ਆ ਬੜੀ ਵੱਡੀ ਗੱਲ ਆ ਜਿਹੜੀ ਆ ਕਿ ਸਾਡੇ ਜੀਂਦੇ ਜੀ ਸਾਡੇ ਬੱਚੇ ਇਸ ਚੀਜ਼ ਨੂੰ ਅਪਣਾ ਲੈਣ। ਸਾਡੀ ਡਿਊਟੀ ਕੀ ਆ। ਸਤਿ ਸ਼੍ਰੀ ਅਕਾਲ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅਗਲੇ ਬੁਲਾਰੇ ਭਾਈ ਅਮਰਦੀਪ ਸਿੰਘ ਜੀ ਕੈਲੀਫੋਰਨੀਆ ਤੋਂ, ਮੈਂ ਉਹਨਾਂ ਨੂੰ ਬੇਨਤੀ ਕਰਦਾ। ਉਸ ਤੋਂ ਬਾਅਦ ਆਪਾਂ ਕਲੋਜ਼ਰ ਵੱਲ ਵਧਣਾ ਸੈਸ਼ਨ 'ਤੇ। ਭਾਈ ਅਮਰਦੀਪ ਸਿੰਘ ਜੀ, ਹਾਂਜੀ ਆ ਜਾਓ ਜੀ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਆਈ। ਸਾਰੀ ਸੰਗਤ, ਬੁਲਾਰੇ, ਸਪੀਕਰ ਸਾਹਿਬਾਨ, ਦੂਰੋਂ ਨੇੜਿਓ ਚੱਲ ਕੇ ਜਿੰਨੇ ਵੀ ਹਾਜ਼ਰੀ, ਮੀਡੀਆ ਵਰਗ, ਸਾਰਿਆਂ ਦੇ ਚਰਨਾਂ 'ਤੇ ਨਮਸਕਾਰ ਕਰਦੇ ਹੋਏ
ਉਸ ਪਰਮਾਤਮਾ ਨੂੰ ਦੇਖਦੇ ਹੋਏ ਆਪ ਜੀਆਂ ਦੇ ਵਿੱਚ ਨਮਸਕਾਰ ਕਰਦੇ ਹਾਂ। ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਹਵਾਰਾ ਜੀ ਸਰਬੱਤ ਖਾਲਸਾ ਵਿੱਚ ਚੁਣੇ ਗਏ ਤੇ ਮੈਂ ਕਈ ਵਾਰੀ ਇਹ ਮਹਿਸੂਸ ਕਰਦਾ ਹੁੰਨਾ ਵੀ ਜਥੇਦਾਰ ਹਵਾਰਾ ਜੀ 'ਚ ਕੀ ਡਿਫਰੈਂਟ ਆ ਜੋ ਸਾਡੇ ਵਿੱਚ ਨਹੀਂ। ਜੇ ਆਪਾਂ ਸਾਰੇ ਜਣੇ ਇਸ ਗੱਲ ਨੂੰ ਵਾਚ ਕਰੀਏ, ਉਹਨਾਂ ਨੇ ਆਪਣੀ ਇੱਕ ਜ਼ਿੰਦਗੀ ਦਾ ਏਮ ਬਣਾਇਆ ਕਿ ਮੈਂ ਸਿਰਫ ਜੇ ਸੇਵਾ ਕਰਨੀ ਆ ਤੇ ਪੰਥ ਦੀ ਸੇਵਾ ਕਰਨੀ, ਪੰਥ ਲਈ ਆਪਣਾ ਸਾਰਾ ਕੁਝ ਵਾਰ ਦੇਣਾ। ਉਹਨਾਂ ਦੇ ਮਾਤਾ ਜੀ ਦੀਆਂ ਤਸਵੀਰਾਂ ਆਪ ਜੀ ਨੇ ਦੇਖੀਆਂ ਹੋਣਗੀਆਂ, ਪਿੰਡ ਤੋਂ ਬਾਹਰ ਬੈਠੀ ਵੇਟ ਕਰਦੀ ਆਪਣੇ ਪੁੱਤਰ ਦੀ ਉਡੀਕ ਦੇ ਵਿੱਚ। ਸਾਡੇ ਕੋਲ ਉੱਥੇ ਮਾਤਾ ਜੀ ਆਏ ਤੇ ਕੁਛ ਨਹੀਂ ਸੀ ਬੋਲਦੇ, ਚੁੱਪ ਰਹਿੰਦੇ ਹੁੰਦੇ ਸੀ। ਉਸ ਚੁੱਪ ਦੇ ਕਾਰਨ ਉਹਨਾਂ ਨੂੰ ਡਾਇਮੈਂਸ਼ੀਆ ਹੋ ਗਿਆ। ਇਹ ਸਾਡੇ ਜਥੇਦਾਰ ਹਵਾਰਾ ਜੀ ਦੇ ਘਰ ਦੀ ਗੱਲ ਹੈ। ਤੇ ਤੁਸੀਂ ਇੱਥੋਂ ਸ਼ੁਰੂ ਹੋਵੋ। ਜਿਹੜੇ ਸਿੰਘਾਂ ਨੇ ਜਿਹੜਾ ਅੱਜ ਉਪਰਾਲਾ ਕੀਤਾ, ਜੇ ਧਿਆਨ ਨਾਲ ਤੁਸੀਂ ਵਾਚ ਕਰੋ ਪਿਛਲੀ ਕੰਧ ਨੂੰ, ਉਹ ਮਾਣਮੱਤਾ ਇਤਿਹਾਸ ਸਾਡਾ, ਜਿਹੜੇ ਗੁਰਸਿੱਖ ਵੀ ਇੱਥੇ ਬੈਠੇ ਨੇ, ਉਹ ਇਮੈਜਿਨ ਕਰਦੇ ਹੁੰਦੇ ਆ ਵੀ ਜਦੋਂ ਤਾਰੂ ਸਿੰਘ ਹੁਣਾਂ ਦੀ, ਭਾਈ ਤਾਰੂ ਸਿੰਘ ਹੋਈ, ਭਾਈ ਮਣੀ ਸਿੰਘ ਹੁਣਾਂ ਦੀ ਜਦੋਂ ਸ਼ਹੀਦੀ ਹੋਈ, ਉਹ ਆਪਣੇ ਆਪ ਦੀ ਸੁਰਤ ਨੂੰ, ਆਪਣੇ ਆਪ ਨੂੰ ਉੱਥੇ ਲੈ ਕੇ ਜਾਂਦੇ ਨੇ ਵੀ ਜਦੋਂ ਆਰਾ ਚੱਲਿਆ ਤੇ ਕਿਵੇਂ ਚੱਲਿਆ ਹੋਇਆ, ਕਿੱਦਾਂ ਉਹਨਾਂ ਦੇ ਬੰਦ-ਬੰਦ ਕੱਟੇ ਗਏ ਹੋਣਗੇ। ਫਿਰ ਆਪਾਂ ਨੈਕਸਟ ਤੁਰੀਏ ਉਹ ਸ਼ਹਾਦਤਾਂ ਦਾ ਦੌਰ, ਫਿਰ ਉਹ ਸਿੰਘ ਸਿੰਘਣੀਆਂ ਅਜੋਕੇ ਸਮੇਂ, ਹੁਣ ਦੀ ਗੱਲ ਹੈ। ਫਿਰ ਜਿਹੜੀਆਂ ਇਹ ਬੀਬੀਆਂ ਜਿਹੜੀਆਂ ਇਹ ਲਾਪਤਾ ਹੋਈਆਂ, ਫਿਰ ਉਹਨਾਂ ਨੇ ਜਸਵੰਤ ਸਿੰਘ ਉਹਨਾਂ ਦੀ ਉੱਥੇ ਫੋਟੋ ਲਾਈ ਹੋਈ। ਫਿਰ ਜਿਹੜੇ ਸਿੰਘ ਸਾਡੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਯੁੱਧ ਕੀਤੇ, ਫਿਰ ਸੈਂਟਰ 'ਚ ਆ ਕੇ ਵਰਲਡ ਸਿੱਖ ਪਾਰਲੀਮੈਂਟ। ਕਿਉਂ ਲੋੜ ਪੈਂਦੀ ਇਹਨਾਂ ਚੀਜ਼ਾਂ ਦੀ? ਅੱਜ ਅਸੀਂ ਆਪਣਾ ਧਿਆਨ ਨਾਲ ਦੇਖੀਏ ਆਪਣੇ ਅੰਦਰਾਂ ਦੇ ਵਿੱਚ, ਅਸੀਂ ਏਮ ਭੁੱਲ ਚੁੱਕੇ ਹਾਂ ਆਪਣਾ। ਜੇ ਅੱਜ ਕਿਸੇ ਨੂੰ ਪੁੱਛਣਾ ਹੋਵੇ ਨਾ, ਕਿਸੇ ਨੌਜਵਾਨ ਨੂੰ, ਵੱਡਿਆਂ ਨੂੰ, ਆਪਣੇ ਅੰਦਰ ਹੀ ਹੁਣੀ ਤੁਸੀਂ ਝਾਤ ਮਾਰ ਕੇ ਦੇਖੋ ਵੀ ਸਾਡਾ ਜ਼ਿੰਦਗੀ ਦਾ ਏਮ ਕੀ ਆ। ਤੇ ਸਾਡੇ ਸਾਰਿਆਂ ਦੇ ਏਮ ਜਿਹੜੇ ਆ ਨਾ, ਉਹ ਚੇਂਜ ਹੁੰਦੇ ਪਏ ਨੇ ਸਾਡੀਆਂ ਲੋੜਾਂ ਦੇ ਮੁਤਾਬਕ। ਤੇ ਸਾਡਾ ਏਮ ਹੋਣਾ ਕੀ ਚਾਹੀਦਾ? ਇਹ ਠੀਕ ਆ, ਕੌਮੀ ਘਰ ਦੀ ਲੋੜ, ਸਾਡਾ ਏਮ, ਸਾਡੇ ਜੁਝਾਰੂ ਸਿੰਘਾਂ ਦਾ, ਸਾਰਿਆਂ ਦਾ ਏਮ ਸਾਡਾ ਉਹੀ ਹੈ। ਪਰ ਉਸ ਤੋਂ ਵੱਡਾ ਏਮ ਕਿਹੜਾ? ਉਸ ਗੁਰੂ ਪਿਤਾ ਪਰਮਾਤਮਾ ਨੂੰ ਮਿਲਣ ਦਾ। ਇਹ ਸਾਡਾ ਏਮ ਸਾਡੇ ਅੰਦਰ ਹੋਣਾ ਚਾਹੀਦਾ। ਤੇ ਅੱਜ ਜੇ ਆਪਾਂ ਧਿਆਨ ਨਾਲ ਦੇਖੀਏ, ਸਾਨੂੰ ਕੌਮੀ ਘਰ ਦੀ ਲੋੜ ਕਿਉਂ ਪਈ? ਮੈਂ ਅਕਸਰ ਸੋਚਦਾ ਹੁੰਨਾ, ਅਸੀਂ ਗੱਲਾਂ ਕਰਦੇ ਹਾਂ ਖਾਲਿਸਤਾਨ, ਤੇ ਜਦੋਂ ਐਕਸਪਲੇਨ ਕਰਦੇ ਹਾਂ, ਮਾਫ ਕਰਨਾ ਮੈਨੂੰ ਇਹ ਕਹਿਣ ਦੇਣਾ ਕਿ ਅਸੀਂ ਉਹਨਾਂ ਮਾਈਨੋਰਟੀਜ਼ ਨੂੰ, ਹਰ ਤਰ੍ਹਾਂ ਦੇ ਵਰਗ ਨੂੰ ਆਪਣੇ ਉਸ ਖਾਲਿਸਤਾਨ ਦੇ ਵਿੱਚ ਰੱਖਾਂਗੇ। ਪਰ ਕਿਤੇ ਨਾ ਕਿਤੇ ਅਸੀਂ ਖੁਦ ਇਸ ਕਿਤੇ ਨਫ਼ਰਤ ਦਾ ਸ਼ਿਕਾਰ ਤਾਂ ਨਹੀਂ ਹੋ ਰਹੇ, ਉਹਦੀ ਜੋਤ ਨੂੰ ਕਦੇ ਵਿਸਾਰ ਤਾਂ ਨਹੀਂ ਰਹੇ। ਠੀਕ ਹੈ, ਅਸੀਂ ਆਪਣੇ ਬਦਲੇ ਲੈਣੇ ਆ, ਪਰ ਉਸ ਨਫ਼ਰਤ ਭਾਵਨਾ ਦੇ ਵਿੱਚ ਨਾ ਬਹਿ ਕੇ ਲਈਏ। ਉਹ ਗੁਰੂ ਸਮਰੱਥ ਆ, ਜਿਹੜਾ ਪਲ ਦੇ ਵਿੱਚ ਕੁਛ ਵੀ ਕਰਨ ਦੇ ਸਮਰੱਥ ਆ। ਉਹ ਅੱਜ ਸਾਡੀ ਝੋਲੀ ਦੇ ਵਿੱਚ ਖਾਲਿਸਤਾਨ ਕੀ ਪੂਰਾ ਸੰਸਾਰ ਪਾ ਸਕਦਾ। ਆਪਣੇ ਮੰਗਣ ਦੇ ਢੰਗਾਂ ਨੂੰ ਅਸੀਂ ਥੋੜ੍ਹਾ ਜਿਹਾ ਬਦਲੀਏ, ਆਪਣੇ ਆਪ ਨੂੰ ਬਦਲੀਏ, ਸਾਡੇ ਕਿਰਦਾਰ ਅੰਦਰ ਝਾਤ ਮਾਰ ਕੇ ਦੇਖੀਏ ਅਸੀਂ ਕਿੱਥੇ ਖੜੇ ਹਾਂ। ਕੀ ਉਹ ਜਿਹੜੀਆਂ ਸਿੱਖਾਂ ਦੀਆਂ ਪੋਸਟਾਂ ਅਸੀਂ ਸ਼ੇਅਰ ਕਰਦੇ ਪਏ ਹਾਂ, ਵੀ ਜੇ ਕਿਤੇ ਦਿੱਲੀ ਦੇ ਵਿੱਚ ਜਾਂ ਕਿਤੇ ਹੋਰ
ਜਿਹੜੀਆਂ ਪੋਸਟਾਂ ਅੱਜ ਕੱਲ੍ਹ ਆਉਂਦੀਆਂ ਵੀ ਜੇ ਕਿਸੇ ਬੀਬੀ ਇਕੱਲੀ ਹੁੰਦੀ ਸੀ ਤਾਂ ਉਹ ਕਹਿੰਦੀ ਸੀ ਮੈਂ ਸਿੱਖ ਖੜਾ ਹੋਵੇ ਤਾਂ ਮੈਂ ਉੱਥੇ ਸੇਫ ਮਹਿਸੂਸ ਕਰਦੀ ਹਾਂ। ਕੀ ਅੱਜ ਉਹ ਸਿੱਖ ਆਪਣੇ ਅੰਦਰ ਝਾਤ ਮਾਰ ਕੇ ਕਹਿ ਸਕਦਾ ਕਿ ਵਾਕਈ ਗੁਰੂ ਮਰਿਆਦਾ ਅਨੁਸਾਰ, ਜਿੱਦਾਂ ਗੁਰੂ ਸਾਹਿਬ ਕਹਿੰਦੇ ਆ, ਪਰਤ੍ਰਿਆ ਰੂਪ ਨਾ ਦੇਖੇ ਨੇਤਰ। ਇੱਕ ਵੈਸੇ ਇੱਕ ਗੱਲ ਆ, ਹੋਰ ਕਈ ਵਿਕਾਰ ਦੇ ਨਾਲ ਜੂਝਣਾ, ਨਾਲ ਆਪਣੇ ਕੌਮੀ ਘਰ ਦੇ ਲਈ ਜੂਝਣਾ। ਸਿਰਫ ਮੇਰਾ ਇੱਕ ਕੰਮ, ਇੱਕੋ ਹੀ ਗੱਲ ਮੈਂ ਕਹਿਣੀ ਚਾਹੁੰਦਾ, ਵਰਲਡ ਸਿੱਖ ਪਾਰਲੀਮੈਂਟ ਖਾਲਿਸਤਾਨ ਦੀ ਪ੍ਰਾਪਤੀ ਦੇ ਨਾਲ ਨਾਲ ਤੁਹਾਡੀ ਫਾਊਂਡੇਸ਼ਨ ਹੈ। ਕਿਹਨਾਂ ਦੀ ਫਾਊਂਡੇਸ਼ਨ? ਜਿਨ੍ਹਾਂ ਜੁਝਾਰੂਆਂ ਦੀ ਅੱਜ ਗੱਲ ਕਰਦੇ ਹਾਂ, ਜਿਨ੍ਹਾਂ ਦੀਆਂ ਮਾਤਾਵਾਂ ਘਰਾਂ 'ਚ ਬੈਠੀਆਂ ਉਹਨਾਂ ਦੀ ਉਡੀਕ ਕਰਦੀਆਂ, ਜਿਨ੍ਹਾਂ ਦੀਆਂ ਭੈਣਾਂ ਬੈਠੀਆਂ ਉਡੀਕ ਕਰਦੀਆਂ, ਉਹਨਾਂ ਦੇ ਲਈ ਕੀ ਅਸੀਂ ਸਿਸਟਮ ਬਣਾ ਸਕੇ? ਕੀ ਅਸੀਂ ਕੌਮ ਦੇ ਐਜੂਕੇਸ਼ਨਲ ਢਾਂਚੇ ਨੂੰ ਰੀਫਾਰਮ ਕਰ ਸਕੇ? ਅੱਜ ਪੋਲੀਟੀਕਲ ਸਿਸਟਮ ਨੂੰ, ਜਿੱਦਾਂ ਡਾਕਟਰ ਸਾਹਿਬ ਹੁਣੀ ਗੱਲ ਕਰਕੇ ਗਏ, ਕਿ ਅਸੀਂ ਉਹਨਾਂ 'ਤੇ ਵਰਕ ਕਰ ਸਕੇ। ਇਹ ਸਾਰੀਆਂ ਚੀਜ਼ਾਂ ਅਸੀਂ ਸੋਚਦੇ ਹਾਂ ਕਿ ਇਹ ਪਾਰਲੀਮੈਂਟ ਤੁਹਾਨੂੰ ਕਰਕੇ ਦਿਖਾਏਗੀ। ਹੌਲੀ ਹੌਲੀ ਇਹਨਾਂ 'ਤੇ ਅਸੀਂ ਵਰਕ ਕਰਾਂਗੇ। ਆਓ ਇੱਕੋ ਮਿੰਟ ਦੀ ਮੈਂ ਹੋਰ ਬੇਨਤੀ ਕਰਦਾ ਸਾਰਿਆਂ ਨੂੰ, ਆਪਣੀ ਸੁਰਤ ਨੂੰ ਅੱਖਾਂ ਬੰਦ ਕਰੀਏ, ਦਿਲੋਂ ਅਰਦਾਸ ਕਰੀਏ ਉਹ ਸਿੰਘ ਸਿੰਘਣੀਆਂ ਜਿਨ੍ਹਾਂ ਨੇ 84 ਤੋਂ ਲੈ ਕੇ ਹੁਣ ਤੱਕ ਦੀਆਂ ਜੋ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਨੇ ਆਪਣੇ ਜੀਵਨ ਬਲੀਦਾਨ ਕੀਤੇ, ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਨਮਸਕਾਰ ਕਰੀਏ, ਉਹਨਾਂ ਦੇ ਲਈ ਅਰਦਾਸ ਕਰੀਏ ਆਪਣੇ ਅੰਦਰ। ਤੇ ਫਿਰ 1 ਮਿੰਟ ਦਾ ਆਪਾਂ ਸਿਰਫ ਸਿਮਰਨ ਕਰਨਾ, ਤੇ ਉਸ ਤੋਂ ਬਾਅਦ ਸਮਾਪਤੀ ਹੈ ਮੇਰੇ ਵੱਲੋਂ। ਅੱਖਾਂ ਬੰਦ ਕਰਕੇ ਆਪਾਂ ਉਹਨਾਂ ਲਈ ਅਰਦਾਸ ਕਰਨੀ ਆ ਦਿਲੋਂ, ਤੇ ਨਾਲ ਜਿਨ੍ਹਾਂ ਨੇ ਇੰਨਾ ਸੋਹਣਾ ਆਪ ਜੀ ਦੇ ਸਮੁਖ ਇੱਕ ਢਾਂਚਾ, ਜਿਨ੍ਹਾਂ ਨੂੰ ਤੁਸੀਂ ਬਹੁਤ ਚਿਰਾਂ ਦੇ ਉਡੀਕਦੇ ਪਏ ਸੀ ਵੀ ਸਿੱਖ ਵੀ ਇੱਦਾਂ ਬਹਿ ਕੇ ਵਿਚਾਰ ਕਰ ਸਕਦੇ ਨੇ, ਸਿੱਖ ਵੀ ਆਪਣੇ ਮਸਲਿਆਂ ਨੂੰ ਇੱਦਾਂ ਬਹਿ ਕੇ ਹੱਲ ਕਰ ਸਕਦੇ ਨੇ, ਇਹ ਉਹਨਾਂ ਨੇ ਕਰਕੇ ਦਿਖਾ ਲਿਆ। ਇਹਨਾਂ ਸੇਵਾਦਾਰਾਂ ਦੇ ਲਈ ਵੀ ਅਰਦਾਸ ਕਰਿਓ। ਆਓ ਅੱਖ ਬੰਦ ਕਰੀਏ, ਆਪਾਂ 1 ਮਿੰਟ ਦੇ ਲਈ ਦਿਲੋਂ ਅਰਦਾਸ ਕਰੀਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਧੰਨਵਾਦੀਆਂ ਦਿਲ ਦੀਆਂ ਗਹਿਰਾਈਆਂ 'ਚੋਂ ਭਾਈ ਸਾਹਿਬ ਦੇ, ਜਿਨ੍ਹਾਂ ਨੇ ਬਹੁਤ ਇਮੋਸ਼ਨਲੀ ਸਾਨੂੰ ਕਨੈਕਟ ਕੀਤਾ। ਤੇ ਮੈਂ ਹੁਣ ਸਾਡੇ ਅਗਲੇ ਬੁਲਾਰੇ ਜਤਿੰਦਰ ਸਿੰਘ ਜੀ ਜਰਮਨੀ ਤੋਂ, ਜਿਨ੍ਹਾਂ ਨੇ ਇੱਥੇ ਸਾਰਾ ਕੁਝ ਆਰਗੇਨਾਈਜ਼ ਕੀਤਾ, ਇਹ 2 ਮਿੰਟ ਵਾਸਤੇ ਸੰਗਤਾਂ ਦੇ ਮੁਖਾਤਬ ਹੋਣਗੇ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮੇਰਾ ਟਾਈਮ ਹੈ, ਮੈਂ ਚਾਹੁੰਦਾ ਕਿ ਜਿਹੜੇ ਬਾਅਦ ਦੇ ਵਿੱਚੋਂ ਨੌਜਵਾਨ ਆਉਣਗੇ ਉਹਨਾਂ ਨੂੰ ਦਿੱਤਾ ਜਾਵੇ, ਤਾਂ ਕਿ ਉਹ ਜਿਹੜੇ ਪੰਥਕ ਕਾਰਜ ਅਸੀਂ ਕਰਨੇ ਨੇ ਤੇ ਜਿਹੜੀ ਨਵੀਂ ਪਨੀਰੀ ਹੈ ਉਹਨਾਂ ਨੂੰ ਦੱਸੀਏ। ਜਿਹੜੇ ਸਾਡੇ ਬਜ਼ੁਰਗ ਆਏ ਨੇ ਤੇ ਜਿਨ੍ਹਾਂ ਨੇ ਪਿਛਲੇ ਬਹੁਤ ਲੰਮੇ ਸਮੇਂ ਤੋਂ ਪੰਥਕ ਕਾਰਜਾਂ 'ਚ ਕੰਮ ਕੀਤਾ, ਉਹ ਉਹਨਾਂ ਨੂੰ ਦੱਸਣ ਕਿ ਅਸੀਂ ਕਿੱਦਾਂ ਕੀਤਾ ਸੀ, ਕਿਹੜੀਆਂ ਮੁਸ਼ਕਲਾਂ ਨੂੰ ਲੈ ਕੇ ਕੀਤਾ ਸੀ, ਤੇ ਉਹ ਅੱਗੇ ਇਸ ਕੰਮ ਨੂੰ ਕਿੱਦਾਂ ਅਗਲੇ 50 ਸਾਲ ਅੱਗੇ ਵਧਾ ਸਕਦੇ ਨੇ। ਤੇ ਇਸ ਕੰਮ ਦੀ ਹੀ ਅੱਜ ਤੋਂ ਸਾਰਿਆਂ ਨਾਲੋਂ ਜ਼ਿਆਦਾ ਜ਼ਰੂਰਤ ਹੈ, ਤੇ ਇਹੀ ਮੇਰੀ ਗੱਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਭਾਈ ਸਾਹਿਬ ਬਾਰੇ ਮੈਂ ਜ਼ਰੂਰ ਦੱਸ ਦੇਵਾਂ ਕਿ ਵਰਲਡ ਸਿੱਖ ਪਾਰਲੀਮੈਂਟ ਦੀ ਤਕਰੀਬਨ ਜਿੰਨੀ ਪ੍ਰੈਸ ਬਰੀਫਿੰਗ ਹੁੰਦੀ ਹੈ, ਇਹ ਸ਼ੁਰੂ ਤੋਂ ਇਹੀ ਤਿਆਰ ਕਰ ਰਹੇ ਨੇ। ਸੋ ਇਹਨਾਂ ਦੇ ਧੰਨਵਾਦੀਆਂ। ਤੇ ਅੱਜ ਦਾ ਜੋ ਇੰਤਜ਼ਾਮਾਤ ਤੁਸੀਂ ਦੇਖ ਰਹੇ ਹੋ, ਭਾਈ ਗੁਰਚਰਨ ਸਿੰਘ ਜੀ ਔਰ ਭਾਈ ਜਤਿੰਦਰ ਸਿੰਘ ਜੀ, ਇਹਨਾਂ ਦੀ ਹੀ ਟੀਮ ਹੈ ਜੀ ਸਾਰੀ, ਜਿਨ੍ਹਾਂ ਨੇ ਇਹ ਮੇਜ਼ਬਾਨੀ ਕੀਤੀ ਹੈ ਇਸ ਪੂਰੇ ਇਵੈਂਟ ਦੀ। ਸੋ ਹੁਣ ਮੈਂ
ਅਸੀਂ ਕਲੋਜ਼ਰ ਵੱਲ ਵਧਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਕੁਛ ਇੱਕ ਅਨਾਊਂਸਮੈਂਟਸ ਨੇ ਜਿਹੜੀਆਂ ਮੇਰੇ ਕੋਲ ਕਰਨ ਵਾਲੀਆਂ ਨੇ। ਸਮੇਂ ਦੀ ਘਾਟ ਹੋਣ ਕਰਕੇ ਸਤਨਾਮ ਸਿੰਘ ਜੀ ਫਰਾਂਸ ਸਾਡੇ ਕੋਲ ਪਹੁੰਚੇ ਨੇ, ਭੁਪਿੰਦਰ ਸਿੰਘ ਜੀ ਪਲਵਾਨ, ਗੁਰਪਾਲ ਸਿੰਘ ਜੀ ਜਰਮਨੀ, ਚਰਨਜੀਤ ਸਿੰਘ ਜੀ UK ਤੋਂ, ਸਾਡੇ ਕੋਲ ਹਰਜੋਤ ਸਿੰਘ ਜੀ ਹਾਲੈਂਡ ਤੋਂ, ਹਰਵਿੰਦਰ ਸਿੰਘ ਜੀ UK ਤੋਂ, ਸੰਤੋਖ ਸਿੰਘ ਜੀ USA ਤੋਂ ਮੈਂ ਪਹਿਲਾਂ ਵੀ ਗੱਲ ਕੀਤੀ। ਅਤੇ ਸਾਡੇ ਕੋਲ ਸਮਾਂ ਥੋੜ੍ਹਾ ਘੱਟ ਹੈ, ਅਸੀਂ ਚਾਹੁੰਦੇ ਸੀ ਮੈਂ ਹੋਰ ਕਈਆਂ ਦੇ ਨਾਂ, ਪ੍ਰਿਤਪਾਲ ਸਿੰਘ ਜੀ ਸਾਡੇ ਕੋਲ ਸਵਿਟਜ਼ਰਲੈਂਡ ਤੋਂ, ਅਮਰੀਕ ਸਿੰਘ ਜੀ ਸਹੋਤਾ ਸਾਡੇ ਕੋਲ ਪਹੁੰਚੇ ਨੇ, ਬੜੇ ਸੀਨੀਅਰ ਸਾਡੇ ਮੈਂਬਰ ਨੇ ਔਰ ਇਹਨਾਂ ਨੇ ਮੂਵਮੈਂਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਕਈਆਂ ਨੇ ਦਿੱਤਾ। ਮੈਨੂੰ ਬਹੁਤਿਆਂ ਦੇ ਨਾਂ ਨਹੀਂ, ਦਵਿੰਦਰ ਸਿੰਘ ਜੀ ਸਾਡੇ ਕੋਲ ਬਹੁਤ ਪਹੁੰਚੇ ਹੋਏ ਨੇ, ਬਹੁਤ ਸਾਰੇ ਅਜਿਹੇ ਨਾਮ ਜਿਹੜੇ ਹੋਰ ਮੇਰੇ ਖਿਆਲ ਨਾਲ ਮੈਂ ਵਿਸਰ ਗਿਆ ਹੋਵਾਂਗਾ, ਮੈਨੂੰ ਦੋਵੇਂ ਹੱਥ ਜੋੜ ਕੇ ਮੈਂ ਮਾफ़ੀ ਮੰਗਦਾ। ਸੋ ਆਪਾਂ ਇਹਨਾਂ ਸਾਰਿਆਂ ਦੇ ਹੀ ਕਦਮ ਕਦਮ ਜਿਹੜਾ ਚੱਲ ਕੇ ਆਏ ਨੇ ਉਹ ਲੇਖੇ। ਔਰ ਨਾਲ ਹੀ ਦੂਸਰੀ ਗੱਲ ਮੈਂ ਇੱਕ ਹੋਰ ਮਾफ़ੀ ਚਾਹੁੰਦਾ ਸਾਡੀ ਯੂਥ ਤੋਂ, ਕਿਉਂਕਿ ਸਾਡਾ ਜਿਹੜਾ ਇੱਕ ਸਿੱਖ ਯੂਥ ਸਟ੍ਰੈਟਜੀ ਸੈਸ਼ਨ ਹੈ ਉਹ ਥੋੜ੍ਹਾ ਡਿਲੇਡ ਹੈ, ਉਹ ਕੋਈ ਕੈਂਸਲ ਨਹੀਂ ਹੋਇਆ, ਕੋਈ ਕਿਤੇ ਨਹੀਂ ਗਿਆ। ਸੋ ਪਲੀਜ਼ ਇੱਦਾਂ ਹੀ ਤੁਸੀਂ ਬਰਕਰਾਰ ਰਹੋ। ਇਹਦਾ ਜਿਹੜਾ ਸਾਡਾ ਕਲੋਜ਼ਰ ਹੈ ਤਕਰੀਬਨ ਅਗਲੇ 15-20 ਮਿੰਟ 'ਚ ਹੋ ਜਾਣਾ ਹੈ। ਉਸ ਤੋਂ ਬਾਅਦ ਅਸੀਂ ਜਿਹੜਾ ਲੰਗਰ ਛਕ ਕੇ ਤਕਰੀਬਨ ਕੋਸ਼ਿਸ਼ ਕਰਨੀ ਵੀ 20-25 ਮਿੰਟਾਂ 'ਚ ਅਸੀਂ ਇੱਥੇ ਵਾਪਸ ਪਹੁੰਚੀਏ ਤਾਂ ਜੋ ਅਸੀਂ ਉਸ ਸੈਸ਼ਨ ਨੂੰ ਜਿਹੜਾ ਉਹ ਕਰ ਸਕੀਏ। ਨਾਲ ਹੀ ਨਾਲ ਜਿਹੜੀ ਮੀਡੀਆ ਟੀਮ ਸਾਡੇ ਕੋਲ, ਪੰਜਾਬ ਚੈਨਲ ਜੋ ਫਰਾਂਸ ਤੋਂ ਚਲਾਇਆ ਜਾਂਦਾ ਹੈ, TV 84, ਸਿੱਖ ਚੈਨਲ, ਅਕਾਲ ਚੈਨਲ, PBC, ਪੋਲੀਟਿਕਸ ਪੰਜਾਬ, ਸਿੰਘ ਸਟੇਸ਼ਨ ਅਤੇ 24 ਪੰਜਾਬੀ ਨਿਊਜ਼ ਵਰਲਡ, ਇਹ ਸਾਰੇ ਸਾਡੇ ਮੀਡੀਆ ਪਾਰਟਨਰ ਨੇ ਅੱਜ ਦੇ ਪ੍ਰੋਗਰਾਮ ਲਈ। ਔਰ ਕਈ ਆਲਰੇਡੀ ਲਾਈਵ ਕਰ ਰਹੇ ਨੇ ਇਸ ਪ੍ਰੋਗਰਾਮ ਨੂੰ ਅਤੇ ਕਈਆਂ ਨੇ ਡੀ ਲਾਈਵ ਕਰਨਾ ਹੈ। ਸੋ ਇਹਨਾਂ ਸਾਰਿਆਂ ਦਾ ਧੰਨਵਾਦੀ ਹਾਂ। ਖਾਸ ਕਰਕੇ ਜਿਹੜੇ ਸਾਨੂੰ ਅੱਜ ਫੀਡ ਦੇ ਰਹੇ ਨੇ, ਸ਼ਿੰਗਾਰਾ ਸਿੰਘ ਜੀ ਮਾਨ ਪੰਜਾਬ ਚੈਨਲ ਤੋਂ ਫਰਾਂਸ ਤੋਂ, ਉਹਨਾਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਸੋ ਹੁਣ ਮੈਂ ਸਾਡੇ ਸੀਨੀਅਰ ਆਗੂ ਭਾਈ ਜੋਗਾ ਸਿੰਘ ਜੀ ਜੋ ਕਿ ਫਾਊਂਡਿੰਗ ਮੈਂਬਰ ਨੇ ਵਰਲਡ ਸਿੱਖ ਪਾਰਲੀਮੈਂਟ ਦੇ, ਔਰ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਦੇ ਨਾਲ ਲੰਬੇ ਸਮੇਂ ਤੋਂ ਜਿਹੜਾ ਇਹਨਾਂ ਨੇ ਟੱਚ ਰੱਖਿਆ। ਔਰ ਜੇ ਇੱਕ ਗੱਲ ਕਰੀਏ ਵੀ ਜਥੇਦਾਰ ਸਾਹਿਬ ਦੀ ਕਮਿਊਨੀਕੇਸ਼ਨ ਸਾਨੂੰ ਇਹਨਾਂ ਦੇ ਥਰੂ ਸੀ, ਵੀ ਵਕੀਲਾਂ ਨੂੰ ਮਿਲਦੇ ਸਨ, ਉਹ ਇਹਨਾਂ ਨੂੰ ਅਪਡੇਟ ਕਰਦੇ ਸਨ, ਉਹ ਸਾਨੂੰ ਅਪਡੇਟ ਕਰਦੇ ਸਨ। ਇਸ ਤਰੀਕੇ ਦੇ ਨਾਲ ਅਸੀਂ ਅੱਜ ਇੱਥੇ ਪਹੁੰਚੇ, ਮਹਾਰਾਜ ਕਿਰਪਾ ਕਰਨ ਅਸੀਂ ਇਸੇ ਤਰੀਕੇ ਦੇ ਨਾਲ ਜਿਹੜਾ ਕੌਮ ਦੇ ਲਈ ਜਿਹੜਾ ਉਹ ਕੋਈ ਨਾ ਕੋਈ ਕੰਮ ਕਰਦੇ ਰਹੀਏ, ਵਰਲਡ ਸਿੱਖ ਪਾਰਲੀਮੈਂਟ ਅੱਗੇ ਵੱਧਦੀ ਜਾਏ। ਭਾਈ ਜੋਗਾ ਸਿੰਘ ਜੀ ਤੋਂ ਕਲੋਜ਼ਿੰਗ ਆਰਗੂਮੈਂਟ ਲੈਣ ਤੋਂ ਬਾਅਦ ਇਹਨਾਂ ਨੇ ਧੰਨਵਾਦ ਵੀ ਕਰਨਾ ਸਾਰਿਆਂ ਦਾ, ਦੂਰੋਂ ਨੇੜਿਓਂ ਚੱਲ ਕੇ ਆਇਆਂ ਦਾ। ਉਸ ਤੋਂ ਬਾਅਦ ਮੈਂ ਭਾਈ ਗੁਰਚਰਨ ਸਿੰਘ ਜੀ ਨੂੰ ਬੇਨਤੀ ਕਰਾਂਗਾ ਵੀ ਅੱਜ ਦੇ ਜਿਹੜੇ ਨੇ ਉਹ ਮਤੇ ਜਿਹੜੇ ਨੇ ਉਹ ਸੰਗਤਾਂ ਦੇ ਸਾਹਮਣੇ ਰੱਖਣ, ਕਿਉਂਕਿ ਕੱਲ੍ਹ ਮੈਂ ਇੱਕ ਹੋਰ ਗੱਲ ਕਲੀਅਰ ਕਰਦਾ, ਇਹ ਸਾਡਾ ਇੱਕ 1 ਵੇ ਸੀਗਾ ਅੱਜ ਦਾ, ਪਰ ਕੱਲ੍ਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅਸੀਂ ਇਸੇ ਸੈਟਅਪ 'ਚ ਬੈਠੇ ਸੀ ਐਂਡ 1-on-1 ਸਾਡੀਆਂ ਡਿਸਕਸ਼ਨਸ ਹੁੰਦੀਆਂ ਸਨ ਮਸਲਿਆਂ 'ਤੇ, ਉਹਦੇ 'ਤੇ ਅਸੀਂ ਕੋਸ਼ਿਸ਼ ਕਰਦੇ ਸੀ ਯੂਨੈਨਿਮਸਲੀ ਕਿ ਅਸੀਂ ਡਿਸੀਜਨ ਬਣਾ ਸਕੀਏ ਜੋ ਸਿੱਖੀ ਦੀ ਪਰੰਪਰਾ ਹੈ। ਕਈ ਕੰਸਟਰਕਟਿਵ ਕ੍ਰਿਟਿਸਿਜ਼ਮ ਵੀ ਬਹੁਤ ਸੀ ਆਪਸ 'ਚ। ਇਹੀ ਵਿਲੱਖਣਤਾ ਹੈ ਇਸ ਪਲੈਟਫਾਰਮ ਦੀ ਕਿ ਅਸੀਂ ਇਹਨੂੰ ਅਕੋਰਡਿੰਗ ਟੂ ਦ ਸਿੱਖ ਵੈਲਿਊਜ਼ ਬੜਾ ਡੈਮੋਕ੍ਰੈਟਿਕਲੀ ਅਸੀਂ ਰਨ ਕਰਦੇ ਹਾਂ। ਔਰ ਡੈਮੋਕ੍ਰੇਸੀ ਦੀ ਜਦੋਂ ਮੈਂ ਗੱਲ ਕਰਾਂ, ਇਹ ਵੈਸਟਰਨ ਸਿਸਟਮ ਨਹੀਂ, ਸਿੱਖੀ ਦਾ ਸਿਸਟਮ ਜਿਹਦੇ ਵਿੱਚ ਹਰ ਇੱਕ ਨੂੰ ਇੱਕ ਆਵਾਜ਼ ਵੀ ਹੈ, ਪਰ ਜਿਹੜਾ ਡਿਸੀਜਨ ਹੈ ਉਹ ਪੰਥ ਮੁਕੰਮਲ ਤੌਰ 'ਤੇ ਲੈਂਦਾ ਹੈ। ਭਾਈ ਜੋਗਾ ਸਿੰਘ ਜੀ ਤੋਂ ਬਾਅਦ ਭਾਈ ਗੁਰਚਰਨ ਸਿੰਘ ਜੀ, ਔਰ ਉਸ ਤੋਂ ਬਾਅਦ ਸਾਡੇ ਸਪੀਕਰ ਸਾਹਿਬ ਜਿਹੜੇ ਕਨਕਲੂਡ ਕਰਨਗੇ। ਹਾਂਜੀ। ਵਰਲਡ ਸਿੱਖ ਪਾਰਲੀਮੈਂਟ ਦੀ 5ਵੀਂ ਸਾਲਾਨਾ ਕਨਵੈਨਸ਼ਨ ਵਿੱਚ ਭਾਗ ਲੈ ਰਹੇ ਸਮੂਹ ਖਾਲਸਾ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੱਲ੍ਹ ਤਾਂ ਅੱਜ ਸਾਰਿਆਂ ਨੇ ਇੱਕ ਦੂਸਰੇ ਦੇ ਵਿਚਾਰ ਸੁਣੇ, ਬਹੁਤ ਸੁਲਝੇ ਹੋਏ ਅਤੇ ਸੱਚੇ ਵਿਚਾਰ ਆਏ, ਆਪਾਂ ਕੱਲ੍ਹ ਦੇ ਸੁਣ ਰਹੇ ਹਾਂ। ਸਿਰਫ 2 ਮਿੰਟ ਮੈਂ ਲੈਣੇ ਆ। ਵਰਲਡ ਸਿੱਖ ਪਾਰਲੀਮੈਂਟ ਦੀ ਲੋੜ ਕਿਉਂ ਪਈ ਜਦ ਕਿ ਪਹਿਲੀਆਂ ਇੰਨੀਆਂ ਸੰਸਥਾਵਾਂ ਸੀ? ਭਾਈ ਜਗਤਾਰ ਸਿੰਘ ਹਵਾਰੇ ਉਹਨਾਂ ਦੀ ਸੋਚ ਸੀ ਕਿ ਥਾਂ ਮੋਰਚੇ ਲੱਗੇ ਆ, ਇੱਕ ਥਾਂ ਮੋਰਚਾ ਕਰ ਲਓ, ਆਪਣੀ ਤਾਕਤ ਵਧੇਗੀ। ਵੱਖ-ਵੱਖ ਜਥੇਬੰਦੀਆਂ ਆਪਣੇ ਆਪਣੇ ਤੌਰ 'ਤੇ ਖਾਲਿਸਤਾਨ ਦੀ ਲੜਾਈ ਲੜ ਰਹੀਆਂ, ਉਹਨੂੰ ਇੱਕ ਪਲੇਟਫਾਰਮ 'ਤੇ ਲੈ ਆਓ। ਜਿੱਦਾਂ ਮੇਰੇ ਵੀਰਾਂ ਨੇ ਦੱਸਿਆ, ਉਹਨਾਂ ਦੀ ਸੋਚ ਕਿ ਹਰ ਜਥੇਬੰਦੀ ਦੇ ਵਿੱਚ ਨੁਮਾਇੰਦਗੀ ਹੋਵੇ। ਸਾਰਿਆਂ ਦੀ ਨੁਮਾਇੰਦਗੀ ਅਜੇ ਤੱਕ ਨਹੀਂ ਹੋਈ। ਹੋ ਸਕਦਾ ਸਾਡੀ ਕਮਿਊਨੀਕੇਸ਼ਨ ਦੀ ਘਾਟ ਵੀ ਰਹਿ ਗਈ ਹੋਵੇ, ਹੋ ਸਕਦਾ ਕਿਸੇ ਦੀ ਕੋਈ ਮਜਬੂਰੀ ਹੋਵੇ। ਇਹ ਵੀ ਮੈਂ ਕਹਿ ਦੇਣਾ ਚਾਹੁੰਦਾ ਕਿ ਕਈਆਂ ਦੇ ਗਲੇ 'ਚ ਜਗਤਾਰ ਸਿੰਘ ਹਵਾਰਾ ਦੀ ਜਥੇਦਾਰੀ ਵੀ ਨਹੀਂ ਲੰਘੀ, ਇਹ ਵੀ ਇੱਕ ਕਾਰਨ ਹੈ। ਚਲੋ ਕਾਰਨ ਜਿਹੜਾ ਮਰਜ਼ੀ ਹੋਵੇ, ਮੈਂ ਅੱਜ ਮੀਡੀਆ ਦੇ ਸਾਹਮਣੇ, ਸਾਰੀ ਸੰਗਤ ਦੇ ਸਾਹਮਣੇ
ਸਮੁੱਚੇ ਸੰਸਾਰ ਦੇ ਸਿੱਖਾਂ ਨੂੰ ਅਪੀਲ ਕਰਦਾ, ਆਪਣੇ ਆਪਣੇ ਜਥੇਬੰਦੀਆਂ ਚਲਾਓ ਜੀ ਸਦਕੇ, ਪਰ ਵਰਲਡ ਸਿੱਖ ਪਾਰਲੀਮੈਂਟ ਦਾ ਹਿੱਸਾ ਬਣੋ। ਜਦੋਂ ਆਪਾਂ ਕਿਸੇ ਸਰਕਾਰ ਦੇ ਨਾਲ ਗੱਲਬਾਤ ਕਰੀਏ, ਜੇ ਵਰਲਡ ਸਿੱਖ ਪਾਰਲੀਮੈਂਟ ਦੇ ਪਲੇਟਫਾਰਮ ਤੋਂ ਗੱਲ ਹੋਵੇ, ਉਹਦਾ ਪ੍ਰਭਾਵ ਜ਼ਿਆਦਾ ਪੈਣਾ। ਤਾਂ ਇੱਥੇ ਕਿਸੇ ਜਥੇਬੰਦੀ ਦਾ ਕਬਜ਼ਾ ਨਹੀਂ ਹੈ ਤਾਂ ਨਾ ਹੋਣ ਦੇਣਾ। ਜਿਹੜਾ ਵੀ ਇਹਦਾ ਮੈਂਬਰ ਬਣਨਾ ਚਾਹੁੰਦਾ ਵੈਲਕਮ, ਪਰ ਉਹ ਸਿੱਖ ਸੋਚ ਵਾਲਾ ਹੋਵੇ, ਖਾਲਸਾ ਰਾਜ ਦੀ ਪ੍ਰਾਪਤੀ ਦਾ ਚਾਹਵਾਨ ਹੋਵੇ, ਜਾਂ ਜਿਹੜੇ ਆਪਣੇ ਸਿੱਖ ਸੋਚ ਆ ਉੱਤੇ ਕਿਸੇ ਨਾ ਕਿਸੇ ਫੀਲਡ ਵਿੱਚ ਕੰਮ ਕਰਨ ਨੂੰ ਤਿਆਰ ਹੋਵੇ। ਇਹ ਬੇਨਤੀ। ਦੂਸਰੀ ਗੱਲ, ਉਹਨਾਂ ਨੇ ਬਾਰ-ਬਾਰ ਜਿਹੜੇ ਚਿੱਠੀਆਂ ਲਿਖੀਆਂ ਸੀ, ਜਿਹੜੀਆਂ ਵਕੀਲਾਂ ਰਾਹੀਂ ਪਹੁੰਚਦੀਆਂ ਸੀ, ਹਰ ਚਿੱਠੀ 'ਚ ਹੁੰਦਾ ਵੀ ਹਰ ਇੱਕ ਦੀ ਨੁਮਾਇੰਦਗੀ ਇਹਦੇ ਵਿੱਚ ਚਾਹੀਦੀ ਹੈ। ਚਲੋ ਅਸੀਂ ਕੋਸ਼ਿਸ਼ ਕੀਤੀ, ਘੱਟੋ ਘੱਟ ਯੂਕੇ ਦੇ ਵਿੱਚ ਮੈਂ ਸਦਾ ਕੋਈ ਜਥੇਬੰਦੀ ਨਹੀਂ ਛੱਡੀ ਜਿਹਨੂੰ ਮੈਂ ਨਿੱਜੀ ਤੌਰ 'ਤੇ ਨਹੀਂ ਕਿਹਾ ਵੀ ਤੁਸੀਂ ਇਹਦੇ ਵਿੱਚ ਸ਼ਾਮਲ ਹੋਵੋ। ਮੈਂ ਆਪਣੇ ਪੱਖੋਂ ਪੂਰੀ ਟਰਾਈ ਕੀਤੀ, ਬਾਕੀ ਦੇਸ਼ਾਂ ਦੇ ਵਿੱਚ ਕੀਤੀ। ਜੇ ਆਪਣੀ ਕੋਈ ਉਣਤ ਰਹਿ ਗਈ, ਆਪਾਂ ਕੋਸ਼ਿਸ਼ ਕਰੀਏ ਜਿਹੜੇ ਬਾਹਰ ਰਹਿ ਗਏ ਉਹਨਾਂ ਦੇ ਵਿੱਚ ਲਈਏ, ਆਪਾਂ ਤਕੜੀ ਟੀਮ ਬਣ ਕੇ ਕੰਮ ਕਰੀਏ, ਆਪਾਂ ਇਹਦੂ ਹੋਰ ਚੜ੍ਹਦੀ ਕਲਾ 'ਚ ਕੰਮ ਕਰ ਸਕਦੇ ਹਾਂ। ਦੂਸਰੀ ਬੇਨਤੀ, ਹੌਸਲਾ ਰੱਖਣਾ, ਸਤਿਗੁਰ 'ਤੇ ਭਰੋਸਾ ਰੱਖਣਾ। ਜੇ ਗੁਰੂ ਸਾਹਿਬ ਬਹਾਦਰ ਸ਼ਾਹ ਨੂੰ ਰਾਜ ਲੈ ਕੇ ਦੇ ਸਕਦੇ ਆ, ਜਦ ਕਿ ਔਰੰਗਜ਼ੇਬ ਜੀ ਨੇ ਗੁਰੂ ਸਾਹਿਬ ਸਿੱਖਾਂ ਤੇ ਉਹਦੇ ਪਰਿਵਾਰ 'ਤੇ ਇੰਨਾ ਜ਼ੁਲਮ ਕੀਤਾ, ਜੇ ਗੁਰੂ ਸਾਹਿਬ ਬਹਾਦਰ ਸ਼ਾਹ ਨੂੰ ਰਾਜ ਲੈ ਕੇ ਦੇਣਗੇ ਕਿ ਆਪਣੇ ਸਿੱਖਾਂ ਨੂੰ ਰਾਜ ਲੈ ਕੇ ਨਹੀਂ ਦੇਣਗੇ। ਆਪਾਂ ਯੋਗ ਬਣੀਏ, ਆਪਾਂ ਕੋਸ਼ਿਸ਼ ਕਰੀਏ। ਇਹ ਸਾਰਿਆਂ ਦਾ ਸਾਂਝਾ ਪਲੇਟਫਾਰਮ ਹੋਣਾ ਚਾਹੀਦਾ। ਤਾਂ ਮੈਂ ਦੁਬਾਰਾ ਫਿਰ ਕਹਿੰਦਾ, ਆਪਣੇ ਆਪਣੇ ਸ਼ਹਿਰਾਂ ਵਿੱਚ, ਆਪਣੇ ਆਪਣੇ ਦੇਸ਼ਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਬਾਹਰ ਰਹਿ ਗਈਆਂ, ਉਹਨਾਂ ਨੂੰ ਇਹਦੇ ਵਿੱਚ ਸ਼ਾਮਲ ਹੋਣ ਲਈ ਆਪਾਂ ਨੂੰ ਪ੍ਰੇਰਨਾ ਚਾਹੀਦਾ। ਜਿਹੜੇ ਮੇਰੇ ਵੀਰ ਯੂਰਪ ਤੋਂ, ਅਮਰੀਕਾ, ਕੈਨੇਡਾ, ਖਾਸ ਕਰਕੇ ਆਸਟ੍ਰੇਲੀਆ ਤੋਂ, ਜਦੋਂ ਆਸਟ੍ਰੇਲੀਆ ਦਾ ਨਾਂ ਲੈਂਦੇ ਉਦੋਂ ਮਨ ਚਾਹੁੰਦਾ ਇੰਨੇ ਘੰਟੇ ਟਰੈਵਲ, ਉਹ ਵੀ ਜਹਾਜ਼ 'ਤੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਹਰ ਸਾਲ ਜਿੱਥੇ ਵੀ ਇਹ ਪ੍ਰੋਗਰਾਮ ਹੋਇਆ, ਤੁਸੀਂ ਇਹਦੇ ਵਿੱਚ ਬਹੁਤ ਯੋਗਦਾਨ ਪਾਇਆ। ਅਤੇ ਮੈਂ ਗੁਰਦੁਆਰਿਆਂ ਨੂੰ ਵੀ ਅਪੀਲ ਕਰਦਾ ਕਿ ਜ਼ਰੂਰ ਇਹਦੇ ਮੈਂਬਰ ਬਣੋ। ਆਪਾਂ ਰਲ ਮਿਲ ਕੇ ਪੰਥ ਦੀ ਚੜ੍ਹਦੀ ਕਲਾ ਲਈ ਇਕੱਠੇ ਹੋ ਕੇ ਇੱਕ ਟੀਮ ਦੀ ਤਰ੍ਹਾਂ ਕੰਮ ਕਰੀਏ। ਖਾਸ ਕਰਕੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਹਨ, ਅਸੀਂ ਜਦੋਂ ਇੰਡੀਆ ਤੋਂ ਆਏ, ਸਾਡੀ ਉਮਰ ਛੋਟੀ ਸੀ, ਸਾਨੂੰ ਪੜ੍ਹਾਈ ਉਸ ਲੈਵਲ ਦੀ ਨਹੀਂ ਜਿੰਨੀ ਤੁਹਾਡੀ ਹੈ। ਆਪਣਾ ਕੋਈ ਬੱਚਾ ਵਕੀਲ ਹੈ, ਕੋਈ ਬਰਿਸਟਰ ਹੈ, ਪੜ੍ਹੇ ਲਿਖੇ ਹਨ, ਉਹਨਾਂ ਦੀ ਲੈਂਗੁਏਜ ਦੀ ਕਮਾਂਡ ਹੈ। ਜਿੱਦਾਂ ਨੌਜਵਾਨ ਬੋਸਟਨ ਤੋਂ ਜੋ ਨੌਜਵਾਨ ਮੁੰਡਾ PhD ਜਨ ਕੀਤੀ ਬੋਲਿਆ, ਬੜੀ ਖੁਸ਼ੀ ਹੋਈ ਵੀ ਸਾਡੇ ਇਸ ਉਮਰ ਦੇ ਬੱਚੇ ਵੀ, ਸਾਡੇ ਇੰਗਲੈਂਡ ਦੀ ਟੀਮ ਦੇ 3-4 ਮੈਂਬਰ, ਜਸਵਿੰਦਰ ਸਿੰਘ, ਨੌਜਵਾਨ ਸਾਰੇ ਜਦੋਂ ਬੋਲੇ, ਬੜੀ ਖੁਸ਼ੀ ਹੋਈ ਵੀ ਸਾਡਾ ਜਿਹੜਾ ਫਿਊਚਰ ਹੈ ਉਹ ਸੇਫ ਆ। ਸਾਡੇ ਕੋਲ ਅਗਲੀ ਪਨੀਰੀ ਤਿਆਰ ਆ, ਜਿਹੜੀ ਇਸ ਮੂਵਮੈਂਟ ਨੂੰ ਸਾਡੇ ਤੋਂ ਅਗਾਂਹ ਲੈ ਕੇ ਜਾਵੇਗੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਭਾਈ ਗੁਰਚਰਨ ਸਿੰਘ ਜੀ, ਭਾਈ ਜਤਿੰਦਰ ਸਿੰਘ ਜੀ, ਭਾਈ ਗੁਰਪਾਲ ਸਿੰਘ ਜੀ, ਭਲਵਾਨ ਜੀ, ਭੁਪਿੰਦਰ ਸਿੰਘ ਭਲਵਾਨ ਜੀ, ਜਿਹੜੇ ਜਰਮਨੀ ਦੇ ਸਾਰੇ ਸਿੰਘ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਇੱਥੇ ਦੀਆਂ ਸੰਗਤਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਮੈਂ ਅਪੀਲ ਕਰਦਾ, ਭਾਈ ਗੁਰਚਰਨ ਸਿੰਘ ਜੀ ਹੁਣੀ ਐਸੇ ਸ਼ਹਿਰ 'ਚ ਰਹਿੰਦੇ ਆ, ਇਹਨਾਂ ਦਾ ਵੱਧ ਚੜ੍ਹ ਕੇ ਸਹਿਯੋਗ ਦਿਓ ਕਿ ਕੌਮੀ ਮਸਲਿਆਂ 'ਤੇ ਸ਼ਾਇਦ ਉਹ ਜਨੀਵਾ ਹੋਵੇ, ਜਿੱਥੇ ਵੀ ਹੋਵੇ, ਆਪਣੀਆਂ ਬੈਨ ਲੈ ਕੇ ਸਾਰੇ ਪੋਸਟਰ ਵਗੈਰਾ ਸ਼ਹੀਦਾਂ ਦੇ ਲੈ ਕੇ ਗਏ ਹੁੰਦੇ ਆ। ਬੜਾ ਔਖਾ ਹੈ ਹਰ ਥਾਂ ਪਹੁੰਚਣਾ, ਭਾਈ ਪਹੁੰਚਦੇ ਆ। ਸੋ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਅਤੇ ਆਖਰੀ ਵਿੱਚ ਮੈਂ 1-2 ਲਾਈਨਾਂ ਪੜ੍ਹਨੀਆਂ ਚਾਹੁੰਦਾ। ਉਹਨਾਂ ਕੋਲ ਬਰੂਦ ਦੀ ਥੁੜ ਕੋਈ ਨਹੀਂ, ਸਾਡੇ ਕੋਲ ਸਿਰਾਂ ਦੀ ਘਾਟ ਕੋਈ ਨਹੀਂ, ਚੱਲਦੇ ਰਹਿਣਗੇ ਕਾਫਲੇ ਆਸ਼ਕਾਂ ਦੇ, ਮੰਜ਼ਿਲ ਦੂਰ ਕੋਈ ਨਹੀਂ, ਬਾਟ ਦੂਰ ਕੋਈ ਨਹੀਂ। ਸੋ ਆਪਾਂ ਹੌਸਲਾ ਰੱਖਣਾ, ਗੁਰੂ ਸਾਹਿਬ 'ਤੇ ਭਰੋਸਾ ਕਰਨਾ, ਅਰਦਾਸ ਕਰਨੀ। ਅਤੇ ਡਾਕਟਰ ਅਮਰਜੀਤ ਸਿੰਘ ਜੀ ਹੁਣਾਂ ਦਾ ਖਾਸ ਕਰਕੇ ਧੰਨਵਾਦ, ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਨਾਲ ਕੱਲ੍ਹ 12 ਘੰਟੇ ਚੇਅਰ ਕੀਤੀ। ਬੜਾ ਔਖਾ ਕੰਮ ਆ।
ਤੇ ਉਹਨਾਂ ਨੇ ਇਤਿਹਾਸਕ ਪੱਖੋਂ, ਗੁਰਬਾਣੀ ਪੱਖੋਂ, ਸਿੱਖ ਰਵਾਇਤਾਂ ਪੱਖੋਂ ਆਪਾਂ ਨੂੰ ਜਾਣਕਾਰੀ ਵੀ ਦਿੱਤੀ। ਜਿੱਥੇ ਆਪਾਂ ਅੜਚਣ ਮਹਿਸੂਸ ਕਰਦੇ ਸੀ ਆਪਸੀ ਵਿਚਾਰਾਂ ਦੇ ਵਿੱਚ, ਉਹਨਾਂ ਨੇ ਉੱਥੇ ਆਪਾਂ ਨੂੰ ਉਹਦੇ ਲਈ ਵਧੀਆ ਸੁਝਾਅ ਵੀ ਦਿੱਤੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜੇ ਸਾਡੇ ਕੋਲੋਂ, ਸਾਡੇ ਸੇਵਾਦਾਰਾਂ ਕੋਲੋਂ ਕੋਈ ਊਣਤਾ ਰਹਿ ਗਈ ਹੋਵੇ ਤਾਂ ਦੋਏ ਕਰ ਜੋੜ ਕੇ ਅਸੀਂ ਖਿਮਾ ਦੇ ਜਾਚਕਾਂ ਤਾਂ ਅੱਗੇ ਵਾਸਤੇ ਅਰਦਾਸ ਕਰਨੀ, ਅਸੀਂ ਵਧੀਆ ਢੰਗ ਦੇ ਨਾਲ ਸਾਰਿਆਂ ਦੀ ਸੇਵਾ ਕਰੀਏ। ਇਹ ਮੇਰੀ ਬੇਨਤੀ ਪਲੀਜ਼ ਮੰਨ ਲੈਣਾ ਕਿ ਹਰ ਇੱਕ ਜਥੇਬੰਦੀ ਦੀ ਨੁਮਾਇੰਦਗੀ ਚਾਹੀਦੀ ਆ, ਹਰ ਗੁਰਦੁਆਰੇ ਦੀ ਨੁਮਾਇੰਦਗੀ ਚਾਹੀਦੀ ਆ। ਆਪਾਂ ਮੰਜ਼ਿਲ 'ਤੇ ਪਹੁੰਚਣ ਦੇ ਵਿੱਚ ਸਹੂਲਤ ਹੋਵੇਗੀ ਤੇ ਇੱਥੇ ਕਿਸੇ ਦਾ ਕਬਜ਼ਾ ਨਹੀਂ ਹੋਣਾ ਤਾਂ ਨਾ ਹੋਣ ਦੇਣਾ। ਆਪਾਂ ਸਾਰੇ ਰਲ ਮਿਲ ਕੇ ਇੱਕ ਟੀਮ ਹੈ, ਕਿਸੇ ਨੂੰ ਆਪਣੀ ਜਥੇਬੰਦੀ ਛੱਡਣ ਦੀ ਲੋੜ ਨਹੀਂ। ਆਪਣੀ ਜਥੇਬੰਦੀਆਂ 'ਚ ਕੰਮ ਕਰੋ। ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਬੈਠੇ ਆ, ਕਿਸੇ ਨੂੰ ਨਹੀਂ ਕਿਹਾ ਜਾਂਦਾ ਤੁਸੀਂ ਆਪਣੀ ਜਥੇਬੰਦੀ ਛੱਡ ਕੇ ਆਵੋ। ਆਪਾਂ ਰਲ ਕੇ ਇੱਕ ਟੀਮ ਦੀ ਤਰ੍ਹਾਂ ਗੋਲ ਕਰ ਸਕਦੇ ਹਾਂ। ਜੇ ਇੱਕ ਦੂਜੇ ਨਾਲ ਹੀ ਫਸ ਗਏ ਤਾਂ ਆਪਾਂ ਗਾਹ ਨਹੀਂ ਤੁਰ ਸਕਦੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀਆਂ ਭਾਈ ਜੋਗਾ ਸਿੰਘ ਜੀ। ਸਾਡੇ ਕੋਲ ਕਾਫੀ ਸੀਨੀਅਰ ਮੈਂਬਰ ਪੰਥ ਦੇ ਜਸਮੇਰ ਸਿੰਘ ਜੀ ਹਾਈਜੈਕਰ, ਭਾਈ ਦਲੀਪ ਸਿੰਘ ਜੀ ਹਾਈਜੈਕਰ ਜੋ ਸਵਿਟਜ਼ਰਲੈਂਡ ਤੋਂ ਵੀ ਪਹੁੰਚੇ ਨੇ, ਉਹਨਾਂ ਦਾ ਵੀ ਭਾਈ ਗੁਰਦੇਵ ਸਿੰਘ ਜੀ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਿ ਉਹ ਇੱਥੇ ਆਏ ਤੇ ਉਹਨਾਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ। ਜ਼ਰੂਰ ਇਹਨਾਂ ਦੀ ਹਿਸਟਰੀ ਪੜ੍ਹਿਓ, ਕਿਉਂ ਹਾਈਜੈਕ ਕੀਤਾ, ਹਾਈਜੈਕ ਦੇ ਵਿੱਚ ਕੀ ਹੋਇਆ। ਜਿਨ੍ਹਾਂ ਨੂੰ ਹਾਈਜੈਕ ਕੀਤਾ ਸੀ ਉਹ ਟੈਸਟਮਨੀਆਂ ਦੇ ਰਹੇ ਸੀ ਵੀ ਇਹਨਾਂ ਤੋਂ ਚੰਗੇ ਤੇ ਬੰਦੇ ਹੀ ਕੋਈ ਨਹੀਂ। ਜੈਕਾਰਾ ਛੱਡੋ ਇਹਨਾਂ ਸਿੰਘਾਂ ਦੀ ਜਿਨ੍ਹਾਂ ਦੀ ਕੁਰਬਾਨੀ ਤੋਂ ਸਾਰਾ ਸੰਘਰਸ਼ ਸ਼ੁਰੂ ਹੋਇਆ ਹੈ। ਸਤਿ ਸ੍ਰੀ ਅਕਾਲ। ਕਾਲ ਬਹੁਤ ਧੰਨਵਾਦ ਹੈ ਜੀ ਸੰਗਤਾਂ ਦੇ ਇਸ ਜੋਸ਼ ਦਾ, ਕਿਉਂਕਿ ਇਹੀ ਜੋਸ਼ ਲੈ ਕੇ ਉਹ ਤੁਰੇ ਸੀਗੇ ਤੇ ਅੱਜ ਉਮੀਦ ਕਰਦੇ ਹਾਂ ਕਿ ਅਸੀਂ ਉਸ ਜੋਸ਼ ਦੇ ਨਾਲ ਤੇ ਹੋਸ਼ ਨਾਲ ਕੌਮ ਦੇ ਸੰਘਰਸ਼ ਨੂੰ ਅੱਗੇ ਵਧਾ ਸਕੀਏ। ਮੇਰੇ ਕੋਲ ਇੱਕ ਛੋਟੀ ਜਿਹੀ ਅਪਡੇਟ ਹੈ, ਉਸ ਤੋਂ ਬਾਅਦ ਆਪਾਂ ਮਤਿਆਂ ਵੱਲ ਜਾਣਾ ਹੈ ਕਿ ਜਿਹੜਾ ਯੂਰਪ ਸਿੱਖ ਯੂਥ ਸਟ੍ਰੈਟਜੀ ਸੈਸ਼ਨ ਹੈ, ਮੈਂ ਥੋੜ੍ਹਾ ਜਿਹਾ ਦੱਸ ਦੇਵਾਂ ਕਿਉਂਕਿ ਸਾਡੇ ਬੱਚੇ ਇੱਥੇ ਪਹੁੰਚ ਚੁੱਕੇ ਨੇ। ਇਹਦੇ 'ਚ ਸਾਡੇ ਕੋਲ ਲੀਗਲ ਐਕਸਪਰਟ, ਪ੍ਰਚਾਰਕ ਔਰ ਜਿਹੜੇ ਲੌਬਿੰਗ ਐਕਸਪਰਟਸ ਨੇ, ਹਿਸਟੋਰੀਅਨਸ ਨੇ, ਸਿੱਖ ਐਕਟਿਵਿਸਟ, ਰਿਸਰਚਰਸ, ਐਜੂਕੇਸ਼ਨਲਿਸਟ ਤੇ ਬਿਜ਼ਨਸਮੈਨ, ਇਹ ਸਾਰੇ ਪਹੁੰਚੇ ਨੇ ਅੱਜ ਸਪੈਸ਼ਲੀ ਤੁਹਾਡੇ ਵਾਸਤੇ, ਤੁਹਾਡੇ ਨਾਲ ਗੱਲ ਕਰਨ ਲਈ ਕਿ ਪੰਜਾਬ ਦੀ ਸਿਚੁਏਸ਼ਨ ਕੀ ਹੈ, ਯੂਰਪ ਦੀ ਸਿਚੁਏਸ਼ਨ ਕੀ ਹੈ, ਸਿੱਖ ਐਥੋਸ ਕੀ ਕਹਿੰਦਾ ਕਿ ਆਪਾਂ ਕਿੱਦਾਂ ਗੱਲਬਾਤ ਕਰਨੀ ਹੈ ਦੂਜਿਆਂ ਨਾਲ, ਤੇ ਜਿਓਪੋਲੀਟੀਕਲ ਸਿਚੁਏਸ਼ਨ ਕੀ। ਔਰ ਇਹ ਇੱਕ ਟੂ ਵੇ ਕਮਿਊਨੀਕੇਸ਼ਨ ਹੋਏਗੀ। ਅਸੀਂ ਤੁਹਾਡੇ ਨਾਲ ਪਹਿਲਾਂ ਇੰਟਰੈਕਟ ਕਰਨਗੇ ਸਾਡੇ ਬੁਲਾਰੇ ਜਿਹੜੇ ਨੇ, ਔਰ ਉਸ ਤੋਂ ਬਾਅਦ ਅਸੀਂ ਇੱਕ ਪੈਨਲ ਦੇ ਰੂਪ 'ਚ ਬੈਠਾਂਗੇ ਔਰ ਫਿਰ ਜਿਹੜਾ ਆਪਾਂ ਉਹਦੇ ਵਿੱਚ ਜਿਹੜਾ ਗੱਲਬਾਤ ਕਰਾਂਗੇ। ਮੈਨੂੰ ਹੁਣੇ ਦੱਸਿਆ ਹਰਪਾਲ ਸਿੰਘ ਜੀ ਸਾਡੇ ਡਰਬੀ ਤੋਂ ਵੀ ਉਹ ਵੀ ਪਹੁੰਚ ਚੁੱਕੇ ਨੇ, ਉਹਨਾਂ ਦਾ ਸਵਾਗਤ ਹੈ। ਭਾਈ ਸਤਨਾਮ ਸਿੰਘ ਜੀ ਪੂਰੀ ਟੀਮ ਲੈ ਕੇ ਪਹੁੰਚੇ ਨੇ, ਮੈਂ ਜ਼ਰੂਰ ਮੈਂਸ਼ਨ ਕਰਦਾ, ਬਹੁਤ ਵੱਡੇ ਥੰਮ ਨੇ ਵੀ ਸਾਡੇ WSP ਦੇ ਸਤਨਾਮ ਸਿੰਘ ਫਰਾਂਸ ਤੋਂ। ਸੋ ਪ੍ਰਿਤਪਾਲ ਸਿੰਘ ਜੀ ਸਵਿਟਜ਼ਰਲੈਂਡ ਤੋਂ, ਬਹੁਤ ਧੰਨਵਾਦੀ ਹਾਂ ਉਹਨਾਂ ਦੇ। ਸੋ ਆਪਾਂ ਹੁਣ ਮਤਿਆਂ ਵੱਲ ਵੱਧਦੇ ਹਾਂ ਜੀ। ਸੋ ਸਾਡੇ ਕੋਲ ਗੁਰਚਰਨ ਸਿੰਘ ਜੀ ਜੋ ਕਿ ਕੱਲ੍ਹ ਮਤੇ, ਮੈਂ ਜ਼ਰੂਰ ਦੱਸਦਾ ਕਿ ਜਿਹੜੇ ਮਤੇ ਨੇ ਇਹ ਨਹੀਂ ਹੈ ਕਿ ਅਸੀਂ ਹੋਰ ਦੂਜੀਆਂ ਕਾਨਫਰੰਸਾਂ ਵਾਂਗੂ ਘਰੋਂ ਮਤੇ ਬਣਾ ਕੇ ਲਿਆਏ ਸੀ ਤੇ ਤੁਹਾਡੇ ਅਸੀਂ ਅਨਾਊਂਸ ਕਰਤੇ। ਕੱਲ੍ਹ ਇਹਦੇ 'ਤੇ 13-14 ਘੰਟੇ ਡਿਸਕਸ਼ਨ ਹੋਈ ਹੈ, ਟੂ ਐਂਡ ਫਰੋ। ਕਈ ਮਤੇ ਐਡਿਟ ਹੋਏ ਨੇ, ਕਈ ਮਤੇ ਪਾਏ ਗਏ ਨੇ। ਇੱਕ ਬੜਾ ਪਾਰਲੀਮੈਂਟੇਰੀਅਨ ਤਰੀਕੇ ਦੇ ਨਾਲ ਅਸੀਂ ਕੰਮ ਕਰਦੇ ਹਾਂ, ਡੈਮੋਕ੍ਰੈਟਿਕ ਵੇ ਦੇ ਨਾਲ। ਗੁਰਸਿੱਧ ਬਹੁਤ ਸੰਮਤੀ ਨਾਲ ਮਾਨਤਾ ਦਿੰਦੀ ਹੈ ਅਤੇ ਪੂਰੀ ਕੌਮ ਨੂੰ ਬੇਨਤੀ ਕਰਦੀ ਹੈ ਕਿ ਸਾਰੇ ਇਤਿਹਾਸਕ ਦਿਹਾੜਿਆਂ ਅਤੇ ਗੁਰਪੁਰਬਾਂ ਨੂੰ ਮੂਲ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਹੀ ਮਨਾਉਣ। ਅਸੀਂ ਵਰਲਡ ਸਿੱਖ ਪਾਰਲੀਮੈਂਟ ਦੇ ਮੈਂਬਰਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਗੁਰਦੁਆਰਿਆਂ, ਕਮੇਟੀਆਂ ਅਤੇ ਸਿੱਖ ਸੰਸਥਾਵਾਂ ਨੂੰ ਮੂਲ ਨਾਨਕਸ਼ਾਹੀ ਕੈਲੰਡਰ ਅਨੁਸਾਰ ਇੱਕ ਰੂਪ ਵਿੱਚ ਸਾਰੇ ਦਿਹਾੜੇ ਅਤੇ ਗੁਰਪੁਰਬ ਮਨਾਉਣ ਲਈ ਪ੍ਰੇਰਿਤ ਕਰਨ। ਵਰਲਡ ਸਿੱਖ ਪਾਰਲੀਮੈਂਟ ਅੱਗੇ ਤੋਂ ਇੱਕ ਸਾਲਾਨਾ ਕੈਲੰਡਰ ਮੂਲ ਨਾਨਕਸ਼ਾਹੀ ਕੈਲੰਡਰ ਅਨੁਸਾਰ ਛਾਪੇਗੀ, ਜਿਸ ਵਿੱਚ ਸ਼ਹੀਦ ਸਿੰਘਾਂ ਦੀਆਂ ਫੋਟੋਆਂ ਮੁੱਖ ਰੂਪ ਵਿੱਚ ਸ਼ਾਮਲ ਕੀਤੀਆਂ ਜਾਣਗੀਆਂ। ਮਤਾ ਨੰਬਰ 6
ਵਰਲਡ ਸਿੱਖ ਪਾਰਲੀਮੈਂਟ ਪੂਰੀ ਦੁਨੀਆ ਵਿੱਚ ਆਜ਼ਾਦੀ ਪਸੰਦ ਸਿੱਖਾਂ ਦੀ ਟਾਰਗੇਟ ਕਿਲਿੰਗ, ਜਿਸ ਨੂੰ ਟ੍ਰਾਂਸਨੈਸ਼ਨਲ ਰਿਪਰੈਸ਼ਨ ਦਾ ਨਾਮ ਦਿੱਤਾ ਗਿਆ ਹੈ, ਦੀ ਨਿਖੇਧੀ ਕਰਦੀ ਹੈ। ਪਾਕਿਸਤਾਨ ਅੰਦਰ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਭਾਈ ਪਰਮਜੀਤ ਸਿੰਘ ਪੰਜਵੜ, ਕੈਨੇਡਾ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਤੇ ਯੂਕੇ ਵਿੱਚ ਭਾਈ ਅਵਤਾਰ ਸਿੰਘ ਖੰਡਾ ਨੂੰ ਕਾਇਰਾਨਾ ਹਮਲਾ ਕਰਕੇ ਸ਼ਹੀਦ ਕਰਨਾ ਭਾਰਤ ਸਰਕਾਰ ਦੀ ਬੁਖਲਾਹਟ ਦਾ ਪ੍ਰਗਟਾਵਾ ਹੈ। ਪੂਰੀ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਆਪਣੇ ਹੱਕਾਂ ਦੀ ਗੱਲ ਕਰਨ ਵਾਲੇ ਕਾਰਕੁਨਾਂ ਨੂੰ ਪੁਲਿਸ ਵੱਲੋਂ ਨਿਸ਼ਾਨਾ ਬਣਾ ਕੇ ਤੰਗ ਪਰੇਸ਼ਾਨ ਕਰਨ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ ਅਤੇ ਹਰ ਮੁਸ਼ਕਲ ਦਾ ਇਕਜੁੱਟ ਹੋ ਕੇ ਸਾਹਮਣਾ ਕਰਾਂਗੇ। ਮਤਾ ਨੰਬਰ 7, ਸਿੱਖ ਕੌਮ ਭਾਰਤ ਸਰਕਾਰ ਵੱਲੋਂ ਨਵੰਬਰ 1984 ਵਿੱਚ ਸਿੱਖਾਂ ਦੀ ਕੀਤੀ ਨਸਲਕੁਸ਼ੀ ਦੀ 40ਵੀਂ ਵਰ੍ਹੇਗੰਢ ਮਨਾ ਰਹੀ ਹੈ। ਵਰਲਡ ਸਿੱਖ ਪਾਰਲੀਮੈਂਟ ਸਮੂਹ ਸਿੱਖਾਂ ਨੂੰ ਅਪੀਲ ਕਰਦੀ ਹੈ ਕਿ ਉਹ ਨਵੰਬਰ ਦਾ ਪਹਿਲਾ ਹਫ਼ਤਾ ਕਾਲੇ ਹਫ਼ਤੇ ਵਜੋਂ ਮਨਾਉਂਦੇ ਹੋਏ ਪੂਰੀ ਦੁਨੀਆ ਦੇ ਲੋਕਾਂ ਨੂੰ ਭਾਰਤ ਸਰਕਾਰ ਵੱਲੋਂ ਕੀਤੇ ਕਤਲੇਆਮ ਪ੍ਰਤੀ ਜਾਣਕਾਰੀ ਦੇਣ। ਆਪਣੇ ਸ਼ਹਿਰਾਂ ਵਿੱਚ ਭਾਰਤ ਸਰਕਾਰ ਵੱਲੋਂ ਕੀਤੇ ਜ਼ੁਲਮਾਂ ਦੀ ਪ੍ਰਦਰਸ਼ਨੀਆਂ ਲਗਾਈਆਂ ਜਾਣ। ਮਤਾ ਨੰਬਰ 8, ਪੰਜਾਬ ਅਤੇ ਵਿਦੇਸ਼ਾਂ ਵਿੱਚ ਇੱਕ ਡੂੰਘੀ ਸਾਜ਼ਿਸ਼ ਅਧੀਨ ਸਿੱਖਾਂ ਦਰਮਿਆਨ ਸਨਾਤਨਵਾਦ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ ਅਤੇ ਸਿੱਖਾਂ ਨੂੰ ਹਿੰਦੂ ਧਰਮ ਦਾ ਹੀ ਇੱਕ ਅੰਗ ਦੱਸਣ ਦੀ ਬਹੁਤ ਜ਼ੋਰਦਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਿੱਖ ਸਿਧਾਂਤਾਂ ਨੂੰ ਢਾਹ ਲਾਉਣ ਦੀ ਇਸ ਕੋਸ਼ਿਸ਼ ਉੱਤੇ ਵਰਲਡ ਸਿੱਖ ਪਾਰਲੀਮੈਂਟ ਦੀ ਨਜ਼ਰ ਹੈ ਅਤੇ ਸਿੱਖ ਕੌਮ ਨੂੰ ਉਹ ਕਿਸੇ ਤਰ੍ਹਾਂ ਵੀ ਸਨਾਤਨਵਾਦ ਨੂੰ ਸਿੱਖੀ ਦਾ ਹਿੱਸਾ ਨਾ ਬਣਨ ਦੀ ਅਪੀਲ ਕਰਦੀ ਹੈ। ਵਰਲਡ ਸਿੱਖ ਪਾਰਲੀਮੈਂਟ ਸਿੱਖ ਸਿਧਾਂਤਾਂ ਦੀ ਪਹਿਰੇਦਾਰੀ ਕਾਰਨ ਆਪਣੀ ਨਿਆਰੀ ਸਿੱਖ ਹੋਂਦ ਹਸਤੀ ਦਾ ਝੰਡਾ ਬੁਲੰਦ ਕਰਨ ਅਤੇ ਬ੍ਰਾਹਮਣਵਾਦ ਦੇ ਹਮਲੇ ਨੂੰ ਪਛਾੜਨ ਦੀ ਅਪੀਲ ਕਰਦੀ ਹੈ। ਮਤਾ ਨੰਬਰ 9, ਵਰਲਡ ਸਿੱਖ ਪਾਰਲੀਮੈਂਟ ਸਿੱਖਾਂ ਦੀ ਕਰਮ ਭੂਮੀ ਪੰਜਾਬ ਅੰਦਰ ਉਹਨਾਂ ਸਮੂਹ ਜਥੇਬੰਦੀਆਂ ਦੀ ਹਮਾਇਤੀ ਹੈ ਜੋ ਜ਼ਮੀਨੀ ਪੱਧਰ ਉੱਤੇ ਜਾ ਕੇ ਪੰਜਾਬ ਦੇ ਭਲੇ ਲਈ ਕੰਮ ਕਰਦੀਆਂ ਹਨ ਤੇ ਪੰਜਾਬ ਦੇ ਬਾਜੂ ਮੰਡਲ, ਪੰਜਾਬ ਦੇ ਸਮਾਜ ਅਤੇ ਪੰਜਾਬ ਸੰਬੰਧੀ ਜਾਣਕਾਰੀ ਇਕੱਠੀ ਕਰਨ ਲਈ ਆਪਣੇ ਕੀਮਤੀ ਵਸੀਲੇ ਲਗਾਉਂਦੇ ਹਨ। ਮਤਾ ਨੰਬਰ 10, ਵਰਲਡ ਸਿੱਖ ਪਾਰਲੀਮੈਂਟ ਭਾਰਤ ਅੰਦਰ ਵਸਦੀਆਂ ਕੌਮਾਂ ਅਤੇ ਘੱਟ ਗਿਣਤੀ ਸਮੂਹਾਂ ਜਿਨ੍ਹਾਂ ਵਿੱਚ ਕਸ਼ਮੀਰੀ, ਨਾਗੇ, ਤਾਮਿਲ, ਮਿਜ਼ੋ, ਦਲਿਤ ਅਤੇ ਹੋਰ ਕੌਮਾਂ ਸ਼ਾਮਲ ਹਨ, ਉਹਨਾਂ ਦੀ ਆਜ਼ਾਦੀ ਅਤੇ ਸਵੈ ਨਿਰਣੇ ਦੇ ਅਧਿਕਾਰ ਦੀ ਹਮਾਇਤੀ ਹੈ ਅਤੇ ਭਾਰਤ ਤੋਂ ਆਜ਼ਾਦੀ ਦੇ ਉਹਨਾਂ ਦੇ ਹੱਕੀ ਸੰਘਰਸ਼ਾਂ ਦਾ ਡਟ ਕੇ ਸਮਰਥਨ ਕਰਦੀ ਹੈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। पंत महाराज के, पंत महाराज के।
ਅਸਰੀਆ। ਇਹ ਸਨਮਤੇ ਜੋ ਆਪ ਜੀ ਨੇ ਜੈਕਾਰਿਆਂ ਦੀ ਗੂੰਜ ਦੇ ਨਾਲ ਪ੍ਰਵਾਨ ਕੀਤੇ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰਦੁਆਰਾ ਸ੍ਰੀ ਦਸ਼ਮੇਸ਼ ਸਿੰਘ ਸਭਾ ਕਲੋਨ ਤੋਂ ਉਹਨਾਂ ਦੀ ਪ੍ਰਬੰਧਕ ਕਮੇਟੀ ਭਾਈ ਮੋਹਨ ਸਿੰਘ, ਭਾਈ ਗੁਰਪਾਲ ਸਿੰਘ ਜੀ ਵੀ ਆਏ ਹਨ, ਉਹਨਾਂ ਦਾ ਵੀ ਧੰਨਵਾਦ ਹੈ। ਫਿਰ ਇੱਕ ਵਾਰ ਫਰੈਂਕਫਰਟ ਅਤੇ ਪੂਰੇ ਜਰਮਨ, ਯੂਰਪ, ਅਮਰੀਕਾ, ਆਸਟ੍ਰੇਲੀਆ, ਕੈਨੇਡਾ, ਇੰਗਲੈਂਡ ਤੋਂ ਸਾਡੇ ਆਏ ਹੋਈਆਂ ਉਹ ਮਹਾਨ ਸ਼ਖਸੀਅਤਾਂ ਦਾ ਅਸੀਂ ਫਰੈਂਕਫਰਟ ਇੱਥੇ ਜਰਮਨ ਦੇ ਸਿੰਘਾਂ ਵੱਲੋਂ ਧੰਨਵਾਦ ਕਰਦੇ ਹਾਂ। ਨਾਲ ਹੀ ਅਸੀਂ ਜੋ ਸਾਡੇ ਨਾਲ ਵਲੰਟੀਅਰ ਦੇ ਤੌਰ 'ਤੇ ਨਾਲ ਸੇਵਾਵਾਂ ਨਿਭਾ ਰਹੇ ਹਨ, ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਭਾਈ ਗੁਰਚਰਨ ਸਿੰਘ ਜੀ ਦਾ। ਇੱਕ ਨਾਂ ਰਹਿ ਗਿਆ ਸੀ ਸਾਡੀ ਮੀਡੀਆ ਟੀਮ 'ਚੋਂ, ਢਿੱਲੋਂ ਸਟੂਡੀਓ ਜਰਮਨੀ, ਜਿਨ੍ਹਾਂ ਨੇ ਕਾਫੀ ਸਾਡੀ ਮਦਦ ਕੀਤੀ ਇੱਥੇ, ਖਾਸ ਕਰਕੇ ਮੀਡੀਆ ਦੇ ਤੌਰ 'ਤੇ। ਔਰ ਸਭ ਤੋਂ ਜ਼ਿਆਦਾ ਧੰਨਵਾਦ ਫਰੈਂਕਫਰਟ ਦੀ ਸਾਰੀ ਟੀਮ ਦਾ, ਖਾਸ ਕਰਕੇ ਮੈਂ ਦੇਖਿਆ ਸਾਰੇ ਯੰਗਸਟਰ ਸੀਗੇ, ਐਡੀ ਸੇਵਾ, ਐਡੇ ਪਿਆਰ ਨਾਲ ਔਰ ਐਡੇ ਮਤਲਬ ਕਹਿ ਲਓ ਵੀ ਚਿਹਰੇ 'ਤੇ ਮੁਸਕਰਾਹਟ ਰੱਖ ਕੇ ਕੀਤੀ ਹੈ। ਬਹੁਤ ਅਸੀਂ ਤਹਿ ਦਿਲੋਂ ਤੁਹਾਡੇ ਧੰਨਵਾਦੀ ਹਾਂ। ਥੈਂਕ ਯੂ ਤੁਹਾਡਾ ਸਾਰਿਆਂ ਦਾ। ਔਰ ਦੂਸਰੇ ਪਾਸੇ ਇਸ ਪ੍ਰੋਗਰਾਮ ਦਾ ਸੰਚਾਲਨ ਕਰਦੇ ਹੋਏ ਸਾਡੇ ਤੋਂ, ਖਾਸ ਕਰਕੇ ਹਰਦਿਆਲ ਸਿੰਘ ਜੀ ਤੋਂ, ਦਾਸ ਤੋਂ, ਮਨਪ੍ਰੀਤ ਸਿੰਘ ਤੋਂ, ਜਦੋਂ ਇਸ ਕੰਮ ਦਾ ਸੰਚਾਲਨ ਕਰਦੇ ਹਾਂ ਵੱਧ ਘੱਟ ਕੇ ਹੋ ਜਾਂਦਾ, ਕਈ ਵਾਰੀ ਕਿਸੇ ਨੂੰ ਟਾਈਮ ਨਹੀਂ ਦੇ ਹੁੰਦਾ, ਸਾਰੇ ਕਾਰਜਾਂ ਲਈ ਸਾਨੂੰ ਮਾफ़ ਕਰਨਾ ਸੰਗਤ ਬਖਸ਼ਣਯੋਗ ਹੈ। ਅਖੀਰ 'ਤੇ ਇਸ ਤੋਂ ਪਹਿਲਾਂ ਸਾਨੂੰ ਸਪੀਕਰ ਸਾਹਿਬ ਕਰਨ, ਮੈਂ ਇੱਕ ਛੋਟੀ ਜਿਹੀ ਅਨਾਊਂਸਮੈਂਟ ਹੈ ਕਿ ਸਾਡੇ ਕੋਲ 20 ਮਿੰਟ ਨੇ। ਜਦੋਂ ਸਪੀਕਰ ਸਾਹਿਬ ਇਸ ਸੈਸ਼ਨ ਨੂੰ ਕਨਕਲੂਡ ਕਰ ਦੇਣਗੇ, ਤਕਰੀਬਨ 20 ਮਿੰਟਾਂ 'ਚ ਅਸੀਂ ਵਾਪਸ ਆਉਣਾ ਸ਼ੁਰੂ ਹੋ ਜਾਣਾ, ਤਾਂ ਕਿ ਅਸੀਂ ਸ਼ਾਰਪ 30 ਮਿੰਟਸ ਦੇ ਵਿੱਚ ਆਪਣਾ ਸੈਸ਼ਨ ਜਿਹੜਾ ਉਹ ਜਿਹੜਾ ਨੈਕਸਟ ਸੈਸ਼ਨ ਹੈ ਉਹ ਸ਼ੁਰੂ ਕਰ ਸਕੀਏ, ਜੋ ਕਿ ਖਾਸ ਕਰਕੇ ਯੂਥ ਵਾਸਤੇ ਹੈ। ਦੂਸਰੀ ਇੱਕ ਹਾਊਸਕੀਪਿੰਗ ਬੇਨਤੀ ਹੈ ਜੀ, ਕਿਉਂਕਿ ਸ਼ਾਇਦ ਸਾਨੂੰ ਥੋੜ੍ਹੀ ਜਿਹੀ ਸੈਟਿੰਗ ਚੇਂਜ ਕਰਨੀ ਪੈਣੀ ਹੈ, ਤਾਂ ਪਲੀਜ਼ ਆਪਣੀ ਕੋਈ ਵੀ ਪਰਸਨਲ ਬਿਲੋਂਗਿੰਗ ਤੁਸੀਂ ਟੇਬਲ 'ਤੇ ਨਾ ਰੱਖਿਓ, ਉਹ ਆਪਣੇ ਨਾਲ ਤੁਸੀਂ ਲੈ ਜਿਓ। ਅਤੇ ਅੰਤ 'ਤੇ ਸਿਰਫ ਇੱਕੋ ਹੀ ਗੱਲ ਕਹਿਣੀ ਹੈ ਜੀ ਕਿ ਅਸੀਂ ਸਾਰੇ ਇੱਕ ਐਕਸਟੈਂਡਡ ਪਰਿਵਾਰ ਹਾਂ। ਜਦੋਂ ਪਰਿਵਾਰ ਦੀ ਗੱਲ ਆਉਂਦੀ ਹੈ ਨਾ, ਪਰਿਵਾਰ ਦੀ, ਅਤੇ ਗੁਰੂ ਤੋਂ ਗੱਲ ਚੱਲਦੀ ਹੈ ਵੀ ਗੁਰੂ ਨੇ ਕਿਹਨੂੰ ਪਰਿਵਾਰ ਮੰਨੇ। ਅਤੇ ਜਦੋਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਅਤੇ ਭਾਈ ਦਇਆ ਸਿੰਘ ਜੀ ਕਹਿੰਦੇ ਨੇ ਵੀ ਮੈਂ ਇਹਨਾਂ 'ਤੇ ਕਫਨ ਪਾ ਦੇਵਾਂ, ਅਤੇ ਗੁਰੂ ਸਾਹਿਬ ਕਹਿੰਦੇ ਨਹੀਂ, ਜੇ ਤੇ ਸਾਰਿਆਂ 'ਤੇ ਪਾ ਸਕਦਾ ਤਾਂ ਠੀਕ ਹੈ, ਨਹੀਂ, ਕਿਉਂਕਿ ਮੈਂ ਆਪਣੇ ਬੱਚਿਆਂ 'ਚ ਅਤੇ ਆਪਣੇ ਸਿੰਘਾਂ 'ਚ ਕੋਈ ਫਰਕ ਨਹੀਂ ਕਰਦਾ, ਬਲਕਿ ਇਹ ਸਿੰਘ ਮੈਨੂੰ ਜ਼ਿਆਦਾ ਪਿਆਰੇ ਨੇ। ਹੁਣ ਅਸੀਂ ਸੈਲਫ ਕੰਟੈਂਪਲੇਟ ਕਰਨਾ ਕਿ ਕੀ ਅਸੀਂ ਆਪਣੇ ਗੁਰੂ ਨੂੰ ਗੁਰੂ ਮੰਨਦੇ ਹਾਂ, ਕੀ ਅਸੀਂ ਉਹਨੂੰ ਆਪਣਾ ਪਿਤਾ ਮੰਨਦੇ ਹਾਂ, ਅਤੇ ਕੀ ਅਸੀਂ ਉਹਦੇ ਲਈ ਕੰਮ ਕਰ ਰਹੇ ਹਾਂ। ਸੋ ਇਹ ਚੀਜ਼, ਇਹ ਸਵਾਲ ਅਸੀਂ ਸਾਰੇ ਆਪਣੇ ਆਪ ਤੋਂ ਪੁੱਛੀਏ। ਮਹਾਰਾਜ ਦੇ ਘਰ ਵਿੱਚ ਸਭ ਕੁਝ ਹੈ। ਗੁਰੂ ਸਾਹਿਬ ਕਹਿੰਦੇ ਹਸਤੀ ਸਿਰ ਜਿਉਂ ਅੰਕਸ ਹੈ, ਅਹਰਣ ਜਿਉਂ ਸਿਰਦੇ, ਮਨ ਤਨ ਆਗੇ ਰੱਖ ਕੇ ਉਬੀ ਸੇਵ ਕਰਿਓ, ਉਹ ਗੁਰਮੁਖ ਆਪ ਨਿਵਾਰੀਏ ਸਭ ਰਾਜ ਸ੍ਰਿਸ਼ਟ ਕਾ ਲੇ। ਔਰ ਇਹੀ ਸਾਡਾ ਪਹਿਲਾ ਹੁਕਮਨਾਮਾ ਸੀ ਜਦੋਂ ਅਸੀਂ ਪੈਰਿਸ ਦੇ ਵਿੱਚ ਸੈਸ਼ਨ ਕੀਤਾ, ਇਹ ਪਹਿਲਾ ਹੁਕਮਨਾਮਾ ਸਾਨੂੰ ਆਇਆ ਸੀ। ਅੱਜ ਦੇ ਹਾਲਾਤਾਂ ਨੂੰ ਕੁਇਕਲੀ ਸਮ ਅਪ ਕਰਦੇ ਹਾਂ। ਮੈਂ ਜੇ ਕੋਈ ਗੱਲ, ਮੈਨੂੰ ਜਦੋਂ ਕੌਮ ਨੂੰ ਮੈਂ ਦੇਖਦਾ, ਆਪਣੇ ਆਪ ਨੂੰ ਦੇਖਦਾ, ਅਤੇ ਇੱਕ ਦਿਨ ਇੱਕ ਹੁਕਮਨਾਮਾ ਐਸਾ ਗੁਰੂ ਸਾਹਿਬ ਦਾ ਪੜ੍ਹਨ ਦਾ ਮੌਕਾ ਮਿਲਿਆ। ਮਹਾਰਾਜ ਕਹਿੰਦੇ ਨੇ ਕਿ ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਬਿਛਰਤ ਦੁੱਖ ਪਾਇਆ, ਸੋਗਤ ਭਾਈ ਹਮਾਰੀ। ਕਿ ਰਾਜੇ ਸੀਗੇ ਅਸੀਂ, ਪਰ ਇਸ ਮਾਇਆ ਦੀ ਨੀਂਦ ਵਿੱਚ ਕਿਤੇ ਸੌਂ ਗਏ ਹੋਵਾਂਗੇ, ਅਤੇ ਹੁਣ ਦੁੱਖ ਪਾ ਰਹੇ ਹਾਂ। ਹੈਗੇ ਰਾਜੇ ਹੀ ਹਾਂ, ਪਰ ਸੁਪਨਾ ਚੱਲ ਰਿਹਾ, ਦੁੱਖ ਪਾ ਰਹੇ ਹਾਂ। ਸੋ ਆਓ ਵਾਪਸ ਗੁਰੂ ਦਾ ਪੱਲਾ ਫੜ ਕੇ ਇਸ ਸੰਘਰਸ਼ ਦੇ ਵਿੱਚ ਕੁੱਦ ਕੇ ਵਾਪਸ ਆਪਣੀ ਜ਼ਿੰਮੇਵਾਰੀ ਨੂੰ ਪਛਾਣਦੇ ਹੋਏ, ਔਰ ਇਹਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਜਿਨ੍ਹਾਂ ਦੀ ਫੋਟੋ ਲੱਗੀ ਹੈ ਨਾ, ਇਹ ਸਿੰਘਣੀਆਂ ਦਾ ਕੋਈ ਘੱਟ ਯੋਗਦਾਨ ਥੋੜ੍ਹੀ ਹੈ। ਅੱਜ ਮੇਰੇ ਕੋਲ ਇੱਥੇ ਮੇਰੀਆਂ ਭੈਣਾਂ ਮਾਵਾਂ ਬੈਠੀਆਂ ਨੇ, ਇਹਨਾਂ ਨੇ ਤੋਰਿਆ ਅਤੇ ਇਹ ਸਿੰਘ ਤੁਰੇ ਨੇ। ਇਹਨਾਂ ਨੇ ਹਿੰਮਤ ਦਿੱਤੀ ਅਤੇ ਤੁਰੇ ਕਿ ਕੋਈ ਨਹੀਂ, ਨਿਆਣੇ ਅਸੀਂ ਪਾਲ ਲਾਂਗੇ, ਜਾਓ ਸ਼ਹੀਦੀਆਂ ਪਾਓ। ਸੋ ਇਹਨਾਂ ਸਾਰਿਆਂ ਦਾ ਕਰਜ਼ ਅਸੀਂ ਕੁਛ ਵੀ ਕਰਕੇ ਚੁਕਾ ਨਹੀਂ ਸਕਦੇ। ਦ ਲੀਸਟ ਵੀ ਕੈਨ ਡੂ ਇਜ਼ ਕਿ ਅਸੀਂ ਇਹਨਾਂ ਦੀ ਗੱਲ ਕਰੀਏ ਅਤੇ ਇਹਨਾਂ ਦੇ ਸੰਘਰਸ਼ ਨੂੰ ਪਰਨਾ ਕੇ ਆਪਣੀ ਜ਼ਿੰਦਗੀ ਚੱਲੀਏ। ਭੁੱਲਾਂ ਚੁੱਕਾਂ ਦੀ ਖਿਮਾ ਸਪੀਕਰ ਸਾਹਿਬ ਨੂੰ ਅਸੀਂ ਹੁਣ ਹੈਂਡਓਵਰ ਕਰਦੇ ਹਾਂ, ਅਤੇ ਉਹੀ ਇਸ ਸੈਸ਼ਨ ਦਾ ਐਂਡ ਕਰਾਂਗੇ। ਸਾਡੇ ਵੱਲੋਂ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ, ਰੱਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਸੇ ਭੋਏ ਭਾਰ ਥੀਏ,
आप लिए लड़ लाए दर दरवेश से तेना धन जनेंदी माओ आए सफल से। वाहिगुरु जी का खालसा वाहिगुरु जी की फतेह। गुरुआं दी वरोसाई धरती पंजाब तो हज़ारां मील दूर फ्रैंकफर्ट दी इस धरती ते जिथों कदे विनाश दा तबाही दा सुनेहा 1930 च गया सी, नाजी विचारधारा सवास्तक ते करोड़ां लोकां दी मौत तो बाद दुनिया दे विच ये नारा गूंजिया सी, नैवर अगेन, नैवर अगेन। अज गुरु नानक दे पुत्र पुत्रियां, वो गुरु नानक जिन्हां ने वेले दे हाकमां नूं अखां च अखां पा के वंगारदियां फरमाया सी, राजे शीं मुकद्दम कुत्ते जाए जगायन बैठे सुते, चाकर नैंदा पायन घाओ रत पित कुत्त्यो चट जाओ। अज गुरु नानक दे सिख इस धरती ते खलो के इस प्लैनेट दे 8 बिलियन लोकां नूं सुनेहा दे रहे ने कि नाजियां दा आधार तां छोटा सी, यूरोप तक उन्होंने बाद च मार की, पर अज हिंदू हिंदी हिंदुस्तान की विचारधारा जिहड़ी नाजियां दी वन नेशन वन रेस वन लीडर वन पीपल, इस तो प्रभावित सी 1 बिलियन 400 मिलियन लोग अज उस विचारधारा वालियां दे जबर दा शिकार ने। 40 वरे पहला जिस हकूमत ने टैंकां तोपां दा मूँह उस हरमंदर वाल मोड़िया, जिस प्रथाए जदों असी हरी मंदिर कहते हैं, पुरातन पंजाबी च मंदिर लफज घर के तौर पर इस्तेमाल हुंदा सी, रब दा घर 4 दरवाजे, कबीर जह दर आवत जाते हो हटकै ना ही कोए, सो दर कैसे छोड़िए जो दर ऐसा होए। उन्होंने अपनी चिट्ठी तो उदन ही दरगाह दे विच पढ़वा लई सी, ते उस धरती दे उत्ते जिथे गुरु साहबान ने वो मनुख घड़िया 10 जामिया दे विच 1469 तो 1699 तक, जिहड़ा रूह दे तौर ते निरंकार नाल जुड़िया होया। बुद्ध सो दीपक ज्यों उजियार है, इंटैलैक्ट एज शार्प एज द कैंडल लाइट, शरीरक तौर ते तंदुरुस्त ते जिसका इनसिगनिया जिसका मिशन सरबत दा भला, ते जिहड़ा इस धरती दे उत्ते खालसा अकाल पुरख की फौज प्रगट्यो खालसा परमात्म की मौज, उस निरंकार दे किसी मौज की घड़ी च ये खालसे का प्रगटा होना, तो उस दी मंजिल ही इस रस्ते वाल गुरु साहब ने तोरी। तुसी बाणी पढ़ते हो, सलोक 12 ते वधीक गुरु ग्रंथ साहिब के अखीर च जाके है, जिहड़े सलोक पौड़ी दे नाल नहीं एडजस्ट होए वो उस दे विच ने, और उन्होंने सलोकां च गुरु नानक साहब का ये सलोक है जिहड़े साडे रागी सिंह अक्सर शहीदी दीवाना मौके गायन करते हैं गुरु नानक पातशाह का। जो तो प्रेम खिलन का चाओ, सिर तर तली गली मेरी आओ, इत मार्ग पैर धरीजै सिर दीजै कान न कीजै। कि जे तैनू प्यार की खेड खेडण का शौक है तो सिर नू तली ते रख लै ते मेरी गली विच आ जा। इस रस्ते ते जिसने भी पैर पाया उन्हें सिर दे दिता है, पिठ नहीं दिखाई। पर एक श्लोक इसके बिल्कुल नाल उस तो अगे, नाल किराड़ा दोस्ती कूड़ा कूड़ी पाए, मरण न जापै मूलिया आवे किसै थाए। हुण ये 2 किस्म के इंसान गुरु साहब ने आइडेंटिफाई किए। एक तो प्यार दे पुतले ने, उन्होंने लई प्यार दे विच जूझ जाना, कोई तमन्ना नहीं, कोई बहिशत, कोई जन्नत, कोई स्वर्ग, कोई कामना नहीं है। ये तो प्यार दे पुतले अग दे भबूके वांग मचदे ने, मचे ने। इन्हां 4 दहाकियां ने दुनिया नूं दस्सिया कि 18वीं सदी दे सिखां वांग ये भी गुरु दे प्यार दे विच सरशार किवें संत जरनैल सिंह खालसा पिंडरांवाले, जनरल सुबेग सिंह, भाई अमरीक सिंह और दर्जना सिंह उसे रौ रीत ते चलदे हैं जिहड़ी कदे बाबा गुरबख्श सिंह ने अपने 30 साथी सिंघां दे नाल अबदाली दी फौजां नाल टक्कर लैंदियां जूझ के शहीदी पाई सी। कि दुश्मन दा जरनैल ये कहण ते मजबूर हुंदा है कि गिविंग द एडवर्सरी हिज ड्यू दे फॉट टू द लास्ट ब्रैथ एंड बुलेट।
ਇਹ ਛੋਟੀ ਗੱਲ ਨਹੀਂ ਹੈ। ਇਹ ਇਤਿਹਾਸ ਇਹਨਾਂ ਤਾਂ ਆਪਣੀ ਚਿੱਠੀ ਪੜਵਾਈ ਪਰ ਗੁਰੂ ਸਾਹਿਬ ਨੇ ਕਿਹਾ ਇੱਕ ਤਾਂ ਇਹ ਪਿਆਰ ਦੇ ਪੁਤਲੇ ਹੋਣਗੇ, ਇੱਕ ਕਿਰਾੜ ਬਿਰਤੀ ਨੇ। ਕਿਰਾੜ ਕੋਈ ਜਾਤ ਸੂਚਕ ਨਹੀਂ ਹੈ। ਕਿਰਾੜ ਬਾਣੀਆਂ, ਵਪਾਰੀ, ਸ਼ਾਹੂਕਾਰ ਪੈਸੇ ਗਿਣਦਾ, ਉਹ ਦੇਖਦਾ ਕਿ ਇਸ 'ਚ ਫਾਇਦਾ ਕੀ ਹੈ, ਨੁਕਸਾਨ ਕੀ ਹੈ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਜਿਹੜੇ ਕਿਰਾੜ ਬਿਰਤੀ ਹੋਣਗੇ ਉਹ ਕੂੜ ਦੇ ਰਾਹ 'ਤੇ ਚੜ੍ਹ ਜਾਣਗੇ, ਉਹਨਾਂ ਨੂੰ ਮੌਤ ਭੁੱਲ ਜਾਏਗੀ, ਕਿਉਂਕਿ ਉਹਨਾਂ ਦਾ ਫੋਕਸ ਜਿਹੜਾ ਹੈ ਉਹ ਧਨ ਦਾ ਕਮਾਣਾ ਹੈ, ਉਹ ਧਨ ਦੇ ਖੱਟੂ ਨੇ, ਤੇ ਇੱਧਰ ਪਿਆਰ ਦੇ ਪੁਤਲੇ ਨੇ। ਔਰ ਜੇ ਤੁਸੀਂ ਆਪਣਾ ਇਤਿਹਾਸ ਦੇਖੋ, ਇਹ ਪੈਰਲਲ ਕਰੰਟ ਚੱਲਦੇ ਨੇ। ਇੱਕ ਪਾਸੇ ਵਿਕਣ ਵਾਲੇ ਨੇ ਮੀਣੇ, ਮਸੰਦ, ਧੀਰ ਮਲੀਏ, ਰਾਮ ਰਾਈਏ, ਕੌਣ ਨੇ? ਇਹ ਕਿਰਾੜ ਨੇ। ਅੱਜ ਵੀ ਜੇ ਤੁਸੀਂ ਇੱਕ ਜੁੱਤੀਆਂ ਚੱਟਣ ਵਾਲੇ ਨੇ, ਇੱਕ ਜੁੱਤੀਆਂ ਖਾਣ ਵਾਲੇ ਨੇ, ਆ ਪੰਜਾਬ 'ਚ ਦੇਖ ਲਓ, ਦਿੱਲੀ 'ਚ ਦੇਖ ਲਓ, ਇਹਨਾਂ ਦੀਆਂ ਬਿਆਨਬਾਜ਼ੀਆਂ ਦੇਖ ਲਓ, ਤੇ ਤੁਹਾਨੂੰ ਬਹੁਤਾ ਵਰੀ ਨਹੀਂ ਕਰਨੀ ਚਾਹੀਦੀ ਇਹਨਾਂ ਲੋਕਾਂ ਬਾਰੇ। ਇਹ ਨਾਲ ਹੀ ਪੈਰਲਲ ਕਰੰਟ ਚੱਲਦਾ ਹੈ। ਧਿਆਨ ਦਿਓ ਉਹਨਾਂ ਪਿਆਰ ਦੇ ਪੁਤਲਿਆਂ ਵੱਲ ਜਿਹੜੇ ਇਸ ਰਸਤੇ 'ਤੇ ਤੁਰੇ, ਇਸ ਲਈ ਕਿ ਕੌਮ ਦਾ ਆਉਣ ਵਾਲਾ ਕੱਲ੍ਹ ਸ਼ਾਨ ਮੱਤਾ ਹੋਏ, ਮਾਣ ਮੱਤਾ ਹੋਏ। ਇਹ ਆਜ਼ਾਦੀ ਤਹਿਰੀਕਾਂ ਇਵੇਂ ਹੀ ਚੱਲਦੀਆਂ ਨੇ। ਕਈ ਵਾਰ ਕੌਮਾਂ ਦੀ ਜ਼ਿੰਦਗੀ ਦੇ ਵਿੱਚ ਉਹ ਯੁੱਗ ਬਦਲਾਊ ਪਲ ਆਉਂਦੇ ਨੇ, ਉਹ ਮਿਸ ਕਰ ਦਿੰਦੇ ਨੇ। ਇੰਡੀਵਿਜੂਅਲ ਲਾਈਫ 'ਚ ਵੀ ਹੁੰਦਾ। 47 ਦੇ ਦੌਰ ਦੀ ਅਕਸਰ ਗੱਲ ਹੁੰਦੀ ਹੈ, ਤੇ ਮੈਂ ਅਕਸਰ ਉਹਨੂੰ ਉਰਦੂ ਦੇ ਇੱਕ ਕਪਲੇਟ ਦੇ ਵਿੱਚ ਸਾਰੀ ਕਹਾਣੀ ਨੂੰ ਬਿਆਨਣ ਦੀ ਕੋਸ਼ਿਸ਼ ਕਰਦਾ ਕਿ ਉਹ ਵਕਤ ਵੀ ਦੇਖਾ ਤਾਰੀਖ ਕੀ ਘੜੀਆਂ ਨੇ, ਜਬ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਜੂਨ 84 ਸਾਡੇ ਲਈ ਇੱਕ ਫਾਈਨਲ ਵਾਟਰਸ਼ੈਡ ਬਣਿਆ। ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੇ ਅਲਫਾਜ਼ ਕਿ ਜਿਸ ਦਿਨ ਭਾਰਤੀ ਫੌਜ ਦੇ ਪੈਰ ਦਰਬਾਰ ਸਾਹਿਬ ਦੀ ਹਦੂਦ ਵਿੱਚ ਪਏ, ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਅੱਜ ਜਦੋਂ ਇੱਕ ਤੋਂ ਬਾਅਦ ਇੱਕ ਮਤਾ ਪੜ੍ਹਿਆ ਜਾ ਰਿਹਾ ਸੀ, ਤੇ ਇਹ ਸਾਹਮਣੇ ਸੀ ਕਿ ਕਿਵੇਂ ਸ਼ਹੀਦਾਂ ਦਾ ਡੁੱਲਿਆ ਖੂਨ। ਔਰ ਇਹ ਕਿਹਾ ਜਾਂਦਾ ਹੈ ਕਿ ਜਿਹੜੀ ਸ਼ਹੀਦ ਕੀ ਜੋ ਮੌਤ ਹੈ वो कौम की हयात है। हयात पर्शियन ज़िंदगी ਨੂੰ ਕਹਿੰਦੇ ਨੇ। शहीद की जो मौत है वो कौम की हयात है। हयात तो हयात है, मौत भी हयात है। ਉਹ ਜਦੋਂ ਜਿਉਂਦੇ ਨੇ, ਤੁਸੀਂ ਕਦੇ ਸ਼ਹੀਦ ਸਿੰਘਾਂ ਸਿੰਘਣੀਆਂ ਦੀਆਂ ਤਸਵੀਰਾਂ ਦੇਖੋ, ਤੁਹਾਨੂੰ ਉਹਨਾਂ ਦੇ ਚਿਹਰਿਆਂ 'ਤੇ ਨੂਰ, ਉਹਨਾਂ ਦਾ ਜਲਵਾ, ਉਹਨਾਂ ਦਾ ਔਰ ਇਸ ਕਿਸਮ ਦਾ, ਔਰ ਜਿਨ੍ਹਾਂ ਨੇ ਉਹਨਾਂ ਦਾ ਸਾਥ ਮਾਣਿਆ ਉਹ ਸਾਡੇ ਵਾਂਗ ਸਨ। ਲੇਕਿਨ ਉਹ ਇੱਕ ਉਸ ਕਿਸਮ ਦੀਆਂ ਰੂਹਾਂ ਜਦੋਂ ਤੁਸੀਂ ਪਿਆਰ ਦਾ ਰਸਤਾ ਚੁਣਦੇ ਹੋ, ਫਿਰ ਆਲੇ ਦੁਆਲੇ ਦੀ ਪਰਵਾਹ ਨਹੀਂ ਹੁੰਦੀ। ਇਹ ਤਾਂ ਫਿਰ ਇਹ ਹੁੰਦਾ ਕਿ ਉਹ ਵੀ ਇਸ਼ਕ ਦਾ ਇੱਕ ਪੜਾਅ ਸਮਝੀ, ਆਪਣਾ ਪ੍ਰੀਤਮ ਜਿੱਥੇ ਰਿਝਾਈਦਾ ਹੈ, ਭਾਵੇਂ ਸੁੱਖ ਹੋਵੇ ਭਾਵੇਂ ਦੁੱਖ ਹੋਵੇ, ਉਹਦੇ ਹੁਕਮ ਵਿੱਚ ਸ਼ੁਕਰ ਮਨਾਈਦਾ ਹੈ। ਅੱਜ ਜਿਸ ਮੁਕਾਮ 'ਤੇ ਅਸੀਂ ਖੜ੍ਹੇ ਹਾਂ, ਇਹ ਸ਼ਹੀਦਾਂ ਦੇ ਡੁੱਲੇ ਖੂਨ ਦੀ ਬਦੌਲਤ ਹੈ। ਔਰ ਇਹੀ ਖਾਲਿਸਤਾਨ ਕੋਈ ਇਹ ਨਹੀਂ ਹੈ ਕਿ ਕੋਈ ਅਲੋਕਾਰ ਅਸੀਂ ਮੰਗ ਕਰ ਰਹੇ ਹਾਂ। ਜੇ ਹਥਿਆਰਬੰਦ ਸੰਘਰਸ਼ ਦੀ ਗੱਲ ਕਰੀਏ, ਬਹੁਤ ਵਾਰ ਅੱਜ ਸਾਡਾ ਇੱਕ ਤਬਕਾ ਬਿਲਕੁਲ ਆਪਣੇ ਵਿਰਸੇ ਨਾਲੋਂ ਟੁੱਟ ਕੇ ਹੋਰ ਜਿਹੜੀ ਆ ਉਹਦੀ ਜਸਟੀਫਿਕੇਸ਼ਨ ਕਰਨ ਦੀ ਕੋਸ਼ਿਸ਼ ਕਰਦਾ ਹੈ। ਮੈਂ ਸਮਝਦਾ ਹਾਂ ਵੀ ਸਾਡੀ ਸਟਰਗਲ, ਸਾਡਾ ਕੇਸ, ਔਰ ਮੈਨੂੰ ਯਾਦ ਹੈ ਕਿ ਪਹਿਲੀ ਵਾਰ 1991-92 'ਚ ਡਾਕਟਰ ਸਿੰਥੀਆ ਕੈਪਲੇ ਮਹਿਮੂਦ ਜਿਹੜੇ ਅਸਿਸਟੈਂਟ ਪ੍ਰੋਫੈਸਰ ਆਫ ਐਂਥਰੋਪੋਲੋਜੀ ਸਨ, ਯੂਨੀਵਰਸਿਟੀ ਆਫ ਮੇਨ 'ਚੋਂ ਮਿਲੇ, ਬਰਕਲੇ ਯੂਨੀਵਰਸਿਟੀ ਦੇ ਇੱਕ ਸੈਮੀਨਾਰ ਦੇ ਵਿੱਚ, ਔਰ ਸਿੱਖ ਕੇਸ ਦੀ ਗੱਲ ਤੁਰਦੇ ਆ। ਮੈਂ ਉਹਨਾਂ ਨੂੰ ਕਿਹਾ ਕਿ ਭਾਈ ਸਾਡੀ ਵੀ ਕੋਈ ਆਵਾਜ਼ ਬਣੇ, ਐਕੈਡੈਮਿਕਸ 'ਚ ਕੋਈ ਆਵਾਜ਼ ਉੱਠੇ। ਔਰ ਜਿਉਂ-ਜਿਉਂ ਗੱਲ ਚੱਲ ਰਹੀ ਸੀ ਤੇ ਉਹਨਾਂ ਨੇ ਕਿਹਾ ਵੀ ਇੰਨਾ ਤੁਸੀਂ ਟਰਸਟ ਕਰਦੇ ਹੋ, ਤੁਹਾਨੂੰ ਕਿਉਂ ਲੱਗਦਾ ਮੈਂ ਜੋ ਲਿਖਾਂਗੀ ਤੁਹਾਡੇ ਹੱਕ 'ਚ ਹੋਏਗਾ। ਮੈਂ ਕਿਹਾ ਜੀ ਜਿਹੜਾ ਵੀ ਸੱਚ ਦੇ ਰਸਤੇ 'ਤੇ ਤੁਰਿਆ ਹੋਇਆ ਹੈ, ਉਹ ਜੇ ਸਿੱਖ ਕੇਸ ਨੂੰ ਦੇਖੇਗਾ, ਸਾਡਾ ਕੇਸ ਇੰਨਾ ਸੱਚ ਹੱਕ 'ਤੇ ਖੜ੍ਹਾ ਹੈ ਕਿ ਇਟ ਕੈਨ ਸਟੈਂਡ ਦਾ ਸਕਰੂਟਨੀ ਆਫ ਐਨੀ ਕੋਰਟ ਇਨ ਦਾ ਵਰਲਡ। ਕਿਸੇ ਪਾਸਿਓਂ ਤੁਸੀਂ ਦੇਖ ਲਓ ਕਿ ਅਸੀਂ ਹਰ ਯਤਨ ਕੀਤਾ, ਅਸੀਂ ਇਹਨਾਂ ਨਾਲ ਸਾਡੀ ਕਿਸਮਤ ਜੁੜ ਗਈ, ਸਾਡੀ ਬਿਲਕੁਲ ਅਹਿਮਕ ਲੀਡਰਸ਼ਿਪ ਦੀ ਬਦੌਲਤ 47 ਦੇ ਦੌਰ ਦੀ। ਪਰ ਫਿਰ ਵੀ 37 ਸਾਲ ਅਸੀਂ ਯਤਨ ਕੀਤਾ ਕਿ ਕੋਈ ਨਾ ਕੋਈ ਤਰੀਕਾ, ਆਨੰਦਪੁਰ ਦਾ ਮਤਾ ਫਾਈਨਲ ਫੈਡਰਲ ਸਟਰਕਚਰ ਦੀ ਗੱਲ ਸੀ, ਲੇਕਿਨ ਜੇ ਇੱਕ ਪਾਸੇ ਤੁਹਾਡਾ ਟੈਂਕਾਂ ਤੋਪਾਂ ਨਾਲ ਹਮਲਾ ਕਰਕੇ ਤੁਹਾਡੇ ਖਿਲਾਫ ਟੋਟਲ ਵਾਰ ਡਿਕਲੇਅਰ ਕਰ ਦਿੱਤੀ ਜਾਂਦੀ ਹੈ, ਦੈਨ ਵਿਦ ਵਾਟ ਆਪਸ਼ਨ ਵੀ ਆਰ ਲੈਫਟ। ਔਰ ਜਿਸ ਯੂਨਾਈਟਿਡ ਨੇਸ਼ਨਸ ਦੀ ਅਸੀਂ ਗੱਲ ਕਰਦੇ ਹਾਂ, ਜਿਹੜੇ ਸੈਕੰਡ ਵਰਲਡ ਵਾਰ ਦੀ ਤਬਾਹੀ ਤੋਂ ਬਾਅਦ ਹੋਂਦ 'ਚ ਆਈ, ਉਹਦਾ ਪ੍ਰੀਐਂਬਲ ਹੈ। ਉਹਦੇ ਪ੍ਰੀਐਂਬਲ 'ਚ ਲਫ਼ਜ਼ ਨੇ, ਇਫ ਏ ਮੈਨ is not to be compelled as a last resort to rebellion, his human rights
ਮਸਟ ਬੀ ਪ੍ਰੋਟੈਕਟਡ ਬਾਈ ਦਾ ਰੂਲ ਆਫ ਦਾ ਲਾਅ। ਤੇ ਜੇ ਤੁਸੀਂ 10ਵੇਂ ਪਾਤਸ਼ਾਹ ਦਾ ਜ਼ਫਰਨਾਮਾ, ਉਸ ਦਾ ਉਹ ਸ਼ੇਅਰ ਜਿਹੜਾ ਉਹਨਾਂ ਨੇ ਔਰੰਗਜ਼ੇਬ ਨੂੰ ਮੁਖਾਤਬ ਕਰਕੇ ਕਿਹਾ ਸੀ, ਚੁੰਕਾਰਜ ਹਮਾ ਹੀਲ ਤੇ ਦਰਗੁਜ਼ਸਤ ਹਲਾਲ ਅਸਤ ਬੁਰਦਨ ਬਾਸ਼ ਸ਼ਮਸ਼ੀਰੇ ਦਸ, ਕਿ ਜੇ ਇਨਸਾਫ ਲੈਣ ਲਈ ਹੋਰ ਸਾਰੇ ਦਰਵਾਜ਼ੇ ਬੰਦ ਹੋ ਜਾਣ ਤਾਂ ਫਿਰ ਸ਼ਮਸ਼ੀਰ ਨੂੰ ਹੱਥ 'ਚ ਲੈਣਾ ਇਹ ਰੱਬ ਦੇ ਬੰਦਿਆਂ ਦਾ ਕੰਮ ਹੁੰਦਾ ਹੈ। ਇਉਂ ਜਾਪਦਾ ਹੈ, ਇਸੇ ਨੂੰ ਹੀ ਉਹਨਾਂ ਦੇ ਪ੍ਰੀਐਂਬਲ 'ਚ ਟਰਾਂਸਲੇਟ ਕੀਤਾ ਗਿਆ ਹੈ। ਸੋ ਅਸੀਂ ਜਦੋਂ ਕਿ ਵਰਲਡ ਸਿੱਖ ਪਾਰਲੀਮੈਂਟ ਜਿਹੜੀ 2015 ਦੇ ਸਰਬੱਤ ਖਾਲਸਾ ਦੇ ਇੱਕ ਮਤੇ 'ਚੋਂ ਜਿਹੜੀ ਹੈ ਉਹ ਪ੍ਰਵਾਨ ਚੜ੍ਹੀ, 5ਵਾਂ ਸੈਸ਼ਨ ਇਸ ਸ਼ਹਿਰ ਦੇ ਵਿੱਚ, ਤੁਹਾਡਾ ਸਭ ਦਾ ਬਹੁਤ ਸ਼ੁਕਰੀਆ ਹੈ। ਤੁਹਾਡੀ ਮਹਿਮਾਨ ਨਵਾਜ਼ੀ ਪਿਛਲੇ 2 ਦਿਨ ਤੋਂ ਅਸੀਂ ਮਾਣ ਰਹੇ ਹਾਂ, ਔਰ ਅੱਜ ਜਿੰਨੀ ਵੱਡੀ ਗਿਣਤੀ 'ਚ ਲੋਕਲ ਨੌਜਵਾਨ ਸਿੱਖ ਸੰਗਤ ਵੀ ਜੁੜੀ ਹੈ, ਡੈਲੀਗੇਟ ਬਹੁਤ ਸਾਰੇ ਮੁਲਕਾਂ ਤੋਂ ਆਏ ਹੋਏ ਨੇ, ਬਹੁਤ ਸਾਰਿਆਂ ਦੇ ਲੈਟਰ ਆਫ ਅਪਰੂਵਲ ਨੇ, ਔਰ ਮਕਸਦ ਇਹੀ ਹੈ ਕਿ ਜਿਹੜਾ ਸੰਘਰਸ਼ ਸਾਡੇ ਸ਼ਹੀਦਾਂ ਦੇ ਡੁੱਲੇ ਖੂਨ ਦੇ ਨਾਲ ਸ਼ੁਰੂ ਹੋਇਆ, ਸੋਵਰਨਿਟੀ ਤਾਂ ਸਾਨੂੰ ਪਾਤਸ਼ਾਹ ਨੇ ਦਿੱਤੀ ਹੋਈ ਹੈ, ਇਹ ਨਹੀਂ ਹੈ 175 ਸਾਲ ਪਹਿਲਾਂ, ਠੀਕ 1849 ਤੱਕ ਸਾਡੇ ਕੋਲ ਮੌਜੂਦਾ ਵਲਾਇਤ ਤੋਂ ਦੁੱਗਣਾ ਏਰੀਏ ਦਾ 2.5 ਲੱਖ ਮੁਰੱਬਾ ਮੀਲ ਤੋਂ ਜ਼ਿਆਦਾ ਦਾ ਰਾਜ ਭਾਗ ਸੀ। ਅਸੀਂ ਬਾਦਸ਼ਾਹ, ਅਸੀਂ ਤਾਂ ਬੌਰਨ ਬਾਦਸ਼ਾਹ ਹੈ, ਔਰ ਸਾਡੀ ਜਿਹੜੀ ਸਪਿਰਿਟ ਹੈ, ਇਸ ਗੱਲ ਦਾ ਧਿਆਨ ਰਹੇ, ਇਹ ਗੁਲਾਮੀ ਦੂਜੀ ਸਟੇਟ ਆਫ ਮਾਈਂਡ ਹੁੰਦੀ ਹੈ। ਇੱਕ ਜ਼ਮਾਨਾ ਸੀ ਜਦੋਂ 13 ਕਾਲਨੀਜ਼ ਅਮਰੀਕਾ ਦੀਆਂ ਬ੍ਰਿਟਿਸ਼ ਕਲੋਨੀਅਲ ਰਗੜ ਰਹੇ ਸੀ, ਸਾਰੇ ਸੁੱਤੇ ਸੀ ਕਿ ਏਡਾ ਵੱਡਾ ਬ੍ਰਿਟਿਸ਼ ਅੰਪਾਇਰ ਹੈ, ਤੇ ਇੱਕ ਗੋਰੇ ਨੇ ਖਲੋ ਕੇ ਇੱਕ ਸਧਾਰਨ ਜਿਹੀ ਕਨਵੈਨਸ਼ਨ 'ਚ ਕਿਹਾ ਸੀ, ਗਿਵ ਮੀ ਲਿਬਰਟੀ ਔਰ ਗਿਵ ਮੀ ਡੈਥ। ਹੁਣ ਗੱਲ ਬੜੀ ਸਾਫ਼ ਹੈ, ਤੇ ਅਸੀਂ ਆਪਣੇ ਬਜ਼ੁਰਗਾਂ ਦਾ 18ਵੀਂ ਸਦੀ 'ਚ ਦੇਖੀਏ, ਇੱਕੋ ਹੀ ਨਾਰਾ ਸੀ, ਰਾਜ ਕਰੇ ਹੈ ਇੱਕ ਹੈ ਲੜ ਮਰੇ ਹੈ, ਕਿ ਜਾਂ ਅਸੀਂ ਸਾਵਰਨ ਹੋਵਾਂਗੇ, ਪਾਤਸ਼ਾਹਤ ਲਵਾਂਗੇ, ਤੇ ਜਾਂ ਅਸੀਂ ਲੜਦੇ ਹੋਏ ਸ਼ਹੀਦੀ। ਔਰ ਸਾਡੇ ਦੋਨਾਂ ਹੱਥਾਂ 'ਚ ਲੱਡੂ ਨੇ, ਕਿਉਂਕਿ ਜੇ ਇਤ ਕੋ ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤ ਕੋ ਜਾਂ ਅਗਲੋ ਪਾਵਾ, ਜੇ ਲੜਦਿਆਂ ਸ਼ਹੀਦੀ ਮਿਲੀ ਤੇ ਰਾਜ ਹੈ, ਤੇ ਨਹੀਂ ਤਾਂ ਸ਼ਹੀਦੀ ਗੁਰੂ ਦੀ ਗੋਦ ਹੈ। ਸੋ ਵਰਲਡ ਸਿੱਖ ਪਾਰਲੀਮੈਂਟ ਨੇ 5 ਸੈਸ਼ਨਸ ਦੇ ਵਿੱਚ ਇਹ ਸਾਬਤ ਕੀਤਾ। ਬਹੁਤ ਵਾਰ ਇਸ ਕਿਸਮ ਦੇ ਜਿਹੜੇ ਮੈਜੋਰਿਟੇਰੀਅਨ ਜਦੋਂ ਕਲਚਰ ਆ ਜਾਂਦੇ ਨੇ, ਉਹ ਬਹੁਤ ਸਾਰਾ ਐਸਾ ਕੁਝ ਦੇਣ ਦੀ ਕੋਸ਼ਿਸ਼ ਕਰਦੇ ਨੇ ਜਿਨ੍ਹਾਂ ਦਾ ਪ੍ਰਭਾਵ ਲੋਕ ਕਬੂਲਦੇ ਨੇ। ਉਹਨਾਂ 'ਚੋਂ ਕਿਹਾ ਜੀ ਸਿੱਖ ਤਾਂ ਰਾਜ ਲੈ ਸਕਦੇ ਨੇ, ਕਰ ਨਹੀਂ ਸਕਦੇ। ਸਿੱਖ ਜੀ ਗਏ ਤਾਂ ਗੁਰਦੁਆਰੇ ਮੈਨੇਜ ਨਹੀਂ ਹੁੰਦੇ ਜੀ, ਇਹ ਰਾਜ ਕਿਵੇਂ ਸਾਂਭ ਲੈਣਗੇ ਜੀ। ਹੁਣ ਤੁਸੀਂ ਦੇਖੋ, ਜੇ ਰਾਜ ਕਿਸੇ ਨੇ ਕੀਤਾ ਸੱਚਮੁੱਚ 1 ਸਦੀ ਬਾਅਦ, ਜੇ ਅੱਜ ਵੀ 40 ਸਾਲ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇੱਕ ਆਈਡੀਅਲ ਰਾਜ, BBC ਦੇ ਇੱਕ ਪ੍ਰੋਪਰ ਉਹਨਾਂ ਦੀ ਇੱਕ ਜਿਹੜੀ ਸਟੱਡੀ ਸੀ, ਉਹਦੇ 'ਚ ਉਹਨਾਂ ਨੇ ਕਿਹਾ ਵੀ 5-6 ਹਜ਼ਾਰ ਸਾਲ ਦੀ ਇਨਸਾਨੀ ਤਾਰੀਖ ਉਹ ਇੱਕ ਆਈਡੀਅਲ ਕਿੰਗਡਮ ਸੀ। ਤੇ ਜੇ ਤੁਸੀਂ ਪ੍ਰਬੰਧ ਦੇਖਣਾ ਹੈ, ਤੁਸੀਂ ਹੋਲਾ ਮਹੱਲਾ 'ਚ ਮਿਲੀਅਨਸ ਆਫ ਸਿੱਖ ਇਕੱਠੇ ਹੁੰਦੇ ਨੇ, ਅਨੰਦਪੁਰ ਸਾਹਿਬ ਹੈ, ਅੰਮ੍ਰਿਤਸਰ ਸਾਹਿਬ ਹੈ, ਆ ਯੂਬਾ ਸਿਟੀ ਕਦੇ ਤੁਸੀਂ ਨਵੰਬਰ ਦੇ ਪਹਿਲੇ ਹਫਤੇ ਆਓ, 2 ਲੱਖ ਸਿੱਖ ਹੁੰਦੇ ਨੇ। ਕੋਈ ਉਹਨਾਂ ਨੂੰ ਜਿਹੜਾ ਉੱਤੋਂ ਗਾਈਡ ਨਹੀਂ ਕਰ ਰਿਹਾ ਹੁੰਦਾ। ਆ ਕੋਵਿਡ-19 ਦੇ ਚਲਦਿਆਂ ਦੁਨੀਆ ਭਰ 'ਚ ਸਿੱਖਾਂ ਨੇ ਕਿਸ ਕਿਸਮ ਦੀ ਹਿਊਮੈਨੀਟੇਰੀਅਨਿਜ਼ਮ ਦਾ ਵਿਖਾਵਾ ਕੀਤਾ। ਸੋ ਇਹ ਜਿਹੜਾ ਸਾਡਾ ਇਹ ਹੋਣਾ, ਜਿਵੇਂ ਹੁੰਦਾ ਹੈ ਕਿ ਵੀ ਬੈਨੀਫੈਕਟਰ ਇਜ਼ ਦਾ ਮੋਸਟ ਹੇਟਡ ਪਰਸਨ, ਇਹ 1000 ਸਾਲ ਦੀ ਗੁਲਾਮੀ ਜੁੱਤੀਆਂ ਖਾਂਦੇ ਰਹੇ ਨੇ। ਔਰ ਇਹਨਾਂ ਨੂੰ ਜਦੋਂ ਇਹ ਸਿੱਖਾਂ ਵੱਲ ਦੇਖਦੇ ਨੇ ਜਾਂ ਦੇਖਦੇ ਸੀ, ਤਾਂ ਇਹਨਾਂ ਨੂੰ ਲੱਗਦਾ ਸੀ ਵੀ ਇਹਨਾਂ ਦੇ ਸਾਹਮਣੇ ਅਸੀਂ ਬੌਣੇ ਹੈ, ਡਵਾਰਫ ਹੈ ਨਾ, ਸਾਡਾ ਇਤਿਹਾਸ ਹੈ ਝੂਠੀ ਮਾਈਥੋਲੋਜੀ ਦੇ ਉੱਤੇ ਧਰਮ ਖੜਾ ਕੀਤਾ ਹੋਇਆ ਹੈ, ਪੂਰਾ ਵਰਸਟ ਕਿਸਮ ਦਾ ਰੇਸਿਜ਼ਮ ਹਿਊਮਨ ਹਿਸਟਰੀ ਦਾ ਰਿਗਵੇਦ ਤੋਂ ਸ਼ੁਰੂ ਹੋ ਜਾਂਦਾ 3500 ਸਾਲ ਪਹਿਲਾਂ, ਜਿਹਦੇ 'ਚ ਵਰਣ ਆਸ਼ਰਮ, ਰੰਗ ਵਰਣ ਸੰਸਕ੍ਰਿਤ ਕਲਰ ਨੂੰ ਕਹਿੰਦੇ ਨੇ, ਰੰਗ ਤੇ ਬੇਸਡ ਹੈ, ਬ੍ਰਾਹਮਣ ਕਸ਼ਤਰੀ ਵੈਸ਼ ਸ਼ੂਦਰ, ਵਸਟ ਕਿਸਮ ਦਾ ਸਿਸਟਮ। ਔਰ ਇਹ ਸਿੱਖਾਂ ਦੀ ਖੂਬਸੂਰਤੀ ਹੈ। ਔਰ ਮੈਂ ਕਨਕਲੂਡ ਕਰਾਂ ਇਸ ਸੈਸ਼ਨ ਨੂੰ, ਦੇਖੋ ਅਲਟੀਮੇਟਲੀ ਕੌਮਾਂ ਦੀ ਜ਼ਿੰਦਗੀ 'ਚ ਤੁਹਾਡਾ ਇਰਾਦਾ, 19th ਸੈਂਚੁਰੀ ਐਂਡ 'ਚ ਕਿਸੇ ਨੇ ਸਲੋਗਨ ਘੜਿਆ ਸੀ, ਯੂ ਵਿਲ ਇਟ ਯੂ ਵਿਨ ਇਟ। ਤੇ ਸਾਡੇ ਗੁਰੂ ਪਾਤਸ਼ਾਹ ਨੇ ਨਿਸ਼ਚੈ ਕਰ ਆਪਣੀ ਜੀਤ ਕਰੋ 3 ਸਦੀਆਂ ਪਹਿਲਾਂ, ਇਹ ਕਿ ਭਾਈ ਅਸੀਂ ਸਾਡਾ ਇਹ ਰਿਜ਼ੋਲਵ ਹੋਣਾ ਚਾਹੀਦਾ, ਕਿਉਂਕਿ ਸਾਡਾ ਰਸਤਾ ਸੱਚ ਹੱਕ ਇਨਸਾਫ ਦਾ ਹੈ। ਅਸੀਂ ਰਾਜ ਕਿਸੇ ਦਾ ਹੱਕ ਖੋਣ ਲਈ ਨਹੀਂ ਲੈਣਾ। ਜਿਨ੍ਹਾਂ ਨੂੰ ਕੋਈ ਭੁਲੇਖਾ ਹੈ ਕਿ ਖਾਲਿਸਤਾਨ ਦਾ ਸੰਵਿਧਾਨ ਕੀ ਹੋਏਗਾ, ਖਾਲਿਸਤਾਨ ਦਾ ਤਰਜ਼ੇ ਹਕੂਮਤ ਕੀ ਹੋਏਗਾ, ਇਹ ਕੋਈ ਸਾਊਦੀ ਅਰੇਬੀਆ ਜਾਂ ਈਰਾਨ ਵਾਂਗ ਥਿਓਕ੍ਰੇਸੀ ਹੋਏਗੀ ਜਾਂ ਕੋਈ ਤਾਲਿਬਾਨ ਰਾਜ ਹੋਏਗਾ, ਉਹ ਖਾਲਿਸਤਾਨ ਦਾ ਐਲਾਨਨਾਮਾ ਜ਼ਰੂਰ ਪੜ੍ਹਨ। ਬਹੁਤ ਚੰਗੀ ਗੱਲ ਹੈ ਕਿ ਮਤਿਆਂ ਦੇ ਵਿੱਚ ਇੱਕ ਮਤਾ 29 ਅਪ੍ਰੈਲ 1986 ਦੇ
ਖਾਲਿਸਤਾਨ ਦੇ ਐਲਾਨਨਾਮੇ ਨੂੰ ਵੀ ਸਮਰਪਿਤ ਹੈ, ਕਿਉਂਕਿ ਇਹ ਬੇਸਿਕਲੀ ਇਹ ਤੁਹਾਡੀ ਇੱਕ ਡਾਇਰੈਕਸ਼ਨ ਹੁੰਦੀ ਹੈ। ਕਨਸਟੀਟਿਊਸ਼ਨ ਲੋਕ ਬਣਾਉਂਦੇ ਨੇ। 4 ਜੁਲਾਈ 1776 ਅਮਰੀਕਾ ਦੀ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਸੀ, ਉਹ ਰਿਜ਼ੋਲਵ ਸੀ ਕਿ ਵੀ ਅਸੀਂ ਨਹੀਂ ਰਹਿਣਾ ਇਹਨਾਂ ਕਲੋਨੀਅਲ ਬ੍ਰਿਟਿਸ਼ ਦੇ ਥੱਲੇ। ਜਦੋਂ ਉਹਨਾਂ ਨੇ ਲਿਬਰੇਟ ਕਰਵਾਇਆ, 13 ਕਾਲੋਨੀਜ਼ ਆਜ਼ਾਦ ਹੋਈਆਂ, 15 ਸਾਲ ਬਾਅਦ ਉਹਨਾਂ ਦਾ ਕਨਸਟੀਟਿਊਸ਼ਨ ਬਣਿਆ। ਇਵੇਂ ਹੀ ਸਾਡੀ ਡੈਕਲੇਰੇਸ਼ਨ ਇਸ ਗੱਲ ਦਾ ਇਰਾਦਾ ਹੈ ਕਿ ਭਾਈ ਅੱਜ ਤੋਂ ਖਾਲਸੇ ਦਾ ਆਪਣਾ ਘਰ ਖਾਲਿਸਤਾਨ ਹੋਵੇਗਾ, ਜਿੱਥੇ ਖਾਲਸੇ ਦੀਆਂ ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਹੋਣਗੇ ਤੇ 10 ਨੌਹਾਂ ਦੀ ਕਿਰਤ ਕਮਾਈ ਕਰਨ ਵਾਲਿਆਂ ਦਾ ਰਾਜ ਭਾਗ ਤੇ ਪੂਰਾ ਕੰਟਰੋਲ ਹੋਏਗਾ। ਤੇ ਜਿਉਂ-ਜਿਉਂ ਤੁਸੀਂ ਉਸ ਡੈਕਲੇਰੇਸ਼ਨ ਸੋਸ਼ਲ, ਪੋਲੀਟੀਕਲ, ਐਜੂਕੇਸ਼ਨਲ ਸਿਸਟਮ ਦੇਖਦੇ ਹੋ ਕਿ ਬਿਨਾਂ ਜ਼ਾਤ, ਰੰਗ, ਨਸਲ, ਧਰਮ, ਜੈਂਡਰ ਦੇ ਵਿਤਕਰੇ ਦੇ, ਹੁਣ ਇਹ ਸਾਰੇ ਸਾਡੇ ਰਿਜ਼ੋਲਵ ਨੇ ਔਰ ਵਰਲਡ ਸਿੱਖ ਪਾਰਲੀਮੈਂਟ ਨੇ ਇਹ ਸਾਬਤ ਕਰ ਦਿੱਤਾ ਹੈ। ਜਿਵੇਂ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਜ਼ਿਕਰ ਹੋਇਆ, ਉਹ ਇਵੇਂ ਬੇਖੌਫ ਇੱਕ ਜਰਨੈਲ, ਅਸੀਂ ਕਦੇ ਪੜ੍ਹਦੇ ਹੁੰਦੇ ਸੀ ਇਤਿਹਾਸ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਲਿਆਂਦਾ, ਪਿੰਜਰੇ ਦੇ ਵਿੱਚ ਹੈ, ਪਿੰਜਰੇ ਨੂੰ ਹਾਥੀ ਤੇ ਰੱਖਿਆ ਹੈ, ਹਾਥੀ ਦੇ ਉੱਤੇ ਵੀ ਇੱਕ ਤਲਵਾਰ ਦੇ ਕੇ ਬੰਦਾ ਬਿਠਾਇਆ, ਪਤਾ ਨਹੀਂ ਉੱਡੇ ਨਾ ਜਾਏ ਸਣੇ ਪਿੰਜਰੇ ਦੇ। ਇਵੇਂ ਹੀ ਜਥੇਦਾਰ ਹਵਾਰਾ ਨੂੰ ਪਿੰਜਰੇ 'ਚ ਲਿਆਂਦੇ ਰਹੇ। ਹੁਣ ਵੀ ਉਹ ਜਦੋਂ ਹੀ ਸਾਹਮਣੇ ਹੁੰਦੇ ਨੇ, ਹੁਣ ਤਾਂ ਉਹਨਾਂ ਨੂੰ ਥਰੂ ਵੀਡੀਓ ਲਿੰਕ ਪੇਸ਼ ਕਰਦੇ ਨੇ, ਜੱਜ ਵੀ ਕੰਬ ਰਿਹਾ ਹੁੰਦਾ, ਪੈਰਾਂ 'ਚ ਬੇੜੀਆਂ ਨੇ, ਹੱਥਾਂ 'ਚ ਹੱਥਕੜੀਆਂ ਨੇ, ਖਾਲਿਸਤਾਨ ਜ਼ਿੰਦਾਬਾਦ ਗੂੰਜ ਰਿਹਾ ਹੁੰਦਾ। ਗੁਲਾਮ ਉਹ ਬਣਦਾ ਜੋ ਗੁਲਾਮ ਰਹਿਣਾ ਚਾਹੁੰਦਾ। ਜੋ ਗੁਲਾਮ ਨਹੀਂ ਰਹਿਣਾ ਚਾਹੁੰਦਾ ਉਹਨੂੰ ਦੁਨੀਆ ਦੀ ਕੋਈ ਕੌਮ ਗੁਲਾਮ ਨਹੀਂ ਬਣਾ ਸਕਦੀ, ਜਿੰਨਾ ਮਰਜ਼ੀ ਤਾਕਤਵਰ ਸਾਮਰਾਜ ਹੋਏ। ਅਸੀਂ ਇਹਨਾਂ 4 ਸਦੀਆਂ ਦੇ ਵਿੱਚ ਮੁਗਲ, ਦਰਾ ਖੈਬਰ ਪਾਰ ਦੇ ਧਾੜਵੀ, ਮਰਾਠੇ ਜਿਹੜੇ ਸਾਊਥ 'ਚੋਂ ਆਏ, ਪੰਜਾਬ 'ਚ 2 ਸਾਲ ਲਾਹੌਰ 'ਚ ਰਹੇ, ਜਿਨ੍ਹਾਂ ਬਾਰੇ ਪੰਜਾਬ ਦੇ ਲੋਕ ਖਾਣਾ ਜੀ ਇੱਕ ਬੋਲੀ ਹੈ, ਅਜੇ ਆਏ ਮਰਾਠੇ ਜਿਨ੍ਹਾਂ ਵਸਦਿਆਂ ਵੀ ਪੱਟੇ, ਉਹ ਤੇ ਅੰਗਰੇਜ਼, ਔਰ ਫਿਰ ਅੱਜ ਦੇ ਹਿੰਦੂ ਤਵੀ ਇਹਨਾਂ ਨੂੰ ਚੱਲਦਾ ਕੀਤਾ। ਇਹ ਉਹ ਦਿਨ ਦੂਰ ਨਹੀਂ ਹੈ। ਇਹ ਪਿਛਲਾ ਸਾਰਾ ਵਰਾ ਭਾਵੇਂ ਇੱਕ ਬੜਾ ਟ੍ਰੈਜਡੀ ਵਾਲਾ ਵਰਾ ਵੀ ਸੀ। ਭਾਈ ਅਵਤਾਰ ਸਿੰਘ ਖੰਡਾ, ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ, ਔਰ ਅਮਰੀਕਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਜਿਹੜੇ ਸਿੱਖਸ ਫਾਰ ਜਸਟਿਸ ਦੇ ਕਾਨੂੰਨੀ ਸਲਾਹਕਾਰ ਨੇ। ਖਾਲਿਸਤਾਨ ਰੈਫਰੈਂਡਮ ਦੀ ਮੁਹਿੰਮ 2.5 ਸਾਲ ਤੋਂ ਜਿਹੜੀ ਚੱਲ ਰਹੀ ਹੈ, ਜਿਹਨੇ ਇਹ ਭੁਲੇਖਾ ਵੀ ਕੱਢ ਦਿੱਤਾ ਹੈ, ਨਹੀਂ ਤਾਂ ਇਹਨਾਂ ਦਾ ਪ੍ਰਚਾਰ ਸੀ ਜੀ ਐਵੇਂ 2.5 ਟੋਟਰੂ ਨੇ, ਇਹਨਾਂ ਨੇ ਐਵੇਂ ਦੁਕਾਨਾਂ ਖੋਲ੍ਹੀਆਂ ਹੋਈਆਂ, ਨਾਰੇ ਨੂਰੇ ਲਾਈ ਜਾਂਦੇ ਨੇ, ਜਿਵੇਂ ਲੱਖਾਂ ਦੀ ਗਿਣਤੀ 'ਚ ਸਿੱਖ ਬਾਹਰ ਨਿਕਲੇ, ਕੌਮ ਜਾਗਦੀ ਹੈ। ਔਰ ਇਹੀ ਗੱਲ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਨੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਲਿਖੇ ਲੈਟਰ 'ਚ ਕਹੀ ਸੀ, ਵੈਨ ਦਾ ਨੇਸ਼ਨਸ ਅਵੇਕ ਹਿਸਟਰੀ ਸ਼ਿਵਰਸ, ਕਿ ਜਦੋਂ ਕੌਮਾਂ ਖਲੋ ਜਾਂਦੀਆਂ ਨੇ ਇਤਿਹਾਸ ਨੂੰ ਕੰਬਣੀ ਛੇੜ ਦਿੰਦੀਆਂ ਨੇ। ਅੱਜ ਅਸੀਂ ਉਹ ਮੂਮੈਂਟਸ ਮਹਿਸੂਸ ਕਰ ਸਕਦੇ ਹਾਂ। ਸ਼ਹੀਦਾਂ ਦੇ ਡੁੱਲੇ ਖੂਨ ਨੇ ਅੱਜ ਦੁਨੀਆ ਭਰ ਦੇ ਵਿੱਚ ਉਹ ਮਾਹੌਲ ਪੈਦਾ ਕੀਤਾ ਹੈ। ਸਾਡੇ ਨਿਸ਼ਾਨ ਹਰ ਥਾਂ ਝੂਲਦੇ ਨੇ। ਇਹਨਾਂ ਸਾਰੀਆਂ ਹੀ 4 ਹਕੂਮਤਾਂ ਨੇ 4 ਸਦੀਆਂ 'ਚ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਜਿੱਥੋਂ ਸੂਰਜ ਇਸ ਧਰਤੀ ਦੇ ਉੱਤੇ ਪਹਿਲੀਆਂ ਕਿਰਨਾਂ ਪੈਂਦੀਆਂ ਨੇ ਨਿਊਜ਼ੀਲੈਂਡ 'ਚ, ਉੱਥੇ ਵੀ ਖਾਲਸੇ ਦੇ ਝੰਡੇ ਝੂਲਦੇ ਨੇ। ਜਿੱਥੇ ਸੂਰਜ ਡੁੱਬਦਾ ਇਸ ਪਲੈਨਟ ਦਾ, ਵੈਨਕੂਵਰ, ਸਿਐਟਲ 'ਚ, ਉੱਥੇ ਵੀ ਝੰਡੇ ਝੂਲਦੇ ਨੇ। ਆਲਰੇਡੀ ਖਾਲਸਾ ਦੁਨੀਆ ਭਰ ਦੇ ਵਿੱਚ ਉਸ ਨੇ ਆਪਣਾ ਹਿਊਮੈਨਿਟੇਰੀਅਨ ਮਿਸ਼ਨ ਵੀ ਸਾਬਤ ਕੀਤਾ ਹੈ। ਤੁਸੀਂ ਮਿਹਨਤ ਦੇ ਨਾਲ, ਕਾਮਯਾਬੀ ਨਾਲ, ਪਹਿਲੀ ਜਨਰੇਸ਼ਨ, ਦੂਸਰੀ ਜਨਰੇਸ਼ਨ, ਤੁਹਾਡੇ ਬੱਚੇ ਬੱਚੀਆਂ ਅੱਜ ਜਿੰਨੀ ਵੱਡੀ ਗਿਣਤੀ 'ਚ ਨੌਜਵਾਨ ਬੱਚੇ ਬੱਚੀਆਂ ਆਏ ਨੇ, ਇਹ ਸਾਡੀ ਹੋਪ ਨੇ ਔਰ ਇਹਨਾਂ ਦੇ ਉੱਤੇ ਅਸੀਂ ਟੇਕ ਵੀ ਰੱਖਦੇ ਹਾਂ। ਪਰ ਸਾਡਾ ਰਿਜ਼ੋਲਵ ਕਮਜ਼ੋਰ ਨਹੀਂ ਹੋਣਾ ਚਾਹੀਦਾ। ਗੁਰੂ ਪਾਤਸ਼ਾਹ ਨੇ ਸਾਨੂੰ ਪਾਤਸ਼ਾਹਤ ਦਿੱਤੀ ਹੋਈ ਹੈ। ਗੁਰੂ ਦਾ ਇਕਰਾਰਨਾਮਾ ਹੈ ਪੰਥ ਦੇ ਨਾਲ, ਪੰਥ ਖਾਲਸਾ ਖੇਤੀ ਮੇਰੀ, ਹਉ ਸੰਭਾਲ ਕਰੋ ਤਿਸ ਕੇਰੀ। ਸਤਿਗੁਰੂ ਰਹਿਮਤ ਕਰਨ। ਮੈਂ ਇਸ 5ਵੇਂ ਸੈਸ਼ਨ ਦੀ ਕਲੋਜ਼ਿੰਗ ਵੱਲ ਜਿਹੜਾ ਉਹ ਇਸ਼ਾਰਾ ਕਰ ਰਿਹਾ। ਆਉਣ ਵਾਲੇ ਸੈਸ਼ਨ 'ਚ ਕਿਸ ਮੁਲਕ 'ਚ ਰੱਖਣਾ ਹੈ, ਮੇਰਾ ਖਿਆਲ ਹੈ ਬਾਅਦ ਦੇ ਵਿੱਚ ਇਹਨਾਂ ਦੀ ਜਿਹੜੀ ਹਾਇਰ ਕਮੇਟੀ ਆ ਉਹ ਡਿਸਾਈਡ ਕਰੇਗੀ। ਤੁਸੀਂ ਬੜੇ ਚੰਗੇ ਢੰਗ ਨਾਲ 2 ਦਿਨ ਜਿਹੜਾ ਇਸ ਸਾਰੇ ਨੂੰ ਡਿਸਕਸ ਕੀਤਾ, ਇਸ਼ੂਜ਼ ਆਏ ਅੱਡ-ਅੱਡ, ਔਰ ਇਹ ਵਰਲਡ ਸਿੱਖ ਪਾਰਲੀਮੈਂਟ ਇੱਕ ਉਹ ਪਲੇਟਫਾਰਮ ਹੈ ਜਿਹਦੇ 'ਚ ਇਹ ਠੀਕ ਹੈ ਕਿ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੇ ਥੱਲੇ ਪੋਲੀਟੀਕਲ ਗੋਲ ਸਾਡਾ ਅਲਟੀਮੇਟਲੀ ਖਾਲਿਸਤਾਨ ਹੈ, ਪਰ ਹਰ ਇੱਕ ਦੇ ਲਈ ਇਸ ਦੇ ਵਿੱਚ ਐਜੂਕੇਸ਼ਨ ਦੇ ਫੀਲਡ 'ਚ ਕੰਮ ਕਰਨਾ ਚਾਹੁੰਦਾ ਹੈ, ਹਿਊਮੈਨਿਟੇਰੀਅਨ ਹੈ, ਧਾਰਮਿਕ ਵਿੱਦਿਆ। ਔਰ ਕੱਲ੍ਹ ਵੀ ਮੈਂ ਇਹ ਕਿਹਾ ਸੀ, ਮੈਂ ਕਿਹਾ ਸਾਡਾ ਮਾਡਲ ਅਨੰਦਪੁਰ ਸਾਹਿਬ ਦਾ ਮਾਡਲ ਹੈ। ਭਾਈ ਨੰਦ ਲਾਲ ਕਲਮ ਚਲਾਉਂਦੇ ਨੇ,
ਜੇ ਤਲਵਾਰ ਲੈ ਕੇ ਆਉਂਦੇ ਨੇ ਤਾਂ ਸੱਜਣ ਔਰ ਦੁਸ਼ਮਣ ਸਭ ਨੂੰ ਸਰਵ ਕਰਦੇ ਨੇ। ਸ਼ਿਕਾਇਤ ਹੁੰਦੀ ਹੈ ਤੇ ਉਹ ਕਹਿੰਦੇ ਨੇ ਤੈਨੂੰ ਪਿਆ ਪਿਲਾਵਾਂ ਪਾਣੀ ਮੇਰੇ ਦਿਲ ਦੇ ਸਾਈਂ, ਤੇ ਦਸਵੇਂ ਪਾਤਸ਼ਾਹ ਮਲਮ ਦੀ ਡੱਬੀ ਦੇ ਕੇ ਕਹਿੰਦੇ ਨੇ ਨਹੀਂ ਭਾਈ ਸਾਹਿਬ, ਜਿੱਥੇ ਤੁਸੀਂ ਪਾਣੀ ਪਿਆਉਂਦੇ ਹੋ ਉੱਥੇ ਜ਼ਖਮਾਂ ਦੇ ਮਲਮ ਵੀ ਲਾਓ। ਪਰ ਭਾਈ ਬਚਿੱਤਰ ਸਿੰਘ ਦਾ ਨਾਗਣੀ ਬਰਛਾ ਜਿਹੜਾ ਮਸਤ ਹਾਥੀਆਂ ਦੇ ਰਾਹ ਮੋੜਦਾ, ਗੁਲਾਮੀ ਦੇ ਸੰਗਲ ਕੱਟ ਰਿਹਾ, ਇਹ ਪੂਰੀ ਆਨੰਦ ਹੈ, ਸਿਟੀ ਆਫ ਬਲਿਸ, ਜਿੱਥੇ ਆਪਣੇ ਪਿਆਰੇ ਨੂੰ ਰਿਝਾ ਰਹੇ ਨੇ। ਅਸੀਂ ਵੀ ਸਤਿਗੁਰੂ ਦੀ ਰਹਿਮਤ ਦੇ ਨਾਲ ਹਰ ਇੱਕ ਸਿੱਖ ਇਸ ਫਰਜ਼ ਨੂੰ ਪਛਾਣੇ ਕਿ ਉਹ ਕੋਈ ਨਾ ਕੋਈ ਉਹ ਗਿਫਟ ਲੈ ਕੇ ਆਇਆ ਨਿਰੰਕਾਰ ਤੋਂ, ਔਰ ਉਹਨੇ ਕਿਵੇਂ ਆਪਣੀ ਕੌਮ ਦੀ ਬਿਹਤਰੀ ਦੇ ਲਈ, ਕੌਮ ਦੇ ਗਲੋਂ ਗੁਲਾਮੀ ਦੇ ਸੰਗਲ ਕੱਟਣ ਦੇ ਲਈ ਵੀ ਉਹਨੇ ਯੋਗਦਾਨ ਪਾਉਣਾ। ਤੁਸੀਂ ਪਰਿਵਾਰ ਪਾਲੋ, ਬਹੁਤ ਚੰਗਾ ਘਰ ਹੋਏ, ਬਹੁਤ ਚੰਗੀ ਤੁਹਾਡੇ ਕੋਲ ਗੱਡੀ ਹੋਏ, ਬਹੁਤ ਤੁਸੀਂ ਕਾਮਯਾਬ ਹੋਵੋ, ਇਹ ਬਿਲਕੁਲ ਇਹ ਰੱਖਣਾ ਮਿਸ਼ਨ ਵੀ ਠੀਕ ਹੈ, ਪਰ ਇਸ ਗੱਲ ਦਾ ਵੀ ਧਿਆਨ ਰਹੇ ਕਿ ਭਾਈ ਸਾਡੀ ਸ਼ਖਸੀ ਜੀਵਨ ਦੇ ਨਾਲ ਨਾਲ ਪੰਥਕ ਜੀਵਨ ਵੀ ਹੈ। ਦੋ ਵੇਲੇ ਮੰਗਦੇ ਹਾਂ ਅਸੀਂ ਗੁਰੂ ਤੋਂ, ਅਕਾਲ ਪੁਰਖ ਤੋਂ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਏ, ਖਾਲਸਾ ਜੀ ਕੇ ਬੋਲ ਬਾਲੇ। ਹੁਣ ਬੋਲ ਬਾਲਾ ਲਫ਼ਜ਼ ਫਾਰਸੀ ਦਾ ਹੈ, ਜਿਸ ਦਾ ਮਤਲਬ ਹੈ ਖਾਲਸੇ ਦਾ ਬੋਲ ਉੱਚਾ। ਜਿਸ ਨੂੰ ਸਰਦਾਰ ਕਪੂਰ ਸਿੰਘ ਜਿਹੜੇ 20ਵੀਂ ਸਦੀ ਦੇ ਮਹਾਨ ਸਿੱਖ ਫਿਲਾਸਫਰ ਹੋਏ ਨੇ, ਉਹਨਾਂ ਨੇ ਇਹਨੂੰ ਟਰਾਂਸਲੇਟ ਕੀਤਾ, ਦਾ ਡਿਸੀਜਨ ਮੇਕਿੰਗ ਪਾਵਰ ਇਜ਼ ਵੈਸਟਡ ਇਨ ਦਾ ਖਾਲਸਾ। ਇਹ ਹੈ ਖਾਲਸਾ ਜੀ ਕੇ ਬੋਲ ਬਾਲੇ। ਇਹ ਮਹਿਜ਼ ਪੜ੍ਹਨ ਲਈ ਨਹੀਂ ਹੈ। ਖਾਲਿਸਤਾਨ ਅਲਟੀਮੇਟਲੀ ਖਾਲਸਾ ਜੀ ਕੇ ਬੋਲ ਬਾਲੇ ਹੈ ਕਿ ਦਰਿਆਏ ਜਮਨਾ ਤੋਂ ਵਾਘਾ ਤੱਕ ਜਿਹੜਾ ਕ੍ਰੇਡਲ ਹੈ ਸਾਡੀ ਸਿੱਖ ਸਿਵਲਾਈਜੇਸ਼ਨ ਦਾ, ਉੱਥੇ ਗੁਰੂਆਂ ਦੇ ਮਿਸ਼ਨ ਨੂੰ ਪ੍ਰਫੁੱਲਤ ਕਰਨ ਦੇ ਲਈ ਇੱਕ ਪੋਲੀਟੀਕਲ ਸੈਟਅਪ, ਪੋਲੀਟੀਕਲ ਪਾਵਰ, ਪੋਲੀਟੀਕਲ ਸੋਵਰਨਿਟੀ ਵਾਲਾ ਮੁਲਕ ਸਾਡਾ ਹੋਏਗਾ। ਔਰ ਬਹੁਤ ਜਲਦੀ 193 ਮੁਲਕਾਂ ਦੇ ਨਾਲ ਯੂਨਾਈਟਿਡ ਨੇਸ਼ਨਸ ਦੇ ਹੈੱਡਕੁਆਰਟਰ ਨਿਊਯਾਰਕ 'ਚ 194 ਮੁਲਕ ਖਾਲਿਸਤਾਨ ਦਾ ਝੰਡਾ ਵੀ ਝੂਲੇਗਾ। ਔਰ ਦਾ ਹਾਊਸ ਇਜ਼ ਐਡਜॉर्न्ड। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕੋਲ 20 ਮਿੰਟ ਦਾ ਸਮਾਂ ਹੈ।